ਜਾਂ ਉਹਨਾਂ ਨੂੰ ਸਮਝਣ ਦੇ ਵਿੱਚ ਆਪਾਂ ਇੰਨੀ ਦੇਰੀ ਕਿਉਂ ਕਰ ਦਿੰਦੇ ਹਾਂ। ਸਿੱਖਾਂ ਵਿੱਚ ਪਤਤਪੁਣਾ ਇੰਨਾ ਜ਼ਿਆਦਾ ਕਿਉਂ ਵੱਧ ਰਿਹਾ ਹੈ। ਸਿੱਖਾਂ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਸਿੱਖ ਧਰਮ ਨੂੰ ਤੋੜਨ ਵਾਸਤੇ ਇੰਨੇ ਜ਼ਿਆਦਾ ਡੇਰੇ ਜਾਂ ਡੇਰਾਵਾਦ ਕਿਉਂ ਪਣਪਿਆ ਹੈ। ਕਿਸਾਨ ਸਿੱਖ ਆਤਮ ਹੱਤਿਆ ਕਿਉਂ ਕਰ ਰਹੇ ਹਨ। ਲੱਖ ਲੱਖ ਡੂਢ ਲੱਖ ਰੁਪਏ ਪਿੱਛੇ 2-2 ਲੱਖ ਰੁਪਏ ਪਿੱਛੇ ਆਪਣੇ ਸਿੱਖ ਭਰਾ ਕਿਸਾਨ ਆਤਮ ਹੱਤਿਆ ਕਰਦੇ ਨੇ। ਕਿਉਂ ਕਰਦੇ ਨੇ? ਇਹ ਆਪਣੀ ਜੋ ਸਿੱਖਾਂ ਦੀ ਕੌਮ ਹੈ, ਇਹ ਕੁਰਬਾਨੀਆਂ ਦੀ ਸ਼ਹਾਦਤਾਂ ਦੀ ਕੌਮ ਰਹੀ ਹੈ। ਸਭ ਤੋਂ ਦਲੇਰ ਕੌਮ ਮੰਨੀ ਜਾਂਦੀ ਹੈ। ਸਭ ਤੋਂ ਵਿਲੱਖਣਾ ਰੂਪ ਸ਼ਖਸੀਅਤ ਆਪਾਂ ਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ। ਪਰ ਫਿਰ ਵੀ ਆਪਣਾ ਇਹ ਹਾਲ ਕਿਉਂ ਹੋ ਗਿਆ ਹੈ? ਇਸ ਦੇ ਵਿੱਚ ਸਭ ਤੋਂ ਵੱਡਾ ਕਾਰਨ ਆਪਾਂ ਖੁਦ ਹਾਂ, ਮੈਂ ਖੁਦ ਹਾਂ। ਕਿਉਂਕਿ ਮੈਂ ਗੁਰੂ ਬਾਣੇ ਨੂੰ ਵਿਸਾਰ ਦਿੱਤਾ ਸੀ, ਵਿਸਾਰ ਚੁੱਕੇ ਹਾਂ। ਆਪਾਂ ਆਪਣੇ ਗੁਰੂ ਦੀ ਬੇਅਦਬੀ ਜਾਂ ਬੇਪਤੀ ਖੁਦ ਕਰਦੇ ਹਾਂ। ਆਪਾਂ ਘਰੇ ਪਾਠ ਰਖਾਉਂਦੇ ਹਾਂ ਔਰ ਸਾਰਾ ਟੱਬਰ ਹੋਰ ਕੰਮਾਂ ਵਿੱਚ ਤੁਰਿਆ ਫਿਰਦਾ ਹੈ। ਉਹ ਇੱਕ ਪਾਪ ਹੈ। ਉਹ ਆਪਾਂ ਪਾਪ ਖੁਦ ਕਰਦੇ ਹਾਂ, ਜਿਹਦਾ ਮੈਂ ਤੁਸੀਂ ਸਾਰੇ ਜਾਂ ਆਪਣੇ ਭਰਾ ਭੈਣ ਭਾਗੀਦਾਰ ਹੁੰਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਨਕਲੀ ਵਿਆਹ ਕਰਾ ਕੇ ਪਾਪ ਕਰਕੇ ਜਹਾਜ਼ ਚੜ੍ਹਨ ਵਾਸਤੇ ਘਿਨੌਣੇ ਪਾਪ ਘਿਨੌਣੀਆਂ ਹਰਕਤਾਂ ਅਪਰਾਧ ਕਰਦੇ ਹਾਂ। ਇਹ ਸਾਰਾ ਜੋ ਆਪਣਾ ਹਾਲ ਹੋਇਆ ਹੈ ਉਸ ਦੇ ਵਾਸਤੇ ਆਪਾਂ ਖੁਦ ਬਹੁਤ ਵੱਡੇ ਲੈਵਲ ਤੇ ਜ਼ਿੰਮੇਵਾਰ ਹਾਂ। ਸਿੱਖ ਧਰਮ ਦਾ ਕੋਈ ਵੀ ਦਿਹਾੜਾ ਆਉਂਦਾ ਹੈ ਤਾਂ ਆਪਾਂ ਉਸ ਨੂੰ ਇੱਕ ਈਵੈਂਟ ਦੇ ਰੂਪ ਵਿੱਚ ਮਨਾਉਂਦੇ ਹਾਂ। ਉਸ ਦਿਨ ਸਾਰੇ ਸਿੱਖੀ ਸਰੂਪ 'ਚ ਸੱਜ ਕੇ ਤਿਆਰ ਹੋ ਕੇ ਆਉਂਦੇ ਨੇ ਔਰ ਦਸਤਾਰ ਵੀ ਸਜਾਉਂਦੇ ਨੇ, ਬਾਣਾ ਵੀ ਪਾ ਕੇ ਆਉਂਦੇ ਨੇ। ਪਰ ਮਾਫ ਕਰਨਾ, ਮੈਂ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਕੋਈ ਤਿਉਹਾਰ ਨਹੀਂ ਹੈ। ਦਸਤਾਰ ਸਜਾਉਣਾ, ਸਿੱਖੀ ਰੂਪ 'ਚ ਰਹਿਣਾ, ਸਿੱਖੀ ਬਾਣੇ 'ਚ ਰਹਿਣਾ, ਇਹ ਆਪਣੀ ਰੋਜ਼ ਦੀ ਡਿਊਟੀ ਹੈ। ਇਹ ਆਪਾਂ ਰੋਜ਼ ਰਹਿਣਾ ਹੈ। ਆਪਾਂ ਨੂੰ ਖਾਲਸਾ ਰਾਜ ਕਿਉਂ ਨਹੀਂ ਦਿਖਦਾ? ਆਪਾਂ ਨੂੰ ਸਿੱਖਾਂ ਦਾ ਰਾਜ ਕਿਉਂ ਨਹੀਂ ਦਿਖਦਾ? ਕਿਉਂਕਿ ਪਹਿਲਾਂ ਆਪਾਂ ਨੂੰ ਸਿੱਖ ਨਹੀਂ ਦਿਖਦੇ। ਪਹਿਲਾਂ ਆਪਾਂ ਨੂੰ ਆਪਦੇ ਆਪ 'ਚ ਖਾਲਸਾ ਰਾਜ ਬਣਾਉਣਾ ਪਊਗਾ। ਆਪਣੇ ਵਕਾਰ ਜੋ ਖਾਣ ਪੀਣ ਦੇ ਨੇ, ਜੋ ਕੇਸ ਕਤਲ ਕਰਾਉਂਦੇ ਨੇ, ਜੋ ਵੱਖ-ਵੱਖ ਢੰਗਾਂ ਨਾਲ ਗੁਰੂ ਦੀਆਂ ਬੇਪਤੀਆਂ, ਗੁਰੂ ਦੀਆਂ ਬੇਅਦਬੀਆਂ ਕਰਦੇ ਹਾਂ, ਜੋ ਆਪਣੀਆਂ ਧੀਆਂ ਭੈਣਾਂ ਨੂੰ ਵਿਆਹਾਂ ਸ਼ਾਦੀਆਂ 'ਚ ਨਚਾ ਕੇ ਆਰਕੈਸਟਰਾ ਦੇ ਰੂਪ 'ਚ ਖੁਦ ਬੈਠ ਕੇ ਤਮਾਸ਼ਾ ਦੇਖਦੇ ਹਾਂ, ਉਹ ਕਾਰਨ ਹੈ ਕਿ ਆਪਾਂ ਗੁਲਾਮ ਹਾਂ ਪਹਿਲਾਂ ਆਪਦੇ ਵਕਾਰਾਂ ਦੇ, ਆਪਦੇ ਆਪ 'ਚ ਆਪਦੇ ਆਪ ਨੂੰ ਆਪਾਂ ਸਿੱਖ ਨਹੀਂ ਦਿਖਾ ਰਹੇ। ਆਪਾਂ ਸਿੱਖ ਨਹੀਂ ਦਿਖਦੇ। ਆਪਾਂ ਆਪਦੇ ਕੇਸ ਕਤਲ ਕਰਾਉਣੇ ਆ। ਕੋਈ ਵੀ ਬੰਦਾ ਤੁਹਾਡੇ ਆ ਕੇ ਗਲਤ ਚੀਜ਼ਾਂ ਧੱਕੇ ਨਾਲ ਮੂੰਹ 'ਚ ਨੌਨ ਵੈਜ ਖਾਣ ਪੀਣ ਨੂੰ ਨਹੀਂ ਪਾਉਂਦਾ। ਕੋਈ ਬੰਦਾ ਤੁਹਾਨੂੰ ਧੱਕੇ ਨਾਲ ਫੜ ਕੇ ਲਿਜਾ ਕੇ ਨਾਈ ਦੇ ਤੁਹਾਡੇ ਕੇਸ ਕਤਲ ਨਹੀਂ ਕਰਦਾ। ਉਹ ਆਪਾਂ ਕਰਦੇ ਆ। ਆਪਾਂ ਤਾਂ ਗੁਲਾਮ ਆ। ਆਪਾਂ ਬੇਬਤੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਰੋਜ਼ ਕਰਦੇ ਆ। ਉਹ ਬੇਬਤੀਆਂ ਆਪਾਂ ਨੂੰ ਦਿਖਦੀਆਂ ਨੇ, ਬੇਅਦਬੀਆਂ। ਉਦੋਂ ਵੱਡਾ ਪਾਪ ਕੋਈ ਨਹੀਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਪਾੜ ਕੇ ਰੂੜੀਆਂ ਗਲੀਆਂ ਨਾੜੀਆਂ 'ਚ ਖਿਲਾਰਿਆ ਗਿਆ ਸੀ। ਪਰ ਜਿਹੜੀਆਂ ਆਪਾਂ ਕਰਦੇ ਹਾਂ ਉਹਨਾਂ ਵੱਲ ਵੀ ਆਪਾਂ ਨੂੰ ਬਹੁਤ ਡੂੰਘੀ ਨਿਗਾਹ ਮਾਰ ਕੇ ਧਿਆਨ ਦੇਣ ਦੀ ਲੋੜ ਹੈ। ਸਿੱਖ ਧਰਮ, ਸਿੱਖੀ ਸਰੂਪ ਕੋਈ ਈਵੈਂਟ ਨਹੀਂ ਹੈ। ਆਪਾਂ ਨੂੰ ਉਹਦੇ ਵਿੱਚ ਰੋਜ਼ ਉਸ ਬਾਣੇ 'ਚ ਰਹਿਣਾ ਹੈ। ਜੇ ਆਪਾਂ ਆਪਦੇ ਆਪ ਨੂੰ ਸਿੱਖ ਬਣਾਵਾਂਗੇ, ਸਿੱਖ ਦਿਸਾਂਗੇ, ਫਿਰ ਸਿੱਖ ਰਾਜ ਆਊਗਾ।
बाकी यही मेरी तुहाडे चरनां दे विच बेनती सी। इस स्टेज तो मैं पहली बारी बोल रहा हाँ। मैं पहला अपने वकार त्यागे ने, दसंबर महीने तो सारे वकार छड्ड के अपने आप नूं गुरु दे जो सिर है सीस है अपना गुरु दे भेंट कीता है। और तुहानूं भी बेनती है तुहाडे चरनां 'च कि अपने बच्चों नूं सिख सजन सिख बनाउण वास्ते तुसीं किरपालता करो। मैनूं बहुत मान सत्कार मिलता है उस दिन तो, बहुत इज्जत मिलती है, मेरी अंदरूनी शक्ति होर वधी है। हुण मैनूं आपदे आप च सिੱਖੀ ਸਰੂਪ सिੱਖੀ राज खालसा राज महसूस होंदा है। तुसीं भी अपने आप चो महसूस करो, अपने बच्चों नूं कराओ। अपना राज जरूर आऊगा, अपने सिंह सारे बाहर आउणगे, कदे कोई बंदी नहीं होऊगा, कदे कोई गुलाम नहीं होऊगा। वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह। ਇਹ ਸਨ ਰੁਪਿੰਦਰ ਸਿੰਘ ਖਾਲਸਾ ਜਿਨ੍ਹਾਂ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਤੇ ਅੰਮ੍ਰਿਤ ਦੀ ਦਾਤ ਬਖਸ਼ ਕੇ ਸਿੰਘ ਸਜੇ ਹੈ। ਸੋ ਗੁਰੂ ਸਾਹਿਬ ਹੋਰ ਕਿਰਪਾ ਕਰਨ, ਇਹਨਾਂ ਨੂੰ ਬਾਣੀ ਦੇ ਨਾਲ ਜੋੜਨ ਤਾਂ ਕਿ ਹੋਰ ਉੱਚਾ ਸੁੱਚਾ ਜੀਵਨ ਬਣੇ। ਸੋ ਹੁਣ ਮੈਂ ਬੇਨਤੀ ਕਰਾਂ ਭਾਈ ਸੁਰਿੰਦਰ ਸਿੰਘ ਜੀ ਸਫਰੀ, ਬੀਬੀਆਂ ਦਾ ਢਾਡੀ ਜਥਾ, ਉਹ ਆਪ ਜੀ ਨੂੰ 40 ਮਿੰਟ ਲਈ ਜਿਹੜਾ ਹੈ ਗੁਰੂ ਵਿਚਾਰਾਂ ਅਤੇ ਢਾਡੀ ਵਾਰਾਂ ਦੁਆਰਾ ਨਿਹਾਲ ਕਰਨਗੇ ਤੇ ਉਹਨਾਂ ਤੋਂ ਬਾਅਦ ਸਾਡੇ ਕੋਲ ਕਵਿਸ਼ਰੀ ਜਥਾ ਪਹੁੰਚਿਆ ਹੋਇਆ ਭਾਈ ਗੁਰਮੀਤ ਸਿੰਘ ਦਾ ਤੇ ਇੱਕ ਢਾਡੀ ਜਥਾ ਹੋਰ ਵੀ ਪਹੁੰਚਿਆ ਹੋਇਆ ਹੈ ਭਾਈ ਰਣਜੀਤ ਸਿੰਘ ਜੀ ਖਾਲਸਾ। ਇਹ ਬੀਬੀ ਦਾ ਢਾਡੀ ਜਥਾ ਮੋੜ ਮੰਡੀ ਵਾਲੇ, ਉਹਨਾਂ ਦਾ ਵੀ ਪਹੁੰਚਣਾ ਇੱਥੇ ਭਾਈ ਜੀ ਆਇਆਂ ਨੂੰ। ਉਹਨਾਂ ਤੋਂ ਬਾਅਦ ਉਹ ਹਾਜ਼ਰੀ ਭਰਨਗੇ ਜੀ। ਤੋ ਸੰਗਤਾਂ ਨੂੰ ਬੇਨਤੀ ਹੈ, ਜਿਹੜੀਆਂ ਸੰਗਤਾਂ ਇੱਧਰ ਉੱਧਰ ਘੁੰਮ ਰਹੀਆਂ, ਕਿ ਆਓ ਭਾਈ ਸਤਿਗੁਰਾਂ ਦੀ ਹਜ਼ੂਰੀ 'ਚ ਬੈਠ ਕੇ ਬਾਣੀ ਸਰਵਣ ਕਰੀਏ, ਨਾਮ ਜਪੀਏ ਅਤੇ ਜੋ ਗੁਰ ਇਤਿਹਾਸ ਹੈ ਉਹ ਸਰਵਣ ਕਰੀਏ ਤਾਂ ਕਿ ਸਾਡਾ ਇੱਥੇ ਆਇਆ ਹੋਇਆ ਸਮਾਂ ਜਿਹੜਾ ਹੈ ਉਹ ਸਫਲ ਹੋਵੇ। ਸੋ ਆਓ ਇਹਨਾਂ ਪਾਸੋਂ ਆਪਾਂ ਜਿਹੜੇ ਵਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਖਾਲਸਾ ਮੇਰਾ ਸਤਿਗੁਰ ਪੂਰਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ परमात्म की मौज। या मैं रचना मिथ्या भाखी, पार ब्रह्म गुरु नानक साखी। सतगुरु जी सौं खा के गल कह रहे ने कि खालसा मेरा खास रूप है। जिहड़ा हुण खास रूप 10वें पातशाह दा होवे ਉਹ ਕਿਵੇਂ ਹਾਰ ਸਕਦਾ? ਇਹ ਤੇ ਸਾਨੂੰ ਸਤਿਗੁਰੂ ਜੀ ਨੇ ਟੋਕੇ ਵੇਖਿਆ ਬੇ ਮੇਰੀ ਕੌਮ ਜਾਗਦੀ ਹੈ ਕਿ ਸੁੱਤੀ ਏ। ਇਹ ਜਿਹੜੇ ਬੰਦੀ ਸਿੰਘ ਨੇ ਨਾ, ਇਹ ਕੋਈ ਆਪਣੇ ਵਾਸਤੇ ਨਹੀਂ, ਇਹ ਸਾਡੇ ਭਲੇ ਵਾਸਤੇ। ਉਸ ਵੇਲੇ ਇਹੋ ਜਿਹਾ ਦੌਰ ਚੱਲ ਰਿਹਾ ਸੀ ਕਿ ਜੇ ਇਹ ਉਹ ਕਦਮ ਨਾ ਚੁੱਕਦੇ ਨਾ ਭਾਈ ਜਗਤਾਰ ਸਿੰਘ ਜੀ ਹਵਾਰਾ, ਤਾਂ ਜਿਹੜੇ ਇਹ ਮੁੰਡੇ ਬੈਠੇ ਨਾ, ਇਹ ਨਹੀਂ ਸੀ ਆਉਣੇ ਮੇਰੇ ਕੋਲ। ਆਓ ਸਾਧ ਸੰਗਤ ਜੀ ਕਰੋ ਕਿਰਪਾ। ਸਰਬੰਸਦਾਨੀ ਕਹਿ ਰਹੇ ਨੇ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੈ। ਆਖੋ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਟਾ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, अर्जन काया पलट के मूर्त हर गोबिंद सवारी। चली पीढ़ी सोडियां रूप दिखावन वारो वारी। दल पन गुर सोरमा बड़ जोधा बहु परोपकारी। पुछण सिख अरदास कर छे महलों तक अरदास निहारी। अगम अगोचर सतगुर बोले मुक्त सुनो संसारी। कल जुग पीढ़ी सोडियां रूप दिखावन वारो वारी। जुग जुग सतगुर धरे अवतारी। जदों शहीदां दे सरताज गगन दवामा बाजियो परे निशाने घाओ। खेजो मांडियो सूरमा अवजूजन को दाओ। सूरा सो पहचाने जल रह दिन का हेत। पुरजा पुरजा कट मर कबू न छाड़ खेद। कबीर मोह मरने का चाहे मरो तो हर के द्वार। मत हर पूछो कौन है परा हमारे वार। कबीर मरता मरता जग मुआ मत न जाने कोई। ऐसी मरनी जो मरे बहोर ना मरना होए। शहीदां दे सरताज जदों तुर लगे ना, बाबा बुढ़ा साहब जी नूं सारी सेवा सौंप के जदों तुर लगे, छेवें पातशाह ने यह गल आखी। किहड़ी? आखण लगे असी जिवें आ संगत बैठी है ना कि शांति दी असी अंत कर देंगे। जे सामराट राज फिर भी ना ना समझिया, फिर जेड़ी भाषा वो बोलदा है ना, उसे भाषा भी जवाब देना। ਤੁਹਾਨੂੰ ਕਿਸੇ ਦਾ ਡਰ ਨਹੀਂ। ਜਦੋਂ ਇਹ ਸ਼ਬਦ ਕਹੇ ਨਾ, ਲਓ ਸਤਿਗੁਰੂ ਸ਼ਹੀਦੀ ਹੋ ਗਈ। ਮੇਰੇ ਕੋਲ ਸਮਾਂ ਬਹੁਤ ਹੈ, ਵੈਸੇ ਤੁਸੀਂ ਆਖੋਗੇ ਤੁਹਾਡੀ ਤੇ ਗੱਲ ਇਹ ਕਹਿੰਦੇ ਨਹੀਂ। ਸਤਿਗੁਰੂ ਜੀ ਕਹਿ ਰਹੇ ਨੇ ਕਬੀਰ ਇਹ ਘੜੀ ਆਦੀ ਘੜੀ ਆਦੀ ਹੂੰ ਤੇ ਆਦ ਭਗਤਨ ਸੇਤੀ ਗੋਹਟੇ ਜੋ ਕੀਨੋ ਸੋ ਲਾਭ। ਸਰਦਾਰ ਪਵਨ ਸਿੰਘ ਜੀ ਮੈਂ ਦਰਸ਼ਨ ਕਰਨ ਹੀ ਆਇਆ। ਆ ਜਦੋਂ ਇਹ ਸ਼ਬਦ ਕਹੇ ਸਤਿਗੁਰੂ ਜੀ ਮੀਰੀ ਪੀਰ ਦੇ ਮਾਲਕ ਤਖਤ ਸਜਿਆ ਹੋਇਆ, ਤਖਤ ਉੱਤੇ ਬਿਰਾਜਮਾਨ ਹੋ ਗਏ। ਬਿਰਾਜਮਾਨ ਹੋਏ ਨਾ ਤੇ ਬਾਬਾ ਬੁੱਢਾ ਸਾਹਿਬ ਜੀ ਥਾਲ ਦੇ ਵਿੱਚ ਤਸਕਰੀ ਦੇ ਵਿੱਚ ਸੇਲੀ ਟੋਪੀ ਰੱਖ ਕੇ, ਨਾਰੀਅਲ ਰੱਖ ਕੇ, 5 ਪੈਸੇ ਰੱਖ ਕੇ ਅਗਾਂਹ ਵਧੇ ਨਾ। ਸਤਿਗੁਰੂ ਜੀ ਆਖਣਗੇ ਬਾਬਾ ਜੀ ਅੱਜ ਕੋਈ ਵਿਸ਼ੇਸ਼ ਤੌਰ ਤੇ ਸਮਾਗਮ ਹੈ। ਸਤਿਗੁਰੂ ਜੀਓ ਅੱਜ ਆਪ ਜੀ ਨੂੰ ਸੇਲੀ ਟੋਪੀ ਪਹਿਨਾਈ ਜਾਏਗੀ। ਸਤਿਗੁਰੂ ਜੀ ਆਖਣਗੇ ਬਾਬਾ ਜੀ ਇਹ ਜਮਾ ਕਰਾ ਦੇ ਤੋਸੇਖਾਨੇ ਵਿੱਚ। ਫਿਰ ਮਹਾਰਾਜ ਕੀ ਲੈ ਕੇ ਆਵੀਏ? ਮੇਰੇ ਤੋਂ ਪਹਿਲਾਂ ਗੱਲ ਕਰ ਰਹੇ ਸਨ ਦਸਤਾਰਾਂ ਦੀ। ਸਾਬਤ ਸੁਰਤ ਦਸਤਾਰ ਸਿਰਾ। ਸਤਿਗੁਰੂ ਜੀ ਆਖਣ ਲੱਗੇ ਦਸਤਾਰ ਲੈ ਕੇ ਆਓ। ਦਸਤਾਰ ਸਜਾ ਦਿੱਤੀ। ਇਹ ਕੇਸਰੀਆਂ ਨੀਲੀਆਂ ਹੁਣ ਵੀ ਨੇ, ਉਦੋਂ ਵੀ ਸੀ। ਜਦੋਂ ਦਸਤਾਰ ਸਜਾ ਦਿੱਤੀ ਨਾ ਤੇ ਸਤਿਗੁਰੂ ਜੀ ਆਖਣ ਲੱਗੇ ਬਾਬਾ ਬੁੱਢਾ ਸਾਹਿਬ ਜੀ ਹੁਣ ਦੱਸੋ। ਬਾਬਾ ਬੁੱਢਾ ਸਾਹਿਬ ਜੀ ਆਖਣ ਮਹਾਰਾਜ ਤੁਸੀਂ ਦੱਸੋ ਕੀ ਹੁਕਮ ਅਗਲਾ। ਸਤਿਗੁਰੂ ਜੀ ਆਖਣ ਲੱਗੇ ਬਾਬਾ ਜੀ ਹੁਣ ਅਸੀਂ ਜਿਹਾ ਵੇਖ ਤੇਹਾ ਵੇਖ ਵਾਲੀ ਗੱਲ ਕਰਾਂਗੇ। ਫਿਰ ਤੇ ਮਹਾਰਾਜ ਧਰਮ ਯੁੱਧ ਲੜੋਗੇ। ਸਤਿਗੁਰੂ ਜੀ ਆਖਣ ਲੱਗੇ ਜਦੋਂ ਇਹ ਗੱਲ ਹੋਈ ਸਾਧ ਸੰਗਤ ਜੀਓ ਮੈਨੂੰ ਹੁਕਮ ਹੋਇਆ ਕਿ ਗੱਡੀ ਦੀ ਚਾਬੀ ਡਿੱਗੀ ਕਿਸੇ ਸਿੰਘ ਦੀ, ਉਹ ਜਿਸ ਨੂੰ ਪ੍ਰਾਪਤ ਹੋ ਜੇ ਉਹ ਸਟੇਟ ਤੇ ਜ਼ਰੂਰ ਪਹੁੰਚਾ ਦੇ। ਬਾਬਾ ਜੀ ਬੈਠੇ ਹਨ, ਉਹਨਾਂ ਕੋਲ ਸੇਵਾ ਪਹੁੰਚਾ ਦਿਓ। ਆਓ ਜਦੋਂ ਇਹ ਗੱਲ ਹੋਈ
ਸੱਚ ਜਾਣੋ ਦੋ ਤਲਵਾਰਾਂ। ਮੈਂ ਇਹ ਗੱਲ ਤਾਂ ਕਰਨ ਲੱਗਾ ਜਿਹੜੀਆਂ ਸਰਕਾਰਾਂ ਅੱਜ ਦੀਆਂ ਕਹਿ ਰਹੀਆਂ ਨਾ ਕਿ ਸ਼ਾਸਤਰ ਦੀ ਲੋੜ ਨਹੀਂ, ਜਦੋਂ ਇਹ ਗੱਲ ਹੋਈ ਨਾ ਬਾਬਾ ਬੁੱਢਾ ਸਾਹਿਬ ਜੀ ਆਖਣ ਸਤਿਗੁਰੂ ਜੀ ਫਿਰ ਤੇ ਸ਼ਾਸਤਰ ਦੀ ਲੋੜ ਹੋਵੇਗੀ। ਸਤਿਗੁਰੂ ਜੀ ਆਖਣ ਲੱਗੇ ਬਾਬਾ ਜੀ ਆਪ ਬ੍ਰਹਮ ਗਿਆਨੀ ਹੋ, ਇਸੇ ਕਰਕੇ ਤੁਹਾਡੇ ਕੋਲ ਪਿਤਾ ਜੀ ਨੇ ਵਿਦਿਆ ਸਿਖਾਈ ਹੈ ਮੈਨੂੰ, ਸ਼ਾਸਤਰ ਵਿਦਿਆ ਘੋੜ ਸਵਾਰੀ। ਜਦੋਂ ਇਹ ਸ਼ਬਦ ਕਹੇ ਨਾ ਜਿਹੜਾ ਇਹ ਗਾਤਰਾ ਸਾਹਿਬ ਹੈ ਨਾ, ਹੁਣ ਤੇ 11,000 10,000 ਅੰਮ੍ਰਿਤਪਾਨ ਹੁੰਦੇ ਨੇ ਡੇਲੀ, ਤੇ ਇੰਨੀ ਤਿਆਰੀ ਉਦੋਂ ਨਹੀਂ ਸੀ। ਜਿਹੜਾ ਇਹ ਗਾਤਰਾ ਸਾਹਿਬ ਹੈ ਨਾ ਇਹ ਮਾਤਾ ਦਮੋਦਰੀ ਜੀ ਨੇ ਹੱਥੀਂ ਤਿਆਰ ਕੀਤਾ। ਸ਼ਾਸਤਰ ਆ ਗਏ, ਸ਼ਾਸਤਰ ਹਜਾ ਦਿੱਤੇ। ਜਦੋਂ ਸ੍ਰੀ ਸਾਹਿਬ ਹਜਾ ਦਿੱਤੀ ਨਾ ਮੈਨੂੰ ਗੱਲ ਕਹਿ ਲੈਣ ਦਿਓ ਸਾਧ ਸੰਗਤ ਜੀ, ਅੱਜ ਇਹ ਗੱਲ ਮੈਂ ਸਟੇਜ ਤੇ ਤਾਂ ਕਹਿਣ ਲੱਗਿਆ ਸਾਡੇ ਨਾਲ ਕੀ ਹੋਇਆ ਤੇ ਕੀ ਕਰਨਾ ਚਾਹੁੰਦੇ ਅਸੀਂ। ਜਦੋਂ ਸ਼ਾਸਤਰ ਸਜਾ ਦਿੱਤਾ ਨਾ ਐਸ ਬੰਨੇ ਤੇ ਇੱਕ ਜਹੇਦਾਰ ਵਾਂਗੋਂ ਪਵਨ ਸਿੰਘ ਵਾਂਗੋਂ ਬੈਠਾ ਸੀ ਜਹੇਦਾਰ ਅੱਗੇ, ਸਤਿਗੁਰੂ ਜੀ ਮੈਨੂੰ ਬੋਲਣ ਦੀ ਆਗਿਆ ਹੈ। ਸਤਿਗੁਰੂ ਜੀ ਆਖਿਆ ਸਿੱਖਾਂ ਮੈਂ ਗੁਰੂ ਨਾਨਕ ਦੇ ਸਿੱਖ ਵਿੱਚੋਂ ਇਹ ਗੱਲ ਕੱਢਣੀ ਚਾਹੁੰਦਾ ਕਿ ਗੁਰੂ ਨਾਨਕ ਦਾ ਸਿੱਖ ਆਪਣੀ ਗੱਲ ਸਟੇਜ ਤੇ ਆਪ ਕਰ ਸਕੇ। ਜਦੋਂ ਇਹ ਸ਼ਬਦ ਕਹੇ ਨਾ ਮਹਾਰਾਜ ਤੁਸੀਂ ਤੋਂ ਸਮਰੱਥ ਗੁਰੂ ਹੋ, ਤੁਸੀਂ ਜੇ ਇਸ ਹੱਥ ਨਾਲ ਕੱਢੋਗੇ ਨਾ ਵਾਰ ਪੂਰਾ ਹੋ ਜਾਏਗਾ। ਜੇ ਆਮ ਬੰਦਾ ਕੱਢੇਗਾ ਵਾਰ ਢਿੱਲਾ ਰਹਿ ਜਾਏਗਾ ਗਰੀਬ ਨਵਾਜ਼। ਜਦੋਂ ਇਹ ਗੱਲ ਹੋਈ ਨਾ ਸਤਿਗੁਰੂ ਜੀ ਆਖਣ ਲੱਗੇ ਇੱਕ ਹੋਰ ਲੈ ਕੇ, ਇੱਕ ਮੀਰੀ ਤੇ ਇੱਕ ਪੀਰੀ। ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਸਤਿਗੁਰੂ ਜੀ ਨੇ ਪਹਿਨੀਆਂ। ਸਤਿਗੁਰੂ ਜੀ ਆਖਣ ਲੱਗੇ ਜਿਹੜਾ ਬੂਟਾ ਗੁਰੂ ਨਾਨਕ ਦੇਵ ਨੇ ਲਾਇਆ ਸੀ ਉਹ ਕਿਤੇ ਕਮਲਾ ਨਾ ਜਾਏ। ਸਤਿਗੁਰੂ ਨਾਨਕ ਦੇਵ ਨੇ ਜੋ ਬੂਟਾ ਲਾਇਆ ਇਹ ਚਾਬੀ ਸਟੇਜ ਤੇ ਆ ਗਈ ਆ। ਕਿਸੇ ਵੀ ਸੱਜਣ ਦੀ ਹੋਵੇ ਚਾਬੀ ਪ੍ਰਾਪਤ ਕਰ ਸਕਦਾ। ਦੁਬਾਰੇ ਫੇਰ ਬੇਨਤੀ ਹੈ ਕਿ ਚਾਬੀ ਸਟੇਜ ਤੇ ਆ ਗਈ ਆ ਉਹ ਬਾਬਾ ਜੀ ਕੋਲੋਂ ਪ੍ਰਾਪਤ ਕਰ ਸਕਦਾ। ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ
ਸਾਧ ਸੰਗਤ ਜੀਓ, ਇਹ ਪਾਸਾ ਕਿਉਂ ਪਰਤਾਉਣਾ ਪਿਆ? ਇਸ ਭਾਰਤ ਦੇ ਮਨੁੱਖ ਉਤੇ 12 ਪਾਬੰਦੀਆਂ ਸਨ। ਇਹ ਕੱਢੀ ਜੁੱਤੀ ਨਹੀਂ ਸੀ ਪਹਿਨ ਸਕਦਾ, ਚੂੜੇਦਾਰ ਪਜਾਮਾ ਨਹੀਂ ਸੀ ਪਹਿਨ ਸਕਦਾ, ਇਹ ਘੋੜੇ ਤੇ ਨਹੀਂ ਚੜ ਸਕਦਾ ਸੀ, ਇਹ ਬਾਜ਼ ਨਹੀਂ ਸੀ ਖੇਡ ਸਕਦਾ, ਇਹ ਸ਼ਿਕਾਰ ਨਹੀਂ ਸੀ ਖੇਡ ਸਕਦਾ, ਇਹ ਹੁਕਮਨਾਮਾ ਨਹੀਂ ਸੀ ਲਿਖ ਸਕਦਾ, ਇਹ ਫੌਜ ਨਹੀਂ ਸੀ ਰੱਖ ਸਕਦਾ। ਸਤਿਗੁਰੂ ਜੀ ਨੇ ਆਖਿਆ ਮੇਰੇ ਸਿੰਘ ਬਾਜ਼ ਵੀ ਰੱਖਣਗੇ, ਅਸੀਂ ਸ਼ਿਕਾਰ ਵੀ ਖੇਡਾਂਗੇ। ਜਦੋਂ ਇਹ ਸ਼ਬਦ ਹੋਏ, ਇਹ ਗੁੜ ਨੂੰ ਗੁੜ ਨਹੀਂ ਸੀ ਕਹਿ ਸਕਦਾ। ਇੱਥੋਂ ਤੱਕ ਕਿ ਜਦੋਂ ਅਸੀਂ ਪਾਕਿਸਤਾਨ ਤੋਂ ਸੰਗਤਾਂ ਆਈਆਂ ਸਾਡੀਆਂ ਨਾ, ਇਹ ਫਿਰ ਜਾਗਰਤ ਹੋਈ ਤੇ ਜਿਹੜਾ ਇਹ ਪਾਸਾ ਹੈ ਨਾ ਕੈਥਲ ਵਾਲਾ, ਅਜੇ ਹੁਣ ਵੀ ਜਾਈਦਾ ਉਧਰ, ਅਜੇ ਵੀ ਭੇਲੀ ਕਹਿੰਦੇ ਨੇ, ਉਹ ਗੁੜ ਨੂੰ ਭੇਲੀ ਕਹਿੰਦੇ ਨੇ। ਸਤਿਗੁਰੂ ਜੀ ਨੇ ਤੋੜ ਕੇ 12 ਦੀਆਂ 12 ਪਾਬੰਦੀਆਂ ਆਖਿਆ, ਜਿਵੇਂ ਆਹ ਸਿੱਖ ਮੋਰਚੇ 'ਚ ਬੈਠੇ ਨੇ, ਧਰਮ ਯੁੱਧ ਮੋਰਚੇ ਦੇ ਵਿੱਚ ਬੈਠੇ ਨੇ, ਕੌਮੀ ਇਨਸਾਫ ਮੋਰਚੇ 'ਚ ਬੈਠੇ ਨੇ ਨਾ, ਮੇਰਾ ਸਿੱਖ ਜਦੋਂ ਵੀ ਗੁਰੂ ਨਾਨਕ ਦੇ ਦਰਬਾਰ ਵਿੱਚ ਆਵੇ ਨਾ, ਉਹ ਚੰਗਾ ਸ਼ਾਸਤਰ ਤੇ ਸਿਰ ਤੇ ਲੋਕੀ ਕਹਿੰਦੇ ਨੇ ਕਿ ਸ਼ਾਸਤਰ ਨਾ ਰੱਖੋ। ਮੇਰੇ ਛੇਵੇਂ ਪਾਤਸ਼ਾਹ ਨੇ ਆਖਿਆ ਮੇਰਾ ਸਿੱਖ ਜਦੋਂ ਆਵੇ ਚੰਗਾ ਸ਼ਾਸਤਰ, ਚੰਗਾ ਘੋੜਾ, ਨੌਜਵਾਨ ਸਿਰ ਤੇ ਕਫਨ ਬਣ ਕੇ ਆਉਣ। ਜਿਹੜਾ ਐਲਾਨ ਛੇਵੇਂ ਪਾਤਸ਼ਾਹ ਨੇ ਕੀਤਾ ਉਸ ਵੇਲੇ ਦੀ ਬਾਤ ਆ ਤੁਹਾਡੇ ਇਲਾਕੇ। ਹੋ ਬੈਠੇ ਛੇਵੇਂ ਸਤਿਗੁਰੂ
ਦਾ ਹੁਕਮ ਮੰਨ ਕੇ ਜਿਸ ਘਰ ਵਿੱਚ 2 ਸਿੰਘ ਸਨ, आओ साध संगत जीओ, जदों गुरु दे सिख इकत्तर होण लग पे ना, अमृत वेले जिवें अज कथा होई है, कलयुग में कीर्तन प्रधाना गुरमुख जपिए लाए ध्याना, आप तरह सगले कुल तारे
ਹਰ ਦਰਗਹਿ ਪਾਸਿਓਂ ਜਾਏਂਦਾ। ਜੈਸੋ ਗੁਰੂ ਉਪਦੇਸਿਆ ਮੈਂ ਤੈਸੋ ਕਿਹਾ ਪੁਕਾਰ। ਨਾਨਕ ਕਹਿ ਸੁਣ ਰੇ ਮਨਾ ਕਰ ਕੀਰਤਨ ਹੋਏ ਉਧਾਰ। ਸਤਿਗੁਰੂ ਜੀ ਨੇ ਆਖਿਆ, ਗੁਰੂ ਨਾਨਕ ਦੇਵ ਪਾਤਸ਼ਾਹ ਕਹਿ ਗਏ ਨੇ, ਹੋਂ ਢਾਡੀ ਕਾ ਨੀ ਜਾਤ ਹੋਰ ਉੱਤਮ ਜਾ ਸਦਾਏਂਦੇ। ਛੇਵੇਂ ਪਾਤਸ਼ਾਹ ਆਖਣ ਲੱਗੇ, ਕੋਈ ਇਹੋ ਜਿਹਾ ਢਾਡੀ ਹੈ ਜਿਹੜਾ ਵੀਰ ਰਸੀ ਵਾਰ ਗਾ ਕੇ ਇਹ ਜਮੇ ਹੋਏ ਖੂਨ ਨੂੰ ਗਰਮ ਕਰ ਦੇ। ਢਾਡੀ ਸਿੰਘੋ ਯਾਦ ਕਰੋ ਫਿਰ ਉਹ ਛੇਵੇਂ ਪਾਤਸ਼ਾਹ ਨੂੰ। ਅੱਜ ਜਦੋਂ ਇਹ ਗੱਲ ਕਹੀ ਨਾ, ਹੱਥ ਜੋੜ ਕੇ ਆਖਿਆ, ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਦੋ ਸਿੱਖ ਨੇ ਪਿੰਡ ਸੂਰ ਸਿੰਘਵਾਲ, ਭਾਈ ਨੱਥਾ ਜੀ, ਭਾਈ ਅਬਦਲ ਜੀ, ਉਹ ਬੇਨਤੀਆਂ ਕਰਦੇ ਨੇ ਕਿ ਸਤਿਗੁਰੂ ਛੇਵੇਂ ਪਾਤਸ਼ਾਹ ਮੀਰੀ ਪੀਰ ਦੇ ਮਾਲਕ, ਵੀਰ ਰਸ ਦੇ ਮਾਲਕ ਨੇ, ਉਹ ਸਾਡੇ ਤੇ ਕਿਰਪਾ ਕਰਨ, ਕਿਤੇ ਸਾਨੂੰ ਵੀ ਦਰਸ਼ਨ ਕਰਾਉਣ ਸੰਗਤਾਂ ਦੇ। ਜਦੋਂ ਇਹ ਗੱਲ ਕਹੀ ਨਾ, ਸਤਿਗੁਰੂ ਜੀ ਆਖਣਗੇ ਸੱਦ ਕੇ ਲਿਆਓ। ਜਦੋਂ ਸੱਦਣ ਵਾਸਤੇ ਗਏ ਨਾ ਸਿੱਖ, ਢਾਡੀ ਵੀ ਆਣ ਲੱਗ ਗਏ ਨੇ। ਵੈਸੇ ਇਹਦਾ 2-3 ਵਾਰ ਆ ਲੈਣਾ ਮੈਨੂੰ ਜਾਪ ਦੀ ਗੱਲ। ਆਓ ਸਾਧ ਸੰਗਤ ਜੀਓ, ਜਦੋਂ ਇਹ ਗੱਲ ਹੋਈ ਨਾ, ਸਤਿਗੁਰੂ ਜੀ ਆਖਣਗੇ ਲਿਆਓ ਸੱਦ ਕੇ। ਹੁਣ ਜਿਹੜੇ ਢਾਡੀ ਸੀ ਨਾ, ਉਹਨਾਂ ਸੁਣਿਆ ਕਿ ਗੁਰੂ ਨਾਨਕ ਦੇ ਸਿੱਖ ਆਏ ਨੇ, ਉੱਠ ਕੇ ਖਲੋ ਗਏ। ਤਿਆਰੀ ਕਰਦੇ, ਸੁਣਾਓ ਜੀ ਕੀ ਹੁਕਮ ਲੈ ਕੇ ਆਏ ਹੋ? ਆਖਣ ਲੱਗੇ ਤੁਹਾਨੂੰ ਛੇਵੇਂ ਪਾਤਸ਼ਾਹ ਨੇ ਯਾਦ ਕੀਤਾ। ਜਦੋਂ ਇਹ ਗੱਲ ਕਹੀ ਨਾ, ਢਾਡੀ ਹੋ ਕੇ ਤਿਆਰ। ਜਦੋਂ ਦਰਬਾਰ ਵਿੱਚ ਆਏ, ਆ ਪੈਰ ਹੋ ਗਿਆ ਢਾਡੀਆਂ ਦਾ ਸਮਾਂ। ਸਟੇਜ ਲੱਗ ਗਈ ਆ, ਸਟੇਜ ਲੱਗੀ। ਜਦੋਂ ਸਤਿਗੁਰੂ ਜੀ ਆਖਣ ਲੱਗੇ, ਫਿਰ ਢਾਡੀ ਲਿਆਓ ਸੱਦ ਕੇ, ਵੀ ਸ਼ੁਰੂ ਕਰੋ। ਸਤਿਗੁਰੂ ਜੀਓ ਢਾਡੀ 5 ਇਸ਼ਨਾਨਾ ਕਰ ਰਹੇ ਨੇ। ਸਤਿਗੁਰੂ ਜੀ ਆਖਣ ਲੱਗੇ, ਅੰਮ੍ਰਿਤ ਵੇਲੇ ਇਸ਼ਨਾਨ ਨਹੀਂ ਕੀਤਾ। ਸਤਿਗੁਰੂ ਇਸ਼ਨਾਨ ਤੇ ਕੀਤਾ ਸੀ, ਧੂੜ ਪੈ ਗਈ ਆ, ਕੱਚੇ ਰਾਹ ਸਨ, ਤੁਰ ਕੇ ਆਏ ਨੇ। ਸਤਿਗੁਰੂ ਜੀ ਆਖਣ ਲੱਗੇ, ਢਾਡੀ ਗੁਰੂ ਨਾਨਕ ਪਾਤਸ਼ਾਹ ਸ਼ਬਦ ਪੜ੍ਹਨ ਵਾਲੇ ਤੁਰ ਕੇ ਆਏ ਨੇ। ਹਾਂ ਮਹਾਰਾਜ, ਤੁਰ ਕੇ ਆਏ ਨੇ। ਸਤਿਗੁਰੂ ਜੀ ਆਖਣ ਲੱਗੇ, ਤੁਰ ਕੇ ਨਹੀਂ, ਅੱਜ ਤੋਂ ਬਾਅਦ ਆਏਗਾ। ਜਿਹੜਾ ਗੁਰੂ ਨਾਨਕ ਨਾਮ ਲੈਵਾ ਸਿੱਖ ਸ਼ਬਦ ਪੜ੍ਹੇਗਾ, ਭਾਵੇਂ ਚਿਮਟਾ ਹੀ ਵਜਾਏ ਮੇਰੇ ਵਾਂਗੋਂ, ਉਹਨਾਂ ਨੂੰ ਕੈਨੇਡਾ ਤੱਕ ਜਹਾਜ਼ਾਂ ਵਿੱਚ ਚੜਾ ਦਿਆਂਗੇ। ਜਦੋਂ ਇਹ ਗੱਲ ਕਹੀ ਨਾ, ਸਤਿਗੁਰੂ ਜੀ ਕੀ ਹੁਕਮ ਹੈ? ਫਿਰ ਸਤਿਗੁਰੂ ਜੀ ਆਖਣ ਲੱਗੇ, ਹਾਥੀ ਤਿਆਰ ਕਰਾ ਕੇ ਲਿਆਓ। ਫਿਰ ਹਾਥੀ ਤਿਆਰ ਕਰਾ ਕੇ ਲਿਆਂਦਾ ਤੇ ਸੋਨੇ ਦੀਆਂ ਢੱਡਾਂ ਦਿੱਤੀਆਂ। ਜਦੋਂ ਸੋਨੇ ਢੱਡਾਂ ਦਿੱਤੀਆਂ ਨਾ, ਸੱਚ ਜਾਣੋ, ਸਤਿਗੁਰੂ ਜੀ ਆਖਣ ਲੱਗੇ, ਅੱਜ ਤੋਂ ਬਾਅਦ ਮੇਰਾ ਜਿਹੜਾ ਢਾਡੀ ਹੋਏਗਾ ਨਾ, ਬੀਬੀ ਰਾਜਬੰਦ ਕੌਰ ਜੀ, ਤੁਸੀਂ ਭਾਵੇਂ ਗੱਡੀ ਤੇ ਆਇਓ, ਗੱਡੀ ਇੱਥੋਂ ਤੱਕ ਹੀ ਹੈ। ਜੇ ਤੁਹਾਡਾ ਮਨ ਬਣ ਗਿਆ ਤੁਸੀਂ ਕੈਨੇਡਾ ਵੀ ਜਾਣਾ ਜਹਾਜ਼ ਦੇ ਉੱਤੇ, ਤੁਹਾਡੇ ਕੋਲ ਜਹਾਜ਼ ਵੀ ਸਤਿਗੁਰੂ ਜੀ ਨੇ ਬਖਸ਼ ਦਿੱਤੇ। ਜਦੋਂ ਇਹ ਸ਼ਬਦ ਕਹੇ ਨਾ, ਸਤਿਗੁਰੂ ਜੀ ਬੈਠੇ ਨੇ ਤੇ ਢਾਡੀ ਜਦੋਂ ਢੱਡ ਵਜਾਣ ਲੱਗੇ ਨਾ, ਸਤਿਗੁਰੂ ਜੀ ਆਖੇ ਢੱਡ ਵਿਖਾਇਓ। ਜਦੋਂ ਢੱਡ ਵਿਖਾਈ ਨਾ, ਪਾਤਸ਼ਾਹ ਜੀ ਆਖਣ ਲੱਗੇ, ਤੇ ਲੱਕੜ ਦੀਏ। ਹਾਂ ਮਹਾਰਾਜ, ਲੱਕੜ ਦੀਏ। ਸਤਿਗੁਰੂ ਜੀ ਆਖਣਗੇ, ਢੱਡਾਂ 2 ਲੈ ਕੇ ਆਓ ਸੋਨੇ ਦੀਆਂ। ਤੁਹਾਨੂੰ ਸੋਨੇ ਢੱਡਾਂ ਦਿੱਤੀਆਂ, ਮੈਨੂੰ ਟਾਈਮ ਤੇ ਇਹਨਾਂ ਨਹੀਂ ਹਜੇ। ਹੁਣ ਇੱਕ ਸੇ ਕਹਿ ਰਿਹਾ ਸੀ ਕਿ ਇੱਕ ਬੱਚੀ ਨੇ, ਸੰਧੂ ਨੇ 1 ਕਰੋੜ ਦਾ ਤਾਜ ਪਹਿਨਿਆ। ਮੈਂ ਕਿਹਾ ਸਾਨੂੰ ਸੋਨੇ ਢੱਡਾਂ ਦਿੱਤੀਆਂ ਉਸ ਵੇਲੇ, ਤੇ ਹਾਥੀ ਤਿਆਰ ਕਰਕੇ ਦਿੱਤਾ 1.25 ਲੱਖ ਦਾ। ਇਹ ਕਿੰਨੇ ਕਰੋੜ ਦਾ ਹੋ ਗਿਆ? ਜਦੋਂ ਇਹ ਸ਼ਬਦ ਕਹੇ, ਸਤਿਗੁਰੂ ਜੀ ਆਖ ਗਏ, ਫਿਰ ਹੁਣ ਸੁਣਾਓ ਵਾਰ। ਲਓ, ਸਤਿਗੁਰੂ ਛੇਵੇਂ ਪਾਤਸ਼ਾਹ ਮੀਰੀ ਪੀਰ ਦੇ ਮਾਲਕ ਤਖਤ ਤੇ ਬਿਰਾਜਮਾਨ, ਉਹਨਾਂ ਆਖਿਆ, 2 ਤਲਵਾਰੀ ਬੱਧੀਆਂ।
ਉਹਨਾਂ ਢਾਡੀਆਂ ਨੇ ਆਖਿਆ ਪੱਗ ਤੇਰੀ ਕੀ ਜਹਾਂਗੀਰ ਦੀ। ਮਹਾਰਾਜ ਤੁਹਾਡੇ ਸਿਰ ਤੇ ਜਿਹੜੀ ਦਸਤਾਰ ਸਜੀ ਹੈ ਨਾ ਉਹ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕਦੀ ਏ। ਜਿਹੜੀ ਜਹਾਂਗੀਰ ਦੀ ਪੱਗ ਏ ਉਹ ਥਾਂ ਥਾਂ ਤੇ ਝੁਕਦੀ ਏ। ਉਹ ਕੀ ਪੱਗ ਹੈ? ਮੈਂ ਇਹ ਪ੍ਰਸੰਗ ਤਾਂ ਸ਼ੁਰੂ ਕੀਤਾ ਕਿ ਪੱਗ ਦੀ ਗੱਲ ਮੇਰੇ ਤੋਂ ਪਹਿਲਾਂ ਸ਼ੁਰੂ ਹੋ ਗਈ ਸੀ। ਆਓ ਸਾਧ ਸੰਗਤ ਜਦੋਂ ਇਹ ਸ਼ਬਦ ਕਹੇ ਇਹ ਗੱਲਾਂ ਫਿਰ ਸਰਕਾਰਾਂ ਨੂੰ ਪਹੁੰਚਣਾ ਸ਼ੁਰੂ ਹੋ ਗਈਆਂ। ਤੁਹਾਡੇ ਮੋਰਚੇ ਦੀਆਂ ਪਹੁੰਚ ਗਈਆਂ ਨੇ ਗੱਲਾਂ। ਜਦੋਂ ਇਹ ਗੱਲ ਹੋਈ ਸਤਿਗੁਰੂ ਜੀ ਦੀਨ ਦੁਨੀਆ ਦੇ ਪਾਤਸ਼ਾਹ ਸੰਗਤਾਂ ਨੂੰ ਉਪਦੇਸ਼ ਕਰ ਰਹੇ ਨੇ ਤੇ ਜਹਾਂਗੀਰ ਨੂੰ ਇਹ ਸੁਨੇਹਾ ਪਹੁੰਚ ਗਿਆ ਕਿ ਬਾਦਸ਼ਾਹ ਉਹ ਦਿਲੋਂ ਦੂਰ ਨਹੀਂ ਜਦੋਂ 6ਵੇਂ ਪਾਤਸ਼ਾਹ ਦਿੱਲੀ ਦੇ ਤਖਤ ਨੂੰ ਮੰਨ ਲੈਣਗੇ। ਇਹ ਤਖਤ ਅਸੀਂ ਬੜੀ ਵਾਰ ਮੱਲਿਆ, ਹੁਣ ਹੀ ਮੱਲਾਂਗੇ। ਜਦੋਂ ਇਹ ਸ਼ਬਦ ਹੋਏ ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ ਅੰਤ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਰੁੱਸੇ ਹੋਏ ਨੂੰ ਜੇ ਮਨਾਈਏ ਨਾ ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦੇ, ਉਦੋਂ ਬਿਨਾਂ ਨਾ ਕੋਈ ਵੀ ਕੰਮ ਸਰਦਾ, ਕੰਮ ਰਹਿੰਦਿਆਂ ਰਹਿੰਦਿਆਂ ਰਹਿ ਜਾਂਦੇ, ਚੁਗਲ ਖੋਰ ਨਾ ਚੁਗਲੀਆਂ ਬਾਜ ਆਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਜਹਾਂਗੀਰ ਨੇ ਜਦੋਂ ਇਹ ਗੱਲ ਆਖੀ ਨਾ ਉਸਨੇ ਜਰਨੈਲ ਕਿੰਚ ਬੇਗ ਤੇ ਇੱਕ ਆਪਣਾ ਵਜ਼ੀਰ ਉਹ ਭੇਜੇ ਦੋਵੇਂ। ਆਖਿਆ ਸਤਿਗੁਰੂ ਨੂੰ ਜਾ ਕੇ ਆਖਿਓ ਇਹ ਸਿਆਸੀ ਜਿਹੜੇ ਲੋਕ ਨੇ ਨਾ ਇਹ ਸਾਰੇ ਪੱਖ ਪੂਰ ਲੈਂਦੇ ਨੇ। ਮੇਰੇ ਵੱਲੋਂ ਆਖਿਓ ਸਤਿਗੁਰੂ ਜੀ ਰਜੇਵੇਂ ਬਹੁਤ ਨੇ, ਦਰਸ਼ਨ ਕਰਨੇ ਆਉਣਾ ਸੀ ਪਰ ਕਿਰਪਾ ਕਰਕੇ ਤੁਸੀਂ ਦਿੱਲੀ ਆ ਕੇ ਦਰਸ਼ਨ ਦਿਓ। ਜਦੋਂ ਇਹ ਗੱਲ ਲੈ ਕੇ ਕਿੰਚ ਬੇਗ ਆਇਆ ਤੇ ਨਾਲ ਵਜ਼ੀਰ ਜਦੋਂ ਆਏ ਐਵੇਂ ਸੰਗਤ ਸਜੀ ਬੈਠੀ ਸੀ, ਬੇਨਤੀ ਕੀਤੀ ਪਾਤਸ਼ਾਹ ਦਿੱਲੀ ਤੋਂ ਕੋਈ ਸੁਨੇਹਾ ਆਇਆ। ਸਤਿਗੁਰੂ ਜੀ ਆਖਣ ਲੱਗੇ ਲੈ ਕੇ ਆਓ। ਉਹਨਾਂ ਖਲੋ ਕੇ ਜਦੋਂ ਗੱਲ ਕੀਤੀ ਨਾ ਸਤਿਗੁਰੂ ਜੀ ਆਖਣ ਲੱਗੇ ਅਸੀਂ ਨਹੀਂ ਜਾਣਾ। ਰਾਤ ਪੈ ਗਈ, ਗੁਰਮਤਾ ਹੋਇਆ ਪਾਤਸ਼ਾਹ ਦਿੱਲੀ ਦੀ ਸੰਗਤ ਵੀ ਯਾਦ ਕਰਦੀ ਏ, ਕਿਰਪਾ ਕਰਕੇ ਸਾਹਮਣੇ ਬਹਿ ਕੇ ਦੋ ਗੱਲਾਂ ਕਰਨੀਆਂ ਚਾਹੀਦੀਆਂ। ਸਤਿਗੁਰੂ ਜੀ ਆਖਣ ਲੱਗੇ ਜੇ ਸੰਗਤ ਯਾਦ ਕਰਦੀ ਏ ਅਸੀਂ ਜ਼ਰੂਰ ਜਾਵਾਂਗੇ। ਲਓ ਜਦੋਂ ਇਹ ਗੱਲ ਹੋਈ ਉਹ ਤੇ ਬਾਹਰ ਚਲੇ ਗਏ। 6ਵੇਂ ਪਾਤਸ਼ਾਹ ਜਦੋਂ ਮਹਿਲਾਂ ਵਿੱਚ ਗਏ ਨਾ ਘਰ ਜਗਤ ਮਾਤਾ ਗੰਗਾ ਸਾਹਿਬ ਜੀ ਡਿਓਢੀ ਵਿੱਚ ਖਲੋਤੇ ਨੇ। ਸਤਿਗੁਰੂ ਜੀ ਆਖੇ ਮਾਤਾ ਜੀ ਇਸ ਵੇਲੇ ਤੁਸੀਂ ਇੱਥੇ? ਗਰੀਬ ਨਵਾਜ਼ ਦਿਲ ਕੀਤਾ ਦਰਸ਼ਨ ਕਰਨ ਵਾਸਤੇ। ਮੈਂ ਇੱਕ ਮਾਂ ਵੀ ਆ ਨਾ, ਪੁੱਤਾਂ ਵਾਲਿਓ ਜਗ ਦਾ ਪੁੱਤ ਮੇਵਾ ਹੁੰਦੇ ਮਾਪਿਆਂ ਦੇ ਜਿੰਦ ਜਾਨ ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੋਤੇ ਵਿੱਚ ਪ੍ਰਾਨ ਪੁੱਤਰ ਜਿਉਂਦੀ ਜਾਨ ਸਹਾਰਾ ਨਾ ਜ਼ਿੰਦਗੀ ਦਾ, ਤੁਰ ਗਿਆ ਦੇ ਪਿੱਛੋਂ ਨਿਸ਼ਾਨ ਪੁੱਤਰ, ਸੀਤਲ ਪੁੱਤਰਾਂ ਬਾਜਣਾ ਸੌਣ ਮਾਪੇ ਹੁੰਦੀ ਮਾਪਿਆਂ ਦੀ ਆਣ ਤੇ ਸ਼ਾਨ ਪੁੱਤਰ। ਗਰੀਬ ਨਵਾਜ਼ ਮੈਂ ਇੱਕ ਮਾਂ ਵੀ ਹਾਂ। ਸਤਿਗੁਰੂ ਜੀ ਸੁਣਿਆ ਤੁਸੀਂ ਦਿੱਲੀ ਜਾਣ ਦਾ ਇਰਾਦਾ ਕਰ ਲਿਆ? ਹਾਂ ਮਾਤਾ ਜੀ ਕਰ ਤੇ ਲਿਆ। ਸਤਿਗੁਰੂ ਜੀਓ ਪਰ ਜਦੋਂ ਪਰ ਆ ਜਾਏ ਨਾ ਗੱਲ ਦੇ ਵਿੱਚ ਕਿੰਤੂ ਪਰੰਤੂ ਆ ਜੇ ਗੱਲ ਦਾ ਪਹਿਰਾ ਬਦਲ ਜਾਂਦਾ। ਜਦੋਂ ਇਹ ਗੱਲ ਹੋਈ ਮਾਤਾ ਜੀਓ ਦੱਸੋ ਕੀ ਕਹਿੰਦੇ ਹੋ? ਸਤਿਗੁਰੂ ਜੀਓ ਤੁਹਾਡੇ ਪਿਤਾ ਸ਼ਹੀਦਾਂ ਦੇ ਸਰਤਾਜ ਮੇਰੇ ਪਤੀ ਗੁਰਦੇਵ ਉਹ ਲਾਹੌਰ ਗਏ ਸਨ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਭਾ ਪੈਰ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਭਾ ਪੈਰ, ਉਹ ਮੁੜ ਕੇ ਸਰੀਰ ਵਿੱਚ ਨਹੀਂ ਆਏ। ਜਦੋਂ ਇਹ ਗੱਲ ਕਹੀ ਨਾ ਮਾਤਾ ਜੀ ਜਦੋਂ ਇਹ ਗੱਲ ਕਹੀ ਨਾ ਸਤਿਗੁਰੂ ਜੀ ਰੂਪ ਜਾ ਕੇ ਸਰ ਕਰਕੇ ਮਿਆਨ ਚੋਂ ਕੱਢਿਆ ਖੰਡਾ। ਆਖਿਆ ਤੁਹਾਡੇ ਦੋਸ਼ੀ ਨੂੰ ਨੱਕ ਵਿੱਚ ਪਾ ਕੇ ਨਕੇਲ, ਪੈਰਾਂ 'ਚ ਪਾ ਕੇ ਬੇੜੀਆਂ, ਲਾ ਕੇ ਹਥਕੜੀਆਂ ਤੁਹਾਡੇ ਪੇਸ਼ ਕਰ ਦਿਆਂਗੇ, ਜਿਹੜੀ ਮਰਜ਼ੀ ਸਜ਼ਾ ਦੇ ਲਿਓ। ਜਦੋਂ ਇਹ ਗੱਲ ਕਹੀ ਨਾ ਗਰੀਬ ਨਵਾਜ਼ ਮਿਹਰ ਕਰੋ। ਉਸ ਵੇਲੇ ਦੀ ਗੱਲ ਸਤਿਗੁਰੂ ਜੀ ਕਹਿਣ ਜਾ ਰਹੇ ਨੇ ਕਿ ਮਾਤਾ ਜੀ ਤੁਸੀਂ ਘਬਰਾਓ ਨਾ, ਅਸੀਂ ਉਹ ਦੋਸ਼ੀ ਨੂੰ ਨੱਕ ਵਿੱਚ ਨਕੇਲ ਪਾ ਕੇ ਤੁਹਾਡੇ ਚਰਨਾਂ 'ਚ ਹਾਜ਼ਰ ਕਰ ਦਿਆਂਗੇ। ਲਓ ਮਾਤਾ ਜੀ ਕਹਿ ਰਹੇ ਨੇ ਸਤਿਗੁਰੂ ਤੁਸੀਂ ਸਮਰੱਥ ਗੁਰੂ ਹੋ।
ਲੋ ਸਾਧ ਸੰਗ ਜੀ ਇਸ਼ਾਰਾ ਤੇ ਗਿਆ ਮੈਨੂੰ ਹੋ ਮੈਂ ਅੱਗੇ ਜਾਣਾ ਨਹੀਂ। ਮਾਂ ਜਿਹਾ ਕੁਣਛਾਵਾਂ ਬੂਟਾ ਮੈਨੂੰ ਜਗ ਤੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁਲ ਦੁਨੀਆ ਦੇ ਬੂਟੇ ਜੜ ਸੁੱਕਿਆ ਕਮਲਾਂ ਦੇ ਫੁੱਲਾਂ ਦੇ ਮੁਰਝਾਏ, ਇਹ ਬੂਟਾ ਸੁੱਕ ਜਾਵੇ। ਜੰਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜੰਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਆਓ ਸਾਧ ਸੰਗਤ ਜੀਓ, ਮੈਂ ਇੱਕੋ ਇੱਕ ਚੀਜ਼ ਉਹ ਤਾਂ ਕਹਿਣੀ ਹੈ ਜਿਹੜੇ ਮਕਸਦ ਵਾਸਤੇ ਮੇਰੀ ਕੌਮ ਬੈਠੀ ਹੈ ਨਾ। ਇਹ ਸੰਸਾਰ ਉੱਤੇ ਬਿਰਲੇ ਬਿਰਲੇ ਸੂਰਮੇ ਪੈਦਾ ਹੁੰਦੇ ਨੇ। ਉਸ ਵੇਲੇ ਦੀ ਵਾਰਤਾ ਢਾਡੀ ਜਥਾ ਕਹਿ ਰਿਹਾ ਹੈ, ਬਿਰਲੇ ਬਿਰਲੇ ਹਵਾਰੇ ਜਗ ਜੰਮਣ ਮਾਈਆਂ। ਬਹੁਤ ਧੰਨਵਾਦ। ਅਸੀਂ ਲਾਡਲੇ ਲਾਲ ਦਸ਼ਮੇਸ਼ ਦੇ ਹਾਂ, ਹੱਸ ਕੇ ਔਕੜਾਂ ਜਰਨੀਆਂ ਜਾਣਦੇ ਆ। ਬੱਚਾ ਬੱਚਾ ਜਹਾਨ ਦਾ ਕਰੂ ਗੱਲਾਂ, ਇਹੋ ਜਿਹੀਆਂ ਗੱਲਾਂ ਕਰਨੀਆਂ ਜਾਣਦੇ ਆ। ਦੇਸ਼ ਕੌਮ ਲਈ ਜੇਲਾਂ ਦੇ ਵਿੱਚ ਬਹਿ ਕੇ ਨਦੀਆਂ ਖੂਨ ਦੀਆਂ ਤਰਨੀਆਂ ਜਾਣਦੇ ਆ। ਸੁਰਿੰਦਰ ਭਾਵੇਂ ਕੰਧ ਸਰਹੰਦ ਦੀ ਤਾਂ ਪੁੱਛ ਵੇਖੋ, ਕਿਰਤਾਂ ਸਿਰਾਂ ਦੀਆਂ ਭਰਨੀਆਂ ਜਾਣਦੇ ਨਾ। ਬਿਰਲੇ ਬਿਰਲੇ ਹਵਾਰੇ ਜਗ ਜੰਮਣ ਮਾਈਆਂ। ਸਾਧ ਸੰਗਤ ਜੀਓ, ਦਿੱਲੀ ਚੱਲੋ ਸੂਰਤ ਰਾਹੀਂ। ਦਿੱਲੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਪਿੰਜਰੇ ਵਿੱਚ ਕੈਦ ਹੈ। ਅਸੀਂ ਕੈਦੀ ਹੋ ਰਹੇ ਹਾਂ ਸ਼ੁਰੂ ਤੋਂ ਹੀ, ਪਿੰਜਰੇ ਵਿੱਚ ਕੈਦ ਹੈ। ਤੇ ਉਹ ਬਾਦਸ਼ਾਹ ਆਖਣ ਲੱਗਾ, ਸੁਣਿਆ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਜਥੇ ਦੇ ਵਿੱਚ ਇੱਕ ਬਾਜ ਸਿੰਘ ਹੈ, ਬਾਜ ਸਿੰਘ। ਉਹ ਬਾਜ ਸਿੰਘ ਬੜਾ ਕਰਾਮਾਤੀ ਹੈ, ਮੈਂ ਵੇਖਣਾ ਚਾਹੁੰਦਾ। ਉਸੇ ਵੇਲੇ ਬਾਜ ਸਿੰਘ ਨੇ ਆਖਿਆ, ਬੋਲੇ ਛੱਡਿਆ ਜਕਾਰਾ, ਤੋੜ ਦਿੱਤੀਆਂ ਜਬੇੜੀਆਂ ਲੱਗੀਆਂ ਹੋਈਆਂ। ਮਾਰੀ ਚੰਡ, 4 ਬੰਦੇ ਮਾਰੇ, 4 ਬੰਦੇ ਮਾਰੇ। ਜਦੋਂ ਹੁਣ ਭਾਈ ਜਗਤਾਰ ਸਿੰਘ ਜੀ ਹਵਾਰਾ
ਤੁਰੇ ਜਾ ਰਹੇ ਸਨ, ਉਹ ਇੱਕ ਨਿਸ਼ਾਨ ਤੇ ਉਹਦੇ ਮਨ ਦੇ ਵਿੱਚ ਕੈਰਤ ਆ ਗਈ। ਉਹਨੇ ਜਦੋਂ ਨੇੜੇ ਹੋਇਆ ਨਾ, ਭਾਈ ਸਾਹਿਬ ਨੇ ਇੱਕ ਮਾਰੀ ਚੰਨ ਪੁੱਠਾ ਕਰਕੇ ਛੱਡ ਦਿੱਤਾ। ਉਹ ਜਿਹੜੀ ਤਾਕਤ ਸੀ ਨਾ ਬਾਜ ਸਿੰਘ ਵਾਲੀ, ਉਹ ਬਾਜ ਸਿੰਘ ਵਾਲੀ ਤਾਕਤ ਭਾਈ ਜਗਤਾਰ ਸਿੰਘ ਹਵਾਰਾ ਚ ਆ ਗਈ। ਰਾਤੀ ਮੈਂ ਰਾਤੀ ਲਾਈਵ ਚੱਲ ਰਿਹਾ ਸੀ, ਮੈਂ ਵੀਡੀਓ ਵੇਖ ਰਿਹਾ ਸੀ ਭਾਈ ਬੇਅੰਤ ਸਤਵੰਤ ਸਿੰਘ ਦੀ। ਜਦੋਂ ਵੀਡੀਓ ਦੇਖ ਰਿਹਾ ਜਹੇਦਾਰ ਨੇ ਮੈਨੂੰ ਆਖਣ, ਗਿਆਨੀ ਜੀ ਮਨ ਦੱਸੋ, ਆਖਣ ਲੱਗਾ ਜਿਹੜੇ ਉਹ ਸਿੰਘ ਨੇ ਨਾ, ਸਤਵੰਤ ਸਿੰਘ ਨੇ ਆਖਿਆ ਆਪਣਾ ਜੱਜ ਨੂੰ ਕਿ ਜਦੋਂ ਵੀ ਸਰਕਾਰ ਹਮਲਾ ਕਰੇ ਨਾ ਅਕਾਲ ਤਖਤ ਉੱਤੇ, ਮੈਂ ਦੁਬਾਰੇ ਜਨਮ ਲਵਾਂਗਾ। ਜਦੋਂ ਵੀ ਮੇਰੀ ਕੌਮ ਦੇ ਉੱਤੇ ਭੀੜ ਪਈ ਨਾ, ਮੈਂ ਦੁਬਾਰੇ ਜਨਮ ਲਵਾਂਗਾ। ਇਹ ਸਾਰੇ ਸਿੰਘ ਉਹੀ ਬੈਠੇ ਨੇ। ਜਹੇਦਾਰ ਨੇ ਆਖਣ ਲੱਗੀ, ਗਿਆਨੀ ਜੀ ਇਹ ਰੂਹਾਂ ਮੁੜ ਕੇ ਉਹੀ ਆ ਗਿਆ। ਲਓ ਬਹੁਤਾ ਸਮਾਂ ਨਾ ਲਵਾਂ, ਮੇਰੇ ਕੌਮ ਦੇ ਢਾਡੀ ਪਹੁੰਚ ਗਏ ਨੇ। ਉਸ ਵੇਲੇ ਦੀ ਵਾਰਤਾ ਢਾਡੇ ਸਾ ਕਹਿਣ ਜਾ ਰਿਹਾ। ਸੰਗਤ ਜੀਓ, ਬਾਣੀ ਪੜ੍ਹੇ ਤੋਂ ਬਗੈਰ, ਕਮਾਈ ਕਰੇ ਤੋਂ ਬਗੈਰ ਇਹ ਤਾਕਤ ਪ੍ਰਾਪਤ ਨਹੀਂ ਹੁੰਦੀ ਜਿਹੜੇ ਮਗਰ ਬੈਠੇ ਨੇ ਸਿੰਘ ਮੇਰੇ। ਆਓ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੁੱਚੀ ਕਮੇਟੀ ਦਾ, ਪ੍ਰਬੰਧਕ ਕਮੇਟੀ ਦਾ। ਮੈਂ ਨਾਂ ਤੇ ਕਿਸੇ ਦਾ ਨਹੀਂ ਲਵਾਂਗਾ। ਬਹੁਤ ਹੀ ਸਤਿਕਾਰਯੋਗ ਨੇ ਜਿਨ੍ਹਾਂ ਨੇ ਕੌਮੀ ਇਨਸਾਫ ਮੋਰਚਾ ਸਤਿਗੁਰੂ ਚਰਨੀ ਦੇ ਵਿੱਚ ਲਾਇਆ। ਸਤਿਗੁਰੂ ਜੀ ਦੇ ਛਤਰ ਛਾਇਆ ਥੱਲੇ ਹੁਣ ਸਾਡੀ ਕੌਮ ਦੇ ਉੱਤੇ ਆਪਣੇ ਹੀ ਉਹਨਾਂ ਇੱਕ ਗੱਲ, ਜਦੋਂ ਆ ਅਜਨਾਲੇ ਵਾਲੀ ਚੱਲੀ ਨਾ, ਕਈਆਂ ਨੇ ਆਖਿਆ ਜੀ ਇਹਨਾਂ ਨੇ ਢਾਲ ਬਣਾ ਲਿਆ ਗੁਰੂ ਗ੍ਰੰਥ ਸਾਹਿਬ। ਮਹਿਰਮ ਸਾਹਿਬ, ਇਹਨਾਂ ਨੇ ਢਾਲ ਬਣਾ ਲਿਆ ਗੁਰੂ ਗ੍ਰੰਥ ਸਾਹਿਬ। ਸਾਧ ਸੰਗਤ ਜੀ, ਮੈਂ ਪੁੱਛਣਾ ਚਾਹੁੰਦਾ, ਫਿਰ ਢਾਲ ਅਸੀਂ ਮੜੀਆਂ ਨੂੰ ਬਣਾਈਏ? ਮੈਂ ਬਹੁਤਾ ਨਾ ਕੁਝ ਕਵਾਂ, ਹੋਈਆਂ ਭੁੱਲਾਂ ਦਾਹ ਦੇ ਝੋਲੇ 'ਚ ਪਾਓ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਵੱਧ ਤੋਂ ਵੱਧ ਸੰਗਤਾਂ ਹਾਜ਼ਰੀਆਂ ਭਰਨ। ਮੇਰੀ ਕੌਮ ਕੋਲ ਦੋ ਗੱਲਾਂ ਦੀ ਘਾਟ ਹੈ। ਕਿਹੜੀ ਦੀ? ਉਹ ਘਟਦੀ ਜਾਂਦੀ ਗੱਲ, ਮੈਨੂੰ ਗੱਲ ਕਹਿ ਲੈਣ ਦਿਓ। ਇੱਕ ਊੜਾ ਤੇ ਇੱਕ ਜੂੜਾ। ਤੁਸੀਂ ਆਖੋਗੇ ਊੜਾ ਤੇ ਜੂੜਾ ਇਹ ਕਿਉਂ ਘਟ ਗਿਆ? ਇਹ ਸਾਧ ਸੰਗਤ ਜੀਓ, ਮੈਂ ਇੱਕ ਥਾਂ ਪੂਰਨਮਾਸ਼ੀ ਦੇ ਪ੍ਰੋਗਰਾਮ ਤੇ ਬੈਠਾ, ਮੈਨੇਜਰ ਸਾਹਿਬ ਬੈਠੇ ਸਨ, ਚਾਹ ਆ ਗਈ। ਜਹੇਦਾਰ ਜੀ ਮੈਨੂੰ 2 ਮਿੰਟ ਦੀ ਗੱਲ ਕਰ ਲੈਣ ਦਿਓ। ਉਹ ਜਿਹੜਾ ਜਹੇਦਾਰ ਸੀ ਨਾ, ਚਾਹ ਉਹਦੇ ਵਾਸਤੇ ਵੀ ਆ ਗਈ ਤੇ ਚਾਹ ਮੰਨੋ ਮਿਲ ਗਈ। ਉਸ ਨੇ ਚਾਹ ਪਕੜ ਕੇ ਹੱਥ ਦੇ ਵਿੱਚ ਆਖਣ ਲੱਗਾ, ਮੈਨੇਜਰ ਸਾਹਿਬ ਮੈਨੂੰ ਇੱਕ ਨਾ ਗੁਰਮੁਖੀ ਦਾ ਕਾਇਦਾ ਲਿਆ ਦਿਓ। ਜਿਹੜਾ ਮੈਨੇਜਰ ਸਾਹਿਬ ਸੀ ਨਾ, ਚੁੱਕੇ ਜਿਹੇ ਪੈਨਸ਼ਨ ਮੂੰਹ 'ਚ ਪਾ ਲਈ। ਮਹਾਰਾਜ ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ? ਤੁਹਾਡਾ ਦਾਦਾ ਜਥੇਦਾਰ, ਤੁਹਾਡਾ ਪਿਓ ਜਥੇਦਾਰ, ਤੁਸੀਂ ਜਥੇਦਾਰ, ਤੁਹਾਨੂੰ ਕੀ ਲੋੜ ਪੈ ਗਈ? ਉਸ ਨੇ ਆਖਿਆ ਤੁਹਾਡਾ ਪਰਿਵਾਰ, ਤੁਹਾਡੀ ਜਿਹੜੀ ਨੂੰਹ ਹੈ ਉਹ ਡਬਲ ਐਮ ਹੈ ਤੇ ਜਿਹੜੀ ਬੱਚੀ ਹੈ ਉਹ ਡਿਗਰੀ ਕਰ ਰਹੀ ਹੈ। ਉਸ ਨੇ ਕਿਹਾ ਮੈਂ ਇਸੇ ਕਰਕੇ ਤੇ ਕਹਿ ਰਿਹਾ, ਇੱਕ ਦਿਨ ਕਿਸੇ ਕਾਰਨ ਕਰਕੇ ਮੇਰੀ ਪੋਤਰੀ ਦੇ ਕੋਲ ਅਖਬਾਰ ਸਾਡੇ 2 ਲੱਗੇ ਨੇ, ਇੱਕ ਅਜੀਤ ਤੇ ਇੱਕ ਅੰਗਰੇਜ਼ੀ ਦਾ। ਉਹ ਅੰਗਰੇਜ਼ੀ ਦਾ ਅਖਬਾਰ ਨਾ ਆਇਆ ਤੇ ਉਹ ਬੱਚੀ ਲੈ ਕੇ ਨਾ ਪੇਪਰ ਇਦਾਂ ਮੇਰੇ ਵੱਲ ਤੁਰ ਆਵੇ ਕਿ ਪਾਪਾ ਮੈਨੂੰ ਪੜ੍ਹ ਕੇ ਸੁਣਾਇਓ ਸੁਰਖੀ। ਪੰਜਾਬੀ ਦੇ ਅਖਬਾਰ ਨੂੰ ਕਹਿ ਰਹੀ ਹੈ, ਮੈਨੂੰ ਪੜ੍ਹ ਕੇ ਸੁਣਾਇਓ ਸੁਰਖੀ। ਮੇਰਾ ਕਲੇਜਾ ਬੁਲੰਦ ਰਹਿ ਗਿਆ।
ਆਖਣ ਲੱਗਾ ਮੈਂ 40 ਕਿੱਲਿਆਂ ਦਾ ਮਾਲਕ ਹੋਵਾਂ ਤੇ ਮੇਰੇ ਪੰਜਾਬੀ ਹੋਵਾਂ, ਮੈਂ ਮੇਰੀ ਪੋਤਰੀ ਨੂੰ ਪੰਜਾਬੀ ਨਾ ਪੜ੍ਹਨਾ ਆਵੇ। ਸੋ ਮੈਂ ਕਹਿ ਰਿਹਾ ਊੜਾ ਤੇ ਜੂੜਾ ਸੰਭਾਲੋ, ਹੋਈਆਂ ਭੁੱਲਾਂ ਦਾ ਸਾਡੇ ਝੋਲੇ 'ਚ ਪਾਓ। ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇਹਨਾਂ ਕੌਮੀ ਯੋਧਿਆਂ ਬੱਬਰ ਸ਼ੇਰਾਂ ਇਹਨਾਂ ਦੀ ਰਿਹਾਈ ਵਾਸਤੇ ਮੋਰਚਾ ਲਾਈ ਬੈਠੇ ਨੇ। ਮੇਰੀ ਹੱਥ ਜੋੜ ਕੇ ਬੇਨਤੀ, ਜਿੱਥੇ ਤੱਕ ਕੋਈ ਵੀ ਸੁਣ ਰਿਹਾ, ਬਾਹਰ ਬੈਠਾ, ਘਰ ਬੈਠਾ, ਪੈਲੀਆਂ 'ਚ ਬੈਠਾ, ਜ਼ਰੂਰ ਹਾਜ਼ਰੀਆਂ ਭਰੋ, ਹੋਈਆਂ ਭੁੱਲਾਂ ਦਾ ਸਾਡੇ ਝੋਲੇ 'ਚ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸੁਰਿੰਦਰ ਸਿੰਘ ਜੀ ਸਫਰੀ, ਕਰਤਾਰਪੁਰ ਪਟਿਆਲਾ ਤੋਂ। ਉਹਨਾਂ ਦੀ ਬੀਬੀਆਂ ਦਾ ਜਥਾ ਸੋਹਣਾ ਪਾਸੋਂ ਆਪ ਜੀ ਨੇ ਢਾਡੀ ਵਾਰਾਂ ਦੁਆਰਾ ਗੁਰ ਇਤਿਹਾਸ ਸਰਵਣ ਕੀਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਜ਼ਰੂਰ ਬੇਨਤੀ ਕਰੀਏ ਕਿ ਊੜਾ ਤੇ ਜੂੜਾ ਆਪਾਂ ਜ਼ਰੂਰ ਸਾਂਭਣਾ ਹੈਗਾ, ਕਿਉਂਕਿ ਜਦੋਂ ਤੱਕ ਸਾਡੇ ਬੱਚਿਆਂ ਨੂੰ ਗੁਰਮੁਖੀ ਨਹੀਂ ਆਏਗੀ, ਪੰਜਾਬੀ ਨਹੀਂ ਆਊਗੀ, ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਦਰਸ਼ਨ ਨਹੀਂ ਕਰ ਸਕਦੇ, ਉਹ ਤੋਂ ਵਾਂਝੇ ਰਹਿ ਜਾਣਗੇ। ਇਸ ਕਰਕੇ ਭਾਵੇਂ ਜਿੰਨਾ ਮਰਜ਼ੀ ਪੜ੍ਹਾਓ ਬੱਚਿਆਂ ਨੂੰ, ਪਰ ਗੁਰਮੁਖੀ ਪੰਜਾਬੀ ਜ਼ਰੂਰ ਆਉਣੀ ਚਾਹੀਦੀ ਹੈਗੀ। ਤੇ ਦੂਜਾ ਕੇਸਾਂ ਦਾ ਸੰਭਾਲ ਜਿਹੜੀ ਹੈ ਬੀਬੀਆਂ ਨੇ ਆਪਣੇ ਬੱਚਿਆਂ ਦੀ ਜ਼ਰੂਰ ਕਰਨੀ ਹੈਗੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਬੇਨਤੀ ਕਰਾਂ ਭਾਈ ਧੰਮਾ ਸਿੰਘ ਜੀ ਭੁੰਦੜਵਾਲਾ ਫਤਿਹਬਾਦ यूपी तो आए हैं, सो ਉਹ 5 ਮਿੰਟ ਲਈ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ ਭਾਈ ਧੰਮਾ ਜੀ। ਤੇ ਇੱਥੇ ਜੇ ਵਿਚਕਾਰ ਭਾਈ ਮਨਜੀਤ ਸਿੰਘ ਜੀ ਸਰਪੰਚ ਰਾਜਪੁਰਾ ਭਿਆਨ ਤੋਂ ਪਹੁੰਚੇ ਹੋਏ ਹੈਗੇ, ਉਹ ਸਟੇਜ 'ਤੇ ਆ ਜਾਣ। ਤੇ ਹੁਣ ਸਮਾਂ ਭਾਈ ਗੁਰਮੀਤ ਸਿੰਘ ਜੀ ਚਮਕੌਰ ਸਾਹਿਬ ਤੋਂ ਕਵਿਸ਼ਰੀ ਜਥਾ, ਉਹ ਆਪ ਜੀ ਨੂੰ 15 ਮਿੰਟ ਲਈ ਜਿਹੜਾ ਕਵਿਸ਼ਰੀ ਦੇ ਨਾਲ ਨਿਹਾਲ ਕਰਨਗੇ। ਤੇ ਇੱਕ ਦੋ ਬੇਨਤੀਆਂ ਹੈ ਕਿ ਮਨੁੱਖਤਾ ਦੀ ਸੇਵਾ, ਫ੍ਰੀ ਮੈਡੀਕਲ ਸੇਵਾ ਇੱਥੇ ਚੱਲ ਰਿਹਾ ਸੈਂਟਰ ਕੁੱਪ ਖੁਰਦ ਲੁਧਿਆਣੇ ਤੋਂ, ਉਹ ਵੀਰ ਸੇਵਾ ਕਰ ਰਹੇ ਹੈਗੇ। ਇੱਥੇ ਮੈਡੀਕਲ ਕੈਂਪ ਲਗਾਇਆ ਹੋਇਆ ਹੈ ਤੇ ਫ੍ਰੀ ਦਵਾਈਆਂ ਜਿਹੜੀਆਂ ਉੱਥੇ ਦਿੱਤੀਆਂ ਜਾ ਰਹੀਆਂ। ਜੇ ਕਿਸੇ ਵੀਰ ਨੂੰ ਲੋੜ ਹੈ ਉਹ ਤੋਂ ਲੈ ਸਕਦਾ ਹੈ, ਤੇ ਜੇ ਕਿਸੇ ਨੇ ਦਵਾਈਆਂ ਲਿਆ ਕੇ ਉੱਥੇ ਦੇਣੀਆਂ ਸੇਵਾ ਵਾਸਤੇ, ਉਹਨਾਂ ਨੂੰ ਦੇ ਵੀ ਸਕਦਾ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੱਥੇ ਨਿਸ਼ਕਾਮ ਸੇਵਾ ਕਰ ਰਹੇ ਹੈਗੇ। ਤੇ ਮੈਂ ਬੇਨਤੀ ਕਰਾਂ ਜਿਹਨਾਂ ਵੀਰਾਂ ਵੱਲੋਂ ਮਾਇਆ ਆਈ ਹੈ, ਭਾਈ ਬਲਜੀਤ ਸਿੰਘ ਜੀ, ਬੀਬੀ ਬਲਜੀਤ ਕੌਰ, ਡਾਕਟਰ ਆਪ ਪਰਮਜੀਤ ਸਿੰਘ 500 ਰੁਪਏ, ਗੁਪਤ ਸੇਵਾ 200 ਰੁਪਏ, ਗੋ ਸੇਵਾ 1100 ਰੁਪਏ, ਗੋ ਸੇਵਾ 300 ਰੁਪਏ, ਗੋ ਸੇਵਾ 100 ਰੁਪਏ, ਗਗਨਦੀਪ ਸਿੰਘ 100 ਰੁਪਏ, ਗੁਪਤ ਸੇਵਾ 100 ਰੁਪਏ, ਗੁਪਤ ਸੇਵਾ 100 ਰੁਪਏ, ਚਤਰ ਸਿੰਘ ਖੋਖਰ ਕਲਾਂ ਮਾਨਸਾ ਤੋਂ 100 ਰੁਪਏ, ਗੁਪਤ ਸੇਵਾ 60 ਰੁਪਏ, ਗੁਪਤ ਸੇਵਾ 60 ਰੁਪਏ, ਗਗਨਜੀਤ ਸਿੰਘ ਕਾਦੀਆਂ 500 ਰੁਪਏ, ਲਖਵੀਰ ਸਿੰਘ 200 ਰੁਪਏ, ਪ੍ਰੀਤਮ ਸਿੰਘ 100 ਰੁਪਏ, ਗੁਪਤ ਸੇਵਾ 500 ਰੁਪਏ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਮੋਰਚੇ ਦੇ ਵਿੱਚ ਆ ਕੇ ਮਾਹਿਰ ਨਾਲ ਸੇਵਾ ਕੀਤੀ ਹੈ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਤੇ ਜਿਹੜੀਆਂ ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਬਾਹਰ ਦਫ਼ਤਰ ਹੈ ਸਾਡਾ, ਤੇ ਉੱਥੇ ਮਾਇਆ ਦੇ ਕੇ ਰਸੀਦ ਜ਼ਰੂਰ ਪ੍ਰਾਪਤ ਕਰਨੀ। ਕਈ ਵੀ ਕਹਿੰਦੇ ਸਾਡੀ ਗੁਪਤ ਸੇਵਾ ਲਿਖੋ, ਗੁਪਤ ਲਿਖਾ ਦੇਣੀ ਭਾਵੇਂ, ਪਰ ਰਸੀਦ ਜ਼ਰੂਰ ਪ੍ਰਾਪਤ ਕਰਨੀ ਹੈਗੀ, ਤਾਂ ਕਿ ਜਿਹੜਾ ਹਿਸਾਬ ਕਿਤਾਬ ਰੱਖਿਆ ਜਾ ਸਕੇ। ਉਹ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਆਪਾਂ ਭਾਈ ਗੁਰਮੀਤ ਸਿੰਘ ਪਾਸੋਂ ਕਵਿਤਾਵਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਓ, ਖੇਤ ਜੋ ਮੰਡਿਓ ਸੂਰਮਾ, ਅਬ ਜੂਝਣ ਕੋ दाओ। सूरा सो पहचानिए जो लड़े दीन के हेता, पुरजा पुरजा कट मरे कबहू ना छाटे खेत, कबहू ना छाटे खेत। अमरो घुंदे ने सदा सूर में,
ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦੇ ਸੂਰਮਾ ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਹੋ ਅਣਖ ਸਿਦਕ ਤੋਂ ਬਿਨਾ ਜਗਤ ਦੇ ਨਾਲੇ ਹੁੰਦੇ ਨੇ ਛੋਟੀ ਉਮਰੇ ਬਹੁਤ ਵਿਗਾਉਂਦੇ ਲਾੜੇ ਟਾਵੇਂ ਹੁੰਦੇ ਨੇ ਛੋਟੀ ਉਮਰੇ ਮੌਤ ਵਿਆਉਂਦੇ ਲਾੜੇ ਟਾਵੇਂ ਹੁੰਦੇ ਨੇ ਉਹ ਭਗਤ ਦੇ ਬਿਪਤਾ ਕਦੇ ਉਟਾਲਿਓ ਟਲਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਉਹ ਅਣਖ ਸਿਦਕ ਤੋਂ ਬਿਨਾ ਜਗਤ ਦੇ ਕਹਿਰ ਹੁੰਦੇ ਨੇ ਛੋਟੀ ਉਮਰੇ ਮੌਤ ਵਿਆਉਂਦੇ ਲਾੜੇ ਟਾਵੇਂ ਗੁੰਦੇ ਨੇ ਭਗਤ ਤੇ ਬਿਪਤਾ ਕਦੇ ਟਾਲਿਓ ਟਲਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਉਹ ਝੁੰਡ ਸ਼ੇਰਾਂ ਦੇ ਗਿੱਦੜਾਂ ਦੇ ਵਿੱਚ ਰਲਿਆ ਨਹੀਂ ਕਰਦੇ ਝੁੰਡ ਸ਼ੇਰਾਂ ਦੇ ਗਿੱਦੜਾਂ ਦੇ ਵਿੱਚ ਰਲਿਆ ਨਹੀਂ ਕਰਦੇ ਗਦਾਰ ਦੀ ਤਖਤੀ ਦੇਣ ਵਾਲਿਓ ਓ ਗਦਾਰ ਦੀ ਤਖਤੀ ਦੇਣ ਵਾਲਿਓ ਇੰਨਾ ਸੋਚ ਲਿਓ ਉਹ ਲਾਲ ਕਿਲੇ ਦੀ ਹਿੱਕ ਤੇ ਲੋਫਰੇ ਚੜਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਉਹ ਸੂਰਮਿਆਂ ਦੇ ਲਈ ਸਦਾ ਨਿਕਲੀ ਦਿਲ ਚੋਂ ਹੂਕ ਜਹੀ ਸੂਰਮਿਆਂ ਦੇ ਲਈ ਸਦਾ ਨਿਕਲੀ ਦਿਲ ਚੋਂ ਹੂਕ ਜਹੀ ਬੁੜੈਲ ਬਾਲਿਆ ਜੰਗ ਢਿੱਲੂਆ ਤੇਰੀ ਕਲਮ ਬੰਦੂਕ ਜਹੀ ਸੂਰਮਿਆਂ ਵੀਰਾਂ ਦੇ ਸਿਰੇ ਕਦੇ ਠਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਉਸ ਕੌਮ ਦੇ ਝੰਡੇ ਚੁਲਦੇ ਇਤਿਹਾਸ ਜੋ ਲਿਖ ਸਕਦੀ ਸਾਹ ਰੁਕ ਸਕਦੇ ਜਮ ਸਕਦਾ ਪਰ ਸੋਚ ਨਹੀਂ ਮੁੱਕ ਸਕਦੀ ਚੜ੍ਹਦੀ ਕਲਾ ਦੇ ਆਸ਼ਿਕ ਜੱਗ ਤੋਂ ਹਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਉਹ ਮਰਦ ਜੁਝਾਰੂ ਜ਼ੁਲਮ ਜ਼ਬਰ ਤੋਂ ਡਰਿਆ ਨਹੀਂ ਕਰਦੇ ਮਰਦ ਜੁਝਾਰੂ ਜ਼ੁਲਮ ਜ਼ਲਮ ਤੋਂ ਡਰਿਆ ਨਹੀਂ ਕਰਦੇ ਤਖਤਾਂ ਮੂਰੇ ਛਾਤੀ ਲਾਉਣੀ ਕੰਮ ਜਰਨੈਲਾਂ ਦਾ ਕੰਬਦੇ ਹੱਥਾਂ ਨਾਲ ਕੌਮ ਦਾ ਝੰਡਾ ਫੜਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ ਉਹ ਕਿੱਥੋਂ ਮੋੜੀਏ ਰਾਮ ਮੌਤ ਦੇ ਮੁੜ ਕੇ ਜੋਧੇ ਨੂੰ ਲੱਖਾਂ ਅੱਖਾਂ ਰੋਂਦੀਆਂ ਨੇ ਅੱਜ
ਤੁਰ ਗਏ ਜੋਧੇ ਨੂੰ। ਲੱਖਾਂ ਅੱਖਾਂ ਰੋਂਦੀਆਂ ਨੇ ਅੱਜ ਤੁਰ ਗਏ ਜੋਧੇ ਨੂੰ। ਬਿਨਾਂ ਜੁਰਤ ਤੋਂ ਚਿਖਾ ਚ ਮੇਲੇ ਭਰਿਆ ਨਹੀਂ ਕਰਦੇ। ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ। ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ। ਕਿੱਥੋਂ ਮੋੜੀਏ ਰਾਮ ਮੌਤ ਦੇ ਮੁੜ ਕੇ ਜੋਧੇ ਨੂੰ। ਲੱਖਾਂ ਅੱਖਾਂ ਰੋਂਦੀਆਂ ਨੇ ਅੱਜ ਤੁਰ ਗਏ ਜੋਧੇ ਨੂੰ। ਬਿਨਾਂ ਜੁਰਤ ਤੋਂ ਚਿਖਾ ਚ ਮੇਲੇ ਭਰਿਆ ਨਹੀਂ ਕਰਦੇ। ਅਮਰ ਹੁੰਦੇ ਨੇ ਸਦਾ ਸੂਰਮੇ ਮਰਿਆ ਨਹੀਂ ਕਰਦੇ। ਅਮਰ ਹੁੰਦੇ ਨੇ ਸਦਾ ਸੂਰਮੇ ਲੜਿਆ ਨਹੀਂ ਕਰਦੇ। ਦੱਸਣ ਲੱਗਿਆ ਦੱਸਣ ਨੂੰ ਜੀ ਕਰਦਾ ਸੁਣਨ ਵਾਲਿਆਂ ਦਾ ਪੂਰਾ ਪਿਆਰ ਚਾਹੀਏ। ਜਿਹੜੀ ਵਿੱਚ ਮੈਦਾਨ ਦੇ ਦਵੇ ਧੋਖਾ ਕਹਿਣਾ ਉਸ ਨੂੰ ਨਹੀਂ ਤਲਵਾਰ ਚਾਹੀਏ। ਇਕੱਠੇ ਖਾਣ ਪੀਣ ਮੌਕਾ ਤਾੜ ਤਿੱਤਰ ਐਸਾ ਕਦੇ ਨਾ ਜੁੰਡੀ ਦਾ ਜਾਰ ਚਾਹੀਏ। ਝੰਡੇ ਕਾਬਲ ਕੰਧਾਰ ਲਹਿਰਾ ਦੇਵੇ ਹਰੀ ਸਿੰਘ ਵਰਗਾ ਸਰਦਾਰ ਚਾਹੀਏ। ਮਨੀ ਸਿੰਘ ਵਾਂਗੋ ਬੰਦ ਕੱਟ ਮਰੀਏ ਬਣਨਾ ਕੌਮ ਦਾ ਨਹੀਂ ਗਦਾਰ ਚਾਹੀਏ। ਬਈ ਸੀਸ ਤਲੀ ਧਰ ਦੀਪ ਸਿੰਘ ਵਾਂਗੋ ਸੀਸ ਤਲੀ ਧਰ ਦੀਪ ਸਿੰਘ ਵਾਂਗੋ ਐਸਾ ਕੌਮ ਦਾ ਜਥੇਦਾਰ ਚਾਹੀਏ। ਬਈ ਸ਼ਾਇਰ ਆਖਦਾ ਧਰਮ ਦੀ ਜਿੱਤ ਹੁੰਦੀ ਸੰਗਤ ਜੀ। ਸ਼ਾਇਰ ਆਖਦਾ ਧਰਮ ਦੀ ਜਿੱਤ ਹੁੰਦੀ ਆ ਕੌਮੀ ਇਨਸਾਫ ਮੋਰਚੇ ਦੇ ਅੰਦਰ ਖਿੜੀ ਗੁਲਜ਼ਾਰ ਚਾਹੀਏ ਤੇ ਗੁਰੂ ਘਰ ਦੇ ਅੰਦਰ ਖਿੜੀ ਗੁਲਜ਼ਾਰ ਚਾਹੀਏ। ਸਨਮਾਨਯੋਗ ਸਤਿਕਾਰਯੋਗ ਗੁਰੂ ਰੂਪ ਗੁਰੂ ਪੰਥ ਖਾਲਸਾ ਜੀ ਕਲਗੀਧਰ ਦੇ ਸ਼ਕਤੀਸ਼ਾਲੀ ਨਾਰੇ ਨਾਲ ਜੁੜਨਾ ਕਰੀਏ। ਸਾਰਾ ਹਿੰਦੁਸਤਾਨ ਸਾਰਾ ਭਾਰਤ ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚੇ ਹੈ। ਪਰ ਫਤਿਹ ਦੀ ਆਵਾਜ਼ ਗੱਜ ਕੇ ਦਿਆ ਕਰੋ ਕਿਉਂਕਿ ਇੰਨੇ ਜਥੇ ਇੱਥੇ ਪਹੁੰਚਦੇ ਆ ਪੰਜਾਬ ਤੋਂ ਹਿੰਦੁਸਤਾਨ ਤੋਂ ਆਪਣੇ ਜਥੇ ਲੈ ਕੇ ਆਇਓ। ਤੁਹਾਡਾ ਧੰਨਵਾਦ ਵੀ ਕਰਦੇ ਹਾਂ ਅਸੀਂ ਪ੍ਰਬੰਧਕਾਂ ਵੱਲੋਂ ਕਿਉਂਕਿ ਸਾਡੇ ਦਵਿੰਦਰ ਵੀਰ ਬੈਠੇ ਆ ਬੜੀ ਦੇਰ ਇਹਨਾਂ ਕੋਲ ਰਹੇ ਜਿਹੜੇ ਕਿ ਪੰਜ ਪਿਆਰਿਆਂ ਦੇ ਵਿੱਚ ਵੀ ਜਾ ਕੇ ਹਿੱਸਾ ਲੈਂਦੇ। ਅੱਜ ਦਵਿੰਦਰ ਸਿੰਘ ਜੀ ਖਾਲਸਾ ਇਹਨਾਂ ਦਾ ਨਾਂ ਹੈ ਦਵਿੰਦਰ ਸਿੰਘ ਜੀ ਖਾਲਸਾ। ਤੇ ਆਓ ਰਾਗੀ ਢਾਡੀ ਕਵੀ ਕਵੀਸਰ ਅੱਜ ਯੋਧਿਆਂ ਦੀਆਂ 12 ਸੁਣਾਉਣ ਲਈ ਪਹੁੰਚੇ ਆ ਕਿਉਂਕਿ ਕੌਮੀ ਇਨਸਾਫ ਮੋਰਚੇ ਦੀ ਚੜ੍ਹਦੀ ਕਲਾ ਹੋਵੇ ਤਾਂ ਹੀ ਇੱਥੇ ਅੱਜ 12 ਗਾਈਆਂ ਜਾਂਦੀਆਂ ਤੇ ਗੱਜ ਵੱਜ ਕੇ ਸਾਰਿਆਂ ਨੇ ਫਤਿਹ ਬੁਲਾਉਣੀ ਹੈ ਤੇ ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਪਿਆਰਿਓ ਜਿਹੜੇ ਅਮਰ ਸ਼ਹੀਦ ਹੋਇਆ ਕਰਦੇ ਆ ਉਹ ਤਾਂ ਜੁੱਗਾਂ ਤੱਕੇ ਉਹਨਾਂ ਦੀਆਂ ਯਾਦਾਂ ਰਹਿਣੀਆਂ। ਕਿਤੇ ਕਾਬਲ ਕੰਧਾਰ ਤੱਕ ਧੁੰਮਾਂ ਪੈ ਗਈਆਂ ਕਿਉਂਕਿ ਪਿਆਰਿਓ ਇਹ ਕਾਬਲ ਕੰਧਾਰ ਤੱਕ ਧੁੰਮਾਂ ਪਈਆਂ ਅੱਜ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਆ ਗੁਲਾਮੀ ਦੀਆਂ ਜੰਜੀਰਾਂ ਕੱਟਣ ਵਾਸਤੇ। ਮੇਰੇ ਕਲਗੀਧਰ ਦਸਵੇਂ ਪਿਤਾ ਦਸਵੇਂ ਪਾਤਸ਼ਾਹ ਨੂੰ ਅਣਗਿਣਤ ਕੁਰਬਾਨੀਆਂ ਦੇਣੀਆਂ ਪਈਆਂ। ਉਹੀ ਅੱਜ ਦਿੱਲੀ ਹੈ ਕਿਉਂਕਿ ਦਿੱਲੀ ਦੇ ਨਾਲ ਸਾਡਾ ਮੁੱਢ ਤੋਂ ਹੀ ਬੈਰ ਰਿਹਾ। ਉਹ ਔਰੰਗਜ਼ੇਬ ਜਿਹੜਾ ਕਹਿੰਦਾ ਸੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ ਕਿ ਮੇਰਾ ਸਿੱਖ ਦਸਤਾਰ ਨਹੀਂ ਸਜਾ ਸਕਦਾ, ਘੋੜ ਸਵਾਰੀ ਨਹੀਂ ਕਰ ਸਕਦਾ, ਰਣਜੀਤ ਨਗਾਰੇ ਤੇ ਚੋਟ ਨਹੀਂ ਲਾ ਸਕਦਾ, ਢੋਲਕੀ ਛਾਣੇ ਨਹੀਂ ਵਜਾ ਸਕਦਾ। ਕਿਉਂਕਿ ਪਿਆਰਿਓ ਦਸਵੇਂ ਪਿਤਾ ਕਹਿਣ ਲੱਗੇ ਔਰੰਗਜ਼ੇਬ ਤੂੰ ਕਹਿੰਦਾ ਮੇਰਾ ਸਿੱਖ ਦਸਤਾਰ ਨਹੀਂ ਸਜਾ ਸਕਦਾ ਤੇ ਸਵਾਲਕਾਂ ਦੀਆਂ ਪਹਾੜੀਆਂ ਕੰਬਣ ਗਈਆਂ, ਦਿੱਲੀ ਦਾ ਤਖਤ ਡੋਲੂ। ਇਹ ਕੁਰਬਾਨੀਆਂ ਇੱਕ ਦਿਨ ਐਸਾ ਰੰਗ ਲਿਆਉਣਗੀਆਂ ਤੈਨੂੰ ਜੁਗਾਂ ਤੱਕ ਨਹੀਂ ਭੁੱਲਣੀਆਂ। ਮੈਂ ਐਸਾ ਪੰਥ ਸਾਜਾਂਗਾ
ਤੇ ਮੇਰਾ ਖਾਲਸਾ ਲੱਖਾਂ ਵਿੱਚੋਂ ਖੜਾ ਪਛਾਣਿਆ ਜਾਵੇਗਾ। ਐਸਾ ਖੰਡੇ ਚੋਂ ਅੰਮ੍ਰਿਤ ਤਿਆਰ ਕੀਤਾ, ਜਾਨ ਮੁਰਦਿਆਂ ਦੇ ਵਿੱਚ ਪਾ ਦਿੱਤੀ। ਨਾ ਜ਼ੁਲਮ ਕਰਨਾ ਨਾ ਜ਼ੁਲਮ ਸਹਿਣਾ, ਐਸੀ ਸਿੰਘਾਂ ਨੂੰ ਪੱਟੀ ਪੜਾ ਦਿੱਤੀ। ਸਭਾ ਸਭਾ ਲੱਖ ਨਾਲ ਲਾਣ ਦੀ ਜਾਂਚ ਦਿੱਤੀ, ਨੱਕ ਜ਼ਾਲਮਾਂ ਦੇ ਨੱਥ ਪਾ ਦਿੱਤੀ। ਪੈਦਾ ਖੰਡੇ ਚੋਂ ਮਰਦ ਦਲੇਰ ਕੀਤਾ, ਸੁੱਤੀ ਕੌਮ ਗੁਲਜ਼ਾਰ ਜਗਾ ਦਿੱਤੀ। ਸਿੱਖ ਸੰਗਤਾਂ ਵੱਲੋਂ ਬੇਅੰਤ ਮਾਇਆ ਭੇਜੀ ਗਈ ਆ। ਸਾਡੇ ਪ੍ਰਬੰਧਕ ਵੀਰ ਦਵਿੰਦਰ ਸਿੰਘ ਜੀ ਖਾਲਸਾ, ਸੇਵਾਦਾਰਾਂ ਵੱਲੋਂ ਜਿੰਨੇ ਵੀ ਪੰਜਾਬ ਹਿੰਦੁਸਤਾਨ ਦੇ ਤੁਸੀਂ ਸਾਡੇ ਕੌਮ ਦੇ ਮਹਾਨ ਸਿੰਘ ਸੂਰਮੇ ਪਹੁੰਚੇ ਹੋ, ਸਾਰਿਆਂ ਵੱਲੋਂ ਮਾਣ ਸਤਿਕਾਰ ਭੇਜਿਆ ਗਿਆ। ਵਾਹਿਗੁਰੂ ਚੜ੍ਹਦੀ ਕਲਾ ਹਰਮੰਦਰ ਫਤਿਹ ਵਾਸਤੇ ਨਗਰ ਸੁਹਾਣੇ ਤੋਂ ਉਤੋਂ ਵੀ ਮਾਇਆ ਆਈ ਹੈ, ਕਿਉਂਕਿ ਦਾਸ 5 ਸਾਲ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਕੇ ਗਿਆ। ਇਸ ਇਲਾਕੇ ਦਾ ਭੇਤੀ ਹੈ, ਕਿਉਂਕਿ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਲੰਗਰ ਲਾਏ ਹੈ। ਕਾਰ ਸੇਵਾ ਵਾਲੇ ਬਾਬੇ ਹਜੂਰ ਸਾਹਿਬ, ਆ ਦੇਖੋ ਅੱਜ ਗੁਰੂ ਦੇ ਲੰਗਰ, ਜਿਵੇਂ ਦਿੱਲੀ ਦੇ ਅੰਦਰ ਲੰਗਰ ਚੱਲਦੇ ਸੀ ਨਾ, ਪੀਜ਼ਿਆਂ ਦਾ ਲੰਗਰ, ਜਲੇਬੀਆਂ ਦਾ ਬੇਅੰਤ ਟੁੱਟ ਲੰਗਰ ਬਾਬੇ ਨਾਨਕ ਦੇ, ਇਸੇ ਤਰ੍ਹਾਂ ਹੀ ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਲੰਗਰ 24 ਘੰਟੇ ਚੱਲਦਾ ਹੈ। ਤੇ ਸੇਵਾਦਾਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਸੇਵਾਦਾਰਾਂ ਦੀ ਵੀ ਸਾਨੂੰ ਬੜੀ ਲੋੜ ਹੁੰਦੀ ਹੈ ਸਟੇਜ ਤੇ ਜਾਂ ਲੰਗਰ ਦੇ ਵਿੱਚ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਪਿਆਰੇ ਉਸ ਸਮੇਂ ਫਿਰ ਔਰੰਗਜ਼ੇਬ ਨੂੰ ਕਿਹਾ ਸੀ ਬਈ ਇਹ ਕੁਰਬਾਨੀਆਂ ਐਸਾ ਰੰਗ ਲਿਆਉਣਗੀਆਂ ਜੁੱਗਾਂ ਤੱਕ ਨਹੀਂ ਤੈਨੂੰ ਭੁੱਲਣੀਆਂ। ਜਦੋਂ ਖਾਲਸੇ ਨੂੰ ਹੁਕਮ ਹੋਇਆ ਆਨੰਦਪੁਰ ਸਾਹਿਬ ਛੱਡਣ ਦਾ, ਫਿਰ ਆਨੰਦਾਂ ਦੀ ਪੂਰੀ ਬਾਂਗ ਫੜ ਕੇ ਖੜ ਗਈ ਹੈ। ਕਹਿਣ ਲੱਗੀ ਮੇਰਾ ਨਿਮਾਣੀ ਦਾ ਕੀ ਬਣੇਗਾ। ਤੇ 10ਵੇਂ ਪਾਤਸ਼ਾਹ ਕਹਿਣ ਲੱਗੇ ਨੰਦਾਂ ਦੀ ਪੁਰੀਏ ਤੂੰ ਘਬਰਾਉਣਾ ਨਹੀਂ, ਇੱਥੇ ਮੇਰਾ ਖਾਲਸਾ ਆਵੇਗਾ, ਹੌਲਾ ਮਹੱਲਾ ਭਰਾਇਆ ਕਰੇਗਾ। ਹੌਲਾ ਮਹੱਲਾ ਵੀ ਆ ਰਿਹਾ ਹੁਣ, ਫਿਰ ਉਸ ਤੋਂ ਬਾਅਦ ਵਿਸਾਖੀ ਆ ਰਹੀ ਹੈ। ਇਸ ਕਰਕੇ ਤੁਹਾਨੂੰ ਵਿਸਾਖੀ ਦਾ ਪ੍ਰਸੰਗ ਇੱਕ ਕਵਿਤਾ ਸੀ ਕਹਿ ਜਾਣੀ ਹੈ, ਆਪ ਜੀ ਨੇ ਪਿਆਰ ਨਾਲ ਸਰਵਣ ਕਰਨੀ ਹੈ। ਬਈ ਇੱਥੇ ਮੇਰੀਆਂ ਸਿੱਖ ਸੰਗਤਾਂ ਆਇਆ ਕਰਨਗੀਆਂ, ਹੌਲਾ ਮਹੱਲਾ ਭਰਾਇਆ ਕਰਨਗੀਆਂ, ਤੇ ਇਹ ਕਿਸੇ ਟਾਈਮ ਆਨੰਦਪੁਰ ਸਾਹਿਬ ਦੀ ਧਰਤੀ ਸਿੱਖੀ ਦਾ ਕੇਂਦਰ ਬਣੇਗਾ। ਇੱਥੇ ਮੇਰੇ ਖਾਲਸੇ ਦੇ ਜਕਾਰੇ ਗੂੰਜਣਗੇ, ਜਿਵੇਂ ਅੱਜ ਇਨਸਾਫ ਮੋਰਚੇ ਦੇ ਵਿੱਚ ਗੂੰਜ ਰਹੇ ਹੈ। ਤੇ ਪਿਆਰਿਓ, ਕਲਗੀਧਰ ਦੇ ਪੰਥ ਦੀਆਂ ਗੂੰਜਾਂ ਜੁੱਗਾਂ ਤੱਕ ਪੈਂਦੀਆਂ ਰਹਿਣਗੀਆਂ। ਸੁਣੋ ਪਿਆਰ ਦੇ ਨਾਲ ਆਖਰੀ ਕਵਿਤਾ ਇੰਜ ਬਿਆਨ ਕੀਤੀ ਜਾ ਰਹੀ ਹੈ। ਕਲਗੀਆਂ ਬਾਲਿਆ ਕੀ ਕਰਾਂ ਸਿਵਤ ਤੇਰੀ, ਸਿਵਤ ਕਰਨ ਦੇ ਜੋਗ ਨਾ ਜ਼ਬਾਨ ਮੇਰੀ। ਪਿਤਾ ਵਾਰਿਆ ਦੇਸ਼ ਕੌਮ ਬਦਲੇ, ਮਹਿਮਾ ਗਾਮ ਦਾ ਕੁੱਲ ਜਹਾਨ ਤੇਰੀ। ਤੇਰੇ ਜਿਹਾ ਨਹੀਂ ਕਿਸੇ ਪਰ ਉਪਕਾਰ ਕੀਤਾ, ਉੱਚੀ ਜੱਗ ਤੋਂ ਦਾਤਿਆ ਸ਼ਾਨ ਤੇਰੀ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਉਹ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਉਹ ਜਦੋਂ ਨਿਸ਼ਾਨ ਝੂਲਦੇ ਰਹਿਣੇ ਵਿੱਚ ਗੁਰਧਾਮਾਂ ਦੇ, ਸੱਜਣਗੇ ਦਰਬਾਰ ਸੁਬਾ ਤੇ ਵੇਲੇ ਸ਼ਾਮਾਂ ਦੇ। ਸਰਦਾ ਰਹਿਤ ਦੀਵਾਨ ਚ ਸੰਗਤਾਂ ਬਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਧੌਂਸੇ ਗੂੰਜਣ ਤੇ ਗਾਂ ਲਿਸ਼ਕਣ ਖੜਕਣ ਖੰਡੇ ਜੀ। ਪਰਲੋਂ ਤੀਕ ਟਲ ਆਪ ਦੇ ਬੁੰਗੇ ਝੰਡੇ ਜੀ। ਜ਼ੁਲਮ ਦੀਆਂ ਦੀਵਾਰਾਂ ਉਸਰ ਢਹਿੰਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਉਹ ਨੂਰ ਸਜੋਤ ਹਲਾਊ ਲਹੂ ਚੱਲ ਪੜੇ ਪੰਨਿਆਂ ਨੂੰ, ਕੰਧਾਂ ਦੇ ਵਿੱਚ ਚਿਣਕੇ ਬੱਚੇ ਨੰਨਿਆਂ ਨੰਨਿਆਂ ਨੂੰ, ਚੜ ਬੰਦਿਆਂ ਦੀਆਂ ਫੌਜਾਂ ਬਦਲੇ ਲੈਂਦੀਆਂ ਰਹਿਣਗੀਆਂ। ਉਹ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਜਾਂਚ ਨਾ ਭੁੱਲੀ ਪੈ ਕੇ ਦੇਹੀ ਪਿੰਜਰੀ ਗਾਲਣ ਦੀ, ਧਰਮ ਦਿਆਂ ਪੱਠਾਂ ਨੂੰ ਲੋੜ ਪਈ ਜੇ ਬਾਲਣ ਦੀ, ਨਨਕਾਣੇ ਦੀਆਂ ਚੁਰ ਵਿੱਚ ਹੱਡੀਆਂ ਡਾਈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਉਹ ਜਦੋਂ ਕਦੇ ਸਿੱਖੀ ਨੂੰ ਪੈਦਾ ਹੋਊ ਕਤਰਾ ਜੀ, ਡੋਲ ਦੇਣਗੇ ਸਿੱਖ ਖੂਨ ਦਾ ਕਤਰਾ ਕਤਰਾ ਜੀ। ਜਦੋਂ ਕਦੇ ਸਿੱਖੀ ਨੂੰ ਪੈਦਾ ਹੋਊ ਖਤਰਾ ਜੀ, ਡੋਲ ਦੇਣਗੇ ਸਿੱਖ ਖੂਨ ਦਾ ਕਤਰਾ ਕਤਰਾ ਜੀ। ਲਾਲ ਲਹੂ ਦੀਆਂ ਨਦੀਆਂ ਪਾਰਸਾ ਵਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਬੇਸ਼ੱਕ ਸਾਰੀਆਂ ਗੱਲਾਂ ਹੀ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ, ਏ ਪਰ ਤਤ ਸਿਆਣਿਆ ਕੱਢ ਕਿਹਾ ਉਹ ਕੌਮਾਂ ਜੂੰਦੀਆਂ ਨਾਲ ਕੁਰਬਾਨੀਆਂ ਦੇ। ਉਹ ਕੌਮਾਂ ਜੂੰਦੀਆਂ ਨਾਲ ਕੁਰਬਾਨੀਆਂ ਦੇ। ਦਵਿੰਦਰ ਸਿੰਘ ਜੀ ਖਾਲਸਾ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਟੇਟ ਸੈਕਟਰੀ ਦੀ ਡਿਊਟੀ ਨਿਭਾ ਰਹੇ ਹੈ। ਸਾਰੀ ਪ੍ਰਬੰਧਕ ਕਮੇਟੀ ਦਾ, ਜਿੰਨੇ ਵੀ ਵੀਰ ਤੁਸੀਂ ਪਹੁੰਚੇ ਹੋ ਪੰਜਾਬ ਹਿੰਦੁਸਤਾਨ ਤੋਂ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਅਰਮੰਦ ਨਾਲ ਫਤਿਹ ਬਖਸ਼ੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਗੁਰਮੀਤ ਸਿੰਘ ਜੀ ਚਮਕੌਰ ਸਾਹਿਬ ਤੋਂ, ਜਿਨ੍ਹਾਂ ਨੇ ਆਪ ਜੀ ਨੂੰ ਕਵਿਤਾਵਾਂ ਦੁਆਰਾ ਨਿਹਾਲ ਕੀਤਾ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਸੋ ਆਪ ਗੂੰਜਾਂ ਪੈ ਰਹੀਆਂ, ਅਸੀਂ ਦੇਖ ਰਹੇ ਹਾਂ ਕਿ ਸਾਰੇ ਤੇ ਇੰਨੀਆਂ ਸੰਗਤਾਂ ਜਿਹੜੀਆਂ ਦੇਰ ਰਾਤ ਇੱਥੇ ਪਹੁੰਚ ਰਹੀਆਂ, ਤੇ ਇੱਕ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ ਸਾਰੀ ਜੋ ਵਰਤ ਰਹੀ ਹੈ। ਕਈ ਜਿਹੜੇ ਭੁੱਲੜ ਵੀਰ ਹੈ ਜਾਂ ਜਿਨ੍ਹਾਂ ਨੂੰ ਗੁਰੂ ਦੀ ਅਜ਼ਮਤ ਦਾ ਨਹੀਂ ਪਤਾ, ਉਹ ਕਹਿੰਦੇ ਕਿ ਮੋਰਚਿਆਂ ਤੇ ਬਾਹਰ ਦਾ ਪ੍ਰਕਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਗੁਰੂ ਦੇ ਨਾਲ ਜੁੜੇ ਹੀ ਨਹੀਂ। ਇੱਥੋਂ ਪਤਾ ਲੱਗ ਜਾਂਦਾ ਹੈ ਕਿ ਉਹ ਗੁਰੂ ਤੋਂ ਬੇਮੁਖ ਹੈਗੇ, ਉਹਨਾਂ ਨੂੰ ਪਤਾ ਹੀ ਨਹੀਂ ਗੁਰੂ ਦੀ ਅਜ਼ਮਤ ਕੀ ਹੈ। ਜਿੱਥੇ 10 ਬੰਦੇ ਇਕੱਠੇ ਹੋ ਜਾਣ ਉੱਥੇ ਗੁਰਦੁਆਰਾ ਬਣ ਜਾਂਦਾ ਹੈਗਾ। ਤੇ ਗੁਰੂ ਸਾਹਿਬ ਤਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਪਹਿਲਾਂ ਹੀ ਕਹਿ ਕੇ ਗਏ ਹੈ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੂਆ। ਉਹ ਕਹਿੰਦੇ ਘਰ ਘਰ ਦੇ ਅੰਦਰ ਕੀਰਤਨ ਹੋਣਾ ਚਾਹੀਦਾ, ਘਰ ਘਰ ਦੇ ਅੰਦਰ ਧਰਮਸਾਲ ਹੋਣੀ ਚਾਹੀਦੀ ਹੈ। ਪਰ ਜਿਹੜੇ ਮਨਮੁਖ ਹੈਗੇ, ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਪਤਾ ਨਹੀਂ, ਕਦੇ ਇਹਨਾਂ ਨੇ ਇਤਿਹਾਸ ਨਹੀਂ ਪੜ੍ਹਿਆ, ਉਹ ਇਹੀਆਂ ਜਿਹੀਆਂ ਗੱਲਾਂ ਕਰਦੇ ਹੈਗੇ। ਤੇ ਗੁਰੂ ਸਾਹਿਬ ਦੇ ਇਹ ਬਖਸ਼ਾਂ ਕੀਤੀਆਂ ਹੋਈਆਂ, ਜਿੱਥੇ ਜਾਏ ਵੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਗੁਰਸਿੱਖਾਂ ਕੀ ਘਾਲ ਥਾਂ ਪਈ ਜਿਨ ਹਰ ਨਾਮ ਤੇ ਆਵੇ। ਜਿਹੜਾ ਦੇ ਸੇਵਾਵਾਂ ਕੀਤੀਆਂ ਇੱਥੇ ਪਹੁੰਚ ਜਾਂਦੇ ਆ, ਗੁਰੂ ਸਾਹਿਬ ਉਹਨਾਂ ਦੀਆਂ ਝੋਲੀਆਂ ਭਰ ਕੇ ਭੇਜ ਦੇਣਗੇ। ਤੇ ਆਹ ਰੰਗ ਲੱਗਿਆ ਹੋਇਆ ਹੈਗਾ, ਢਾਡੀ ਆ ਰਹੇ ਹੈਗੇ, ਕੀਰਤੀ ਦੇ ਜਥੇ ਆ ਰਹੇ ਹੈਗੇ। ਇਹ ਤਾਂ ਹੀ ਹੈ ਜੇ ਗੁਰੂ ਸਾਹਿਬ ਇੱਥੇ ਸਾਡੇ ਵਿੱਚ ਬਿਰਾਜਮਾਨ ਹੈਗੇ।
ਤੇ ਜਿਹੜੇ ਦੂਏ ਮੋਰਚੇ ਧਰਨੇ ਲਾਉਂਦੇ ਆ, ਮਨਮੁਖ ਲਾਉਂਦੇ ਆ, ਉਹ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਨਾਲ ਹੈ, ਪਰ ਇਹ ਮੋਰਚਾ ਖਾਲਸੇ ਦਾ ਹੈ। ਇਹ ਸਾਰੇ ਸੁਣ ਲੈਣ ਧਿਆਨ ਨਾਲ, ਇਹ ਮੋਰਚਾ ਖਾਲਸੇ ਦਾ ਹੈ ਤੇ ਇੱਥੇ ਗੁਰੂ ਸਾਹਿਬ ਬਿਰਾਜਮਾਨ ਰਹਿਣਗੇ ਤੇ ਇਸ ਤਰ੍ਹਾਂ ਹੀ ਇੱਥੇ ਜਿਹੜੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਸੋ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਾਂ, ਸਾਡੇ ਵਿਚਕਾਰ ਭਾਈ ਰਣਜੀਤ ਸਿੰਘ ਜੀ ਖਾਲਸਾ ਮੌੜ ਮੰਡੀ ਵਾਲੇ ਬੀਬੀਆਂ ਦਾ ਢਾਡੀ ਜਥਾ ਪਹੁੰਚਿਆ ਹੈ, ਉਹਨਾਂ ਦਾ ਸਮਾਂ ਹੈ ਹੁਣ। ਤੇ ਮੈਂ ਸਪੀਕਰ ਵਾਲੇ ਵੀਰ ਨੂੰ ਬੇਨਤੀ ਕਰਾਂ ਕਿ ਉਹ ਆ ਕੇ ਮਾਈਕ ਸੈੱਟ ਕਰ ਦੇਵੇ। ਤੇ ਦੂਸਰੀ ਬੇਨਤੀ ਕਿ ਸਾਡੇ ਵਿੱਚ ਭਾਈ ਸਾਹਿਬ ਭਾਈ ਟਹਿਲ ਸਿੰਘ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਨਿਊਯਾਰਕ, ਉਹ ਸਾਡੇ ਵਿਚਕਾਰ ਪਹੁੰਚੇ ਹੈ। ਉਹਨਾਂ ਨੂੰ ਬੇਨਤੀ ਕਰਾਂ ਕਿ ਢਾਡੀਆਂ ਤੋਂ ਪਹਿਲਾਂ ਉਹ 5 ਮਿੰਟ ਲਈ ਸੰਗਤਾਂ ਦੇ ਦਰਸ਼ਨ ਕਰਨਗੇ ਅਤੇ ਉਸ ਤੋਂ ਬਾਅਦ ਬੀਬੀਆਂ ਦਾ ਢਾਡੀ ਜਥਾ ਜਿਹੜਾ ਆਪ ਜੀ ਨੂੰ ਢਾਡੀ ਵਾਰਾਂ ਦੁਆਰਾ ਨਿਹਾਲ ਕਰਨਗੇ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਕਿ ਆ ਕੇ ਉਹ ਸਟੇਜ 'ਤੇ ਸਾਊਂਡ ਸੈੱਟ ਕਰ ਦੇਣ। ਤੇ ਸੰਗਤਾਂ ਨੂੰ ਬੇਨਤੀ ਹੈ ਜਿਹੜੀਆਂ ਇੱਧਰ ਉੱਧਰ ਘੁੰਮ ਰਹੀਆਂ, ਭਾਈ ਆਓ ਆਪਾਂ ਪੰਡਾਲ 'ਚ ਬੈਠ ਕੇ ਵਾਰਾਂ ਸਰਵਣ ਕਰੀਏ, ਕਿਉਂਕਿ 6ਵੇਂ ਪਾਤਸ਼ਾਹ ਨੇ ਜੋ ਇਹ ਢਾਡੀਆਂ ਦਾ ਜਾਂ ਮੁੱਢ ਬੰਨਿਆ ਹੈਗਾ, ਉਹਨਾਂ ਨੇ ਬਖਸ਼ਾਂ ਕੀਤੀਆਂ, ਉਹਨਾਂ ਦੇ ਇਤਿਹਾਸ ਜੋ ਸਾਨੂੰ ਸੁਣਾ ਰਹੇ ਹੈਗੇ, ਉਹਦੇ ਨਾਲ ਵੀਰ ਰਸ ਜੋਸ਼ ਜਿਹੜਾ ਭਰਿਆ ਜਾਂਦਾ ਸੰਗਤਾਂ ਦੇ ਵਿੱਚ, ਤਾਂ ਹੀ ਆਪਣੇ ਮੋਰਚੇ ਜਿਹੜੇ ਫਤਿਹ ਹੋਣੇ ਹੈ। ਸੋ ਆਓ ਆਪਾਂ ਇਹਨਾਂ ਵੀਰਾਂ ਦਾ ਸਤਿਕਾਰ ਕਰੀਏ ਤੇ ਇਹਨਾਂ ਤੋਂ ਜਿਹੜੇ ਸਰਵਣ ਕਰੀਏ। ਆਓ ਆਪਾਂ ਹੁਣ ਭਾਈ ਸਾਹਿਬ ਭਾਈ ਟਹਿਲ ਸਿੰਘ ਜੀ ਉਹਨਾਂ ਪਾਸੋਂ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਕੌਮੀ ਇਨਸਾਫ ਮੋਰਚਾ ਪ੍ਰਬੰਧਕਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੈ, ਕਿਉਂਕਿ ਸਾਡਾ ਹੁਣ ਸਮਾਂ ਐਸਾ ਇਹੋ ਜਿਹਾ ਆ ਚੁੱਕਾ ਹੈ ਕਿ ਜੋ ਸਾਡੇ ਪੁਰਾਤਨ ਸਿੱਖ ਸਨ, ਸਿੰਘ ਸਨ, ਉਹ ਸਿੱਖੀ ਰਵਾਇਤਾਂ ਅਨੁਸਾਰ ਇਨਸਾਫ ਲੈਂਦੇ ਸਨ। ਅੱਜ ਸਾਨੂੰ ਸੋਚਣਾ ਪਵੇਗਾ, ਦੇਖਣਾ ਪਵੇਗਾ ਕਿ ਸਾਡੇ ਵਿੱਚ ਕਿੱਥੇ ਕਿੱਥੇ ਕਮੀਆਂ ਹਨ। ਅਸੀਂ ਆਪਣਾ ਇਨਸਾਫ ਜਿੱਦਾਂ ਭੀਖ ਮੰਗੀ ਦੀ ਇੱਦਾਂ ਮੰਗਦੇ ਹਾਂ, ਪਰ ਸਿੱਖ ਕੌਮ, ਮੈਂ ਸਮਝਦਾ ਵੀ ਇਹ ਸਮਾਂ ਸਾਡੇ ਉੱਤੇ ਇਹੋ ਜਿਹਾ ਆ ਗਿਆ ਕਿ ਅਸੀਂ ਉਹ ਜੋ ਸਿੱਖੀ ਸੀ, ਪੁਰਾਤਨ ਸਿੱਖੀ, ਉਸ ਤੋਂ ਬਹੁਤ ਦੂਰ ਚਲੇ ਗਏ ਹਾਂ। ਇਹੀ ਕਾਰਨ ਹਨ ਕਿ ਆਪਾਂ ਅੱਜ ਇਨਸਾਫ ਲਈ ਭੀਖ ਮੰਗਦੇ ਹਾਂ ਇਹਨਾਂ ਗੌਰਮੈਂਟਾਂ ਕੋਲ, ਜਿਨ੍ਹਾਂ ਨੇ ਸਾਨੂੰ ਕੱਟਿਆ, ਵੱਢਿਆ, ਕੁੱਟਿਆ, ਮਾਰਿਆ, ਸਾਡੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਤੇ ਸਾਨੂੰ 70 ਸਾਲ ਇਹਨਾਂ ਨੇ ਕੁੱਟਿਆ ਤੇ ਲੁੱਟਿਆ ਪੰਜਾਬ ਨੂੰ ਤੇ ਸਾਡੀ ਸਿੱਖੀ ਨੂੰ ਉਜਾੜਿਆ। ਉਹਨਾਂ ਸਿੱਖਾਂ ਨੂੰ ਵੀ ਯਾਦ ਕਰੀਏ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸਨ। 700 ਸਿੱਖ ਸੀ, 700 ਸਿੱਖ। ਉਹਨਾਂ ਗੁਰਮੁਖ ਪਿਆਰਿਆਂ ਨੇ, 700 ਸਿੱਖਾਂ ਨੇ, ਇੱਕ ਨੇ ਵੀ ਹਕੂਮਤ ਦੀ ਈਨ ਨਹੀਂ ਮੰਨੀ। ਉਹਨਾਂ ਨੇ ਆਪਣੇ ਸੀਸ ਜੋ ਹਨ ਉਹ ਕਤਲ ਕਰਵਾ ਦਿੱਤੇ। ਅੱਜ ਸਾਡੀ ਕੌਮ ਕਿੱਥੇ ਖੜੀ ਹੈ? ਕੌਮੀ ਇਨਸਾਫ ਮੋਰਚਾ ਲੱਗਾ ਹੈ। ਅਸੀਂ ਆਪਣੀ ਐਸ਼ੋ ਆਰਾਮ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਬੈਠੇ ਹਾਂ। ਸਾਡੇ ਸਿੱਖ ਵੀਰ ਜਿਨ੍ਹਾਂ ਨੇ ਕੌਮ ਉੱਤੋਂ ਸਾਡੀ ਕੌਮ ਦੇ ਉੱਤੇ ਪਈ ਭੀੜ ਨੂੰ ਆਪਣੇ ਸ਼ਸਤਰਧਾਰੀ ਹੋ ਕੇ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਤੇ ਸਾਡੇ ਇਹ ਵੀਰ ਹਨ ਜੋ ਉਹ ਜੇਲ੍ਹਾਂ ਵਿੱਚ ਬੰਦ ਹਨ। ਅੱਜ ਜੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ ਤੇ ਕਮ ਸੇ ਕਮ ਸਾਨੂੰ ਮੋਰਚੇ ਦੇ ਵਿੱਚ ਆ ਕੇ
ਹਾਜ਼ਰੀ ਲਵਾਉਣੀ ਚਾਹੀਦੀ ਹੈ। ਮੈਂ ਸਮੂਹ ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਆਪਾਂ ਇੰਨਾ ਹੀ ਯੋਗਦਾਨ ਪਾ ਦਈਏ ਕਿ ਹਮ ਆ ਕੇ ਪੰਜਾਬ ਦੇ ਵਿੱਚੋਂ ਇਹ ਮੋਰਚੇ ਦੇ ਵਿੱਚ ਆ ਕੇ ਪਹੁੰਚ ਗਏ, ਕਿਉਂਕਿ ਇਹਨਾਂ ਸਰਕਾਰਾਂ ਨੂੰ ਪਤਾ ਲੱਗੇ ਵੀ ਸਾਡੇ ਜੋ ਸਿੱਖ ਹਨ, ਜੇ ਅਸੀਂ ਸ਼ਾਂਤਮਈ ਮੋਰਚਾ ਲਾਇਆ ਹੈ ਜਿੱਦਾਂ ਦਿੱਲੀ ਵਿੱਚ ਲਾਇਆ ਸੀ, ਤੇ ਅਸੀਂ ਇਹ ਮੋਰਚੇ ਦੇ ਵਿੱਚ ਗੌਰਮੈਂਟ ਨੂੰ ਦੱਸ ਦਈਏ ਕਿ ਸਾਡੀ ਏਕਤਾ, ਸਾਡੀ ਇਕੱਤਰਤਾ ਕੀ ਹੈ, ਸਾਡੀ ਸਟਰੈਂਥ ਕੀ ਹੈ। ਕਿਉਂਕਿ ਜਿੱਦਾਂ ਸਾਰੇ ਅਸੀਂ ਕੱਲੇ ਕੱਲੇ ਗੌਰਮੈਂਟਾਂ ਤੇ ਆਪਦਾ ਜੋ ਰਾਗ ਆ ਉਹ ਲਾਭਦੀਆਂ ਹਨ, ਹਰੇਕ ਗੱਲ ਤੇ ਉਹ ਕਹਿੰਦੀਆਂ ਹਨ ਮੋਰਚੇ ਲੱਗਦੇ ਹਨ, ਮੋਰਚੇ ਵੀ ਕਿਸੇ ਗੱਲ ਲਈ ਲੱਗਦੇ ਹਨ। ਸਾਨੂੰ 2015 ਤੋਂ ਲੈ ਕੇ ਹੁਣ ਤੱਕ ਇਨਸਾਫ ਨਹੀਂ ਮਿਲਿਆ ਗੁਰੂ ਸਾਹਿਬ ਦੀਆਂ ਬਿਆਬਦੀਆਂ ਦਾ, ਤੇ ਸਾਡੇ ਵੀਰਾਂ ਨੂੰ ਜੇਲ੍ਹਾਂ ਦੇ ਵਿੱਚ ਰਾਜੀਵ ਗਾਂਧੀ ਦੇ ਕਾਤਲ ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ ਹੈ, ਪਰ ਸਿੱਖ ਕੌਮ ਗੁਲਾਮ ਹੈ। ਅਸੀਂ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ ਹਾਂ, ਪਰ ਗੁਲਾਮੀ ਦਾ ਸਾਨੂੰ ਅਹਿਸਾਸ ਨਹੀਂ, ਪਰ ਅਸੀਂ ਕੌਮ ਸਾਡੀ ਗੁਲਾਮ ਹੈ। ਸਾਨੂੰ ਸ਼ਸਤਰਧਾਰੀ ਹੋਣਾ ਚਾਹੀਦਾ ਹੈ, ਖੱਡੇ ਬਾਟੇ ਦੀ ਪਹੁਲ ਲੈਣੀ ਚਾਹੀਦੀ ਹੈ, ਤੇ ਜੋ ਸਾਡੇ ਸਿੱਖੀ ਰਵਾਇਤਾਂ ਹਨ ਉਹਨਾਂ ਮੁਤਾਬਕ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੀ ਸਾਨੂੰ ਆਪਣੇ ਫੈਸਲੇ ਆਪ ਕਰਨੇ ਪੈਣਗੇ। ਸੋ ਮੈਂ ਸਮੂਹ ਪੰਜਾਬ ਦੇ ਵਿੱਚ ਜਿੱਥੇ ਵੀ ਹਿੰਦੁਸਤਾਨ ਦੇ ਵਿੱਚ ਸਾਡੇ ਸਿੱਖ ਵੀਰ, ਸਿੰਘ ਸਿੰਘਣੀਆਂ, ਸਾਡੇ ਭੁਜੰਗੀ ਵੀਰ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਸਾਰੇ ਰਲ ਮਿਲ ਕੇ ਕੌਮੀ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੀਏ। ਸਾਡੇ ਬਹੁਤ ਸਾਰੇ ਸਿੱਖ ਜੋ ਸਿੰਘ ਹਨ ਉਹ ਨਿਊਯਾਰਕ ਤੋਂ ਆਏ ਹਨ, ਮੇਰੀ ਵੀ ਡਿਊਟੀ ਨਿਊਯਾਰਕ ਤੋਂ ਲੱਗੀ ਹੈ ਕਿ ਤੂੰ ਮੋਰਚੇ ਦੇ ਵਿੱਚ ਹਾਜ਼ਰੀ ਲਵਾਉਣੀ ਹੈ। ਮੈਂ ਗੁਰੂਆਂ ਦੇ ਚਰਨਾਂ ਵਿੱਚ ਤੇ ਸੰਗਤਾਂ ਦੇ ਚਰਨਾਂ ਵਿੱਚ ਇਹ ਬੇਨਤੀ ਇਹੀ ਕਰਨ ਆਇਆ ਸੀ ਕਿ ਸਿੱਖ ਕੌਮ ਆਓ ਤੇ ਸਾਡੇ ਇਹ ਮੋਰਚੇ ਨੂੰ, ਜੋ ਸਾਂਝਾ ਮੋਰਚਾ, ਇਸ ਦੀ ਰੌਣਕ ਨੂੰ ਵਧਾ ਕੇ ਆਪਾਂ ਆਪਣਾ ਮੋਰਚਾ ਫਤਿਹ ਕਰੀਏ, ਤੇ ਉਹਨਾਂ ਵੀਰਾਂ ਨੂੰ ਜੋ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਦੀ ਰਿਹਾਈਆਂ ਕਰਾਂਗੇ, ਤੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਉਸ ਦਾ ਆਪਾਂ ਇਨਸਾਫ ਲਈਏ। ਇੰਨਾ ਕੁਛ ਕਹਿੰਦਾ ਖਿਮਾਂਦਾ ਜਾ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਟਹਿਲ ਸਿੰਘ ਜੀ, ਪ੍ਰਧਾਨ ਗੁਰਦੁਆਰਾ ਸਾਹਿਬ ਨਿਊਯਾਰਕ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੱਥੇ ਆ ਕੇ ਮੋਰਚੇ ਨੂੰ ਸਮਰਪਿਤ ਅਤੇ ਸੰਗਤਾਂ ਨੂੰ ਲੈ ਕੇ ਆਏ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਹੋਰ ਚੜ੍ਹਦੀ ਕਲਾ ਬਖਸ਼ਣ। ਇਹਨਾਂ ਨੇ ਬਿਲਕੁਲ ਸੱਚ ਕਿਹਾ ਕਿ ਸਾਡੇ ਇਹ ਜਿਹੜੇ 4 ਸੰਵਿਧਾਨਕ ਹੱਕ ਹੈਗੇ, ਤੇ ਇਹ ਆਪਾਂ ਲੈਣ ਵਾਸਤੇ ਇੱਥੇ ਬੈਠੇ ਹੈਗੇ। ਸੰਵਿਧਾਨਕ ਹੱਕ ਜਿਹੜਾ ਹਰ ਇੱਕ ਭਾਰਤ ਦਾ ਨਾਗਰਿਕ ਹੈ, ਉਹਦਾ ਹੱਕ ਹੈ ਕਿ ਆਪਣੀ ਸੰਵਿਧਾਨ ਦੇ ਤੌਰ ਤੇ ਗੱਲ ਕਰ ਸਕੇ, ਤੇ ਇਹ ਸੰਵਿਧਾਨਕ ਤੌਰ ਤੇ ਜੇਲ੍ਹਾਂ ਪੂਰੀਆਂ ਕਰ ਚੁੱਕੇ ਹੈਗੇ, ਅਤੇ ਇੰਨੇ ਲੰਬੇ ਸਮੇਂ ਤੋਂ ਸਾਨੂੰ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਅਜੇ ਤੱਕ ਨਹੀਂ ਮਿਲਿਆ, ਤੇ ਬਹਿਬਲ ਕਲਾਂ ਤੇ ਕੋਟਕਪੂਰਾ ਜੋ ਗੋਲੀ ਕਾਂਡ ਹੋਇਆ ਹੈਗਾ ਉਹਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ, ਤੇ ਸਰਕਾਰਾਂ ਸਾਡੇ ਨਾਲ ਜਿਹੜੀਆਂ ਇਹ ਧੱਕਾ ਕਰ ਰਹੀਆਂ ਹੈਗੀਆਂ। ਸੋ ਇਸ ਕਰਕੇ ਸਾਨੂੰ ਇਹ ਮੋਰਚਾ ਲਾਉਣਾ ਪਿਆ, ਨਹੀਂ ਕੋਈ ਐਡਾ ਵਿਹਲਾ ਨਹੀਂ ਹੈ ਵੀ ਇੱਥੇ ਆ ਕੇ ਸੜਕਾਂ 'ਤੇ ਬੈਠ ਜਾਵੇ। ਸੋ ਕਿਉਂਕਿ ਜਦੋਂ ਤੱਕ ਆਪਾਂ ਗੱਲ ਨਹੀਂ ਕਰਾਂਗੇ, ਆਵਾਜ਼ ਦੁਨੀਆ ਤੱਕ ਨਹੀਂ ਪਹੁੰਚਾਵਾਂਗੇ, ਉਦੋਂ ਤੱਕ ਸਾਡੀ ਇਹਨਾਂ ਨੇ ਨਹੀਂ ਸੁਣਨੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਧੰਨਵਾਦ ਕਰਾਂ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਰਜਿਸਟਰਡ ਬੰਗਾ, ਤੇ ਸਰਦਾਰ ਸ਼ੇਰ ਸਿੰਘ ਜੀ ਸੈਕਟਰੀ ਸਾਹਿਬ ਦੱਪੜ ਕਲਾਂ, ਉਹ ਵੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਸਮਾਂ ਢਾਡੀ ਸਿੰਘ ਸਾਹਿਬ, ਭਾਈ ਰਣਜੀਤ ਸਿੰਘ ਜੀ ਖਾਲਸਾ, ਬੀਬੀਆਂ ਢਾਡੀ ਜਥਾ ਮੌੜ ਮੰਡੀ ਵਾਲੇ, ਉਹ ਆਪ ਜੀ ਨੂੰ 40 ਮਿੰਟ ਲਈ ਢਾਡੀ ਵਾਰਾਂ ਦੁਆਰਾ ਨਿਹਾਲ ਕਰਨਗੇ। ਤੇ ਉਹਨਾਂ ਤੋਂ ਬਾਅਦ ਪੰਥ ਪ੍ਰਸਿੱਧ ਢਾਡੀ ਜਥਾ ਬੀਬੀ ਰਾਜਵੰਤ ਕੌਰ ਖਾਲਸਾ, ਉਹ ਵੀ ਪਹੁੰਚੇ ਹੋਏ ਹੈਗੇ, ਉਹ ਆਪ ਜੀ ਨੂੰ ਵਾਰਾਂ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਬੂਟਾ ਲਾਉਣ ਦੀ ਖਾਤਰ ਕਲਗੀਧਰ ਨੇ ਸਿੱਖੀ ਦਾ, ਬੂਟਾ ਲਾਉਣ ਦੀ ਖਾਤਰ ਕਲਗੀਧਰ ਨੇ ਸਿੱਖੀ ਦਾ, ਆਪਣਾ ਕਤਰਾ ਕਤਰਾ, ਆਪਣਾ ਕਤਰਾ ਕਤਰਾ ਖੂਨ ਰਗਾਂ ਦਾ ਪਾਇਆ। ਛੱਡ ਕੇ ਸਵਰਗਪੁਰੀ ਨੂੰ ਤੁਰ ਪਏ ਜੰਗਲੇ ਉਜਾੜਾਂ ਨੂੰ, ਛੱਡ ਕੇ ਸਵਰਗਪੁਰੀ ਨੂੰ, ਛੱਡ ਕੇ ਸਵਰਗਪੁਰੀ ਨੂੰ ਤੁਰ ਪਏ ਜੰਗਲੇ ਉਜਾੜਾਂ ਨੂੰ। ਤੇਰੇ ਚੋਜਾਂ ਦਾ ਨਾ, ਤੇਰੇ ਚੋਜਾਂ ਦਾ ਨਾ ਭੇਤ ਕਿਸੇ ਨੂੰ ਆਇਆ। ਸੋਨਾ ਹੀਰੇ ਮੋਤੀ ਚੰਗੇ ਤੈਨੂੰ ਲੱਗਦੇ ਨਾ, ਸੋਨਾ ਹੀਰੇ ਮੋਤੀ ਚੰਗੇ ਤੈਨੂੰ ਲੱਗਦੇ ਨਾ, ਪਾ ਕੇ ਤੇ ਗਾਤਰੇ, ਪਾ ਕੇ ਤੇ ਗਾਤਰੇ ਚੜਦਾ ਰੂਪ ਸਵਾਇਆ। ਪੰਜਾਂ ਪਿਆਰਿਆਂ ਨੂੰ ਤੂੰ ਬਰਕਤ ਅਸੀਂ ਬਖਸ਼ੀਏ, ਪੰਜਾਂ ਪਿਆਰਿਆਂ ਨੂੰ ਤੂੰ, ਪੰਜਾਂ ਪਿਆਰਿਆਂ ਨੂੰ ਤੂੰ ਬਰਕਤ ਅਸੀਂ ਬਖਸ਼ੀਏ। ਐਸੀ ਦੇ ਕੇ ਰੰਗਣਾ, ਐਸੀ ਦੇ ਕੇ ਰੰਗਣਾ ਆਪਣਾ ਰੂਪ ਚੜਾਇਆ। ਨਾਲੇ ਧਰਮ ਦੀ ਖਾਤਰ ਵਾਰ ਦਿੱਤਾ ਮਾਂ ਗੁਜਰੀ ਨੂੰ, ਨਾਲੇ ਧਰਮ ਦੀ ਖਾਤਰ ਵਾਰ ਦਿੱਤਾ ਮਾਂ ਗੁਜਰੀ ਨੂੰ। ਪਿਤਾ ਤੇਗ ਬਹਾਦਰ, ਪਿਤਾ ਤੇਗ ਬਹਾਦਰ ਦਿੱਲੀ ਸ਼ਹੀਦ ਕਰਾਇਆ। ਤੇਰੇ ਮਰਦ ਪੁਣੇ ਨੂੰ ਦੁਨੀਆ ਸਾਰੀ ਗਾਉਂਦੀ ਏ,
ਜੁਗੋ ਜੁਗ ਅਟਲ ਸਰਬ ਕਲਾ ਭਰਪੂਰ, ਚਬਰ ਤਖਤ ਦੇ ਮਾਲਕ ਗੱਦੀ ਤੇ ਬਿਰਾਜਮਾਨ, ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜੀਆਂ ਸਿੱਖ ਸੰਗਤਾਂ ਬੜਭਾਗੇ ਹੋ ਔਰ ਧੰਨਤਾ ਦੇ ਯੋਗੋਂ ਜੋ ਕੌਮੀ ਇਨਸਾਨ ਮੋਰਚੇ ਦੇ ਵਿੱਚ ਆਪਾਂ ਸੰਗਤ ਰੂਪ ਦੇ ਵਿੱਚ ਆ ਕੇ ਬੈਠੇ ਆ। ਤੇ ਬੇਨਤੀ ਵੀ ਕਰਾਂਗਾ, ਬਹੁਤ ਲੰਮਾ ਮੋਰਚਾ ਲੱਗਿਆ ਹੋਇਆ ਹੈ, ਆਪੋ ਆਪਣੇ ਜਿਹੜੇ ਤੰਬੂ ਆਪਾਂ ਲਾਏ ਹੋਏ ਨੇ ਤੇ ਉਹਨਾਂ ਦੇ ਵਿੱਚ ਜਿਹੜੇ ਸਿੰਘ ਬੈਠੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਜਦੋਂ ਦੀਵਾਨ ਸ਼ੁਰੂ ਹੋ ਜਾਂਦਾ ਹੈ ਉਦੋਂ ਦੀਵਾਨ ਦੇ ਵਿੱਚ ਆਪਾਂ ਨੂੰ ਹਾਜ਼ਰੀ ਭਰਨੀ ਚਾਹੀਦੀ ਹੈ। ਜਦੋਂ ਸਮਾਪਤੀ ਹੁੰਦੀ ਹੈ ਫਿਰ ਆਪੋ ਆਪਣੇ ਜਿਹੜੇ ਟਰੈਕਟਰ ਟਰੈਲੀਆਂ ਨੇ ਤੰਬੂ ਆ ਉਹਨਾਂ ਦੇ ਵਿੱਚ ਜਾ ਕੇ ਆਰਾਮ ਕਰਨਾ ਚਾਹੀਦਾ ਹੈ। ਹੁਣ ਜਿਹੜੇ ਦਿਨ ਦੇ ਦੀਵਾਨ ਸਜੇ ਹੋਏ ਨੇ, ਭਾਗਾਂ ਵਾਲੀਆਂ ਸੰਗਤਾਂ ਜਿਹੜੀਆਂ ਲਾਹਾ ਲੈ ਰਹੀਆਂ, ਆਓ ਬਠਿੰਡੇ ਵਾਲਾ ਜਥਾ ਜਿਹਨੂੰ ਤੁਸੀਂ ਬਰਗਾੜੀ ਮੋਰਚੇ ਤੋਂ 6 ਮਹੀਨੇ ਲਾਈਵ ਸੁਣੇ ਆ, ਜਿਹੜੇ ਇਹਨਾਂ ਬੱਚਿਆਂ ਤੋਂ ਵੱਖ-ਵੱਖ ਮੋਰਚੇ ਦੀਆਂ ਕਵਿਤਾਵਾਂ ਸੁਣਦੇ ਰਹੇ, ਅੱਜ ਗੁਰੂ ਨੇ ਮਿਹਰ ਕੀਤੀ ਹੈ, ਸਾਡੇ ਵੱਡੇ ਭਾਗ ਹੈ ਜੋ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸਵੇਰ ਤਕਰੀਬਨ 7 ਵਜੇ ਚੱਲੇ ਸੀ ਬਠਿੰਡੇ ਤੋਂ ਤੇ ਇੱਥੇ ਆਪ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਆ। ਸੋ ਗੁਰੂ ਕਿਰਪਾ ਕਰੇ, ਸਾਡੇ ਗੁਰੂ ਕੀਆਂ ਲਾਡਲੀਆਂ ਫੌਜਾਂ ਬਾਬਾ ਰਾਜਾ ਸਿੰਘ ਜੀ, ਜਿਹੜੀਆਂ ਨਿੰਗ ਸਿੰਘ ਲਾਡਲੀਆਂ ਫੌਜਾਂ ਨਾਲ ਹੀ ਜਿਨ੍ਹਾਂ ਦਾ ਪੜਾ ਲੱਗਿਆ, ਜਿਨ੍ਹਾਂ ਨੇ ਬਰਗਾੜੀ ਵੀ ਬੜਾ ਲੰਮਾ ਸਮਾਂ ਉੱਥੇ ਆਪਣੇ ਘੋੜੇ ਬੰਨੇ ਤੇ ਨਾਲ ਰਹੇ, ਤੇ ਜਦੋਂ ਸਾਡਾ ਦਿੱਲੀ ਮੋਦੀ ਨਾਲ ਸਾਡੀ ਟੱਕਰ ਰਹੀ ਉਦੋਂ ਵੀ ਇਹ ਸਾਡੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਨੇ। ਸੋ ਆਓ ਇੱਕ ਵਾਰ ਚੜ੍ਹਦੀ ਕਲਾ ਦੀ ਫਤਿਹ ਬੁਲਾਇਓ, ਪਤਾ ਲੱਗੇ ਵੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਬੈਠੇ ਹਾਂ, ਇਨਸਾਫ ਲੈਣ ਵਾਸਤੇ, ਇਹਨਾਂ ਸਿੰਘਾਂ ਦੀ ਰਿਹਾਈ ਵਾਸਤੇ ਬੈਠੇ ਹਾਂ ਤੇ ਸਾਡੀ ਆਵਾਜ਼ ਪਹੁੰਚਣੀ ਚਾਹੀਦੀ ਹੈ, ਉਹ ਬੋਲੀ ਸਰਕਾਰ ਦੇ ਕੰਨਾਂ ਦੇ ਵਿੱਚ ਗੂੰਜਣੀ ਚਾਹੀਦੀ ਹੈ। ਜਿਨ੍ਹਾਂ ਦੇ ਕੰਨਾਂ 'ਚ ਸਿੱਕਾ ਪਾਇਆ ਹੋਇਆ ਹੈ ਉਹ ਸੁਣ ਨਹੀਂ ਰਹੇ ਤੇ ਤੁਹਾਡੀ ਮੋਰਚੇ ਦੀ ਆਵਾਜ਼ ਜਾਵੇ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਗੁਰਮੁਖੋ ਧਿਆਨ ਦਿਓ, ਕਿਸੇ ਨੂੰ 27 ਸਾਲ, ਕਿਸੇ ਨੂੰ 28 ਸਾਲ, ਕਿਸੇ ਨੂੰ 20 ਸਾਲ 25 ਸਾਲ ਹੋ ਗਏ ਨੇ ਜੇਲ੍ਹ 'ਚ ਬੰਦ ਕੀਤਿਆਂ ਨੂੰ, ਤੇ ਜਿਨ੍ਹਾਂ ਦੀਆਂ ਜੇਲ੍ਹਾਂ ਪੂਰੀਆਂ ਹੋ ਚੁੱਕੀਆਂ ਤੇ ਸਰਕਾਰ ਨੂੰ ਰਿਹਾ ਨਹੀਂ ਕਰ ਰਹੀ। ਤੇ ਮੈਂ ਤੁਹਾਨੂੰ ਬੇਨਤੀ ਕਰਾਂਗਾ ਵੀ ਤੁਸੀਂ ਇੱਥੇ 2 ਘੰਟੇ ਜ਼ਰੂਰ ਹਾਜ਼ਰੀ ਲਵਾਇਆ ਕਰੋ। ਆ ਜਿੰਨੇ ਆਪਾਂ ਬੈਠੇ ਨਾ ਆਸੇ ਪਾਸੇ ਦੀਵਾਨ ਵਿੱਚ ਹਾਜ਼ਰੀ ਜ਼ਰੂਰ ਭਰਿਆ ਕਰੋ। ਕੌਮੀ ਕਵਿਤਾਵਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀ ਹੈ। 40 ਮਿੰਟ ਦਾ ਸਮਾਂ, ਕੁਝ ਸਮਾਂ ਲੱਗ ਚੁੱਕਿਆ ਹੈ। ਆ ਹੁਣੇ ਤੁਸੀਂ ਕਵਿਤਾ ਸੁਣੀਆਂ, ਬੂਟਾ ਲਾਉਣ ਦੀ ਖਾਤਰ ਕਲਗੀਧਰ ਨੇ ਸਿੱਖੀ ਦਾ ਆਪਣਾ ਕਤਰਾ ਕਤਰਾ ਖੂਨ ਰਗਾਂ ਦਾ ਪਾਇਆ, ਇਹਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ। ਆ ਬੂਟੇ ਦੀ ਖਾਤਰ ਬਾਜਾਂ ਵਾਲੇ ਨੇ ਇੱਕ ਨੇ ਦੋ ਨਹੀਂ ਸਰਬੰਸ ਕੁਰਬਾਨ ਕੀਤਾ ਹੈ। ਇਹਨਾਂ ਪੁੱਤਰਨ ਕਾ ਸੀਸ ਪਏ ਬਾਹਰ ਦੀਏ ਸੁਤਚਾਰ, ਚਰ ਮੁਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਤੇ ਸਾਨੂੰ ਪੁੱਤਰਾਂ ਵਾਂਗ ਕੰਮ ਕਰਨਾ ਪਵੇਗਾ ਤੇ ਕਰ ਰਹੇ ਹੋ। ਸਿਰ ਝੁਕਦਾ ਤੁਹਾਡੇ ਅੱਗੇ, ਜਿਹੜੇ 7 ਜਨਵਰੀ ਤੋਂ ਲਾ ਕੇ ਆਪਾਂ ਇੱਥੇ ਇਨਸਾਫ ਮੋਰਚਾ ਬੈਠੇ ਆ। ਸਤਿਕਾਰਯੋਗ ਭਾਈ ਸਾਹਿਬ ਭਾਈ ਬਲਮ ਸਿੰਘ ਜੀ ਖਾਲਸਾ ਖਾਲਸਤਾਨੀ, ਜਿਨ੍ਹਾਂ ਵੱਲੋਂ ਬਰਗਾੜੀ ਮੋਰਚੇ 'ਚ 6 ਮਹੀਨੇ ਉੱਥੇ ਸੇਵਾ ਰਹੀ, ਜਿੰਨੇ ਦਿਨ ਮੋਰਚਾ ਚੱਲਿਆ ਆ ਤੁਹਾਡੇ ਸਾਹਮਣੇ ਬੈਠੇ ਹੈ। ਹੁਣ ਵੀ 7 ਜਨਵਰੀ ਤੋਂ ਲੈ ਕੇ ਇੱਥੇ ਵਿਰਾਜਮਾਨ ਹੈ ਭਾਈ ਕੰਮਾ ਸਿੰਘ ਜੀ ਭੂੰਦੜਵਾਸ ਵਾਲੇ, ਇਹ ਵੀ ਉਹਦੇ ਤੋਂ ਲੈ ਕੇ ਇੱਥੇ ਵਿਰਾਜਮਾਨ। ਉਹਨਾਂ ਵੱਲੋਂ ਵੀ ਮਾਨ 50-50 ਰੁਪਏ ਮੌੜ ਮੰਡੀ ਵਾਲੇ ਢਾਡੀ ਜਿੱਥੇ ਨੂੰ ਤੁਸੀਂ ਭੇਜਿਆ, ਵਾਹਿਗੁਰੂ ਕਿਰਪਾ ਕਰੇ ਤੇ ਮਿਹਰ ਕਰੇ। ਕਵਿਤਾ ਤੁਹਾਡੇ ਨਾਲ ਮੈਂ ਪਹਿਲੀ ਸਾਂਝੀ ਕਰਾਂਗਾ, ਜਿਹੜੀਆਂ ਹਕੂਮਤਾਂ ਸਾਡੇ ਤੇ ਪਰਚੇ ਪਾਉਂਦੀਆਂ ਨੇ। ਆ ਝੂਠਾ ਪਰਚਾ ਪਾਇਆ ਤੇ ਖਾਲਸੇ ਦੀ ਆ ਕੌਮੀ ਇਨਸਾਫ ਮੋਰਚਾ ਲੱਗਿਆ ਤੇ ਇੱਕ ਪਹਿਲੀ ਜਿੱਤ ਹੋਈ ਤੇ ਗੱਲਾਂ ਹੁੰਦੀਆਂ ਨੇ। ਕਹਿੰਦੇ ਭਾਈ ਅੰਮ੍ਰਿਤਪਾਲ ਗੁਰੂ ਗ੍ਰੰਥ ਸਾਹਿਬ ਦੀ ਢਾਲ ਬਣ ਕੇ ਗਿਆ ਵੀ ਜਦੋਂ ਸ਼ੇਰੇ ਪੰਜਾਬ ਦਾ ਰਾਜ ਸੀ ਤੇ ਜਦੋਂ ਗੋਰਿਆਂ ਦੇ ਨਾਲ ਸਾਡਾ ਜੰਗ ਹੁੰਦਾ ਸੀ ਤੇ ਉਦੋਂ ਮਹਾਰਾਜ ਦੇ ਸਰੂਪ ਨਾਲ ਜਾਂਦੇ ਸੀ, ਤੇ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜਦੋਂ ਚੜ੍ਹਾਈ ਕਰਦੇ, ਗੁਰੂ ਕੀ ਫੌਜ ਜਾਂਦੀ ਤੇ ਮੂਹਰੇ ਨਗਾਰਾ ਵੱਜਦਾ ਤੇ 5 ਸਿੰਘ ਹੁੰਦੇ ਤੇ ਮਹਾਰਾਜ ਦੀ ਸਵਾਰੀ ਨਾਲ ਹੁੰਦੀ, ਉਹ ਆਪ ਨਾਲ ਹੁੰਦੇ। ਤੇ ਅੱਜ ਗੁਰੂ ਸਾਹਿਬ ਨੇ ਕੀ ਕਿਹਾ ਸੀ? ਮਹਾਰਾਜ ਨੇ ਕਿਹਾ
ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਇਹਦੇ ਵਿੱਚ ਮੈਂ ਆਪ ਹੋਵਾਂਗਾ। 10 ਗੁਰਾਂ ਦੀ ਜਿੰਦ ਜਾਨ, 10 ਗੁਰੂ ਸੱਚੇ ਪਾਤਸ਼ਾਹ ਦੀ ਪਾਤਸ਼ਾਹੀ ਗੁਰੂ ਗ੍ਰੰਥ ਸਾਹਿਬ। ਆਗਿਆ ਪਈ ਅਕਾਲ ਕੀ ਤਵਾ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ। ਇਹ ਗੁਰੂ ਪ੍ਰਗਟ ਹੈ, ਪ੍ਰਗਟ ਹੋ ਕੇ ਮਹਾਰਾਜ ਨਾਲ ਗਏ। ਖਾਲਸੇ ਦੀ ਹਾਨੀ ਨਹੀਂ ਹੋਣ ਦਿੱਤੀ, ਖਾਲਸੇ ਦੀ ਜਿੱਤ ਹੋਈ ਆ ਮੋਰਚਾ ਲੱਗਿਆ, ਇੱਥੇ ਵੀ ਮਹਾਰਾਜ ਨਾਲ ਹੈ। ਤੇ ਸਵਾਲ ਸਾਨੂੰ ਚੁੱਕਣੇ ਚਾਹੀਦੇ ਐ। ਜਿੱਥੇ ਸ਼ਰਾਬਾਂ ਚਲਦੀਆਂ ਹੁੰਦੀਆਂ ਨੇ ਤੇ ਉੱਥੇ ਮਹਾਰਾਜ ਦੇ ਸਰੂਪ ਜਾਂਦੇ, ਉਦੋਂ ਕੋਈ ਬੋਲਦਾ ਨਹੀਂ, ਉਦੋਂ ਲਿਫਾਫੇ ਮਿਲਦੇ ਆ ਨਾ ਤਾਂ ਨਹੀਂ ਬੋਲਦੇ। ਤੇ ਹੁਣ ਸਾਡੀ ਜਿੱਤ ਹੋਈ, ਕਹਿੰਦੇ ਮਾੜਾ ਕੰਮ ਹੋ ਗਿਆ। ਉਹ 50-55 ਬੰਦੇ ਗੁਰੂ ਕੇ ਜਹਾਜ਼ੇ ਚੜ੍ਹ ਗਏ, ਅੰਮ੍ਰਿਤ ਛਕ ਕੇ ਸਿੰਘ ਸੱਜ ਗਏ। ਖਾਲਸੇ 'ਚ ਵਾਧਾ ਹੋਇਆ ਤੇ ਘਾਟਾ ਕੀ ਹੋਇਆ? ਗਲਤੀ ਤਾਂ ਉਹਨਾਂ ਦੀ ਹੈ, ਝੂਠੇ ਪਰਚੇ ਕਿਉਂ ਪਾਏ? ਜੇ ਪਾਤੇ ਤੇ ਫਿਰ ਜਦੋਂ ਟਾਈਮ ਦੇਤਾ, ਜਿਵੇਂ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਟਾਈਮ ਦਿੰਦੇ ਹੁੰਦੇ ਸੀ, ਜੇ ਉਹ ਟਾਈਮ ਦੇਤਾ ਤੇ ਫਿਰ ਤੁਸੀਂ ਉੱਦਾਂ ਉਹਨਾਂ ਨੂੰ ਰਿਹਾ ਕਰ ਦਿਓ, ਲੋੜ ਹੀ ਨਾ ਪਵੇ। ਤੇ ਅੱਜ ਉਹ ਉਂਗਲਾਂ ਚੁੱਕਦੇ ਐ ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਤੇ ਗੋਲੀਆਂ ਚਲਾਈਆਂ, ਜਿਹਨੇ ਸਾਡਾ ਕਾਲ ਤਖਤ ਢਹਿ ਢੇਰੀ ਕੀਤਾ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਅੱਗ ਲਾਈ। ਸਾਡੇ ਅੱਜ ਉਹ ਗੱਲਾਂ ਕਰਦੇ ਆ, ਕਹਿੰਦੇ ਅਸੀਂ ਅੰਮ੍ਰਿਤਪਾਲ ਨੂੰ ਲੀਡਰ ਕਹਿੰਦੇ ਸੜਕਾਂ ਤੇ ਆ ਕੇ ਗ੍ਰਿਫਤਾਰ ਕਰਾਵਾਂਗੇ। ਬਾਓ ਮਾਂ ਦਿਓ ਪੁੱਤੋ, ਗੋਲੀਆਂ ਤੁਸੀਂ ਚਲਾਈਆਂ, ਤੁਹਾਡੀ ਮਾਂ ਨੇ ਚਲਾਈਆਂ। ਉਹ ਗੋਲੀਆਂ ਨਾਲ ਸਾਡਾ ਦਰਬਾਰ ਸਾਹਿਬ ਭੁੰਨਿਆ ਇੰਦਰਾ ਬੀਬੀ ਨੇ, ਪਰ ਉਦੋਂ ਕਿਸੇ ਨੇ ਕਿਹਾ ਨਹੀਂ, ਉਦੋਂ ਨਹੀਂ ਵੀ ਅਬਦੀ। ਤੇ ਅੱਜ ਗੱਲਾਂ ਵੀ ਜੇ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਹੈ। ਜੂਨੋ 'ਚ ਮੀਟਿੰਗ ਹੋਈ ਸੀ, ਸਾਰੇ ਧਰਮ ਗਏ ਤੇ ਜਿੱਤ ਗੁਰੂ ਗ੍ਰੰਥ ਸਾਹਿਬ ਦੀ ਹੋਈ। ਕਹਿੰਦੇ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਹੈ, ਕਿਉਂਕਿ ਜਦੋਂ ਜਾ ਕੇ ਚੰਦੋਆ ਸਾਹਿਬ ਲਾਇਆ ਤੇ 5 ਸਿੰਘ ਗਏ ਤੇ ਉੱਥੋਂ ਫਿਰ ਮੀਟਿੰਗ ਦੇ ਵਿੱਚ ਫੈਸਲਾ ਹੋਇਆ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜਗ ਦੀ ਜੋਤ ਹੈ, ਹਾਜ਼ਰ ਨਾਜ਼ਰ ਗੁਰੂ ਹੈ। ਤੇ ਜੇ ਫਿਰ ਗੁਰੂ ਹਾਜ਼ਰ ਨਾਜ਼ਰ ਹੈ ਤੇ ਅਸੀਂ ਗੁਰੂ ਸਾਹਿਬ ਨੂੰ ਨਾਲ ਲਿਜਾ ਸਕਦੇ ਹਾਂ ਪੂਰੇ ਜਾਬਤੇ ਦੇ ਨਾਲ। ਤੇ ਹੋਰ ਦੱਸੋ ਕਿ ਇੱਥੇ ਬੂਬੜਿਆਂ ਨੂੰ ਲੈ ਕੇ ਜਾਵਾਂਗੇ ਕਿ ਸਰਸੇ ਵਾਲੇ ਉਹ ਪਖੰਡੀ ਜਿਹਨੇ ਫਿਲਮਾਂ ਬਣਾਈਆਂ, ਉਧਰ ਕੋਈ ਬੋਲਦਾ ਨਹੀਂ, ਤੇ ਕੀ ਉੱਥੇ ਆੜ ਫਿਰ ਉੱਥੇ ਚੇਲੇ ਖੜੇ ਕਰ ਦਿਆਂਗੇ ਕਿ ਮਟੀਆਂ ਬਣਾ ਦਿਆਂਗੇ ਵੀ ਉਹਨਾਂ ਦੀ ਆੜ ਦੇਵਾਂਗੇ? ਨਹੀਂ। ਜੇ ਅੱਜ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਝੁਕੇ ਹੈ, ਜੇ ਪੰਜਾਬ ਦਾ ਨੌਜਵਾਨ ਚਿੱਟਾ ਸਮਾਇਕ ਛੱਡ ਕੇ ਅੱਜ ਅੰਮ੍ਰਿਤ ਛਕ ਰਿਹਾ ਹੈ ਤੇ ਕਹਿੰਦੇ ਮਾੜੀ ਗੱਲ ਹੋ ਰਹੀ ਹੈ। ਤੇ ਜਦੋਂ ਪੰਜਾਬ ਦਾ ਗੱਭਰੂ ਜਦੋਂ ਚਿੱਟਾ ਖਾਂਦਾ ਸੀ, ਸਮਾਇਕ ਪੀਂਦਾ ਸੀ, ਤੇ ਉਦੋਂ ਧਿਆਨ ਨਹੀਂ ਦਿੱਤਾ। ਤੇ ਅੱਜ ਜੇ ਸਾਡੇ ਮਾਵਾਂ ਦੇ ਪੁੱਤ ਗਲਤੀਆਂ ਕਰਨ ਤੋਂ ਬਾਅਦ ਅੱਜ ਆਪਣੇ ਘਰ ਵਿੱਚ ਆ ਰਹੇ ਨੇ, ਆਪਣਾ ਸੀਸ ਗੁਰੂ ਨੂੰ ਦੇ ਰਹੇ ਨੇ, ਤੇ ਕਹਿੰਦੇ ਮਾੜੀ ਗੱਲ ਹੋ ਰਹੀ ਹੈ। ਉਹ ਗੁਰਮੁਖੋ, ਇਹ ਜੇ ਇਹੋ ਜਿਹਾ ਕੁਝ ਸਾਡੇ ਲੀਡਰਾਂ 'ਚ ਨਾ ਹੋਵੇ, ਆ ਸੜਕਾਂ ਤੇ ਸਾਨੂੰ ਬੈਠਣਾ ਨਾ ਪਵੇ। ਜੇ ਸਾਡੇ ਲੀਡਰ ਕੌਮ ਦੇ ਆ ਕੌਮੀ ਆ ਜਿਹੜੇ ਉਹ ਅੱਡੋ ਅੱਡ ਬੋਲਦੇ ਫਿਰਦੇ, ਡੱਡੂਆਂ ਵਾਂਗੂ ਬੁੜਕਦੇ ਫਿਰਦੇ ਆ ਮੋਰਚੇ ਜਾ ਕੇ ਬੈਠਣ ਨਾ, ਪਤਾ ਲੱਗੇ ਵੀ ਤੁਹਾਡੇ ਅੰਦਰ ਵੀ ਦਰਦ ਹੈ, ਤੁਹਾਡੇ ਅੰਦਰ ਵੀ ਦਰਦ ਹੈ ਇਨਸਾਫ ਮੋਰਚੇ ਦਾ। ਬਸ ਗੱਲਾਂ ਕਰਦੀਆਂ, ਫੇਸਬੁੱਕ ਤੇ ਪਾਤੀਆਂ ਫੋਟੋਆਂ, ਉਧਰ ਪਾਤਾ ਲੈਕਚਰ ਵੀ ਸਾਨੂੰ ਕੁਝ ਨਾ ਕੁਝ ਮਿਲੇਗਾ। ਇਹ ਪੰਜਾਬ ਹੈ, ਚੇਤਾ ਰੱਖਿਓ ਜਦੋਂ ਗੋਰਾ ਰਾਜ ਖਤਮ ਕੀਤਾ ਸੀ, ਜਦੋਂ ਟੋਪੀ ਪੰਜਾਬ 'ਚ ਆਈ ਸੀ, ਅੰਗਰੇਜ਼ ਕਹਿੰਦਾ ਸੀ ਮੈਂ ਪੰਜਾਬ ਦੀ ਬੋਲੀ ਬੰਦ ਕਰ ਦਿਆਂਗਾ, ਮੈਂ ਪੰਜਾਬੀ ਬੰਦ ਕਰ ਦਿਆਂਗਾ। ਤੇ ਤੁਹਾਨੂੰ ਪਤਾ ਫਿਰ ਲੰਡਨ ਜਾ ਕੇ ਸੌਦਾ ਲਾਇਆ ਸੀ, ਤੁਹਾਡੇ ਸਾਹਮਣੇ ਹੈ। ਆਓ ਸੁਣੀਏ ਕਵਿਤਾ। ਪਰਚੇ ਕਠਨ ਹਕੂਮਤਾਂ ਵੱਲੋਂ ਪਾਏ ਜਾਂਦੇ ਨੇ, ਪਰ ਆਕੀ ਸ਼ੇਰ ਬਹਾਦਰ ਦੁੱਲੇ ਜੋੜੇ ਕਿਸੇ ਤੋਂ ਝੁਕਾਏ ਨਹੀਂ ਜਾ ਸਕਦੇ। ਆ ਸੂਰਮੇ ਮੇਰੀ ਬੈਕ ਸਾਈਡ ਤੇ ਜਿਹੜਾ ਬੈਨਰ ਲੱਗਿਆ ਹੈ, ਇਹ ਸੂਰਮੇ ਜੇ ਵਿਕਣ ਵਾਲੇ ਹੁੰਦੇ ਸ਼ਾਇਦ ਸਰਕਾਰ ਇਹਨਾਂ ਨਾਲ ਸੌਦਾ ਕਰ ਲੈਂਦੀ ਤੇ ਬਾਹਰ ਆ ਜਾਂਦੇ। ਇਹ ਕਹਿੰਦੇ ਅਸੀਂ ਚੁੱਕਣਾ ਨਹੀਂ, ਸਰਕਾਰ ਚੁਕਾਉਣਾ ਚਾਹੁੰਦੀ ਹੈ ਜਗਤਾਰ ਸਿੰਘ ਹਵਾਰੇ ਨੂੰ, ਜਿਹੜਾ ਸਾਡਾ ਕੌਮ ਦਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਬਣਾਇਆ। ਪਰ ਸਾਡੇ ਜੋਧੇ ਕਹਿੰਦੇ ਜੇ ਰਿਹਾ ਕਰਨਾ ਤੇ ਸਾਡੀਆਂ ਜੇਲ੍ਹਾਂ ਪੂਰੀਆਂ ਤੇ ਸਾਨੂੰ ਰਿਹਾ ਕਰੋ, ਪਰ ਉਹ ਝੁਕਾਉਣਾ ਚਾਹੁੰਦੇ ਐ ਵੀ ਇਹ ਵਿਕ ਜਾਣ, ਤੇ ਆਪਣੇ ਜੋਧੇ ਵਿਕਦੇ ਨਹੀਂ। ਤੇ ਗੁਰਮੁਖ ਪਿਆਰਿਓ, ਜਿਹੜਾ ਬੰਦਾ ਵਿਕ ਜਾਂਦਾ ਹੈ ਉਹਦੀਆਂ ਫੋਟੋਆਂ ਨਹੀਂ ਵਿਕਦੀਆਂ, ਤੇ ਜਿਹੜਾ ਸਾਧ ਸੰਗਤ ਨਹੀਂ ਵਿਕਦਾ ਉਹਦੀਆਂ ਫੋਟੋਆਂ ਵਿਕਦੀਆਂ।
ਆ ਦੀਪ ਸਿੱਧੂ ਮੂਸੇ ਵਾਲਾ ਵੀਰ ਜਿਹਨੇ ਊੜੇ ਤੇ ਜੂੜੇ ਦੀ ਗੱਲ ਕੀਤੀ, ਤੀਰ ਵਾਲਾ ਬਾਬਾ ਜਰੈ ਸ੍ਰੀ ਖਾਲਸਾ ਭਿੰਡਰਾਂ ਵਾਲਾ ਸੰਤ ਤੇ ਜਿਹਨੇ ਸੱਚੀ ਗੱਲ ਕੀਤੀ ਆ। ਸੁਣਿਓ ਕਵਿਤਾ, ਜਿਹੜੇ ਸਰਕਾਰਾਂ ਸਾਡੇ ਤੇ ਝੂਠੇ ਪਰਚੇ ਪਾਉਂਦੀਆਂ ਨੇ ਪਰ ਆਕੀ ਸੂਰਮੇ ਬਹਾਦਰ ਕਿਸੇ ਤੋਂ ਝੁਕਾਏ ਨਹੀਂ ਜਾ ਸਕਦੇ। ਮੌੜ ਮੰਡੀ ਵਾਲਾ ਢਾਡੀ ਤਾਂ ਭਾਈ ਰਣਜੀਤ ਸਿੰਘ ਬੇਨਤੀ ਇੰਜ ਕਰ ਰਿਹਾ। ਪਰਚੇ ਕੱਢਣ ਹਕੂਮਤ ਵੱਲੋਂ ਪਾਏ ਜਾਂਦੇ ਐ, ਪਰਚੇ ਕੱਢਣ ਹਕੂਮਤ ਵੱਲੋਂ ਪਾਏ ਜਾਂਦੇ ਐ। ਆਕੀ ਸ਼ੇਰ ਕਿਸੇ ਤੋਂ ਕਦੋਂ ਝੁਕਾਏ ਜਾਂਦੇ ਐ, ਆਕੀ ਸ਼ੇਰ ਕਿਸੇ ਤੋਂ ਕਦੋਂ ਝੁਕਾਏ ਜਾਂਦੇ ਐ। ਫਤਿਹ ਜਿਨ੍ਹਾਂ ਦੀ ਦਾਸੀ ਉਹ ਕਿੱਥੇ ਹਾਰਨ ਪਈ, ਫਤਿਹ ਜਿਨ੍ਹਾਂ ਦੀ ਦਾਸੀ ਉਹ ਕਿੱਥੇ ਹਾਰਨ ਪਈ। ਸਿਰ ਫਿਰਿਆ ਡਵਾਇਰਾਂ ਨੂੰ ਕਰ ਜਾ ਕੇ ਮਾਰਨ ਬਈ, ਸਿਰ ਫਿਰਿਆ ਡਵਾਇਰਾਂ ਨੂੰ ਕਰ ਜਾ ਕੇ ਮਾਰਨ ਬਈ। ਹਰਖ ਜਾਣ ਤਾਂ ਫੇਰ ਨਹੀਂ ਸਮਝਾਏ ਜਾਂਦੇ ਆ, ਹਰਖ ਜਾਣ ਤਾਂ ਫੇਰ ਨਹੀਂ ਸਮਝਾਏ ਜਾਂਦੇ ਆ। ਆਕੀ ਸ਼ੇਰ ਕਿਸੇ ਤੋਂ ਕਦੋਂ ਝੁਕਾਏ ਜਾਂਦੇ ਐ, ਆਕੀ ਸ਼ੇਰ ਕਿਸੇ ਤੋਂ ਕਦੋਂ ਝੁਕਾਏ ਜਾਂਦੇ ਐ।
ਆਕੀ ਸ਼ੇਰ ਕਿਸੇ ਤੋਂ ਕਦੋਂ ਝੁਕਾਏ ਜਾਂਦੇ ਆਕੀ ਸ਼ੇਰ ਕਿਸੇ ਤੋਂ ਕਦੋਂ ਝੁਕਾਏ ਜਾਂਦੇ ਆਕੀ ਸ਼ੇਰ ਕਿਸੇ ਤੋਂ ਕਦੋਂ ਝੁਕਾਏ ਜਾਂਦੇ ਬਹੁਤ ਸਾਰਾ ਪਿਆਰ ਸਤਿਕਾਰ ਗੁਰੂ ਕੀ ਸੰਗਤ ਵੱਲੋਂ ਭੇਜਿਆ ਜਾ ਰਿਹਾ ਹੈ। ਸਾਡੇ ਇਲਾਕੇ ਤੋਂ ਸੰਗਤ ਆਈ, ਬਠਿੰਡੇ ਜ਼ਿਲ੍ਹੇ ਦੇ ਵਿੱਚੋਂ, ਸਰਸੇ ਜ਼ਿਲ੍ਹੇ ਦੇ ਵਿੱਚੋਂ, ਨਾਲ ਸਤਿਕਾਰਯੋਗ ਬਾਬਾ ਅਜੀਤ ਸਿੰਘ ਜੀ ਰੁੱਗੂਆਣਾ, ਜਿਨ੍ਹਾਂ ਨਾਲ ਬੜਾ ਸਨੇਹਾ, ਪਿੱਛੇ ਬੈਠੇ ਸੀ। ਕਹਿੰਦੇ ਜਦੋਂ ਤੁਹਾਡੀ ਆਵਾਜ਼ ਸੁਣ ਲਈ ਤੇ ਇਹ ਸਾਰੀ ਫੌਜ ਆ ਗਈ ਥੀ, ਪੰਡਾਲ ਜਾ ਕੇ ਬੈਠੀ ਹੈ। ਤੇ ਬਹੁਤ ਬਹੁਤ ਧੰਨਵਾਦ ਹੈ ਬਾਬਾ ਜੀ ਲੋ, ਬੜਾ ਮਾਣ ਸਤਿਕਾਰ ਭੇਜੇ ਹੈ। ਤੇ ਸਾਡੇ ਨਿੰਗ ਸਿੰਘ ਗੁਰੂ ਕੇ ਲਾਲਣੀਆਂ ਫੌਜਾਂ, ਆਪ ਜੀ ਪਤਾ ਹੀ ਹੈ, ਜਾਣੀ ਪਛਾਣੀ ਰੂਹ ਬਾਬਾ ਰਾਜ ਸਿੰਘ ਜੀ ਰਾਜਾ, ਜਿਨ੍ਹਾਂ ਨੇ ਬਹੁਤ ਵੱਡੀਆਂ ਉਹਨਾਂ ਦੀਆਂ ਸੇਵਾਵਾਂ, ਉਹਨਾਂ ਵੱਲੋਂ ਨਿੱਘਾ ਪਿਆਰ ਜਥੇ ਨੂੰ ਭੇਜੇ ਹੈ। ਤੇ ਬਹੁਤ ਸਾਰੀਆਂ ਸੰਗਤਾਂ ਮੈਂ ਵੇਖ ਰਿਹਾ ਜਿਹੜੇ ਪਿੰਡਾਂ 'ਚ ਸਾਨੂੰ ਸੁਣਦੇ ਰਹੇ ਨੇ, ਤੁਸੀਂ ਬੜਾ ਮਾਣ ਭੇਜਿਆ ਹੈ। ਆਓ ਆਪਾਂ ਥੋੜਾ ਜਿਹਾ ਲਾਹਾ ਲੈ ਲਈਏ, ਇਤਿਹਾਸ ਦੀਆਂ ਸਾਧ ਸੰਗਤ ਤੁਹਾਡੇ ਨਾਲ ਕਵਿਤਾਵਾਂ ਸਾਂਝੀਆਂ ਕਰਾਂ। ਗੱਲ ਕਰ ਰਿਹਾ ਸੀ, ਪਰਚੇ ਪੈਂਦੇ ਰਹਿੰਦੇ ਐ, ਸਰਕਾਰਾਂ ਪਾਉਂਦੀਆਂ, ਪਤਾ ਨਹੀਂ ਤੁਹਾਡੇ ਤੇ ਕਿੰਨੇ ਕੁ ਪਾਉਣਗੀਆਂ ਤੇ ਪਤਾ ਨਹੀਂ ਕਿੰਨੇ ਕੁ ਪਾਏ ਨੇ। ਕਿਉਂਕਿ ਆਪਾਂ ਅੱਜ ਦੀ ਲੜਾਈ ਨਹੀਂ, ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਲੜਦੇ ਆਏ ਉਦੋਂ ਤੋਂ। ਉਦੋਂ ਭੀਮ ਚੰਦ ਵਰਗੇ ਉਹ ਵਿਰੋਧੀ ਸਨ, ਬਾਜਾਂ ਵਾਲੇ ਨੂੰ, ਤਾਜਾਂ ਵਾਲੇ ਨੂੰ ਪਰਚੇ ਪਾਉਂਦੇ ਸਨ, ਕਿਹੜੇ ਚਿੱਠੀਆਂ ਲਿਖਦਾ ਸੀ। ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਰਾਜ ਸਾਨੂੰ ਉਦੋਂ ਹੀ ਲੈ ਕੇ ਦਿੱਤਾ ਸੀ। ਆਹ ਜਿਹੜੀ ਤਲਵਾਰ ਹੈ, ਭੀਮ ਚੰਦ ਤਾਂ ਕਹਿੰਦਾ ਸੀ ਤਲਵਾਰ ਨਹੀਂ ਕੋਈ ਰੱਖ ਸਕਦਾ, ਮੇਰਾ ਰਾਜ ਹੈ, ਕੋਈ ਨਿਸ਼ਾਨ ਸਾਹਿਬ ਨਹੀਂ ਚਲਾ ਸਕਦਾ, ਮੇਰਾ ਰਾਜ ਹੈ। ਪਰ ਬਾਜਾਂ ਵਾਲੇ ਨੇ ਚਿੱਠੀ ਦਾ ਜਵਾਬ ਦਿੱਤਾ ਸੀ, ਕਹਿੰਦੇ ਉਹ ਭੀਮ ਚੰਦਾ, ਮੇਰਾ ਖਾਲਸਾ ਬਾਣੀ ਵੀ ਪੜ੍ਹੇਗਾ, ਮੇਰਾ ਖਾਲਸਾ ਨਿਸ਼ਾਨ ਸਾਹਿਬ ਵੀ ਚਲਾਏਗਾ, ਤੇ ਮੇਰਾ ਖਾਲਸਾ ਤਲਵਾਰਾਂ ਤੇ ਤੇਗੇ ਬਰਛੇ ਵੀ ਰੱਖੇਗਾ। ਇਹ ਮਹਾਰਾਜ ਨੇ ਹੱਕ ਲੈ ਕੇ ਸਾਨੂੰ ਦੇਤਾ ਸੀ। ਉਦੋਂ ਮੁਗਲਿਆ ਹਕੂਮਤ ਸਰਕਾਰ ਸੀ। ਆ ਪਿੱਛੇ ਦੇ ਇੱਕ ਸਰਕਾਰ ਦਾ ਬਿਆਨ ਆਇਆ ਸੀ, ਕਹਿੰਦੇ ਕੋਈ ਸ਼ਸਤਰ ਨਹੀਂ ਰੱਖ ਸਕਦਾ, ਤਲਵਾਰ ਨਹੀਂ ਰੱਖ ਸਕਦਾ। ਉਹ ਇਹ ਸਾਡੇ ਦਾਦੇ ਪੜਦਾਦੇ ਦੀ ਜਾਇਦਾਦ ਹੈ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਸਾਡੇ ਗੁਰੂਆਂ ਨੇ ਮੁਗਲਾਂ ਤੋਂ ਹੱਕ ਲੈ ਕੇ ਦਿੱਤਾ ਹੈ। ਤੇ ਤੁਸੀਂ ਕਿਹੜੀ ਵਾਗਦੀ ਮੂਲਿਓ? ਤੁਸੀਂ ਅੱਜ ਕਹਿੰਦੇ ਹੋ ਸ਼ਸਤਰ ਨਹੀਂ ਰੱਖ ਸਕਦੇ। ਮਾਫ ਕਰਨਾ ਵੀਰੋ, ਸਾਡੂ ਅੱਜ ਏਕੇ ਦੀ ਲੋੜ ਹੈ। ਜਿਵੇਂ ਕਿਸਾਨ ਸਾਡੇ ਦਿੱਲੀ ਬਾਰਡਰਾਂ ਤੇ ਗਏ ਸਨ, ਉਦੋਂ ਸਾਡਾ ਰੌਲਾ ਸੀ ਜ਼ਮੀਨਾਂ ਦਾ, ਪਰ ਦੀਪ ਸਿੱਧੂ ਬੋਲਿਆ ਸੀ, ਕਹਿੰਦੇ ਜ਼ਮੀਰਾਂ ਦੀ ਲੋੜ ਹੈ, ਕੌਮੀ ਦੀ ਲੋੜ ਹੈ, ਕੌਮ ਨੂੰ, ਕੱਲੀ ਜ਼ਮੀਨਾਂ ਦੀ ਗੱਲ ਨਹੀਂ। ਜੇ ਕਿਤੇ ਮੋਰਚਾ ਉਦੋਂ ਵੀ ਦਿੱਲੀ ਬਾਰਡਰਾਂ ਤੇ ਅਸੀਂ ਮੰਗ ਰੱਖ ਲੈਂਦੇ, ਸ਼ਾਇਦ ਮੋਦੀ ਨੂੰ ਰਿਹਾ ਕਰਨੇ ਪੈਂਦੇ ਸਾਡੇ ਜਰਨੈਲ। ਪਰ ਉਦੋਂ ਸਾਨੂੰ ਇਹ ਅੱਤਵਾਦੀ ਜੀ, ਇਹ ਵੱਖਵਾਦੀ ਜੀ, ਇਦਾਂ ਦੀਆਂ ਗੱਲਾਂ ਹੋਈਆਂ। ਪਰ ਉਹ ਜੋੜੇ ਨੇ ਝੰਡਾ ਚੜਾਇਆ, ਦੀਪ ਸਿੱਧੂ ਨੇ। ਪਰ ਵੀਰੋ, ਜਦੋਂ ਕੋਈ ਬੰਦਾ ਸੱਚ ਬੋਲਦਾ ਹੈ, ਉਹ ਸੱਜਣੋਂ ਤੇ ਉਹਦਾ ਸਾਨੂੰ ਸਾਥ ਦੇਣਾ ਚਾਹੀਦਾ ਹੈ, ਪਰ ਅਸੀਂ ਲੱਤਾਂ ਖਿੱਚਦੇ ਹਾਂ। ਮਾਫ ਕਰਨਾ, ਅੱਜ ਬਹੁਤ ਕਿਸਾਨ ਇਸ ਮੋਰਚੇ ਦੇ ਹਾਮੀ ਬਣੇ ਐ। ਮੈਂ ਵੇਖ ਰਿਹਾ ਟਰੈਲੀਆਂ ਦਿੱਲੀ ਵਾਲੀਆਂ ਖੜੀਆਂ ਨੇ, ਜਿਹੜੀਆਂ ਦਿੱਲੀ ਤਿਆਰ ਕੀਤੀਆਂ ਸੀ, ਉਹ ਸਾਰੀਆਂ ਖੜੀਆਂ। ਤੇ ਪਿੰਡਾਂ ਦੇ ਹੋਰ ਵੀ ਵੀਰ ਆ ਰਹੇ ਨੇ, ਪਿੰਡਾਂ 'ਚ ਮੀਟਿੰਗਾਂ ਹੁੰਦੀਆਂ ਸੀ, ਵੀ ਰੋਜ਼ ਜਾਂਦੇ ਆ ਪ੍ਰਚਾਰ ਵਾਸਤੇ ਵੀ ਇਨਸਾਫ ਮੋਰਚੇ 'ਚ ਜਾਓ। ਤਿਆਰੀਆਂ ਹੁੰਦੀਆਂ ਵੀ ਉਵੇਂ ਬਾਰੀ ਲਾ ਰਹੇ ਐ ਵੀ 12 ਕ ਸਿੰਘ 20 ਕ ਵਗ ਜੀਏ, 20 ਕ ਆ ਜੀਏ, 20 ਕ ਵਗ ਜੀਏ। ਇੱਦਾਂ ਦੇ ਵਿਚਾਰ ਹੋ ਰਹੇ ਨੇ। ਰੋਹ ਵਿਚਾਰ ਵੀਰੋ, ਜਦੋਂ ਕੋਈ ਗਦਾਰ ਬਣ ਜਾਂਦਾ ਹੈ ਤੇ ਉਹਨੂੰ ਪੰਥ ਨੇ ਕਦੇ ਬਖਸ਼ਿਆ ਨਹੀਂ। ਉਹ ਚਾਹੇ ਬੇਅੰਤਾ ਬੁੱਚੜ ਸੀ, ਜਿਹੜੇ ਘਰਾਂ 'ਚੋਂ ਚੱਕ ਕੇ ਸਾਡੇ ਨੌਜਵਾਨ ਮਾਰਦਾ ਸੀ। ਤੇ ਆ ਤੁਹਾਡੇ ਸਾਹਮਣੇ ਆ ਜਿਹੜਾ ਆਪਾਂ ਇਨਸਾਫ ਲੈਣਾ ਵੀ 328 ਸਰੂਪਾਂ ਦਾ ਹਿਸਾਬ, ਉਹ ਕਿੱਥੇ ਗਏ, ਕਿੱਧਰ ਗੁੰਮ ਹੋ ਗਏ, ਉਹ ਸਾਨੂੰ ਕੌਣ ਦੱਸੇਗਾ? ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਇਹਦਾ ਕੌਣ ਇਨਸਾਫ ਦੇਗਾ? ਤੇ ਜਿਹੜੇ ਸਾਡੇ ਯੋਧੇ ਨਜ਼ਰਬੰਦ ਕੀਤੇ ਹੋਏ ਨੇ, ਤੇ ਸਰਕਾਰ ਇਹਨਾਂ ਤੋਂ ਡਰਦੀ ਹੈ। ਕਹਿੰਦੇ ਜੇ ਅਸੀਂ ਇਹਨਾਂ ਨੂੰ ਰਿਹਾ ਕਰਤਾ ਤੇ ਇਹ ਫੇਰ ਕੋਈ ਰੌਲਾ ਪਾਉਣਗੇ। ਨਹੀਂ, ਉਹ ਰੌਲਾ ਤਾਂ ਹੁਣ ਕਿੰਨੀ ਕੌਮ ਅਸੀਂ ਪਾ ਰਹੇ ਹਾਂ। ਚੇਤਾ ਰੱਖਿਓ, ਜਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਸੀ, ਉਹ ਦੋ ਸਿੰਘ ਸੀ, ਤੇ ਦੋਨਾਂ ਸਿੰਘਾਂ ਨੇ ਪਤਾ ਕੀ ਕਿਹਾ ਸੀ? ਜ਼ਾਲਮ ਹਕੂਮਤ ਸੈਂਟਰ ਗਵਰਨਮੈਂਟ ਨੂੰ, ਕਹਿੰਦੇ ਜਾ ਕਹਿ ਦਿਓ ਲਾਹੌਰ ਦਰਬਾਰ ਨੂੰ ਖਾਲਸੇ ਦਾ ਰਾਜ ਹੋ ਗਿਆ। ਚਿੱਠੀ ਲਿਖਤੀ ਸੀ ਬਾਬਾ ਬੋਤਾ ਸਿੰਘ ਨੇ। ਕਿੰਨੇ ਸੀ ਭਲਾ? 2। ਤੇ ਅੱਜ ਕਿੰਨੇ ਹਜ਼ਾਰਾਂ ਦੀ ਤਾਦਾਦ ਵਿੱਚ ਆਪਾਂ ਸਿੰਘ, ਪਿੰਡਾਂ 'ਚ, ਸ਼ਹਿਰਾਂ 'ਚ, ਇਲਾਕਿਆਂ 'ਚ, ਵਿਦੇਸ਼ਾਂ ਦੇ ਵਿੱਚ। ਤੇ ਅੱਜ ਕਿਉਂ ਨਹੀਂ ਕਹਿੰਦੇ
ਵੀ ਖਾਲਸੇ ਦਾ ਰਾਜ ਹੋ ਗਿਆ। ਅੱਜ ਹਜ਼ਾਰਾਂ ਦੀ ਤਾਦਾਦ ਵਿੱਚ ਹੈ ਪਰ ਅਸੀਂ ਗੁਲਾਮ ਹੈ, ਆਜ਼ਾਦ ਨਹੀਂ। ਤੇ ਜਿੱਦੇ ਆਜ਼ਾਦੀ ਸਾਡੇ ਕੋਲ ਆ ਜਾਏਗੀ, ਅੰਮ੍ਰਿਤਪਾਲ ਵੀ ਇਹੀ ਗੱਲ ਕਰਦਾ ਹੈ ਵੀ ਅਸੀਂ ਗੁਲਾਮ ਆ, ਗੁਲਾਮ। ਜੇ ਗੁਲਾਮ ਨਾ ਹੋਈਏ ਆ ਚੰਡੀਗੜ੍ਹ ਸੜਕਾਂ ਤੇ ਮਾਲੀ ਨਾ ਬੈਠਣਾ ਪਵੇ ਜੇ ਆਜ਼ਾਦ ਹੋਈਏ। ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਆਜ਼ਾਦ ਕੀਤਾ ਹੈ, ਪਰ ਸਾਨੂੰ ਲੀਡਰ ਲੋਕ ਗੁਲਾਮ ਬਣਾ ਜਾਂਦੇ ਨੇ ਤੇ ਗੁਲਾਮ ਬਣਾਈ ਬੈਠੇ ਨੇ ਵੋਟਾਂ ਦੀ ਖਾਤਰ। ਤੁਹਾਨੂੰ ਪਤਾ ਹੈ ਉਹ ਜਿਹੜੀ ਸਰਕਾਰ ਆ ਹੁਣ ਨਵੀਂ ਬਣੀ ਸੀ, ਕਹਿੰਦੇ ਜੀ ਚੰਗਾ ਦੇਵਾਂਗੇ। ਮੈਂ ਕਹਿੰਦਾ ਸਭ ਤੋਂ ਜ਼ਿਆਦਾ ਡਾਂਗਾ ਤੇ ਸਭ ਤੋਂ ਜ਼ਿਆਦਾ ਇਸ ਸਰਕਾਰ ਵੇਲੇ ਸਾਡੇ ਤੇ ਵਰੀਆਂ ਨੇ। ਭਾਵੇਂ ਉਹ ਸਾਧ ਸੰਗਤ ਮੋਰਚਾ ਆ ਚੰਡੀਗੜ੍ਹ ਦਾ ਚੱਲ ਰਿਹਾ ਹੈ ਤੇ ਭਾਵੇਂ ਮੋਰਚਾ ਜੀਰੇ ਲੱਗਿਆ। ਤੇ ਜਿਹੜਾ ਬੰਦਾ ਕਹਿੰਦਾ ਸੀ ਮੇਰੀ ਸਰਕਾਰ ਬਣੇ ਤੇ ਕੋਈ ਮੋਰਚੇ 'ਚ ਨਹੀਂ ਜਾਏਗਾ ਤੇ ਕੋਈ ਮੋਰਚਾ ਨਹੀਂ ਲੱਗੇਗਾ, ਕੋਈ ਮਾਮਾ ਦੀਆਂ ਚੁੰਨੀਆਂ ਨਹੀਂ ਰੁਲਣਗੀਆਂ। ਮੈਂ ਕਹਿੰਦਾ ਸਭ ਤੋਂ ਜ਼ਿਆਦਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੁਲੀਆਂ ਜਦੋਂ ਉਹ ਪਾਣੀ ਦੀਆਂ ਵਿਛਾੜਾਂ ਚੱਲਦੀਆਂ ਨੇ। ਚੁੰਨੀਆਂ ਪਾ ਕੇ ਸਰਕਾਰਾਂ ਨੇ ਘੜੀਸੀਆਂ ਤੇ ਕੀ ਬਦਲਾ ਆ ਗਿਆ? ਬਦਲਾ ਤਾਂ ਉਦੋਂ ਹੀ ਆਉਣਾ ਜਿੱਦੇ ਤੁਹਾਡਾ ਆਪਣਾ ਰਾਜ ਹੋਏਗਾ। ਗੱਜ ਕੇ ਕਹਿ ਦਿਓ ਸਤਨਾਮ ਸ਼੍ਰੀ ਵਾਹਿਗੁਰੂ। ਬਦਲਾ ਤਾਂ ਉਦੋਂ ਹੀ ਆਉਣਾ ਹੈ। ਜੇ ਗੁਰੂ ਗੋਬਿੰਦ ਸਿੰਘ ਦਾ ਰਾਜ ਸੀ, ਉਹਨੇ ਖੰਡੇ ਦੀ ਨੋਕ ਦੇ ਨਾਲ ਖਾਲਸਾ ਪੈਦਾ ਕੀਤਾ। ਤੇ ਜੇ ਮਹਾਰਾਜ ਆਪ ਨਾ ਉਹਦੇ ਤੇ ਸ਼ਾਇਦ ਕਿਸੇ ਦੇ ਥੱਲੇ ਸਾਨੂੰ ਰਾਜ ਕਰਨਾ ਪੈਂਦਾ, ਪਰ ਮਹਾਰਾਜ ਸਾਨੂੰ ਸਾਰਾ ਕੁਝ ਦੇ ਗਏ ਸਨ। ਸਾਡੇ ਕੋਲੇ ਰਾਜ ਸੀ ਸ਼ੇਰੇ ਪੰਜਾਬ ਦਾ, ਜਿਹਨੇ 40 ਸਾਲ ਰਾਜ ਕੀਤਾ ਹੈ। ਪਰ ਉਹ ਰਾਜ ਤੋਂ ਬਗੈਰ ਵੀ ਸਾਡੇ ਰਾਜ ਵਿੱਚ ਟੌਟ ਦੇ ਗਦਾਰ ਪੈਦਾ ਹੋ ਗਏ। ਧਿਆਨ ਸਿੰਘ ਡੋਗਰੇ ਵਰਗੇ ਗਦਾਰ ਬਣ ਗਏ। ਤੇ ਗੁਰਮੁਖ ਪਿਆਰਿਓ ਤਾਂ ਸਾਨੂੰ ਆ ਦਿਨ ਦੇਖਣੇ ਪੈਂਦੇ ਐ। ਜੇਕਰ ਉਹ ਸਿੱਖਾਂ ਦਾ ਰਾਜ ਖੈਬਰ ਤੱਕ ਸੀ, ਆ ਜੀਵ ਤੱਕ ਸਾਡਾ ਰਾਜ ਸੀ। ਪੰਜਾਬ ਇੱਕ ਸੋਨੇ ਦੀ ਚਿੜੀ ਹੈ। ਪੰਜਾਬ ਨੂੰ ਕਿਉਂ ਖਤਮ ਕਰਨਾ ਚਾਹੁੰਦੇ ਨੇ ਵੀ ਪੰਜਾਬ 'ਚ ਰਾਗੀ, ਢਾਡੀ, ਗ੍ਰੰਥੀ, ਖਿਡਾਰੀ ਇਹ ਪੰਜਾਬ 'ਚ ਮਿਲਦੇ ਆ। ਅਸੀਂ ਜਦੋਂ ਬਾਹਰ ਦੀਵਾਨ ਲਾਉਣ ਜਾਂਦੇ ਹਾਂ ਯੂਪੀ, ਹਰਿਆਣਾ, ਰਾਜਸਥਾਨ ਜਾਂ ਬੰਬੇ, ਪੂਨੇ, ਕਲਕੱਤੇ ਤੇ ਪੰਜਾਬ 'ਚੋਂ ਢਾਡੀ ਜਿੱਥੇ ਜਾਂਦੇ ਆ। ਤੇ ਜਦੋਂ ਦਾ ਜਥੇ ਦਾ ਨਾਮ ਲਓ ਸੁਣਦਾ ਵੀ ਫਲਾਣੇ ਜ਼ਿਲ੍ਹੇ 'ਚੋਂ, ਫਲਾਣੇ ਪਿੰਡ ਤੋਂ। ਤੇ ਪੰਜਾਬ ਦੇ ਕਿਸਾਨ ਬਹੁਤ ਨੇ। ਇਹ ਕਿੰਨੇ ਧੰਤਾਂ ਦੀ ਮਿੱਟੀ ਆ ਪੰਜਾਬ। ਤੇ ਤਾਂ ਕਰਕੇ ਸਾਨੂੰ ਪੰਜਾਬ ਨੂੰ ਪਹਿਲਾਂ ਚਿੱਟੇ ਦੇ ਨਾਲ ਮਾਰਿਆ, ਫਿਰ ਸਮੈਕ ਨਾਲ, ਤੇ ਹੁਣ ਸਾਨੂੰ ਆਪ ਹੀ ਦੀ ਲੜਾਈ ਜਾਂਦੇ ਆ ਵੀ ਅੰਮ੍ਰਿਤਪਾਲ ਗੁਰੂ ਗ੍ਰੰਥ ਸਾਹਿਬ ਕਿਉਂ ਲੈ ਗਿਆ। ਸਿੱਖ ਇੱਕ ਦੂਜੇ ਦੇ ਖਿਲਾਫ ਬੋਲੀ ਜਾਂਦੇ ਆ। ਮਾਫ ਕਰਨਾ, ਗੱਲ ਇੱਦਾਂ ਹੀ ਆ ਨਾ ਵੀ ਸਾਨੂੰ ਲੜਾਈ ਜਾਂਦੇ ਆ। ਤੇ ਕੀ ਹੈ ਸਰਕਾਰਾਂ ਦੀ ਸੋਚ? ਇਹ ਕਹਿੰਦੇ ਪਾੜੋ ਤੇ ਰਾਜ ਕਰੋ, ਇਹਨਾਂ ਨੂੰ ਪਾੜ ਕੇ ਰੱਖੋ ਤੇ ਰਾਜ ਹੋਣਾ ਚਾਹੀਦਾ ਹੈ। ਪਰ ਸੱਚ ਜਾਣਿਓ, ਉਹ ਜਿਹੜੇ ਤੁਸੀਂ ਇੱਧਰ ਉੱਧਰ ਦੀਆਂ ਗੱਲਾਂ ਕਰ ਦੋ, ਕਦੇ ਪੰਥ ਨੇ ਬਖਸ਼ੇ ਨਹੀਂ। ਇੰਦਰਾ ਨੂੰ ਚੇਤਾ ਰੱਖ ਲਓ, ਭੁੱਗਾ ਚਿੱਤ ਕੀਤਾ ਸੀ ਸਰਦਾਰ ਬੇਅੰਤ ਸਿੰਘ ਨੇ ਤੇ ਸਲਵੰਤ ਸਿੰਘ ਨੇ, ਕੇਰ ਸਿੰਘ ਨੇ। ਜਿਹੜੀ ਬੀਬੀ ਇੱਕ ਲਾਉਂਦੀ ਸੀ ਤੇ ਇੱਕ ਪਾਉਂਦੀ ਸੀ ਸਾੜੀ, ਬੜੀ ਮਹਿੰਗੀ ਸੀ ਉਹਦੀ ਸਾੜੀ, ਉਹ ਰੋਜ਼ ਇੱਕ ਨਵੀਂ ਪਾਉਣੀ ਤੇ ਫਿਰ ਦੂਜੀ ਪਾਉਣੀ। ਚੇਤਾ ਰੱਖਿਓ, ਅਬਦਾਲੀ ਨੂੰ ਪੁੱਛੋ, ਮੱਸੇ ਰੰਗੜ ਨੂੰ ਪੁੱਛੋ, ਉਹ ਜਿਹੜਾ ਕੰਜਰੀਆਂ ਨਚਾਉਂਦਾ ਸੀ, ਬੇਸਵਾ ਨਚਾਉਂਦਾ ਸੀ। ਬਾਬਾ ਸੁੱਖਾ ਸਿੰਘ ਤੇ ਬਾਬਾ ਮਤਾਬ ਸਿੰਘ, ਦੋ ਸਿੰਘ ਗਏ ਤੇ ਮੱਸੇ ਚੌਧਰੀ ਦਾ ਸਿਰ ਵੱਢਿਆ। ਤੇ ਜਿਹੜੇ ਅੱਜ ਅਸੀਂ ਬੇਅਬਦੀਆਂ ਕਰਦੇ, ਸਾਡੇ ਕੌਣ ਵੱਢੇਗਾ ਬਈ? ਜਿਹੜੀਆਂ ਕੰਜਰੀਆਂ ਅੱਜ ਅਸੀਂ ਨਚਾਉਂਦੇ ਆ ਵਿਆਹਾਂ ਦੇ ਵਿੱਚ, ਮਾਫ ਕਰਨਾ, ਖਿਆਲ ਕਰਿਓ ਗੱਲ ਮੈਂ ਕਹਿ ਦੇਵਾਂ। ਡੋਲੀ ਵੇਲੇ ਮੁੰਡਾ ਵਿਆਹੁਣ ਜਾਂਦਾ, 40,000 ਦੀ ਗੱਡੀ ਉਹਨੂੰ ਵਿਆਹੁਣ ਵਾਸਤੇ ਜਾਂਦੀ ਹੈ, ਲੱਖ ਦੀ ਜਾਂਦੀ ਹੈ ਵੈਸੇ ਤਾਂ। ਤੇ ਜਦੋਂ ਢਾਡੀ ਰਾਗੀਆਂ ਦੀ ਗੱਲ ਆ ਜਾਂਦੀ ਹੈ, ਨਹੀਂ ਬਾਬਾ ਜੀ ਜ਼ਿਆਦੇ ਆ ਭੇਟਾ, ਥੋੜੀ ਜਿਹੀ ਘੱਟ ਲੈ ਲਿਓ। ਜੇ ਗ੍ਰੰਥੀ ਸਿੰਘ ਭਾਈ ਦੀ ਗੱਲ ਆ ਜਾਵੇ ਵੀ ਉਹਨਾਂ ਨੇ ਪਾਠ ਕੀਤਾ ਬਾਬਾ ਜੀ ਨੇ 7 ਦਿਨ, ਤੇ ਜੇ ਉਹਨੇ ਕਹਿਤਾ ਜੀ 7100 ਭੇਟਾ ਦੇ ਦਿਓ, ਤੁਸੀਂ 11,000 ਦੇ ਦਿਓ, ਨਹੀਂ ਬਾਬਾ ਜੀ ਬੜੀ ਜ਼ਿਆਦੇ ਹੈ। ਮਾਫ ਕਰਨਾ, ਉਹ ਕੋਈ ਕਾਮ ਤੁਸੀਂ ਕਹਾਵਤ ਸੁਣੀ ਹੁੰਦੀ ਹੈ, ਲਿਆ ਵੀ ਨੁੱਕ ਨੂੰ ਸੱਦਿਆ, ਉਹ ਕਹਿੰਦੇ ਲੀਲਾ ਸਿਆਂ ਹੋਟਲ ਲਿਆ ਬੁਲਾ ਕੇ ਪੈਲਸ ਵਾਲਿਆਂ ਨੂੰ, ਕਹਿੰਦੇ ਹਾਂਜੀ। ਕਹਿੰਦੇ ਕਿੰਨੇ ਪੈਸੇ? ਕਹਿੰਦੇ ਜੀ ਉਹ ਲੱਖ ਰੁਪਇਆ ਮੰਗਦਾ ਹੈ। ਕਹਿੰਦੇ ਸਵਾ ਦੇ ਦਿਆਂਗੇ ਪਰ ਵੱਟ ਕੱਢ ਦੇ। ਕਹਿੰਦੇ ਕਲਾਕਾਰ ਨੂੰ ਸੱਦ, ਕਹਿੰਦੇ ਜੀ ਉਹਨੇ ਮੰਗਿਆ 3 ਲੱਖ, ਕਹਿੰਦੇ ਉਹਨੂੰ 1.5 ਦੇ ਦਿਆਂਗੇ ਪਰ ਉੱਥੇ ਗਾਉਣ ਵਾਲੇ ਵੱਟ ਕੱਢ ਦੇ। ਤੇ ਕਹਿੰਦੇ ਫਿਰ ਦੂਜਾ ਜਿਹੜਾ ਚੱਲਣਾ ਮੀਟ ਸ਼ਰਾਬ ਵਗੈਰਾ ਉਹਨੂੰ ਵੀ ਬੁੱਕ ਕਰ ਲਿਆ। ਕਹਿੰਦੇ ਸਾਰੀਆਂ ਗੱਲਾਂ ਛੱਡੋ, ਪੂਰਾ ਕੰਮ ਟੈਟ ਕਰ ਲਿਆ। ਤੇ ਬਾਰੀ ਆ ਗਈ, ਕਹਿੰਦੇ ਐਂ ਕਰੋ ਭਾਈ ਸਾਹਿਬ ਨੂੰ ਵੀ ਬੁਲਾ ਲਿਓ, ਆ ਗੁਰਦੁਆਰਾ ਨਾਲ ਹੀ ਹੈ। ਕਹਿੰਦੇ ਭਾਈ ਸਾਹਿਬ ਨੂੰ ਪੁੱਛਿਆ, ਕਹਿੰਦੇ ਭਾਈ ਸਾਹਿਬ ਬਾਬਾ ਜੀ ਸਾਡੇ ਮੁੰਡੇ ਦਾ ਵਿਆਹ ਹੈ ਤੇ ਅਸੀਂ ਵਿਆਹ ਵਿੱਚ ਆਪ ਜੀ ਤੋਂ ਅਖੰਡ ਪਾਠ ਕਰਾਉਣਾ ਹੈ, ਤੇ ਤੁਸੀਂ ਦੱਸੋ। ਸਾਰਾ ਕੰਮ ਅਸੀਂ ਕਰ ਲਿਆ, ਪੈਲਸ ਵੀ ਕਰ ਲਿਆ, ਖਾੜਾ ਵੀ ਕਰ ਲਿਆ, ਤੇ ਸ਼ਰਾਬ ਕਬਾਬ ਜਿਹੜੀ ਉਹ ਵੀ ਸਾਰਾ ਕੁਝ ਕਰ ਲਿਆ। ਪਰ ਹੁਣ ਤੁਸੀਂ ਦੱਸੋ ਵੀ ਮਹਾਰਾਜ ਦੀ ਸਵਾਰੀ ਤੇ ਪਾਠ ਕਰਾਉਣਾ, ਅਖੰਡ ਪਾਠ ਵੀ ਤੁਹਾਡੀ ਭੇਟਾ ਕੀ ਹੈ? ਬਾਬਾ ਜੀ ਨੇ ਪੂਰਾ ਹੁੱਬ ਕੇ ਕਿਹਾ,
ਕਹਿੰਦੇ ਜੀ 5100 ਰੁਪਏ ਪੇਟਾ। ਕਹਿੰਦਾ 5100 ਲੈ, ਪਹਿਲਾਂ 3100 ਲੈਂਦੇ ਸੀ, ਹੁਣ 5100। ਦੇਖੋ, ਖਿਆਲ ਕਰਿਓ ਵੀਰੋ, ਇਹ ਸੱਚੀ ਗੱਲ ਹੈ। ਤੇ ਜੇ ਮੈਂ ਝੂਠ ਬੋਲਦਾ ਹੋਇਆ ਤੇ ਜਦੋਂ ਮਰਜ਼ੀ ਮੇਰਾ ਸਵਾਲ ਕਰ ਲਿਓ, ਪਰ ਉੱਥੇ ਵੀ ਹੋਣਾ ਚਾਹੀਦਾ ਹੈ। ਬਾਬਾ ਜੀ ਗੁਰੂ ਮਹਾਰਾਜ ਦੀ ਬਾਣੀ ਸੁਣਾਉਣੀ ਹੈ, ਤੁਸੀਂ ਗੁਰੂ ਕੇ ਵਜ਼ੀਰ ਹੋ, ਤੇ ਸਾਡੇ ਘਰ ਲੜਕੇ ਦਾ ਵਿਆਹ ਹੈ ਤੇ ਤੁਸੀਂ ਆ ਕੇ ਗੁਰੂ ਸਾਹਿਬ ਦੀ ਬਾਣੀ ਦੇ ਸ਼ਬਦ ਪੜ੍ਹਨੇ ਆ, ਤੇ ਕੀ ਭੇਟਾ? ਪਹਿਲੀ ਗੱਲ ਤਾਂ ਪੁੱਛਣੀ ਚਾਹੀਦੀ ਨਹੀਂ, ਭੇਟਾ ਕੋਈ ਦੇ ਹੀ ਨਹੀਂ ਸਕਦਾ। ਭਾਈ ਗੋਪਾਲੇ ਤੋਂ ਮਹਾਰਾਜ ਨੇ ਪਾਠ ਸੁਣਿਆ ਸੀ ਨਾ, ਤੇ ਜਦੋਂ ਸੁੱਧ ਬਾਣੀ ਸੁਣਾਈ ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਕੀ ਦਈਏ ਗੋਪਾਲੇ ਨੂੰ, ਤੇ ਸੰਘਰਸ਼ ਛੱਡ ਕੇ, ਗੁਰੂ ਦੀ ਗੱਦੀ ਛੱਡ ਕੇ ਕਹਿੰਦੇ ਇਉਂ ਕਰੋ, ਇਹਨੂੰ ਬਾਣੀ ਸੁਣਾਉਣ ਦੇ ਬਦਲੇ ਤਖਤ ਹੀ ਦੇ ਦਿੰਨੇ ਆ। ਬਾਜਾਂ ਵਾਲੇ ਕਹਿੰਦੇ ਆਹ, ਕਹਿੰਦੇ ਤਖਤ ਦੇ ਦਿੰਨੇ ਆ, ਤਖਤ। ਪਰ ਗੋਪਾਲੇ ਦੇ ਅੰਦਰ ਫੁਰਨਾ ਬਣ ਗਿਆ ਵੀ ਜਦੋਂ ਮੈਂ ਜਪਜੀ ਸਾਹਿਬ ਦਾ ਪਾਠ ਸੁਣਾ ਕੇ ਥੱਲੇ ਉਤਰਾਂਗਾ ਤੇ ਫਲਾਨਾ ਘੋੜਾ ਮਹਾਰਾਜ ਤੋਂ ਮੈਂ ਲੈ ਲਵਾਂਗਾ, ਵੀ ਉਹ ਦੇ ਦੇਣਾ। ਫੁਰਨਾ ਬਣ ਗਿਆ ਤੇ ਬਾਜਾਂ ਵਾਲੇ ਫੇਰ ਚੌਂਕੜਾ ਮਾਰ ਕੇ ਬੈਠ ਗਏ। ਤੇ ਜਦੋਂ ਸੰਪੂਰਨ ਹੋਈ ਬਾਣੀ, ਕਹਿੰਦੇ ਲਿਆਓ ਭਾਈ ਸਿੰਘੋ, ਉਹ ਫਲਾਨਾ ਘੋੜਾ ਲੈ ਕੇ ਆਓ, ਖੋਲ ਕੇ ਕਾਠੀ ਪਾ ਦਿਓ, ਆ ਭਾਈ ਗੋਪਾਲੇ ਨੂੰ ਦੇ ਦਿਓ। ਉਹ ਕਹਿੰਦੇ ਗੋਪਾਲਿਆ ਤੇਰਾ ਫੁਰਨਾ ਬਣਿਆ ਸੀ ਤੇ ਅਸੀਂ ਤਾਂ ਤੈਨੂੰ ਗੁਰੂ ਨਾਨਕ ਸਾਹਿਬ ਦਾ ਤਖਤ ਦੇਣ ਲੱਗੇ ਸੀ। ਕੀਮਤ ਕੋਈ ਨਹੀਂ ਰਾਗੀ ਢਾਡੀ ਪ੍ਰਚਾਰਕਾਂ ਦੀ ਗ੍ਰੰਥੀਆਂ ਦੀ ਭਾਈ, ਇਹ ਤਾਂ ਕਦਰ ਹੈ, ਇਹ ਤਾਂ ਆਪਾਂ ਨੂੰ ਕਰਨੀ ਚਾਹੀਦੀ ਹੈ। ਪਰ ਅਸੀਂ ਵੀ ਚੌੜੇ ਹੋ ਕੇ ਨਾ ਵਿਆਹ ਵਿੱਚ ਜਦੋਂ ਸਾਡੇ ਘਰ ਵਿੱਚ ਗਾਉਣ ਵਾਲੀ ਲੱਗੀ ਹੁੰਦੀ ਹੈ ਤੇ ਅਸੀਂ 100 ਦੇ ਨੋਟਾਂ ਦੀ ਵਾਰਸ ਕਰਦੇ ਹਾਂ, ਹਜ਼ਾਰਾਂ ਦੀ ਕਰਦੇ ਨਾ ਆਪਾਂ ਸਾਰੇ। ਪਰ ਖਿਆਲ ਕਰਿਓ ਕਿਤੇ ਉਹਨਾਂ ਵਿਆਹਾਂ ਦੇ ਵਿੱਚ ਢਾਡੀ ਬੁਲਾ ਕੇ ਪ੍ਰਚਾਰ ਕਰਾਓ। ਬਹੁਤ ਸਾਰੇ ਤਾਂ ਵੀਰ ਕਰਦੇ ਨੇ ਇੱਦਾਂ, ਸਾਰੇ ਨਹੀਂ, ਬਹੁਤੇ ਵਿਆਹਾਂ ਤੇ ਸਾਨੂੰ ਮੌਕਾ ਮਿਲਦਾ ਜਾਣ ਦਾ। ਮੁੰਡੇ ਦੇ ਵਿਆਹ ਵੇਲੇ ਢਾਡੀਆਂ ਨੂੰ ਬੁਲਾਉਣਾ, ਪ੍ਰਚਾਰ ਕਰਾਉਣਾ, ਗੱਤਕਾ ਖੜਾਉਣਾ। ਆ ਬੈਠੇ ਨੇ ਭਾਈ ਬਲਮ ਸਿੰਘ ਜੀ ਤੁਹਾਡੇ ਸਾਹਮਣੇ, ਇਹਨਾਂ ਦੇ ਘਰ ਅਸੀਂ ਗਏ, ਵਿਆਹ ਸੀ ਸਨਾਮ ਪੈਲਸ ਦੇ ਵਿੱਚ, ਤੇ 2-2.5 ਘੰਟਿਆਂ ਦੀ ਸਟੇਜ ਲਾਈ ਤੇ ਗੁਰੂ ਕੇ ਲਾਲਣੀਆਂ ਫੌਜਾਂ ਆਈਆਂ ਤੇ 12 ਚੱਲੀਆਂ ਤੇ ਭਿੰਡਰਾਂ ਵਾਲੇ ਬਾਬੇ ਦੀਆਂ ਚੱਲੀਆਂ, ਜਿੰਨਾ ਚਿਰ ਅਸੀਂ ਉੱਥੇ ਗਾਇਆ। ਜਿਹੜੀ ਕਹਿਣ ਦਾ ਭਾਵ, ਜੇ ਅੱਜ ਅਸੀਂ ਕਹਿੰਦੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸੁਧਾਰ ਕਰਨਾ ਪਵੇਗਾ, ਆਪਣੇ ਆਪ ਨੂੰ ਸੁਧਾਰ ਕਰਨਾ ਪਏਗਾ। ਜੇ ਮੁੰਡੇ ਦਾ ਵਿਆਹ ਕਰਨਾ ਹੈ, ਉਹ ਗੁਰਮਤਿ ਅਨੁਸਾਰ ਕਰਨਾ ਹੈ, ਗੁਰੂ ਘਰ ਕਰਨਾ ਹੈ। ਸਾਦੇ ਬਾਲੇ ਨਹੀਂ ਚਲਾਉਣੇ, ਸਵਾਦ ਭਾਵ ਕੇ ਜਿਹੜੀ ਸਾਦਾ ਲਿਬਾਸ ਦੇ ਵਿੱਚ ਲੰਗਰ ਚੱਲਣਾ ਚਾਹੀਦਾ। ਹਰ ਰੋ ਵਿਚਾਰ ਮੈਂ ਅਗਲੀ ਕਵਿਤਾ ਲਾਵਾਂ। ਜਿਹੜੇ ਕੌਮ ਦੇ ਵਿੱਚ ਗਦਾਰ ਪੈਦਾ ਹੋ ਜਾਂਦੇ ਨੇ, ਉਹ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ। ਸ਼ਾਇਰ ਕਹਿੰਦਾ ਵੀ ਰਾਂਝੇ ਤੇ ਸਾਨੂੰ ਤਰਾਜ ਕੋਈ ਨਾ, ਪਰ ਸੈਦਾ ਤੇ ਕਹਿਦੋ ਖੇੜਾ ਨਹੀਂ ਰਹਿਣ ਦੇਣੇ। ਬੋਲ ਬੋਲੇ ਤਾਂ ਬੋਲੇ ਲੱਖ ਵਾਰੀ, ਪਰ ਢੋਡਰ ਕਾਨੀ ਬਾਗਾਂ ਵਿੱਚ ਵਹਿਣ ਦੇਣੇ। ਹੁਣ ਚੱਕ ਦੇਣੀ ਹੈ ਚੌਧਰ ਚੱਕਿਆਂ ਦੀ ਰਾਖੀ, ਦੁੱਧ ਦੀ ਬਿੱਲੀ ਨਹੀਂ ਅਸੀਂ ਬਹਿਣ ਦੇਣੀ। ਅਸੀਂ ਤਾਂ ਔਖੇ ਸੌਖੇ 2 ਮੰਨੀਆਂ ਰਾੜ ਲਾਂਗੇ, ਪਰ ਚੌਂਕੇ ਤੇ ਮਤਰੇਈ ਰਹਿਣ ਨਹੀਂ ਦੇਣੀ। ਆ ਜਿਹੜੇ ਕੌਮ ਦੇ ਵਿੱਚ ਗਦਾਰ ਪੈਦਾ ਹੋ ਜਾਂਦੇ ਨੇ, ਕਰੇ ਪੰਥ ਨੇ ਉਹਨੂੰ ਬਖਸ਼ਿਆ ਨਹੀਂ। ਤੁਸੀਂ ਦੇਖ ਲਓ, ਜਿੰਨੇ ਗਦਾਰ ਪੈਦਾ ਹੋਏ ਤੇ ਉਹਨਾਂ ਨੂੰ ਗੱਡੀ ਚਾੜਿਆ, ਸੌਦਾ ਲਾਇਆ, ਭਾਵੇਂ ਉਹ ਜੀਤ ਪੂਲਾ ਸੀ ਤੇ ਭਾਵੇਂ ਮਸਾ ਰੰਗੜ ਸੀ, ਭਾਵੇਂ ਨਰਕ ਧਾਰੀਆ ਗੁਰਬਚਨਾ ਸੀ ਤੇ ਭਾਵੇਂ ਇੰਦਰਾ ਬੀਬੀ ਸੀ, ਸਿੰਘਾਂ ਨੇ ਉਹਨੂੰ ਗੱਡੀ ਚਾੜਿਆ। ਆਓ ਬਖਸ਼ੇਗਾ ਨਾ ਪੰਥ ਖਾਲਸਾ, ਕੌਮ ਗਦਾਰਾਂ ਨੂੰ ਮੌੜ ਮੰਡੀ ਵਾਲਾ ਢਾਡੀ ਦਿੱਤਾ। ਬੇਨਤੀ ਜੀ ਕਰ ਰਿਹਾ।
ਖਾਲਸਾ ਕੌਮ ਗਦਾਰਾਂ ਨੂੰ ਬਖਸ਼ ਗਾਣਾ ਪੰਥ ਖਾਲਸਾ ਕੌਮ ਗਦਾਰਾਂ ਨੂੰ ਕੌਮ ਸਾਡੀ ਨੂੰ ਜਦੋਂ ਕਿਸੇ ਨੇ ਆਣ ਵੰਗਾਰਿਆ ਹੈ ਵੇਖ ਟੁੰਬਿਆ ਬੋਲ ਖਾਲਸੇ ਨਹੀਂ ਸਹਾਰਿਆ ਹੈ ਵੇਖ ਟੁੰਬਿਆ ਬੋਲ ਖਾਲਸੇ ਨਹੀਂ ਸਹਾਰਿਆ ਹੈ ਚੱਲਿਆ ਸੀ ਮਿਆਨੋਂ ਫਿਰ ਖੂਨੀ ਤਲਵਾਰਾਂ ਨੂੰ ਬਖਸ਼ ਗਾਣਾ ਪੰਥ ਖਾਲਸਾ ਕੌਮ ਗਦਾਰਾਂ ਨੂੰ ਬਖਸ਼ ਗਾਣਾ ਪੰਥ ਖਾਲਸਾ ਕੌਮ ਗਦਾਰਾਂ ਨੂੰ ਜਦੋਂ ਕਿਸੇ ਨੇ ਨਿਉਂਦਾ ਸਾਡੇ ਸੀਸ ਚੜਾਇਆ ਸੀ ਮੋੜੇ ਉਸ ਨੂੰ 21 ਦਾ 41 ਪਾਇਆ ਸੀ ਮੋੜੇ ਉਸ ਨੂੰ 21 ਦਾ 41 ਪਾਇਆ ਸੀ ਪੁੱਛੋ ਅਬਦਾਲੀ ਤੇ ਮੱਸੇ ਦੇ ਪਰਿਵਾਰਾਂ ਨੂੰ ਬਖਸ਼ ਗਾਣਾ ਪੰਥ ਖਾਲਸਾ ਕੌਮ ਗਦਾਰਾਂ ਨੂੰ ਬਖਸ਼ ਗਾਣਾ ਪੰਥ ਖਾਲਸਾ ਕੌਮ ਗਦਾਰਾਂ ਨੂੰ ਅਣਖਿਓ ਦੇ ਕੌਮ ਲਈ ਸਿਰ ਤਲੀ ਤੇ ਧਰਦੇ ਨੇ ਸਿੱਖ ਪੰਥ ਲਈ ਰਾਤ ਦਿਨੇ ਪਏ ਦੁਖੜੇ ਜਰਦੇ ਨੇ ਸਿੱਖ ਪੰਥ ਲਈ ਰਾਤੀ ਦਿਨ ਪਏ ਦੁਖੜੇ ਜਰਦੇ ਨੇ ਕੰਗਣ ਵਾਲਿਆ ਚੈਲ ਤਦੀ ਹੁਣ ਲਿਖਦਾ ਵਾਰਾਂ ਨੂੰ ਬਖਸ਼ ਗਾਣਾ ਪੰਥ ਖਾਲਸਾ ਕੌਮ ਗਦਾਰਾਂ ਨੂੰ ਬਖਸ਼ ਗਾਣਾ ਪੰਥ ਖਾਲਸਾ ਕੌਮ ਗਦਾਰਾਂ ਨੂੰ ਬਖਸ਼ ਗਾਣਾ ਪੰਥ ਖਾਲਸਾ ਕੌਮ ਗਦਾਰਾਂ ਨੂੰ ਬਹੁਤ ਸਾਰਾ ਪਿਆਰ ਗੁਰੂ ਕੀ ਸੰਗਤ ਵੱਲੋਂ ਭੇਜਿਆ। ਜਿਹੜੇ ਵੀਰ ਆਪਣੇ ਆਪਣੇ ਤੰਬੂ ਲਾ ਕੇ ਬੈਠੇ ਨੇ ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਭੇਜਿਆ ਜਾ ਰਿਹਾ। ਵਾਹਿਗੁਰੂ ਕਿਰਪਾ ਕਰੇ, ਨਾਮ ਤੁਹਾਡੇ ਜਾਣੀ ਜਾਣਾ। ਸੋ ਬੇਨਤੀ ਕਰਾਂਗਾ ਵੀ ਆਪਣੇ ਘਰਾਂ ਦੇ ਵਿੱਚ ਨਿਤਨੇਮ ਦੀ ਦਾਤ ਜ਼ਰੂਰ ਪੈਦਾ ਕਰੋ। ਵੀ ਜੇ ਆਪਣੇ ਘਰ ਵਿੱਚ ਨਿਤਨੇਮ ਆ ਜਾਂਦਾ ਹੈ, ਗੁਰੂ ਦੀ ਬਾਣੀ ਆ ਜਾਂਦੀ ਹੈ, ਜਿੱਥੇ ਅਸੀਂ ਡਿਗਰੀਆਂ ਲੈਂਦੇ ਹਾਂ, ਕੋਈ B.Ed ਕੋਈ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਦੇ ਹਾਂ, ਉੱਥੇ ਨਾਲ ਨਾਲ ਸਾਨੂੰ ਜਪਜੀ ਸਾਹਿਬ ਦਾ ਪਾਠ ਸਾਡੇ ਬੱਚਿਆਂ ਨੂੰ ਲਾਗੂ ਹੋਣਾ ਚਾਹੀਦਾ ਜੰਮਦੇ ਨੂੰ ਹੀ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸੀ ਵੀ ਜਦੋਂ ਬੱਚਾ ਤੇ ਬੱਚੀ ਜਨਮ ਲਵੇ ਉਦੋਂ ਖੰਡੇ ਬਾਟੇ ਦੀ ਗੁੜਤੀ ਦਿਓ, ਅੰਮ੍ਰਿਤ ਦੀ ਗੁੜਤੀ ਦਿਓ, ਤਾਂ ਕਿ ਬੱਚਾ ਤੁਹਾਡਾ ਵੱਡਾ ਹੋ ਕੇ ਸਿੱਖ ਬਣੇ। ਜਦੋਂ ਉਹਨੂੰ ਖੰਡੇ ਬਾਟੇ ਦੀ ਗੁੜਤੀ ਦੇਵਾਂਗੇ ਤਾਂ ਉਹ ਕਹੇਗਾ ਵੱਡਾ ਹੋ ਕੇ ਮਾਂ ਮੈਂ ਅੰਮ੍ਰਿਤ ਛਕਣਾ, ਮੈਂ ਗੁਰੂ ਵਾਲਾ ਬਣਨਾ ਹੈ। ਇਹ ਚੇਤਾ ਰੱਖਿਓ। ਕੌਮੀ ਇਨਸਾਫ ਮੋਰਚੇ ਤੋਂ ਵਿੱਚੋਂ ਵੱਲੋਂ ਤੁਹਾਨੂੰ ਇੱਕ ਬੇਨਤੀ ਤੌਰ ਤੇ ਹੱਥ ਜੋੜ ਕੇ ਨਿਮਰਤਾ ਸਦ ਬੇਨਤੀ ਹੈ ਵੀ ਜਦੋਂ ਘਰ ਵਿੱਚ ਬੱਚਾ ਚਾਹੇ ਬੱਚੀ ਜਨਮ ਲੈਂਦਾ, ਚਾਹੇ ਲੜਕੀ ਹੈ ਤੇ ਚਾਹੇ ਲੜਕਾ ਹੈ,
ਪਰ ਅੱਜ ਅਸੀਂ ਧੀਆਂ ਨੂੰ ਤਾਂ ਕੁੱਖਾਂ 'ਚ ਮਾਰੀ ਜਾਂਦੇ ਆ, ਧੀਆਂ ਨੂੰ ਤਾਂ ਅਸੀਂ ਅੱਜ ਲਤਾੜੀ ਜਾਂਦੇ ਆ। ਧਿਆਨ ਦਿਓ, ਖਿਆਲ ਕਰਿਓ ਗੁਰਮੁਖੋ, ਜਦੋਂ ਅੰਮ੍ਰਿਤ ਗੁੜਤੀ ਦਿੱਤੀ ਮਾਂ ਨੂੰ ਤੇ ਔਰ ਬੱਚੇ ਨੂੰ, ਤੇ ਫਿਰ ਉਹ ਬੱਚੇ ਦਾ ਜੀਵਨ ਗੁਰਸਿੱਖੀ ਵਾਲਾ ਬਣੇਗਾ। ਅੱਜ ਜਿੰਨੇ ਤੁਸੀਂ ਬੈਠੇ ਹੋ ਨਾ ਸਾਰੇ, ਤੁਹਾਡੀਆਂ ਮਾਵਾਂ ਨੇ ਜ਼ਰੂਰ ਗੁੜਤੀਆਂ ਦਿੱਤੀਆਂ ਤੁਹਾਨੂੰ ਖੰਡੇ ਬਾਟੇ ਦੀਆਂ। ਐਵੇਂ ਨਹੀਂ ਕੋਈ ਅੰਮ੍ਰਿਤ ਛਕਦਾ। ਬੈਠੇ ਨੇ ਸਾਡੇ ਸਕੱਤਰ ਸਾਹਿਬ ਜੀ ਜਿਹੜੇ ਆਪ ਵਿਦਵਾਨ ਹੈ। ਅੱਜ ਸਾਡੇ ਜੋੜੇ ਬਹਾਦਰ ਸਿੰਘ ਸਾਹਿਬ ਦੇ ਘਰੇ ਜਾਣ ਦਾ ਮੌਕਾ ਮਿਲਿਆ ਮੈਨੂੰ। ਭਾਈ ਸਾਹਿਬ ਜਗਤਾਰੇ ਹਵਾਰੇ ਦੇ ਘਰ ਜਦੋਂ ਅਸੀਂ ਨਸ਼ੇ ਭਜਾਓ ਪੰਥ ਬਚਾਓ ਯਾਤਰਾ ਦੇ ਵਿੱਚ ਸਾਡਾ ਢਾਡੀ ਦੇ ਤਾਂ ਸੇਵਾ 'ਚ ਲੱਗਿਆ ਸੀ, ਤੇ ਉਦੋਂ ਜਾ ਕੇ ਅਸੀਂ ਇੱਕ ਕਵਿਤਾ ਲਾਈ ਬਿਨਾਂ ਮਾਈਕ ਤੋਂ। ਵਾਰ ਬੰਦ ਹੈ ਜੋੜੇ ਦਾ ਜ਼ਿੰਦਾ ਲੱਗਿਆ ਹੋਇਆ ਸੀ, ਤੇ ਗਵਾਂਢੀਆਂ ਦੇ ਨਾਲ ਜਿਹੜੇ ਘਰ ਸਨ, ਤੇ ਮੈਂ ਕਿਹਾ ਜ਼ਰੂਰ ਲਾਵਾਂਗੇ ਇੱਕ ਕਵਿਤਾ, ਜਿਵੇਂ ਮਰਜ਼ੀ ਹੋ ਜਾਏ। ਅਸੀਂ ਲਾ ਕੇ ਆਏ ਉਹਨਾਂ ਦੇ ਘਰ। ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੋ, ਅਰਦਾਸ ਕਰਿਓ। ਦੇਖੋ ਵਿਰਥੀ ਨਹੀਂ ਜਾਂਦੀ। ਜਿਵੇਂ ਆਪਾਂ ਨੂੰ ਲਾਂਘਾ ਮਿਲਿਆ ਕਰਤਾਰਪੁਰ ਵਾਲਾ, ਤੇ ਜਿਵੇਂ ਦਿੱਲੀ ਦਾ ਮੋਰਚੇ ਦੀ ਜਿੱਤ ਹੋਈ, ਦਿੱਲੀ ਗੁਰੂ ਘਰਾਂ ਦੇ ਵਿੱਚ ਅਰਦਾਸ ਹੁੰਦੀ ਸੀ ਮੋਰਚੇ ਦੀ ਜਿੱਤ ਹੋਵੇ। ਹੁਣ ਵੀ ਬੇਨਤੀ ਕਰਾਂਗਾ ਗ੍ਰੰਥੀ ਸਿੰਘ ਜਿੰਨੇ ਪਿੰਡਾਂ 'ਚ ਨੇ, ਸ਼ਹਿਰਾਂ 'ਚ ਨੇ, ਵੀ ਨਿਤਨੇਮ ਦੀ ਅਰਦਾਸ ਦੇ ਵਿੱਚ ਜ਼ਰੂਰ ਕੌਮੀ ਮੋਰਚੇ ਦੀ ਅਰਦਾਸ ਕਰਿਆ ਕਰੋ, ਚੜ੍ਹਦੀ ਕਲਾ ਲਈ, ਜਿੱਤ ਦੀ, ਬਈ ਇਨਸਾਫ ਸਾਨੂੰ ਜਲਦੀ ਮਿਲੇ, ਸਾਡੇ ਜੋੜੇ ਜਲਦੀ ਰਿਹਾ ਹੋਣ। ਆਪਾਂ ਅਰਦਾਸ ਕਰ ਸਕਦੇ ਹਾਂ। ਇਹ ਗੁਰੂ ਸਾਹਿਬ ਦਾ ਬਚਨ ਹੈ। ਕਵਿਤਾ ਤੁਹਾਡੇ ਨਾਲ ਮੈਂ ਧੀਆਂ ਦੀ ਪੁਕਾਰ ਸਾਂਝੀ ਕਰਨੀ ਹੈ। ਸਾਧ ਸੰਗਤ ਸੁਣਿਓ, ਜਿੱਥੇ ਅੱਜ ਅਸੀਂ ਧੀਆਂ ਨੂੰ ਕੁੱਖਾਂ 'ਚ ਮਾਰ ਰਹੇ ਹਾਂ। ਧੀ ਪੜ੍ਹ ਲਿਖ ਕੇ ਜੱਜ ਬਣਦੀ ਹੈ, ਧੀ ਪੜ੍ਹ ਲਿਖ ਕੇ ਪਾਇਲਟ ਬਣਦੀ ਹੈ, ਧੀ ਢਾਡੀ ਬਣਦੀ ਹੈ, ਰਾਗੀ ਬਣਦੀ ਹੈ, ਗ੍ਰੰਥੀ ਬਣਦੀ ਹੈ, ਤੇ ਧੀ ਸਾਡੀ ਖੇਤ ਦਾ ਕੰਮ ਵੀ ਕਰਦੀ ਹੈ, ਤੇ ਧੀ ਤੋਂ ਰਿਸ਼ਤੇ ਸਾਰੇ ਪੈਦਾ ਹੁੰਦੇ ਨੇ। ਅੱਜ ਅਸੀਂ ਫੁੱਫੜ ਦਾ ਰਿਸ਼ਤਾ ਖਤਮ ਕਰ ਦਿੱਤਾ। ਘਰ ਵਿੱਚ ਜਦੋਂ ਮੁੰਡਾ ਹੋ ਗਿਆ ਤੇ ਕਹਿੰਦੇ ਬਸ ਅੱਗੇ ਨਹੀਂ, ਪਰ ਹਰੇਕ ਕਹਿੰਦਾ ਮੁੰਡਾ ਚਾਹੀਦਾ ਹੈ, ਫਿਰ ਨੂੰਹਾਂ ਕਿੱਥੋਂ ਲੈ ਕੇ ਆਵਾਂਗੇ? ਖਿਆਲ ਕਰਿਓ, ਜੇ ਧੀਆਂ ਨੂੰ ਕੁੱਖਾਂ 'ਚ ਆਪਾਂ ਮਾਰੀ ਜਾਂਦੇ ਆ ਤੇ ਫਿਰ ਨੂੰਹਾਂ ਕਿੱਥੋਂ ਆਉਣਗੀਆਂ? ਚੇਤਾ ਰੱਖਿਓ, ਪੁਰਾਤਨ ਸਮੇਂ 'ਚ ਵੀ ਸਾਡਾ ਬਜ਼ੁਰਗ ਇੱਕ ਅੱਧਾ ਵਿਆਹ ਆਣੇ ਦੇ ਬਾਕੀ ਕੁਮਾਰੇ ਰਹਿੰਦੇ ਸਨ। ਤੇ ਮੈਂ ਬੇਨਤੀ ਕਰਾਂਗਾ, ਪਹਿਲੀ ਗੱਲ ਤਾਂ ਵੀ ਜਿਹੜੀ ਸਾਡੀ ਧੀ ਹੈ ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੀ ਬਣੀ ਹੁੰਦੀ ਹੈ। ਆ ਦੇਖੋ ਬੱਚੇ ਨੂੰ ਸਿੱਖ ਕਿਵੇਂ ਬਣਾਉਣਾ ਹੈ। ਤੁਸੀਂ ਗੁਰਮੁਖੀ ਬਚਪਨ ਤੋਂ ਪੜ੍ਹਾਓ। ਜਿਹੜੀਆਂ ਸਾਡੀਆਂ ਅਕੈਡਮੀਆਂ ਨੇ, ਜਿੱਥੇ ਸਾਡੇ ਬੱਚਿਆਂ ਦੇ ਕੇਸ ਰੱਖੇ ਜਾਂਦੇ ਨੇ, ਚੋਲਾ ਪਹਿਨਾਇਆ ਜਾਂਦਾ ਹੈ, ਗਾਤਰੇ ਕਿਰਪਾਨ ਪਨਾਈ ਜਾਂਦੀ ਹੈ, 10ਵੀਂ 12ਵੀਂ ਤੱਕ ਬੱਚੇ ਨੂੰ ਪੜ੍ਹਾਓ। ਉਹ ਬੱਚਾ ਜਦੋਂ 10ਵੀਂ 12ਵੀਂ ਕਰ ਜਾਂਦਾ ਤੇ ਫਿਰ ਉਹਨੂੰ ਆਪਣੇ ਆਪ ਦਾ ਗਿਆਨ ਹੋ ਜਾਂਦਾ ਹੈ, ਉਹ ਦਸਤਾਰ ਬੰਨਣ ਲੱਗ ਜਾਂਦਾ ਹੈ। ਚੇਤਾ ਰੱਖਿਓ ਵੀ ਆਪਣੇ ਬੱਚਿਆਂ ਨੂੰ ਇਦਾਂ ਸਿੱਖ ਬਣਾਉਣਾ। ਆਪਾਂ ਪਹਿਲੀ ਤਾਂ ਜਦੋਂ ਗੁਰੂ ਘਰ ਜਾਣਾ ਤੁਸੀਂ ਬੱਚੇ ਨੂੰ ਨਾਲ ਲੈ ਕੇ ਜਾਓ, ਤੇ ਫਿਰ ਬੱਚੇ ਨੂੰ ਜਦੋਂ ਬਾਣੀ ਸੁਣੇਗਾ ਤੇ ਅਸਰ ਹੋਏਗਾ। ਆਹ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਧੀਆਂ ਦੀ ਪੁਕਾਰ। ਧੀ ਕਹਿੰਦੀ ਹੈ ਅੱਜ ਕੁੱਖਾਂ 'ਚ ਮਾਰ ਜਾਂਦੇ ਨੇ ਸਾਨੂੰ, ਦਾਜ ਦੇ ਲੋਭੀ ਅੱਗ ਲਾ ਕੇ ਸਾੜ ਦਿੰਦੇ ਨੇ ਦਾਜ ਪਿੱਛੇ, ਪਰ ਧੀ ਕਹਿੰਦੀ ਹੈ ਰੱਬਾ ਜੇ ਮੈਂ ਇੱਥੋਂ ਮਰ ਵੀ ਜਾਵਾਂ ਤੇ ਅਗਲੇ ਜਨਮ ਦੇ ਵਿੱਚ ਮੈਨੂੰ ਜੇ ਜਨਮ ਦੇਵੇਂਗਾ, ਜੇ ਦੁਨੀਆ ਤੇ ਭੇਜੇਗਾ, ਮੈਂ ਸੁੱਖੇ ਤੇ ਜਿੰਦੇ ਦੀ ਮਾਂ ਖਵਾਵਾਂ, ਮੈਂ ਵੀਰ ਸਰਾਬੇ ਦੀ ਭੈਣ ਖਾਵਾਂ, ਕਿਤੇ ਗਦਰੀ ਬਾਬਿਆਂ ਦੇ ਨਾਲ ਸਾਡੀ ਰਿਸ਼ਤੇਦਾਰੀ ਬਣੇ, ਤੇ ਪਿੰਡਰਾਂ ਵਾਲੇ ਸੰਤ ਸਿਪਾਹੀ ਵਰਗਾ ਕਿਤੇ ਸਾਡਾ ਨਿਗਾਹ ਬਣੇ, ਉਹਦੇ ਵਰਗਾ ਬਰ ਹੋਵੇ। ਇੱਕ ਧੀ ਕਹਿੰਦੀ ਹੈ ਜੇ ਮੈਨੂੰ ਫੇਰ ਦੁਨੀਆ ਤੇ ਭੇਜੇ ਰੱਬਾ, ਏਦਾਂ ਜਨਮ ਨਹੀਂ, ਮੈਂ ਉਹਨਾਂ ਜੋਨਿਆਂ ਦੀ ਜਿਹੜੇ ਆਪਣਾ ਆਪ ਕੁਰਬਾਨ ਕਰ ਗਏ ਨੇ। ਆਓ ਸੁਣੀਏ ਧੀ ਦੀ ਪੁਕਾਰ। ਮੌੜ ਮੰਡੀ ਵਾਲਾ ਢਾਡੀ ਤਾਂ ਇੰਜ ਬੇਨਤੀ ਕਰ ਰਿਹਾ।
शहीद किते संग दिला में से रुख दी ठंडड़ी छावां पिंडरा वालिया वर्गा होवे घर मेरा सुखे जिते जय पुत्तां दी मैं मां पिंडरा वालिया वर्गा होवे कंत मेरा सुखे जिते जय पुत्तां दी मैं मां सतवंत बेअंत जे वीरां दी संगत पावां मैं जुल्म नाल टकराउंदी ना घबरावां मैं सतवंत बेअंत जे वीरां दी संगत पावां मैं जुल्म नाल टकराउंदी ना घबरावां मैं अणख मार के नहीं 47 जी होना इस नालों ए चंगा मैं पैदा ही ना होवां पिंडरा वालिया वर्गा होवे घर मेरा सुखे जिते जय पुत्तां दी मैं मां पिंडरा वालिया वर्गा होवे कंत मेरा सुखे जिते जय पुत्तां दी मैं मां मेकी जे जेड़े रूम च बै बुकदे ने साडे गुरधामां ते उंगलां चुकदे ने मेकी जे जेड़े रूम च बै बुकदे ने संतां दे जीवन ते उंगलां चुकदे ने मैं जिन्ना चिर ना सारे गड्डी चाड़ दिया अरदास मेरी ना योनी देर बनावा पिंडरा वालिया वर्गा होवे घर मेरा सुखे जिते जय पुत्तां दी मैं मां पिंडरा वालिया वर्गा होवे कंत मेरा सुखे जिंदे जय पुत्तां दी मैं मां सुखे जिंदे जय पुत्तां दी मैं मां सुखे जिंदे जय पुत्तां दी मैं मां ਆਓ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਬੰਧਕ ਵੀਰਾਂ ਦਾ ਧੰਨਵਾਦ ਜਿਹੜੇ ਸਟੇਜ ਚਲਾ ਰਹੇ ਨੇ। ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ, ਸੋ ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਵੀ ਭੇਜਿਆ ਹੈ। ਬੜੇ ਪਿਆਰ ਵਾਲੇ ਨੇ, ਆਪ ਜੁਝਾਰੂ ਹੈ, ਮਿੱਠ ਬੋਲੜੇ ਹੈ। ਤੇ ਸਾਰੀਆਂ ਸੰਗਤਾਂ ਦਾ ਧੰਨਵਾਦ। ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਹੋਈਆਂ ਭੁੱਲਾਂ ਦੀ ਖੇਮਾ, ਜੇ 5-7 ਮਿੰਟ ਵੱਧ ਲੱਗੇ ਹੋਣਗੇ ਮਾਫੀ ਚਾਹੁੰਦੇ ਆ, ਕਿਉਂਕਿ 40-45 ਮਿੰਟ ਦਾ ਸਮਾਂ ਸੀ, ਸੋ ਸ਼ਾਇਦ ਪੂਰਾ ਹੀ ਲੱਗਿਆ ਹੋਣਾ। ਚਲੋ ਫਿਰ ਵੀ ਸੰਗਤ ਵੱਡੀ ਹੁੰਦੀ ਹੈ। ਤੇ ਢਾਡੀ ਜੱਥਾ ਭਾਈ ਰਣਜੀਤ ਸਿੰਘ ਦੀ ਪਿੰਡ ਮੌੜ ਮੰਡੀ ਜ਼ਿਲ੍ਹਾ ਬਠਿੰਡਾ, ਸਾਰੇ ਤੁਸੀਂ ਜਾਣੋ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਦੀ ਫਤਿਹ ਬੁਲਾ ਦਿਓ। ਮੌੜ ਮੰਡੀ ਵਾਲੇ ਢਾਡੀ ਜੱਥੇ ਨੂੰ ਅਸ਼ੀਸ਼ ਦਿਓ। ਗੱਜਵੀਂ ਬਾਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਰਣਜੀਤ ਸਿੰਘ ਜੀ ਖਾਲਸਾ ਮੌੜ ਮੰਡੀ ਵਾਲੇ, ਜਿਨ੍ਹਾਂ ਨੇ ਕਿ ਆਪ ਜੀ ਨੂੰ ਢਾਡੀ ਵਾਰਾਂ ਦੁਆਰਾ ਨਿਹਾਲ ਕੀਤਾ। ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਕਿ ਫਿਰ ਵੀ ਇੱਥੇ ਆ ਕੇ ਮੋਰਚੇ ਨੂੰ ਸਮਰਪਿਤ ਇਹ ਸੇਵਾਵਾਂ ਨਿਭਾਉਣਗੇ। ਤੇ ਮੈਂ ਬੇਨਤੀ ਕਰਾਂ ਜਥੇਦਾਰ ਜਬਰਜੰਗ ਸਿੰਘ ਜੀ ਹਰਿਆਣਾ ਤੋਂ, ਉਹ 5 ਮਿੰਟ ਲਈ ਆਪ ਨਾਲ ਵਿਚਾਰਿਆ ਸਾਂਝੇ ਕਰਨਗੇ। ਤੇ ਉਹਨਾਂ ਤੋਂ ਬਾਅਦ ਸਾਡੇ ਵਿੱਚ ਭਾਈ ਅਮਰਤਪਾਲ ਸਿੰਘ ਜੀ ਲੁਧਿਆਣੇ ਤੋਂ, ਮੁੱਖ ਸੇਵਾਦਾਰ ਆਤਮ ਨਿਰਭਰ ਪੰਜਾਬ, ਉਹ ਪਹੁੰਚੇ ਹੈ। ਉਹ ਆਪ ਦੇ ਦਰਸ਼ਨ ਕਰਨਗੇ ਤੇ ਉਹਨਾਂ ਤੋਂ ਬਾਅਦ ਢਾਡੀ ਜਥਾ ਆਪ ਜੀ ਨੂੰ ਨਿਹਾਲ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਹੀ ਸਾਧ ਸੰਗਤ ਨਾਲ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਦਾ ਗਲਾ ਵੀ ਖਰਾਬ ਹੋ ਰਿਹਾ, 2-3 ਦਿਨ ਹੋ ਗਏ, ਬਹੁਤ ਜ਼ੋਰ ਲੱਗੀ ਜਾਂਦਾ ਹੈ। ਪਾਤਸ਼ਾਹ ਮਿਹਰ ਕਰਨ, ਆਪ ਜੀਆਂ ਦੇ ਸਨਮੁਖ ਕੋਈ 5-4 ਆਪਾਂ ਵਿਚਾਰ ਰੱਖ ਸਕੀਏ। ਆਪ ਜੀਆਂ ਨੂੰ ਪਤਾ ਹੀ ਹੈ ਵੀ ਆਪਾਂ ਆਪਣੀਆਂ 4 ਮੰਗਾਂ ਲੈ ਕੇ ਸਰਕਾਰ ਦੇ ਇੱਥੇ ਧੌਣ ਤੇ ਗੋਡਾ ਧਰੀ ਬੈਠੇ ਆਪਾਂ। ਸੋ ਗੱਲ ਹੈ ਭਰਾਵੋ ਇਕੱਤਰਤਾ ਦੀ। ਸਾਡੀ ਨਿਗਾਹ ਨਾਲ ਤਾਂ ਜਥੇਦਾਰ ਵੀਰ ਹਵਾਰਾ ਸਿੰਘ ਐਂ ਲੱਗਦਾ ਵੀ ਕੁਝ ਪਲਾਂ ਦੇ ਵਿੱਚ ਹੀ ਆ ਜਾਣਗੇ। ਸਤਿ ਸ੍ਰੀ ਅਕਾਲ। ਜੇ ਆਪਾਂ ਜਿਹੜੇ ਹਿਸਾਬ ਨਾਲ ਹੁਣ ਮਹਾਰਾਜ ਜੀ ਕਿਰਪਾ ਕਰੀ ਜਾਂਦੇ ਆ, ਨਜ਼ਰੀ ਨਜ਼ਰ ਨਿਹਾਲ ਕਰੀ ਜਾਂਦੇ ਆ, ਸਾਰੇ ਪਿੰਡਾਂ 'ਚੋਂ ਸੰਗਤ ਆਈ ਜਾਂਦੀ ਹੈ, ਬੀਬੀਆਂ ਭੈਣਾਂ ਬੱਚੇ ਬਜ਼ੁਰਗ ਸਾਰੇ ਆਈ ਜਾਂਦੇ ਆ। ਸਤਿ ਸ੍ਰੀ ਅਕਾਲ। ਇਹਨਾਂ ਦਾ ਧੰਨਵਾਦ, ਇਹ ਜਿਉਂਦੇ ਸ਼ਹੀਦਾਂ ਦਾ ਧੰਨਵਾਦ ਜੋ ਇੱਥੇ ਹਾਜ਼ਰੀਆਂ ਲਾ ਰਹੇ ਆ। ਪਾਤਸ਼ਾਹ ਮਿਹਰ ਕਰਨ, ਜੋ ਆਪਣੇ ਜੋ ਵਿਛੜੇ ਬੈਠੇ ਆ ਵੀਰ, ਆਪਣੇ ਜਿਹੜਿਆਂ ਨੂੰ ਆਪਾਂ ਸੰਤ ਮਹਾਂਪੁਰਖ ਆਖਦੇ ਆ, ਜਾਂ ਕੋਈ ਹੋਰ ਸੰਪਰਦਾਵਾਂ ਦੇ ਵੀਰ ਹੈ ਜੋ ਕਿ ਹਜੇ ਤੱਕ ਹਾਜ਼ਰੀਆਂ ਨਹੀਂ ਲਾਈਆਂ, ਕਿਸੇ ਪ੍ਰਕਾਰ ਦੇ ਗਿਲੇ ਸ਼ਿਕਵੇ ਹੋਣਗੇ ਉਹਨਾਂ ਦੇ ਮਨਾਂ ਦੇ ਵਿੱਚ, ਪਰ ਜਥੇਦਾਰ ਵੀਰ ਹਵਾਰਾ ਸਿੰਘ ਜੀ ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਵੀ ਇੱਥੇ ਕੋਈ ਵੀ ਪਾਰਟੀ ਦਾ ਬੰਦਾ, ਸੰਪਰਦਾ ਦਾ ਬੰਦਾ, ਹਿੰਦੂ ਧਰਮ ਦਾ ਬੰਦਾ, ਮੁਸਲਮਾਨ ਵੀਰ ਜੋ ਵੀ ਤੁਹਾਡੇ ਕੋਲੇ ਆਉਂਦਾ ਹੈ ਉਹਦਾ ਸਤਿਕਾਰ ਕਰੋ। ਸੋ ਇੱਕ ਹੋਰ ਨਿੱਕੀ ਜੀ ਨਿਮਾਣੀ ਜੀ ਬੇਨਤੀ ਕਰਨ ਲੱਗਿਆ ਦਾਸ ਆਪਣੇ ਆਪ ਦੇ ਇੱਥੋਂ ਵਾਲੇ ਭਰਾਵਾਂ ਵਾਸਤੇ। ਦੇਖੋ ਬਾਹਰੋਂ ਆਪਾਂ ਨੂੰ ਕਿੰਨਾ ਪ੍ਰੇਮ ਮਿਲ ਰਿਹਾ ਨਾ, ਕਿੰਨਾ ਸਤਿਕਾਰ ਮਿਲ ਰਿਹਾ ਹੈ, ਪਰ ਪਾਤਸ਼ਾਹ ਮਿਹਰ ਕਰਨਾ ਓਏ ਆਪਾਂ ਨੂੰ ਇੱਕ ਦੂਜੇ ਤੋਂ ਵੀ ਆਈ ਪ੍ਰੇਮ ਮਿਲੇ, ਆਈ ਸਤਿਕਾਰ ਮਿਲੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸ਼ਾਰਟਕਟ ਜੇ 5-4 ਦਾਸ ਜੇ ਤੁਹਾਨੂੰ ਦੱਸ ਦਿੰਦੇ ਆ ਵੀ ਦੇਖੋ ਭਰਾਵੋ, ਜਿਹੜਾ ਇਹ ਮੋਰਚਾ ਹੈ ਇਹ 71 ਦੇ ਨਾਲ ਜਿੱਤਿਆ ਜਾਣਾ ਹੈ। ਇੱਥੇ ਕੋਈ ਸਾਡੇ ਵੱਲੋਂ ਹਰੀ ਪੱਗ ਬੰਨ੍ਹ ਕੇ ਆਵੇ, ਸਾਡੇ ਵੱਲੋਂ ਖੱਟੀ ਬੰਨ੍ਹ ਕੇ ਆਵੇ, ਤੁਸੀਂ ਇਹ ਨਹੀਂ ਕਿਸੇ ਨੂੰ ਕਹਿਣਾ ਵੀ ਤੁਸੀਂ ਫਲਾਨਾ ਜਾਂ ਧਮਕ ਹੈ। ਆਪਾਂ ਸਮਾਂ ਦੀ ਕੀ ਕਰਨਾ ਹੈ,
ਉਸ ਅਕਾਲ ਪੁਰਖ ਦੀ ਫੌਜ ਦਾ ਪਹਿਰਾ ਨਿਭਾਉਣਾ ਹੈ। ਜੋ ਵੀ ਪਿਛੜਿਆ, ਦੱਬਿਆ, ਕੁਚਲਿਆ, ਓਏ ਸੰਸਾਰ ਬੰਨਿਓ ਧੱਕਿਆ, ਓਏ ਜਿਹੜਾ ਜੀਵ ਇੱਥੇ ਆਉਂਦਾ ਉਹਨੂੰ ਗੱਲ ਨਾਲ ਲਾ ਲਓ। ਅਸੀਂ ਵਿੱਚ ਦੇਖਿਆ ਕਿ ਗਰੀਬ ਪਰਿਵਾਰਾਂ ਦੇ ਜੋ ਬਜ਼ੁਰਗ ਵੀ ਸਾਡੇ ਸਨਮੁਖ ਹੋਏ ਆ 2-4, ਉਹ ਵਿਚਾਰੇ ਘਰੋਂ ਤੰਗ ਆਪਣੀਆਂ ਮਜਬੂਰੀਆਂ ਦੱਸਦੇ ਹੋਏ ਵੀ ਸਾਡੇ ਨਾਲ ਬੱਚੇ ਐਂ ਕਰ ਰਹੇ ਆ ਬਾਬਾ ਜੀ, ਐਂ ਕਰ ਰਹੇ ਆ। ਸੋ ਉਹਨਾਂ ਨੂੰ ਅਸੀਂ ਆਖਿਆ ਵੀ ਬਾਬਾ ਜੀ ਇਹ ਅਕਾਲ ਪੁਰਖ ਨੇ ਆਪ ਜੀਆਂ ਵਾਸਤੇ ਇਹ ਸਾਰੇ ਮਹਿਲ ਮਨਾਰੇ ਚਿਣੇ ਆ। ਆਪ ਜੀ ਇੱਥੇ ਰਹੋ, ਜਿਹੜੇ ਆਸਣ ਤੇ ਆਪ ਜੀਆਂ ਦਾ ਮਨ ਕਰਦਾ ਉਸੇ ਆਸਣ ਤੇ ਬਿਰਾਜੋ। ਉਹਨਾਂ ਰੂਹਾਂ ਨੂੰ ਬੜੀ ਸ਼ਾਂਤੀ ਮਿਲੀ। ਕਾਹਦੇ ਨਾਲ? ਪ੍ਰੇਮ ਨਾਲ। ਹੁਣ ਅੱਧੇ ਜਿਹੜੇ ਵਿਚਾਰੇ ਘਰੋਂ ਟੈਨਸ਼ਨ ਦੇ ਮਾਰੇ ਆਉਂਦੇ ਆ ਇੱਥੇ ਵੀ 10 ਮਿੰਟ ਉੱਥੇ ਹਾਜ਼ਰੀ ਲਾ ਕੇ ਆਵਾਂਗੇ, ਤੇ ਉਹਨਾਂ ਨੂੰ ਅੱਗੋਂ ਜੇ ਆਪਾਂ ਫਿਰ ਪੈਣ ਲੱਗੇ ਤਾਂ ਉਹਨਾਂ ਦੇ ਮਨਾਂ ਤੇ ਕੀ ਬੀਤੂਗੀ। ਸੋ ਛੋਟੇ ਵੀਰਾਂ ਨੂੰ ਬੇਨਤੀ ਕਰਦੇ ਆਂ ਵੀ ਆਪਣੇ ਵੱਡਿਆਂ ਦਾ ਸਤਿਕਾਰ ਕਰੋ ਭਰਾ ਬਣ ਕੇ। ਤੇ ਜਿਹੜੇ ਸਾਡੇ ਸਤਿਕਾਰਯੋਗ ਬਜ਼ੁਰਗ ਬਾਪੂ ਨੇ, ਸਾਡੇ ਚਾਚੇ ਤਾਏ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਤੁਸੀਂ ਬੱਚਿਆਂ ਦਾ ਵੀ ਸਤਿਕਾਰ ਕਰੋ। ਸਾਰੇ ਰਲ ਮਿਲ ਕੇ ਰਹੋ। ਇੱਥੇ ਸਮੇਂ ਦਾ ਕੋਈ ਪਤਾ ਨਹੀਂ। ਆਪਾਂ ਕੋਈ ਇੱਥੇ ਮੇਲੇ 'ਚ ਨਹੀਂ ਆਏ, ਇੱਥੇ ਆਪਾਂ ਮੋਰਚੇ 'ਚ ਆਏ ਹੋਏ ਆਂ। ਸੋ ਜਿਹੜੇ ਵੀ ਢਿੱਲੇ ਪਹਿਰੇ ਚਾਉਂਦੇ ਆ, ਦੇਖੋ ਸਿਰ ਤੁਹਾਡੇ ਮੁੰਨੇ ਆ, ਕੋਈ ਗੱਲ ਨਹੀਂ, ਪਰ ਜਦੋਂ ਗੁਰੂ ਦੇ ਇੱਥੇ ਚਰਨਾਂ 'ਚ ਆਉਣੇ ਹੋ ਉਦੋਂ ਭਰਾਵੋ ਸਿਰ ਤੇ ਦਮਾਲੇ, ਸਿਰ ਤੇ ਪੱਗਾਂ, ਥੱਲੋਂ ਦੀ ਕੇਸਕੀਆਂ ਲੱਗੀਆਂ ਹੋਣ। ਜੋ ਪਾਤਸ਼ਾਹ ਨੇ ਆਪਾਂ ਨੂੰ ਹੈਲਮਟ ਦੀ ਤੌਰ ਤੇ ਇਹ ਦਸਤਾਰਾਂ ਬਖਸ਼ੀਆਂ, ਇਹ ਤਾਜ ਬਖਸ਼ੇ ਹੈ ਤਾਂ ਕਿ ਆਪਣੇ ਸਿਰ ਦੇ ਵਿੱਚ ਕੋਈ ਸੱਟ ਨਾ ਲੱਗ ਸਕੇ। ਇੱਥੇ ਕੋਈ ਵੀ ਪਹਿਰਾ ਢਿੱਲਾ ਨਾ ਮੰਨੋ। ਇਹ ਸਰਕਾਰਾਂ ਆਪਣੀ ਮਰਜ਼ੀ ਤੇ ਆਈਆਂ ਹੋਈਆਂ। ਇਹ ਸਾਨੂੰ ਖਾਲਸਤਾਨੀ ਕਹਿ ਕੇ, ਇਹ ਸਾਨੂੰ ਵੱਖਵਾਦੀ ਕਹਿ ਕੇ ਸਾਡੇ ਨੌਜਵਾਨ ਪੀੜ੍ਹੀ ਦਾ ਨਾਸ਼ ਕਰਨ ਤੇ ਤੁਰੀਆਂ। ਸੋ ਮੈਂ ਪ੍ਰੇਮ ਸਹਿਤ ਜਿੰਨੀਆਂ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਹਨ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਉਹ ਦਰਿਆਵਤਾਂ ਛੱਡ ਦਿਓ, ਏਕਤਾ ਵਾਲਾ ਕੰਮ ਸ਼ੁਰੂ ਕਰ ਦਿਓ। ਨੰਬਰ 2, ਆਪਾਂ ਪਿੰਡਾਂ ਦੇ ਵਿੱਚ ਪਾਤਸ਼ਾਹ ਦਾ ਜਿਹੜਾ ਬਚਨ ਕਿਹਾ ਹੋਇਆ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਦੇਖੋ ਜੇ ਆਪਾਂ ਪਿੰਡਾਂ ਦੇ ਵਿੱਚ ਇੱਕ ਹੋਰ ਸੇਵਾ ਚਲਾ ਦਈਏ, ਮੇਰੇ ਸਤਿਕਾਰਯੋਗ ਪਿੰਡਾਂ 'ਚੋਂ ਬੜੇ ਬੈਠੇ ਇੱਥੇ, ਹੋ ਸਕਦਾ ਵਿੱਚ ਮੈਂਬਰ ਸਾਹਿਬਾਨ ਵੀ ਹੋਣ। ਉਹ ਜਿੱਦੇ ਆਪਾਂ ਗੋਲਕ ਖੋਲਦੇ ਆਂ, ਉਹ ਗੋਲਕ ਗਰੀਬਾਂ ਨੂੰ ਬਾਜ਼ ਮਾਰੀ ਜਾਵੇ ਉਸ ਦਿਨ ਵੀ ਆ ਸਾਡੇ ਦਸਮ ਪਿਤਾ ਦੇ ਭਾਈ ਖਜ਼ਾਨੇ ਭਰਪੂਰ ਹੋ ਰਹੇ ਆ, ਜਿਹੜੇ ਇਹ ਭਾਈ ਅਸੀਂ ਲੋੜਵੰਦਾਂ ਨੂੰ ਵਰਤਾਉਣੇ ਆ। ਉਹ ਭੱਜ ਕੇ ਆ ਜਾਓ, ਉਹ ਗੁਰੂ ਦੇ ਦਰਬਾਰੇ ਆ ਜਾਓ। ਜਦੋਂ ਐਨੇ ਪ੍ਰੇਮ ਨਾਲ ਤੁਸੀਂ ਉਹਨਾਂ ਨੂੰ ਪ੍ਰੇਮ ਕਰੋਗੇ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰੋਗੇ, ਦੱਸੋ ਫਿਰ ਕੋਈ ਗੈਰ ਧਰਮ 'ਚ ਜਾਊਗਾ? ਉਹ ਜਿਹੜੇ ਨੂੰ ਆਪਦੇ ਘਰੇ ਚੰਗੀ ਰੋਟੀ ਮਿਲਦੀ ਹੋਵੇ, ਚੰਗਾ ਸਤਿਕਾਰ ਮਿਲਦਾ ਹੋਵੇ, ਓਏ ਉਹਨੇ ਦੂਜੇ ਕਿਸੇ ਕਲੇਸ਼ ਵਾਲੇ ਘਰੇ ਜਾ ਕੇ ਕੀ ਲੈਣਾ? ਆਪਾਂ ਨੂੰ ਥੋੜਾ ਜਿਹਾ ਸੁਚੇਤ ਹੋਣਾ ਪੈਣਾ। ਸਾਰੇ ਇਕੱਤਰ ਹੋ ਜਾਓ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਸੰਪਰਦਾਵਾਂ ਆਉਣਾ ਚਾਹੁੰਦੀਆਂ, ਬੇਝਿਜਕ ਹੋ ਕੇ ਪੰਥ ਦੀ ਖਾਤਰ ਹਾਜ਼ਰ ਹੋ ਜਾਓ। ਜੇ ਤੁਸੀਂ ਇਹ ਆਪਣੇ ਸਿਰ ਤੇ ਗਦਾਰੀ ਦਾ ਕਲੰਕ ਲਵਾਉਣਾ, ਫੇਰ ਤੁਸੀਂ ਪਾਤਸ਼ਾਹ ਦੇ ਦਰ ਤੇ ਬੇਸ਼ੱਕ ਦੀ ਨਾ ਹੀ ਆਇਓ। ਜਦੋਂ ਇੱਥੇ ਆ ਜਾਓਗੇ, ਉਹ ਸੱਚਖੰਡ ਦੇ ਵਾਸੀ ਤਾਂ ਤੁਸੀਂ ਉਦੋਂ ਹੀ ਹੋ ਜਾਓਗੇ। ਸਾਰੀਆਂ ਸੰਪਰਦਾਵਾਂ ਬੇਧੜਕ ਹੋ ਕੇ ਮਤ ਸੋਚੋ ਵੀ ਇੱਥੇ ਕਿਸੇ ਦਾ ਨਰਾਦਰ ਕਰਿਆ ਜਾਊਗਾ। ਇੱਥੇ ਯੋਧੇ ਸੂਰਮੇ 4 ਸਪੇਰੇ ਹਾਜ਼ਰ ਨਾਜ਼ਰ ਹੁੰਦੇ ਆ। ਕਿਸੇ ਵੀ ਸੰਪਰਦਾ ਦਾ ਇੱਥੇ ਅਸੀਂ ਨਰਾਦਰ ਨਹੀਂ ਕਰਨ ਦੇਵਾਂਗੇ। ਇਹ ਦਾਸ ਬੰਨਿਓ, ਬੁੱਢਾ ਦਲ ਬੰਨਿਓ ਤੁਹਾਡੇ ਨਾਲ ਵਾਅਦਾ ਕਰਦੇ ਆ। ਅੱਗੇ ਹੋਲਾ ਮਹੱਲਾ ਆਉਂਦਾ ਜਾਂਦਾ ਹੈ। ਮੇਰੇ ਸਤਿਕਾਰਯੋਗ ਬੀਬੀਆਂ ਭੈਣਾਂ, ਢਾਡੀ ਸਾਹਿਬਾਨ,
ਹੋਰ ਵੀ ਜਿੰਨੇ ਵੀਰ ਕਵੀ ਹੈ ਰਾਗੀ ਹੈ ਸਾਰੇ ਭਰਾਵੋ ਆਪਾਂ 7 ਤੇ 8 ਤਰੀਕ ਨੂੰ ਹੋਲੇ ਮਹੱਲੇ ਦੀ ਤਿਆਰੀ ਕਰ ਰਹੇ ਹਾਂ। 7 ਤਰੀਕ ਨੂੰ ਆਪਾਂ ਗੱਤਕੇ ਦੇ ਜੌਹਰ ਦਿਖਾਉਣੇ ਆ। ਸੋ ਅਸੀਂ ਦਾਸ ਨੇ ਆਪਣੇ ਵੀ ਭਚੰਗੀ ਨੂੰ ਉਹਦੇ ਸੱਦਾ ਦਿੱਤਾ ਹੈ ਵੀ ਆ ਜਾਓ ਭਾਈ ਜੰਗ ਦੇ ਮੈਦਾਨ ਦੇ ਵਿੱਚ, ਨਾਲੇ ਦਾਸ ਦੇ 1.25 ਲੱਖ ਭਚੰਗੀ ਹੈ। ਦੇਖੋ ਕਿਰਪਾ ਕਰਨ ਪਾਤਸ਼ਾਹ ਅਸੀਂ ਇਹ ਮੋਰਚਾ ਫਤਿਹ ਕਰਕੇ ਚੜ੍ਹਦੀ ਕਲਾ ਦੇ ਵਿੱਚ ਵਾਪਸ ਜਾਈਏ। ਸਤਿ ਸ੍ਰੀ ਅਕਾਲ। ਇਹ ਸਰਕਾਰਾਂ ਤੁਹਾਡੇ ਤੇ ਨਿਸ਼ਾਨਾ ਸਿੰਨੀ ਬੈਠੀਆਂ ਤੇ ਜੇ ਆਪਾਂ ਘਰੇ ਕਲੇਸ਼ ਪਾਵਾਂਗੇ ਤਾਂ ਫਿਰ ਦੂਜਾ ਦਾ ਚੜ ਕੇ ਆਊਗਾ। ਕਿਰਪਾ ਕਰਨ ਪਾਤਸ਼ਾਹ ਅਸੀਂ ਸਾਰੇ ਪੰਥ ਨੂੰ ਇੱਕ ਝੰਡੇ ਥੱਲੇ ਦੇਖ ਸਕੀਏ। ਇਸ ਜਰੀਏ ਇਸ ਸਟੇਜ ਦੇ ਜਰੀਏ ਜਥੇਦਾਰ ਵੀਰ ਹਵਾਰਾ ਸਿੰਘ ਦੇ ਜਰੀਏ ਅਸੀਂ ਅੱਗੇ ਕੌਮ ਦਾ ਨਕਸ਼ਾ ਦੇਖੀ ਜਾਂਦੇ ਆ। ਸੋ ਆਪ ਜੀਆਂ ਨੂੰ ਵੀ ਦਰਸ਼ਨ ਕਰਾਵਾਂਗੇ ਸਮਾਂ ਆਉਣ ਦੇ ਮੁਤਾਬਕ। ਜਦੋਂ ਸਮਾਂ ਆ ਗਿਆ ਆਪ ਜੀ ਵੀ ਪ੍ਰਤੱਖ ਦੇਖੋਗੇ ਇਹ ਖੇਡਾਂ। ਪਾਤਸ਼ਾਹ ਕਿਰਪਾ ਕਰਨ ਸਾਰੇ ਇਕੱਤਰ ਹੋ ਕੇ ਹੋਲੇ ਮਹੱਲੇ ਵਾਲੇ ਦਿਨ ਲੀਲੀਆਂ ਦਸਤਾਰਾਂ ਲੀਲੇ ਬਾਣੇ ਤਿਆਰ ਪ੍ਰਤਿਆਰ ਹੋ ਕੇ ਸ਼ਸਤਰ ਧਾਰੀ ਹੋ ਕੇ ਇੱਥੇ ਹਾਜ਼ਰੀਆਂ ਲਾਇਓ ਤਾਂ ਕਿ ਸਾਨੂੰ ਲੜਨ ਦੀ ਲੋੜ ਨਹੀਂ, ਸਾਨੂੰ ਖੜਨ ਦੀ ਲੋੜ ਹੈ। ਉਹ ਜਦੋਂ ਖਾਲਸਾ ਪੰਥ ਖੜਾ ਹੋ ਗਿਆ ਇਕੱਤਰ ਹੋ ਗਿਆ ਤੇ ਜੰਗ ਦੇ ਕਰਤੱਵ ਇਹਨਾਂ ਨੇ ਦਿਖਾਏ। ਉਹ ਜਿਵੇਂ ਬਾਰਡਰਾਂ ਤੇ ਦੇਖੋ ਇਹ ਮਾਰਦੇ ਆ ਸਲੂਟ। ਇੱਥੇ ਅਕਾਲ ਪੁਰਖ ਦੀ ਫੌਜ ਅਕਾਲ ਪੁਰਖ ਨੂੰ ਸਲੂਟ ਮਾਰੂਗੀ। ਸਤਿ ਸ੍ਰੀ ਅਕਾਲ। ਮੈਂ ਧੰਨਵਾਦ ਕਰਦਾ ਸਾਰੇ ਦਲਾਂ ਪੰਥਾਂ ਦਾ। ਆਪ ਜੀ ਸਾਰੇ ਇਕੱਤਰ ਹੋਏ ਬੈਠੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀਆਂ ਨੇ ਪਹਿਲੇ ਦਿਨਾਂ ਤੋਂ ਦਾਸਾਂ ਦੇ ਨਾਲ ਰਲ ਕੇ ਬਾਪੂ ਜੀਆਂ ਦੇ ਨਾਲ ਰਲ ਕੇ ਸੋ ਆਪਾਂ ਇੱਕ ਤੋਂ ਲੈ ਕੇ ਅਨੇਕਾਂ ਤੱਕ ਖੇਡ ਤਿਆਰ ਕਰੀ ਹੈ। ਸੋ ਮਹਾਰਾਜ ਕਿਰਪਾ ਕਰਨ ਹੁਣ ਆਪਾਂ ਫਤਿਹ ਵੀ ਛੇਤੀ ਦੇਖ ਲਈਏ। ਗੁਰੂ ਮਹਾਰਾਜ ਕਿਰਪਾ ਕਰ ਲੈਣ। ਅਸੀਂ ਸਮਾਂ ਬਾਬਾ ਜੀ ਦੇ ਜਦੋਂ ਖੜੇ ਹੋ ਜਾਣ ਸਾਨੂੰ ਪਤਾ ਵੀ ਅਸੀਂ ਜਿਆਦੇ ਟੱਪ ਗਏ। ਸਾਡੀ ਸੂਈ ਤਾਂ ਇਹੀ ਹੈ, ਸਾਨੂੰ ਤਾਂ ਘੜੀ ਇਹੀ ਦਿੰਦੀ ਹੈ। ਮਹਾਰਾਜ ਕਿਰਪਾ ਕਰਨ ਹੁਣ ਜਿਹੜੇ ਵਚਨ ਤੁਹਾਡੇ ਨਾਲ ਸਾਂਝੇ ਕਰੇ ਆ ਭਾਈ ਉਹਨਾਂ ਨੂੰ ਜੇ ਚੰਗੇ ਲੱਗੇ ਤਾਂ ਲੜ ਬੰਨ ਲਿਓ। ਦਾਸ ਉਸ ਅਕਾਲ ਪੁਰਖ ਦਾ ਕੂਕਰ ਹੈ ਭਾਈ, ਭੌਂਕਣਾ ਸਾਡਾ ਕੰਮ ਹੈ। ਅਸੀਂ ਆਸਣ ਤੇ ਵੀ ਐਂ ਭੌਂਕਦੇ ਆਂ ਤੇ ਇੱਥੇ ਸਟੇਜ ਤੇ ਆ ਕੇ ਵੀ ਭਾਈ ਪਾਤਸ਼ਾਹ ਦੇ ਦਰ ਤੇ ਬੈਠ ਕੇ ਭੌਂਕਣ ਦਾ ਸਾਡਾ ਫਰਜ਼ ਬਣਦਾ ਹੈ। ਤੇ ਸਤਿ ਸ੍ਰੀ ਅਕਾਲ। ਸੋ ਜੇ ਸਾਡੇ ਭੌਂਕੇ ਤੋਂ ਕਿਸੇ ਨੂੰ ਜਾਗ ਆ ਜੇ ਅਕਾਲ ਪੁਰਖ ਦੇ ਕੋਈ ਨੇੜੇ ਹੋ ਜੇ ਹੋਰ ਦੱਸੋ ਸਾਨੂੰ ਕੀ ਚਾਹੀਦਾ ਹੁਣ। ਸਤਿ ਸ੍ਰੀ ਅਕਾਲ। ਸੋ ਭਾਈ ਆਪਾਂ ਇੱਥੇ ਹੁਣ ਸਮਾਪਤੀ ਕਰਦੇ ਆਂ। ਜਾਂਦੇ ਹੋਏ ਇੱਕ ਬੇਨਤੀ ਕਰਦੇ ਆਂ, ਕਿਸੇ ਗਰੀਬ ਪਰਿਵਾਰ ਨਾਲ ਕੋਈ ਧੱਕਾ ਕਰਦਾ ਹੈ, ਕਿਸੇ ਧੀ ਭੈਣ ਨੂੰ ਕੋਈ ਦਾਜ ਦਹੇਜ ਦਾ ਕਰਕੇ ਤੰਗ ਕਰਦਾ ਹੈ, ਸੋ ਦਾਸ ਪਹਿਲਾਂ ਤੋਂ ਹੀ ਡਿਊਟੀਆਂ ਨਿਭਾਉਂਦੇ ਹੁੰਦੇ ਆ। ਡੰਡੇ ਦੀ ਡਿਊਟੀ ਪਾਤਸ਼ਾਹ ਨੇ ਬਚਪਨ ਤੋਂ ਹੀ ਸੰਭਾਲ ਰੱਖੀ ਹੈ। ਕਿਰਪਾ ਉਸ ਅਕਾਲ ਪੁਰਖ ਦੀ ਹੁਣ ਉਹਨਾਂ ਨੇ ਬੁੱਕਲ ਚਬਾ ਕੇ ਦਿੱਤੀ ਹੈ ਡੰਡੇ ਦੀ ਡਿਊਟੀ। ਆ ਦਾਸ ਜੀ ਨਿਭਾ ਰਹੇ ਆ। ਜੇ ਕਿਸੇ ਗਰੀਬ ਨਾਲ ਧੱਕਾ ਹੁੰਦਾ ਹੋਵੇ ਉਹ ਵੀ ਦਾਸਾਂ ਕੋਲੇ ਆ ਕੇ ਮਿਲੇ। ਕਿਸੇ ਦੀ ਜਾਇਦਾਦ ਦੱਬੀ ਹੈ ਉਹ ਵੀ ਆ ਕੇ ਮਿਲੇ। ਇਹ ਅਕਾਲ ਪੁਰਖ ਦੀ ਫੌਜ ਭਾਈ ਆਪਣੀਆਂ ਕਚਹਿਰੀਆਂ ਲਾ ਕੇ ਫੈਸਲੇ ਕਰੂਗੀ ਇੱਥੇ। ਕਿਰਪਾ ਕਰਨ ਪਾਤਸ਼ਾਹ ਆਪਾਂ ਆਪਣੇ ਸਫਲਤਾ ਵੱਲ ਕਦਮ ਧਰਦੇ ਜਾਈਏ। ਸੋ ਦਾਸ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ, ਆਪ ਜੀਆਂ ਦੇ ਚਰਨਾਂ ਦੇ ਵਿੱਚ, ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਸਾਰੇ ਹੀ ਸੰਗਤ ਨੂੰ ਫਤਿਹ ਬੁਲਾਉਣੇ ਆ ਤੇ ਸਾਰਿਆਂ ਨੇ ਹੀ ਪ੍ਰਵਾਨ ਕਰਨੀ ਹੈ। ਬੋਲੇ ਸੋ ਨਿਹਾਲ। ਸੋ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਿੰਘ ਸਾਹਿਬ ਜਬਰਦਸਤ ਸਿੰਘ ਜੀ ਹਰਿਆਣੇ ਤੋਂ, ਜਿਨ੍ਹਾਂ ਨੇ ਕਿ ਆਪ ਜੀ ਨੂੰ ਦੱਸਿਆ ਕਿ ਬਾਣੀ ਦੇ ਧਾਰਨੀ ਬਣੀਏ
ਅਤੇ ਚੜ੍ਹਦੀ ਕਲਾ ਵਿੱਚ ਸ਼ਸਤਰ ਵਸਤਰ ਧਾਰਨ ਕਰਕੇ ਖਾਲਸਾ ਫੌਜ ਦੇ ਵੀ ਸ਼ਾਮਲ ਹੋਈਏ। ਅਤੇ ਭਾਈ ਆਪਾਂ ਇਹਨਾਂ ਨਿਹੰਗ ਸਿੰਘ ਵੀਰਾਂ ਦੀ ਵੀ ਮਦਦ ਕਰਨੀ ਹੈ, ਕਿਉਂਕਿ ਇਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਦਲ ਪੰਥ ਚੱਲਦੇ ਹੈਗੇ। ਸੋ ਇਹਨਾਂ ਦੇ ਘੋੜਿਆਂ ਵਾਸਤੇ ਅਤੇ ਸਿੰਘਾਂ ਵਾਸਤੇ ਵਸਤਰ ਸ਼ਸਤਰ ਅਤੇ ਹੋਰ ਰਾਸ਼ਨ ਪਾਣੀ ਇਹਨਾਂ ਵਾਸਤੇ ਜ਼ਰੂਰ ਪਹੁੰਚਾਉਣਾ ਹੈਗਾ, ਤਾਂ ਕਿ ਇਹ ਪਹਿਲੇ ਦਿਨ ਤੋਂ ਜਿਹੜਾ ਹੈ ਮੋਰਚੇ ਨੂੰ ਸਮਰਪਿਤ ਹੈ, ਢਾਲ ਬਣੀ ਖੜੇ ਹੈਗੇ ਹੈ, ਅਤੇ ਆਪਾਂ ਇਹਨਾਂ ਦੀ ਜ਼ਰੂਰ ਮਦਦ ਕਰਨੀ ਹੈ। ਅਤੇ ਹੁਣ ਮੈਂ ਬੇਨਤੀ ਕਰਾਂ ਟਹਿਲ ਸਿੰਘ ਜੀ, ਭਾਈ ਅਮਰਤਪਾਲ ਸਿੰਘ ਜੀ ਲੁਧਿਆਣੇ ਤੋਂ ਮੁੱਖ ਸੇਵਾਦਾਰ ਆਤਮ ਨਿਰਭਰ ਮਾਰਗ, ਅਤੇ ਇਹਨਾਂ ਤੋਂ ਪਹਿਲਾਂ ਦੋਸਤ ਜਿਨ੍ਹਾਂ ਨੇ ਸਾਡੇ ਕੋਲ ਮਾਇਆ ਦੀ ਸੇਵਾ ਕੀਤੀ ਹੈ, ਭਾਈ ਕਾਕਾ ਸਿੰਘ 100 ਰੁਪਏ, ਬਰੇਗਾ ਸਿੰਘ 100 ਰੁਪਏ, ਜਗਦੇਵ ਸਿੰਘ ਸੂਰਜਗੜ੍ਹ 500 ਰੁਪਏ, ਪਰਮਜੀਤ ਸਮਾਣਾ 100 ਰੁਪਏ, ਜਗਸੀਰ ਸਿੰਘ ਪਟਿਆਲੇ ਤੋਂ 500 ਰੁਪਏ, ਗੁਪਤ ਸੇਵਾ 500 ਰੁਪਏ, ਕਿਸ਼ਨ ਪ੍ਰਤਾਪ ਸਿੰਘ 100 ਰੁਪਏ, ਜਗਦੇਵ ਸਿੰਘ ਭੁੱਲਰ ਪਟਿਆਲੇ ਤੋਂ 1000 ਰੁਪਏ, ਗੁਰਵੇਲ ਸਿੰਘ ਬਟਾਲਾ NRI 25000 ਰੁਪਏ, ਸਤਨਾਮ ਸਿੰਘ ਬਟਾਲਾ ਤੋਂ 5000 ਰੁਪਏ, ਗੁਪਤ ਸੇਵਾ 50 ਰੁਪਏ, ਚਰਨਜੀਤ ਸਿੰਘ ਚੰਡੀਗੜ੍ਹ ਤੋਂ 20000 ਰੁਪਏ, ਜਹਾਂਗੀਰ ਸਿੰਘ ਨਰੈਣਗੜ੍ਹ ਝੁੰਗੀਆਂ 500 ਰੁਪਏ, ਰਿੰਕੂ ਨਰੈਣਗੜ੍ਹ ਝੁੰਗੀਆਂ 200 ਰੁਪਏ, ਜਸਵੀਰ ਸਿੰਘ 100 ਰੁਪਏ, ਗੁਪਤ ਸੇਵਾ 400 ਰੁਪਏ, ਜਸਵੀਰ ਸਿੰਘ 100 ਰੁਪਏ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਭਾਈ ਸਾਹਿਬ ਪਾਸੋਂ ਆਪਾਂ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਕੌਮੀ ਇਨਸਾਫ ਮੋਰਚੇ ਵਿੱਚ ਦੂਰੋਂ ਨੇੜੋਂ ਆਈਆਂ ਚੱਲ ਕੇ ਸਾਰੀਆਂ ਸੰਗਤਾਂ ਨੂੰ ਚਰਨਾਂ ਵਿੱਚ ਫਤਿਹ ਜਤ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਹ ਮੋਰਚਾ 7 ਜਨਵਰੀ ਨੂੰ ਇੱਥੇ ਸ਼ੁਰੂ ਹੋਇਆ ਸੀ, ਉਦੋਂ ਸ਼ਹਿਰਾਂ ਵਿੱਚ, ਨਗਰਾਂ ਵਿੱਚ, ਪਿੰਡਾਂ ਵਿੱਚ ਇੱਕ ਆਵਾਜ਼ ਸੀ ਵੀ ਇਹ ਕੁਝ ਜਥੇਬੰਦੀਆਂ ਨੇ ਇਹ ਮੋਰਚਾ ਸ਼ੁਰੂ ਕੀਤਾ। ਉਸ ਤੋਂ ਬਾਅਦ ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਮੋਰਚੇ ਵਿੱਚ ਅਗਵਾਈ ਕਰਨ ਵਾਸਤੇ ਆ ਗਏ, ਤਾਂ ਇਹ ਮੋਰਚਾ ਪੂਰੇ ਸਮੁੱਚੇ ਪੰਥ ਦਾ ਮੋਰਚਾ, ਪੰਜਾਬ ਦਾ ਮੋਰਚਾ, ਸਿਰਫ ਜਿੱਥੇ ਵੀ ਸੰਸਾਰ ਦੇ ਵਿੱਚ ਸਿੱਖ ਵਸਦਾ ਉਹਨਾਂ ਦਾ ਇਹ ਮੋਰਚਾ ਹੋ ਨਿਬੜਿਆ। ਗੁਰੂ ਸਾਹਿਬ ਆਪ ਇੱਥੇ ਹਾਜ਼ਰ ਨੇ, ਉਹਨਾਂ ਦੀ ਅਗਵਾਈ ਵਿੱਚ ਮੋਰਚਾ ਚੱਲ ਰਿਹਾ। ਕਿਸਾਨ ਅੰਦੋਲਨ ਨੇ ਵਿੱਚੋਂ ਕੁਝ ਸਾਨੂੰ ਬਹੁਤ ਲੰਬੀ ਚੌੜੀ ਪ੍ਰਾਪਤੀ ਹੋਈ ਹੋਵੇ ਜਾਂ ਨਾ ਹੋਈ ਹੋਵੇ, ਕਿਉਂਕਿ ਮੋਰਚਾ ਬਹੁਤ ਵੱਡਾ ਸੀ, ਪ੍ਰਾਪਤੀ ਉਸ ਹਿਸਾਬ ਨਾਲ ਬਹੁਤ ਛੋਟੀ ਸੀ। ਪਰ ਕਿਸਾਨ ਮੋਰਚੇ ਨੇ ਇੱਕ ਸਾਨੂੰ ਉਸ ਗੱਲ ਸਿਖਾ ਦਿੱਤੀ ਵੀ ਅਸੀਂ ਸ਼ਾਂਤਮਈ ਮੋਰਚਾ ਰਹਿ ਕੇ ਆਪਣੀਆਂ ਸਰਕਾਰ ਤੋਂ ਮੰਗਾਂ ਕਿਵੇਂ ਮਨਾ ਸਕਦੇ ਹਾਂ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਹਨੇਰੀ ਚੁੱਲੀ, ਕਿਉਂਕਿ ਸਮੱਸਿਆਵਾਂ ਬਹੁਤ ਜ਼ਿਆਦਾ ਨੇ ਪੰਜਾਬ ਦੇ ਵਿੱਚ। ਲੁਧਿਆਣੇ ਸ਼ਹਿਰ ਦੇ ਵਿੱਚ ਮੋਰਚਾ ਸ਼ੁਰੂ ਹੋਇਆ ਜਦੋਂ ਸਰਕਾਰ ਇੱਕ ਵਸਤੀ ਜੰਗਲ ਨੂੰ ਤਬਾਹ ਕਰਕੇ ਉੱਥੇ ਇੰਡਸਟਰੀ ਲਾਉਣਾ ਚਾਹੁੰਦੀ ਸੀ। ਇੱਕ ਸ਼ਾਂਤਮਈ ਅੰਦੋਲਨ ਉੱਥੇ ਸ਼ੁਰੂ ਹੋਇਆ, ਉਹਦੇ ਵਿੱਚ ਜਿੱਤ ਪ੍ਰਾਪਤ ਹੋਈ। ਉਸ ਤੋਂ ਬਾਅਦ ਬਰਗਾੜੀ ਦੇ ਵਿੱਚ ਮੋਰਚਾ ਜਿਹੜਾ ਸ਼ੁਰੂ ਹੋਇਆ ਹੁਣ ਵੀ ਚੱਲ ਰਿਹਾ। ਜੀਰੇ ਫੈਕਟਰੀ ਦਾ ਮੋਰਚਾ ਉਹ ਵੀ ਚੱਲ ਰਿਹਾ। ਪਰ ਮੈਂ ਇਸ ਤੋਂ ਪਿੱਛੇ ਜਾਣਾ ਚਾਹਾਂਗਾ ਵੀ ਜੇ ਠੀਕ ਹੈ ਕਿਸਾਨ ਮੋਰਚੇ ਨੇ ਪੰਜਾਬ ਨੂੰ ਇੱਕ ਸੇਧ ਦਿੱਤੀ, ਪਰ ਅਸੀਂ ਇਹ ਨਾ ਭੁੱਲੀਏ ਵੀ ਇਸ ਤੋਂ ਪਿੱਛੇ ਵੀ ਹਿੰਦੁਸਤਾਨ ਦੇ ਦਿੱਲੀ ਦੇ ਵਿੱਚ ਇੱਕ ਮੋਰਚਾ ਲੱਗਿਆ ਸੀ ਜਿਹਨੂੰ ਸ਼ਹੀਨ ਬਾਗ ਦਾ ਮੋਰਚਾ ਕਿਹਾ ਜਾਂਦਾ ਸੀ। ਉਹ ਮੋਰਚਾ ਦਾਦੀਆਂ ਨਾਨੀਆਂ ਦਾ ਮੋਰਚੇ ਦੇ ਨਾਂ 'ਤੇ ਮਸ਼ਹੂਰ ਹੋਇਆ। ਉਹਦੇ ਵਿੱਚ ਵੀ ਸਿੱਖ ਸੰਗਤਾਂ ਨੇ ਆਪਣਾ ਬਹੁਤ ਜ਼ਿਆਦਾ ਰੋਲ ਅਦਾ ਕੀਤਾ। ਸਾਨੂੰ ਉਹ TV 'ਤੇ ਜਾਂ ਲਾਈਵ ਪ੍ਰੋਗਰਾਮ ਵਿੱਚ ਦਸਤਾਰਾਂ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ ਸੀ। ਉਹ ਮੋਰਚਾ ਅਗਰ ਲੰਬਾ ਚੱਲਿਆ ਤਾਂ ਸਿੱਖਾਂ ਨੇ ਉਹਦੇ ਵਿੱਚ ਆਪਣਾ ਅਹਿਮ ਰੋਲ ਅਦਾ ਕੀਤਾ। ਉੱਥੇ ਲੰਗਰ ਦੀ ਸੇਵਾ ਕੀਤੀ, ਪੰਜਾਬ ਤੋਂ ਵੀ ਲੋਕ ਟਰਾਲੀਆਂ ਭਰ ਕੇ ਗਏ। ਹਾਲਾਂਕਿ ਉਦੋਂ ਕਰੋਨਾ ਦਾ ਦੌਰ ਸ਼ੁਰੂ ਹੋ ਗਿਆ ਤੇ ਉਹ ਮੋਰਚਾ ਕਿਸੇ ਸਿਰੇ ਨਹੀਂ ਲੱਗ ਸਕਿਆ, ਲੇਕਿਨ ਇਸ ਸਾਰੇ ਮੋਰਚਿਆਂ ਦੀ ਪਿੱਠ ਤੇ ਜਿਹੜਾ ਖੜਾ ਉਹ ਸ਼ਹੀਨ ਬਾਗ ਦਾ ਮੋਰਚਾ ਖੜਾ, ਉਹਨੂੰ ਆਪਾਂ ਕਦੀ ਨਾ ਭੁੱਲੀਏ। ਉਹ ਵੀ ਦੇਸ਼ ਦੇ ਘੱਟ ਗਿਣਤੀ ਦੇ ਲੋਕਾਂ ਨੇ ਆਪਣੀ ਦੇਸ਼ ਦੇ ਵਿੱਚ ਨਾਗਰਿਕਤਾ ਸਿੱਧ ਕਰਨ ਵਾਸਤੇ ਇੱਕ ਮੋਰਚਾ ਲਾਇਆ ਸੀ। ਉਸ ਨੂੰ ਉਹਦੇ ਵਿੱਚੋਂ ਹੀ ਬਾਕੀ ਮੋਰਚੇ ਉੱਭਰੇ ਨੇ। ਇਹ ਤੁਹਾਨੂੰ ਮੈਂ ਗੱਲ ਤਾਂ ਯਾਦ ਕਰਾਉਣੀ ਚਾਹੁੰਦਾ ਵੀ ਅਸੀਂ ਉਸ ਨੂੰ ਨਾ ਭੁੱਲੀਏ। ਕਿਸੇ ਵੀ ਸਟੇਜ ਤੇ ਸ਼ਹੀਨ ਬਾਗ ਦਾ ਜ਼ਿਕਰ ਨਹੀਂ ਹੋ ਰਿਹਾ, ਜ਼ਿਕਰ ਹੋਣਾ ਚਾਹੀਦਾ। ਉੱਥੋਂ ਅਸੀਂ ਬਹੁਤ ਬਹੁਤ ਸੇਧ ਲਈ ਹੈ। ਅੱਜ ਸਾਡੀ ਤਰਾਸਦੀ ਹੈ। ਇੱਕ ਆ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇਹਦੇ ਪਿੱਛੇ ਪੜਦਾ ਹੈ, ਉਸ ਤੋਂ ਪਿੱਛੇ ਟਰਾਲੀ ਖੜੀ ਹੈ। ਉਸ ਤੋਂ ਬਾਅਦ ਚੰਡੀਗੜ੍ਹ ਹੈ। ਚੰਡੀਗੜ੍ਹ ਉਹ ਸ਼ਹਿਰ ਹੈ ਜਿਹੜਾ ਪੰਜਾਬ ਦੀਆਂ ਜ਼ਮੀਨਾਂ 'ਤੇ ਕੱਟ ਕੇ ਅਸੀਂ ਬਣਾਇਆ। ਅੱਜ ਅਸੀਂ ਚੰਡੀਗੜ੍ਹ ਨਹੀਂ ਜਾ ਸਕਦੇ, ਉਹਦੀਆਂ ਬੁਰੂਹਾਂ 'ਤੇ ਬੈਠ ਕੇ ਆਪਣਾ ਹੱਕ ਮੰਗ ਰਹੇ ਹਾਂ।
ਮੇਰੀ ਸਾਰਿਆਂ ਨੂੰ ਬੇਨਤੀ ਹੈ, ਜੇ ਇਹ ਮੋਰਚੇ ਦੇ ਵਿੱਚ ਬਹੁਤ ਕੁਝ ਹਾਲੇ ਵਾਪਰ ਚੁੱਕਿਆ ਤੇ ਬਹੁਤ ਕੁਝ ਵਾਪਰਨਾ ਵੀਰੋ, ਜੇ ਸਾਡੀ ਏਕਤਾ ਰਹੀ ਤਾਂ ਅਸੀਂ ਮੋਰਚਾ ਸਫਲ ਕਰਾਂਗੇ। ਕੁਝ ਲੋਕ ਚਾਹਣਗੇ ਇਸ ਚੰਡੀਗੜ੍ਹ ਪਹੁੰਚਣ ਵਾਸਤੇ ਸੱਜੇ ਖੱਬੇ ਉੱਪਰ ਨੀਚੇ ਜਾਣ ਦੀ ਕੋਸ਼ਿਸ਼ ਕਰਾਂਗੇ ਵੀ ਚੰਡੀਗੜ੍ਹ ਪਹੁੰਚ ਜਾਈਏ ਰਾਜਧਾਨੀ ਤੱਕ, ਪਰ ਨਹੀਂ। ਜੇ ਤੁਹਾਡੀ ਏਕਤਾ ਰਹੀ ਤਾਂ ਤੁਸੀਂ ਸਿੱਧੇ ਤਰੀਕੇ ਨਾਲ ਚੰਡੀਗੜ੍ਹ ਦੀ ਰਾਜ ਸੱਤਾ ਤੱਕ ਜਾ ਸਕਦੇ ਹੋ। ਉਹਦੇ ਲਈ ਜ਼ਰੂਰੀ ਹੈ ਮੋਰਚਾ ਕਾਮਯਾਬ ਹੋਵੇ। ਕਾਮਯਾਬ ਤਾਂ ਹੀ ਹੋਏਗਾ ਜੇ ਤੁਸੀਂ ਸਰਕਾਰ ਦੀਆਂ ਚਾਲਾਂ ਤੋਂ ਵਾਕਫ ਹੋਵੋਗੇ। ਇਸ ਵੇਲੇ ਪੰਜਾਬ ਦੇ ਵਿੱਚ ਬਰਗਾੜੀ ਦਾ ਮੋਰਚਾ ਚੱਲ ਰਿਹਾ। ਮੈਂ ਕੁਝ ਦਿਨ ਪਹਿਲੇ ਆਉਣਾ ਚਾਹੁੰਦਾ ਸੀ, ਕੁਝ ਨਿੱਜੀ ਰੁਝੇਵਿਆਂ ਕਰਕੇ ਨਹੀਂ ਆ ਸਕਿਆ। ਬੇਨਤੀ ਕਰਨੀ ਸੀ ਇਸ ਮੋਰਚੇ ਦੇ ਸੰਚਾਲਕਾਂ ਨੂੰ। ਸੁਖਰਾਜ ਵੀਰ ਹੋਣੀ ਲੰਬੇ ਸਮੇਂ ਤੋਂ ਉੱਥੇ ਬੈਠੇ ਨੇ ਇਨਸਾਫ ਲੈਣ ਵਾਸਤੇ। ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀ ਉਹਨਾਂ ਵੀਰਾਂ ਨੂੰ ਬੇਨਤੀ ਕੀਤੀ ਸੀ, ਬਲਵਿੰਦਰ ਹੋਣੀ ਗਏ ਸੀ, ਦਾਸ ਵੀ ਨਾਲ ਸੀ, ਵੀ ਤੁਸੀਂ ਉਹ ਮੋਰਚਾ ਖਤਮ ਕਰਕੇ ਇਸ ਮੋਰਚੇ 'ਚ ਆ ਜਾਓ। ਕਿਸੇ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਮੈਂ ਸਮਝਦਾ ਸੀ ਠੀਕ ਹੈ, ਜਿੱਥੇ ਉਹ ਬੈਠੇ ਨੇ ਬੈਠੇ ਰਹਿਣ, ਪਰ ਮੇਰੀ ਕੋਸ਼ਿਸ਼ ਸੀ ਵੀ ਇਸ ਸਟੇਜ ਤੋਂ ਇਸ ਮੋਰਚੇ ਵੱਲੋਂ ਉਸ ਮੋਰਚੇ ਨੂੰ ਸੈਂਟਰ ਵਿੱਚ ਲਿਆਉਣ ਵਾਸਤੇ ਇੱਥੋਂ ਕੋਈ 50 ਗੱਡੀਆਂ ਦਾ 60 ਗੱਡੀਆਂ ਦਾ ਜਥਾ ਜ਼ਰੂਰ ਉਸ ਮੋਰਚੇ 'ਚ ਹਾਜ਼ਰੀ ਲਵਾਵੇ, ਪਰ ਉਹ ਹੋ ਨਾ ਸਕਿਆ। ਹੁਣ ਉਹ ਮੋਰਚੇ 'ਚ ਸਫਲਤਾ ਦੇ ਨੇੜੇ ਪਹੁੰਚ ਰਿਹਾ, ਜਿਵੇਂ ਕਿ ਪਿਛਲੇ ਦਿਨ ਆਪਣੇ ਅਖਬਾਰ ਵਿੱਚ ਪੜ੍ਹ ਲਿਆ। ਮੇਰੀ ਇਸ ਮੋਰਚੇ ਦੇ ਸੰਚਾਲਕਾਂ ਨੂੰ, ਆਪ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਵੀ ਉਸ ਮੋਰਚੇ ਜਿੱਦਣ ਉਹਨਾਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਣੇ ਨੇ, ਉਹਦੇ ਵਿੱਚ ਇਸ ਮੋਰਚੇ ਤੋਂ ਇੱਕ ਜਥਾ ਜਾਵੇ। ਉੱਥੇ 50 ਗੱਡੀਆਂ ਚਲੇ ਜਾਣ, 60 ਚਲੇ ਜਾਣ, ਇਸ ਤੋਂ ਵੱਧ ਚਲੇ ਜਾਣ, ਕੋਈ ਨਹੀਂ, ਪਰ ਉਹਦੇ ਵਿੱਚ ਸਾਡੀ ਇੱਕ ਭਰਾਈ ਭਾਵਨਾ ਵਧੇਗੀ, ਭਾਈਚਾਰਾ ਵਧੇਗਾ ਵੀ ਉਹ, ਕਿਉਂਕਿ ਉਹ ਵੀ ਜੇ ਅਗਰ ਬੈਠੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਵਾਸਤੇ ਜਿਹੜੀ ਉਹਨਾਂ ਨੇ ਸਾਡੇ ਨਾਲ ਖਿਲਵਾੜ ਕੀਤਾ ਉਹਦੇ ਵਾਸਤੇ ਹੀ ਬੈਠੇ ਨੇ, ਤਾਂ ਸਾਨੂੰ ਉਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਮੇਰੀ ਇਸ ਮੋਰਚੇ ਦੇ ਜਿਹੜੇ ਸੰਚਾਲਕ ਨੇ ਵੀਰ ਬਲਵਿੰਦਰ ਸਿੰਘ ਹੋਣੀ ਜਾਂ ਪਾਲ ਸਿੰਘ ਫਰਾਂਸ ਜਾਂ ਹੋਰ ਜਿਹੜੇ ਵੀ ਵੀਰ ਹੈਗੇ ਨੇ, ਉਹਨਾਂ ਅੱਗੇ ਬੇਨਤੀ ਵੀ ਉਸ ਮੋਰਚੇ ਵਿੱਚ ਜ਼ਰੂਰ ਸ਼ਮੂਲੀਅਤ ਕਰੋ ਤਾਂ ਕਿ ਇੱਕ ਏਕਤਾ ਦਾ ਸੰਦੇਸ਼ ਜਾਵੇ। ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਹੈ, ਦੇਖੋ ਵੀਰੋ, ਪਿਛਲੇ ਦਿਨਾਂ ਜਿਹੜੀ ਘਟਨਾਵਾਂ ਇੱਥੇ ਵਾਪਰੀਆਂ ਨੇ, ਚੰਡੀਗੜ੍ਹ 'ਚ ਲਾਠੀਚਾਰਜ ਵੀ ਹੋਇਆ ਜਾਂ ਇੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆਏ ਸੀ। ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ, ਸ਼੍ਰੋਮਣੀ ਕਮੇਟੀ ਨੂੰ ਇੱਥੇ ਸਾਨੂੰ ਨਹੀਂ ਸਟੇਜ 'ਤੇ ਬੁਲਾਉਣਾ ਹੀ ਨਹੀਂ ਚਾਹੀਦਾ ਸੀ। ਉਹਨਾਂ ਕਰਕੇ ਤਾਂ ਇਹ ਮੋਰਚਾ ਲੱਗਿਆ ਤੇ ਅਸੀਂ ਉਹਨਾਂ ਨੂੰ ਸਟੇਜ ਦੇ ਰਹੇ ਹਾਂ। ਚਲੋ ਜੋ ਹੋਇਆ ਠੀਕ ਹੋਇਆ। ਉਸ ਤੋਂ ਬਾਅਦ ਲਾਠੀਚਾਰਜ ਦੀ ਘਟਨਾ ਵਾਪਰੀ। ਮੈਂ ਇੱਕ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗਾ, ਨੌਜਵਾਨੋ, ਜੇ ਮੋਰਚੇ ਨੂੰ ਸਫਲ ਕਰਨਾ ਤਾਂ ਉਹਨਾਂ ਨੂੰ ਸ਼ਾਂਤਮਈ ਰਹਿਣਾ ਪਏਗਾ। ਸਰਕਾਰ ਤਾਂ ਚਾਹੁੰਦੀ ਤੁਸੀਂ ਹਿੰਸਕ ਹੋਵੋ, ਉਹ ਹਿੰਸਕ ਤੁਸੀਂ ਹੋਵੋ ਤੇ ਉਹਨਾਂ ਨੂੰ ਐਂਟਰੀ ਕਰਨ ਦਾ ਮੌਕਾ ਮਿਲੇ। ਮੈਨੂੰ ਯਾਦ ਹੈ ਇਤਿਹਾਸ 'ਤੇ, ਅੱਜ ਕੱਲ੍ਹ ਦੇ ਨੌਜਵਾਨ ਇਤਿਹਾਸ ਘੱਟ ਪੜ੍ਹਦੇ ਨੇ। ਜੈਤੋ ਦਾ ਮੋਰਚਾ, ਚਾਬੀਆਂ ਵਾਲਾ ਮੋਰਚਾ ਲੱਗਿਆ, ਉਹਦੇ ਵਿੱਚ ਸਿੰਘਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਮੋਰਚਾ ਆਰੰਭਿਆ, ਅੰਦੋਲਨ ਸ਼ੁਰੂ ਕੀਤਾ। ਅੰਗਰੇਜ਼ ਸਰਕਾਰ ਉਹਨਾਂ 'ਤੇ ਲਾਠੀਆਂ ਮਾਰਦੀ ਸੀ, ਉਹ ਬੇਹੋਸ਼ ਹੋ ਜਾਂਦੇ ਸੀ, ਫਿਰ ਹੋਸ਼ ਆਉਂਦੇ ਸੀ, ਫਿਰ ਉੱਠ ਪੈਂਦੇ ਸੀ, ਫਿਰ ਲਾਠੀਆਂ ਪੈਂਦੀਆਂ ਸੀ, ਫਿਰ ਬੇਹੋਸ਼ ਹੋ ਜਾਂਦੇ ਸੀ, ਤੇ ਅੰਗਰੇਜ਼ਾਂ ਦੇ ਵੀ ਕੰਨਾਂ ਨੂੰ ਹੱਥ ਲੱਗ ਗਏ ਵੀ ਇਹ ਕਿਹੜੀ ਕੌਮ ਨਾਲ ਵਾਹ ਪੈ ਗਿਆ। ਤਾਂ ਸਮੇਂ ਦੀ ਹਕੂਮਤ ਨੇ ਉਸ ਮੋਰਚੇ ਲੀਡਰਾਂ ਨੂੰ ਕਿਹਾ ਵੀ ਸਾਡੇ ਨਾਲ ਸਮਝੌਤਾ ਕਰ ਲਓ ਤੇ ਤੁਸੀਂ ਸਵੇਰੇ ਆ ਜਾਣਾ, ਅਸੀਂ ਤੁਹਾਨੂੰ ਚਾਬੀਆਂ ਦੇ ਦਾਂਗੇ। ਮੌਕੇ ਦੀ ਸਿਆਣੀ ਲੀਡਰਸ਼ਿਪ ਸੀ, ਕਹਿੰਦੀ ਸਵੇਰ ਕਿੰਨੇ ਦੇਖੀ ਹੈ, ਜੋ ਕੁਝ ਫੈਸਲਾ ਹੋਏਗਾ ਹੁਣੇ ਹੋਏਗਾ। ਉਹ ਮੌਕੇ ਦਾ ਡੀਸੀ ਕਹਿੰਦਾ ਠੀਕ ਹੈ, ਤੁਸੀਂ ਸਾਡੇ ਉੱਥੇ ਥਾਣੇ 'ਚ ਆ ਜਾਓ, ਉੱਥੇ ਤੁਹਾਨੂੰ ਅਸੀਂ ਚਾਬੀਆਂ ਦੇ ਦਿੰਦੇ ਹਾਂ। ਤਾਂ ਸਾਡੇ ਉੱਥੇ ਮੌਕੇ ਦੀ ਲੀਡਰਸ਼ਿਪ ਜਿਹੜੀ ਸਾਡੇ ਤੋਂ ਬਹੁਤ ਹੀ ਜ਼ਿਆਦਾ ਸਿਆਣੀ ਵੀ ਸੀ, ਪੜ੍ਹੀ ਲਿਖੀ ਨਹੀਂ ਸੀ, ਸਿਆਣੀ ਸੀ, ਕਿਉਂਕਿ ਉਹਨਾਂ ਕੋਲ ਇਤਿਹਾਸ ਸੀ। ਉਹਨਾਂ ਨੇ ਕਿਹਾ ਵੀ ਅੰਗਰੇਜ਼ ਸਰਕਾਰ ਜੇ ਚਾਬੀਆਂ ਦੇਣ ਆਏਗੀ ਤੇ ਇੱਥੇ ਆਏਗੀ, ਅਸੀਂ ਚਾਬੀਆਂ ਲੈਣ ਨਹੀਂ ਜਾਣਾ। ਤਾਂ ਅੰਗਰੇਜ਼ ਸਰਕਾਰ ਨੂੰ ਉਲਟੇ ਪੈਰੀ ਉੱਥੇ ਚਾਬੀਆਂ ਦੇਣ ਆਉਣਾ ਪੈ ਗਿਆ। ਇਹ ਸੀ ਮੋਰਚੇ ਦੀ ਕਾਮਯਾਬੀ। ਕਾਮਯਾਬੀ ਕਿਉਂ ਸੀ ਕਿ ਮੋਰਚਾ ਬਿਲਕੁਲ ਸ਼ਾਂਤਮਈ ਸੀ, ਕਿਸੇ ਵੀ ਤਰੀਕੇ ਸਰਕਾਰ ਨੇ ਉਹਨਾਂ 'ਤੇ ਜ਼ਬਰ ਜੁਬਰ ਕਰਕੇ ਦੇਖ ਲਿਆ। ਜਦ ਸਿੰਘ ਨਹੀਂ ਹਾਰੇ ਤੇ ਉਹਨਾਂ ਨੂੰ ਮੋਰਚੇ ਨੂੰ, ਉਹਨਾਂ ਨੂੰ ਚਾਬੀਆਂ ਦੇਣੀਆਂ ਲਈ ਮਜਬੂਰ ਹੋ ਗਏ। ਉਹੀ ਹਾਲ ਅੱਜ ਨੇ। ਜੇ ਮੋਰਚਾ ਸ਼ਾਂਤਮਈ ਚੱਲੇਗਾ ਤਾਂ ਕੁਛ ਨਾ ਕੁਛ ਪ੍ਰਾਪਤ ਕਰ ਜਾਏਗਾ, ਵਰਨਾ ਹੁਣ ਤੱਕ ਜਿੰਨੇ ਵੀ ਮੋਰਚੇ ਚੱਲੇ ਨੇ, ਖਾਸ ਕਰਕੇ 47 ਤੋਂ ਬਾਅਦ ਪਿੱਛੇ ਆਪਾਂ ਧਰਮਯੁੱਧ ਮੋਰਚਾ ਦੇਖਿਆ, ਲੌਂਗੋਵਾਲ ਉਹਨਾਂ ਦਾ, ਬਾਦਲਾਂ ਦਾ ਮੋਰਚਾ ਦੇਖਿਆ, ਬਰਗਾੜੀ ਦਾ ਮੋਰਚਾ ਜਿਹੜਾ ਚੱਬੇ ਦਾ ਆਪਾਂ ਸਰਬੱਤ ਖਾਲਸਾ ਦੇਖਿਆ, ਉਸ ਤੋਂ ਬਾਅਦ ਮੰਡ ਉਹਨਾਂ ਦਾ ਮੋਰਚਾ ਦੇਖਿਆ। ਸਾਰੇ ਮੋਰਚੇ ਸੰਗਤਾਂ ਨੇ ਉਹਦੇ 'ਚ ਕੋਈ ਕਮੀ ਨਹੀਂ ਛੱਡੀ। ਸੰਗਤਾਂ ਜਿਵੇਂ ਅੱਜ ਇੱਥੇ ਹੋਮੋ ਆ ਕੇ ਪਹੁੰਚ ਰਹੀਆਂ, ਉੱਥੇ ਵੀ ਪਹੁੰਚ ਰਹੀਆਂ ਸੀ, ਉੱਥੇ ਵੀ ਲੋਹ ਲੰਗਰ ਲੱਗ ਰਹੇ ਸੀ, ਲੇਕਿਨ ਜਿਹੜੀ ਲੀਡਰਸ਼ਿਪ ਆ ਉਹ ਟੇਬਲ 'ਤੇ ਜਾ ਕੇ ਹਾਰ ਗਈ। ਜਾਂ ਕੀ ਹੋ ਗਿਆ ਅਸੀਂ ਉਸ ਗੱਲ ਵਿੱਚ ਨਹੀਂ ਜਾਣਾ ਚਾਹੁੰਦੇ, ਆਪ ਸਭ ਜੀ ਜਾਣੋ। ਸੋ ਸਰਕਾਰ ਨੇ ਕਈ ਤਰ੍ਹਾਂ ਦੇ ਹੱਥਕੰਡੇ ਵਰਤਣੇ ਨੇ। ਮੈਂ ਹੁਣ ਗੱਲ ਕਰਾਂਗਾ 84 ਦੀ ਸਨ 2024 ਦੀ ਇਲੈਕਸ਼ਨਾਂ ਦੀ। ਦੇਖੋ ਇਲੈਕਸ਼ਨ ਬਿਲਕੁਲ ਸਿਰ 'ਤੇ ਹੈ, ਦੇਸ਼ ਦੀ ਸੱਤਾ ਨੇ ਉੱਥੋਂ ਹੀ ਚੱਲਣਾ ਹੈ। ਸਰਕਾਰ ਨੇ ਪਿਛਲੀ ਵਾਰੀ ਮੋਦੀ ਸਾਹਿਬ ਜਦੋਂ ਸੱਤਾ 'ਚ ਆਏ ਤਾਂ ਉਹਨਾਂ ਨੇ ਇੱਕ ਪੁਲਵਾਮਾ ਕਾਂਡ ਕੀਤਾ ਸੀ, ਉੱਥੇ ਕੁਝ ਫੌਜੀ ਮਾਰੇ, ਉਹਨੂੰ ਅਟੈਕ ਦਾ ਰੂਪ ਦਿੱਤਾ, ਨਾਂ ਦਿੱਤਾ ਵੀ ਸਿਰ ਪਾਕਿਸਤਾਨ ਨੇ ਅਟੈਕ ਕੀਤਾ। ਉਹਦੀ ਹਾਲੇ ਤੱਕ ਇਨਕੁਆਇਰੀ ਨਹੀਂ ਹੋਈ ਵੀ ਪਾਕਿਸਤਾਨ ਨੇ ਅਟੈਕ ਕੀਤਾ ਸੀ ਜਾਂ ਨਹੀਂ ਕੀਤਾ ਸੀ, ਕਿ ਸੁਰੱਖਿਆ ਸੇਨਾਵਾਂ ਅੰਦਰੋਂ ਹੀ ਮਰੀਆਂ ਸੀ, ਕੀ ਹੋਇਆ ਇਸ ਬਾਰੇ ਹਾਲੇ ਕੋਈ ਨਹੀਂ।
ਲੇਕਿਨ ਸਾਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਪਿੱਟ ਕੇ ਇਹ ਪ੍ਰਚਾਰ ਕੀਤਾ। ਮੀਡੀਆ ਉਹਨਾਂ ਕੋਲ ਬਹੁਤ ਹੈਵੀ ਸਟਰੋਂਗ ਮੀਡੀਆ ਹੈ, ਪ੍ਰਚਾਰ ਕੀਤਾ ਵੀ ਅਸੀਂ ਹੀ ਮੋਦੀ ਹੀ ਦੇਸ਼ ਨੂੰ ਬਚਾ ਸਕਦਾ ਹੈ, ਪਾਕਿਸਤਾਨ ਨੂੰ ਮੂੰਹ ਤੋੜਵਾ ਜਵਾਬ ਦੇ ਸਕਦਾ ਹੈ। ਤੇ ਲੋਕਾਂ ਨੇ ਉੱਥੇ ਮੋਦੀ ਨੂੰ ਵੋਟਾਂ ਪਾ ਦਿੱਤੀਆਂ। ਹੁਣ ਫਿਰ 5 ਸਾਲ ਲੰਘ ਗਏ ਆ, ਹੁਣ 5 ਸਾਲ ਬਾਅਦ ਫਿਰ ਇਲੈਕਸ਼ਨ ਆ ਰਹੀ ਹੈ। ਹੁਣ ਉਹਨੇ ਪੰਜਾਬ ਨੂੰ ਆਪਣਾ ਹੱਥ ਕੰਡਾ ਬਣਾਉਣਾ ਹੈ। ਉਹਨੇ ਸਾਰੇ ਦੇਸ਼ ਨੂੰ ਇਹ ਦੱਸਣਾ ਵੀ ਇੱਥੇ ਖਾਲਿਸਤਾਨ ਦੀ ਲਹਿਰ ਚੱਲ ਰਹੀ ਹੈ, ਖਾਲਿਸਤਾਨ ਦੇ ਲੋਕ ਨੇ, ਖਾਲਿਸਤਾਨ ਮੰਗ ਰਹੇ ਨੇ, ਅਹਿੰਸਾ ਹੋ ਰਹੀ ਹੈ, ਲੋਕ ਮਰ ਰਹੇ ਨੇ, ਤੇ ਸਾਰੇ ਹਿੰਦੁਸਤਾਨ ਦੀਆਂ ਵੋਟਾਂ ਉਹਨਾਂ ਨੇ ਡਰਾ ਕੇ ਲੈਣੀਆਂ। ਸਾਡੇ ਹਿੰਦੂ ਵੀਰ ਬਹੁਤ ਛੇਤੀ ਡਰ ਜਾਂਦੇ ਨੇ ਅਸਲੀਅਤ ਤੋਂ, ਉਹਨਾਂ ਨੂੰ ਹੀ ਪਤਾ ਲੱਗਦਾ। ਆ ਜਿਹੜੀਆਂ ਪਿਛਲੇ ਘਟਨਾਵਾਂ ਵਾਪਰੀਆਂ ਕਿਵੇਂ ਸਰਕਾਰ ਨੇ ਉਹਨਾਂ ਦਾ ਲਾਹਾ ਲਿਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ। ਥੋੜ੍ਹੇ ਦਿਨ ਪਹਿਲੇ ਜਦੋਂ ਇਹ ਅਜਨਾਲੇ ਵਾਲੀ ਘਟਨਾ ਵਾਪਰੀ ਹੈ, ਉਹਦੇ ਨਾਲੋਂ ਨਾਲ ਹੀ ਘਟਨਾ ਇੱਕ ਵਾਪਰੀ ਹੈ ਜਿਹੜੀ ਰਾਜਸਥਾਨ ਦੇ ਵਿੱਚ 2 ਮੁਸਲਮਾਨ ਵੀਰਾਂ ਨੂੰ ਜੀਪ ਤੇ ਲਿਆ ਕੇ ਹਰਿਆਣਾ ਦੇ ਵਿੱਚ ਸਾੜਿਆ ਗਿਆ। ਉਹ ਸੜ ਗਏ, ਪਿੰਜਰ ਹੋਏ, ਇਨਕੁਆਰੀ ਹੋਈ ਕੌਣ ਥਾਂ ਪਤਾ ਲੱਗਿਆ। ਉਸ ਤੋਂ ਬਾਅਦ ਜਿਹੜੀਆਂ ਉੱਥੇ ਦੀਆਂ ਹਰਿਆਣੇ ਦੀਆਂ ਜਾਂ ਰਾਜਸਥਾਨ ਦੀਆਂ ਹਿੰਦੂ ਜਥੇਬੰਦੀਆਂ ਨੇ, ਉਹਨਾਂ ਨੇ ਸਰਕਾਰ ਨੂੰ ਇਹ ਧਮਕੀ ਦਿੱਤੀ, ਜੇ ਕੋਈ ਬੋਲਿਆ ਤੇ ਉਹਦੇ ਉਲਟ ਅਜਨਾਲੇ ਵਾਲੀ ਘਟਨਾ ਨੂੰ ਜਿਸ ਤਰ੍ਹਾਂ ਇਹਨਾਂ ਨੇ ਪੇਸ਼ ਕੀਤਾ, ਅਸੀਂ ਉਹਦੇ ਹੱਕ 'ਚ ਨਾ ਵਿਰੋਧ 'ਚ ਕੁਝ ਨਹੀਂ ਕਹਿੰਦੇ, ਪਰ ਜਿਸ ਤਰ੍ਹਾਂ ਇਹਨਾਂ ਲੋਕਾਂ ਨੇ, ਇਸ ਮੀਡੀਆ ਨੇ, ਸਰਕਾਰ ਨੇ, ਇਸ ਤੰਤਰ ਨੇ ਉਸ ਨੂੰ ਪੇਸ਼ ਕੀਤਾ, ਉਹ ਪੇਸ਼ ਇਹਨਾਂ ਦਾ ਮਨਸ਼ਾ ਵੋਟਾਂ ਲੈਣਾ। ਇਹਨਾਂ ਨੇ ਇੱਕ ਡਰਾ ਪਾ ਦੇਣਾ ਪੰਜਾਬ ਦੇ ਵੀ ਬੜਾ ਹਿੰਸਾ ਹੋ ਰਹੀ ਉੱਥੇ। ਹਾਲਾਂਕਿ ਪੰਜਾਬ ਸਭ ਤੋਂ ਜ਼ਿਆਦਾ ਸ਼ਾਂਤਮਈ ਸਟੇਟ ਹੈ, ਇੱਥੇ ਕਿਸੇ ਵੀ ਧਰਮ ਦੇ ਲੋਕ ਨੂੰ ਕੋਈ ਖਤਰਾ ਨਹੀਂ ਹੈ, ਪਰ ਉਹਨਾਂ ਨੇ ਆਪਣੀ ਚਾਲ ਖੇਡਣੀ ਹੈ। ਅਸੀਂ ਉਸ ਤੋਂ ਬਚਾਅ ਕਿਵੇਂ ਕਰਨਾ ਹੈ, ਇਹ ਸਾਡੀ ਲੀਡਰਸ਼ਿਪ ਨੇ ਦੇਖਣਾ ਹੈ। ਜਿਹੜੀ ਲੀਡਰਸ਼ਿਪ ਹੁਣ ਮੋਰਚਾ ਚਲਾ ਰਹੀ ਹੈ, ਮੈਂ ਸਮਝਦਾ ਬੜੇ ਪੜ੍ਹੇ ਲਿਖੇ ਲੋਕ ਨੇ, ਸਿਆਣੇ ਲੋਕ ਨੇ। ਜਿੰਨੇ ਵੀ ਮੋਰਚੇ ਅੱਜ ਤੋਂ ਪੰਜਾਬ 'ਚ ਲੱਗੇ ਨੇ, ਅਸੀਂ ਪੰਜਾਬ ਤੱਕ ਹੀ ਸੀਮਤ ਰਹੇ ਹਾਂ, ਅਸੀਂ ਪੰਜਾਬ ਤੋਂ ਬਾਹਰ ਨਹੀਂ ਗਏ। ਸਾਡੀ ਬੈਂਗਲੌਰ ਵਾਲੇ ਜਾਂ ਹੋਰ ਕਰਨਾਟਕਾ ਦੀਆਂ ਸਰਕਾਰਾਂ ਜਾਂ ਪੱਛਮੀ ਬੰਗਾਲ ਦੀਆਂ ਸਰਕਾਰਾਂ ਜਾਂ ਉੱਥੋਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਅਕਸਰ ਹੁੰਦੀ ਰਹਿੰਦੀ ਸੀ, ਉਸ ਮੋਰਚੇ ਦੌਰਾਨ ਵੀ ਤੇ ਹੁਣ ਵੀ। ਉਹ ਕਹਿੰਦੇ ਤੁਹਾਡੀ ਸਮੱਸਿਆ ਕੀ ਹੈ। ਸਾਡੀ ਲੀਡਰਸ਼ਿਪ ਅੱਜ ਤੱਕ ਉਹਨਾਂ ਨੂੰ ਆਪਣੀ ਸਮੱਸਿਆ ਹੀ ਨਹੀਂ ਦੱਸ ਸਕੀ। ਇੱਕ ਤਾਂ ਸਾਡੀ ਬੋਲਚਾਲੀ ਦਾ ਫਰਕ ਹੈ, ਉਹ ਜ਼ਿਆਦਾ ਇੰਗਲਿਸ਼ ਸਪੀਕਰ ਨੇ ਜਾਂ ਜਿਹੜੇ ਤਾਮਿਲ ਵਾਲੇ ਨੇ, ਉਹਨਾਂ ਦੀ ਆਪਣੀ ਭਾਸ਼ਾ ਹੈ। ਸਾਡੇ ਕੋਲ ਉਹ ਇੰਟੈਲੀਜੈਂਟ ਵਰਗ ਨਹੀਂ ਹੈਗਾ ਜਿਹੜਾ ਉਹਨਾਂ ਨੂੰ ਜਾ ਕੇ ਗੱਲ ਸਮਝਾ ਸਕੇ ਸਾਡੀ ਸਮੱਸਿਆ ਕੀ ਹੈ, ਅਸੀਂ ਕੀ ਮੰਗ ਰਹੇ ਹਾਂ। ਅਸੀਂ ਮੰਗ ਰਹੇ ਹਾਂ ਜਿਹੜੇ ਸਿੰਘ ਸਾਡੇ 3 ਟਰਮ ਲਗਾ ਚੁੱਕੇ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਛੱਡ ਦਿਓ, ਤੇ ਕਾਨੂੰਨ ਵੀ ਕਹਿੰਦਾ ਛੱਡ ਦਿਓ। ਹਾਲਾਂਕਿ ਸਾਡੇ ਕੁਝ ਬੁੱਧੀਜੀਵੀ ਨੇ, ਬਲਕਾਰ ਸਿੰਘ ਹੋਣੀ ਨੇ ਜਾਂ ਹੋਰ ਬੁੱਧੀਜੀਵੀ ਨੇ, ਉਹਨਾਂ ਨੇ ਕਿਹਾ ਵੀ ਇਹ ਲੜਾਈ ਨੂੰ ਕਾਨੂੰਨੀ ਤੌਰ 'ਤੇ ਲੜੋ। ਕਾਨੂੰਨ ਨੇ ਤਾਂ ਸਜ਼ਾ ਦੇ ਦਿੱਤੀ ਹੈ, ਸਜ਼ਾ ਤਾਂ ਪੂਰੀ ਹੋ ਗਈ ਹੈ। ਇਹ ਹੁਣ ਬੰਨੇ ਕਿੰਨੇ ਨੇ, ਇਹ ਰਾਜਨੀਤੀ ਨੇ ਬੰਨੇ ਨੇ। ਜੇ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ ਤੇ ਰਾਜਨੀਤੀ ਦੇ ਪੈਰੋਂ ਨਹੀਂ ਹੋ ਰਹੀ। ਕਾਨੂੰਨ ਨੇ ਤਾਂ ਆਪਣੀ ਸਜ਼ਾ ਦੇ ਦਿੱਤੀ, ਸਜ਼ਾ ਪੂਰੀ ਹੋ ਗਈ, 3 ਟਰਮ ਕੱਢ ਗਈ। ਹੁਣ ਕਾਨੂੰਨ ਨੇ ਬਣਿਆ ਹੋਇਆ, ਹੁਣ ਰਾਜਨੀਤੀ ਨੇ ਬਣਿਆ। ਹੁਣ ਜੇ ਅਸੀਂ ਰਾਜਨੀਤੀ ਭਾਈ 2 ਮਿੰਟ ਭਾਈ ਸਾਹਿਬ, ਜੇ ਹੁਣ ਅਸੀਂ ਰਾਜਨੀਤੀ ਦੇ ਹਿਸਾਬ ਨਾਲ ਮੋਰਚਾ ਨਹੀਂ ਚਲਾ ਪਾਵਾਂਗੇ, ਸਾਡੀ ਜਿੱਤ ਨਹੀਂ ਹੋਏਗੀ, ਤਾਂ ਸਾਨੂੰ ਪੂਰੇ ਹਿੰਦੁਸਤਾਨ ਦੀਆਂ ਆਪੋਜੀਸ਼ਨ ਪਾਰਟੀਆਂ ਨੂੰ ਜੋ ਵੀ ਸਿਰ ਤੇ ਆ ਰਿਹਾ ਉਹਨਾਂ ਨੂੰ ਮਿਲਣਾ ਚਾਹੀਦਾ, ਮਿਲ ਕੇ ਦੱਸਣਾ ਚਾਹੀਦਾ, ਤਾਂ ਕਿ ਸਾਡੇ ਹੱਕ ਦੀ ਆਵਾਜ਼ ਉਹ ਉਠਾ ਸਕਣ ਪਾਰਲੀਮੈਂਟ 'ਚ, ਆਪਣੇ ਸਟੇਟ ਵਿੱਚ। ਉਹਨਾਂ ਨੂੰ ਪਤਾ ਹੀ ਨਹੀਂ ਸਾਡੀ ਸਿੱਖਾਂ ਦੀ ਸਮੱਸਿਆ ਕੀ ਹੈ। ਸਮੱਸਿਆ ਬਹੁਤ ਵੱਡੀ ਹੈ, ਨਾਗੁਣੀ ਹੈ। ਸਜ਼ਾਵਾਂ ਤਾਂ ਪੂਰੀਆਂ ਹੋ ਗਈਆਂ ਸੀ, ਪਰ ਉਹ ਅਸੀਂ ਆਪਣੀ ਗੱਲ ਪਹੁੰਚਾ ਨਹੀਂ ਰਹੇ ਉਹਨਾਂ ਤੱਕ। ਜੇ ਅਸੀਂ ਗੱਲ ਪਹੁੰਚਾਵਾਂਗੇ ਤਾਂ ਸ਼ਾਇਦ ਸਾਡੀ ਹਿੰਦੁਸਤਾਨ ਦੇ ਵਿੱਚ ਕੋਈ ਆਵਾਜ਼ ਹੋਏਗੀ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਅਸੀਂ ਰਾਜਨੀਤੀ ਦਾ ਸਵਾਦ ਹਾਲੇ ਚੱਖਿਆ ਹੀ ਨਹੀਂ, ਅਸੀਂ ਮੋਰਚਿਆਂ 'ਚ ਉਲਝੇ ਰਹੇ। ਇਹ ਕੇਜਰੀਵਾਲ ਦਿੱਲੀ ਤੋਂ ਆ ਕੇ ਸਰਕਾਰ ਚਲਾ ਰਿਹਾ, 5 ਨੰਬਰ ਕਮਰੇ 'ਚ ਉਹਦਾ ਅਗਰਵਾਲ ਬੈਠਾ, ਜਿਹਦੇ ਕੋਲ ਕੋਈ ਸਰਕਾਰੀ ਪੋਸਟ ਨਹੀਂ ਹੈਗੀ, ਲੇਕਿਨ ਸਾਰੇ ਕਾਨੂੰਨ ਉਹਦੇ ਹੱਥੋਂ ਲੰਘ ਕੇ ਜਾ ਰਹੇ ਨੇ। ਅਸੀਂ ਰੌਲਾ ਪਾਈ ਜਾਂਦੇ ਹਾਂ ਬੇਰੁਜ਼ਗਾਰੀ। 70 ਬੰਦੇ ਉਹਨਾਂ ਨੇ ਹਰਿਆਣਾ ਦੇ, ਹਿਮਾਚਲ ਦੇ ਭਰਤੀ ਕਰ ਲੈਣੇ, ਜਿਨ੍ਹਾਂ ਦੀ 80 ਹਜ਼ਾਰ ਰੁਪਏ ਤਨਖਾਹ ਹੈ। ਵੀਰੋ, ਜੇ ਸੱਤਾ 'ਤੇ ਪੰਜਾਬ ਦੀ ਸੱਤਾ 'ਤੇ ਅਸੀਂ ਕਾਬਜ਼ ਹੁੰਦੇ ਤਾਂ ਸਾਡੇ ਬੰਦੇ ਨੌਕਰੀਆਂ ਕਰਨੇ ਸੀ। ਕੇਜਰੀਵਾਲ ਦੇ ਕੋਲੋਂ ਪੰਜਾਬ ਦੀ ਸਿਕਿਉਰਟੀ ਹੈ। ਕਿਉਂ? ਕਿਉਂਕਿ ਸਾਡੀ ਸਟੇਟ ਦਾ ਕੋਈ ਵਾਲੀ ਵਾਰਸ ਨਹੀਂ ਹੈ। ਅਸੀਂ ਵਾਲੀ ਵਾਰਸ ਬਣਨ ਤੋਂ ਚੁੱਕਦੇ ਹਾਂ। ਅਸੀਂ ਆਪਣੀ એનર્ਜੀ ਇਹਨਾਂ ਮੋਰਚਾ ਲਾ ਰਹੇ ਹਾਂ। ਸਿੱਖਾਂ ਨੇ ਪੜ੍ਹਨਾ ਛੱਡਤਾ। ਜਦ ਤੱਕ ਤੁਸੀਂ ਗਿਆਨ ਹਾਸਲ ਨਹੀਂ ਕਰੋਗੇ ਤਾਂ ਉੱਥੋਂ ਤੱਕ ਨਹੀਂ ਜਾ ਸਕੋਗੇ। ਉਹਨਾਂ ਦੀ ਕਲਮ ਦੀ ਮਾਰ ਬਹੁਤ ਵੱਡੀ ਹੈ। ਸਾਡੀ ਸ਼ਹੀਦਾਂ ਅਸੀਂ ਦੇ ਰਹੇ ਹਾਂ, ਪਰ ਅਸੀਂ ਪ੍ਰਾਪਤੀਆਂ ਨਹੀਂ ਕਰ ਰਹੇ, ਕਿਉਂਕਿ ਸਾਨੂੰ ਕਲਮ ਨਾਲ ਮਾਰਦੇ ਨੇ। ਸਾਡੇ ਕੋਲ ਉਹੋ ਜਿਹੇ ਵਿਦਿਆਰਥੀ ਨਹੀਂ ਹੈਗੇ। ਇੱਕ ਰਵੀਸ਼ ਕੁਮਾਰ ਹੈ ਜਿਹਨੇ ਹਿੰਦੁਸਤਾਨ ਨੂੰ ਅੱਗੇ ਲਾਇਆ ਹੈ। ਸਾਡੇ ਕੋਲ ਕੋਈ ਰਵੀਸ਼ ਸਿੰਘ ਨਹੀਂ ਹੈਗਾ। ਕਿਸੇ ਵੀ ਨੈਸ਼ਨਲ TV ਚੈਨਲ 'ਤੇ ਸਾਡਾ ਕੋਈ ਸਰਦਾਰ ਨਹੀਂ ਬੈਠਾ। ਉੱਥੇ ਜੇ ਉਹ ਵੀ ਗੱਲਾਂ ਕਰਦੇ ਨੇ, ਹੁਣ ਮੈਂ ਪਿੱਛੇ ਅਜਨਾਲੇ ਵਾਲੀ ਘਟਨਾ ਨੂੰ ਜਿਵੇਂ ਵੀ ਉਹਨਾਂ ਟੀਵੀਆਂ ਦੱਸਿਆ, ਤਾਂ ਕੋਈ ਸਰਦਾਰ ਅੱਗੋਂ ਐਂਕਰ ਹੈ ਹੀ ਨਹੀਂ ਸੀ ਜਿਹੜਾ ਉਸ ਗੱਲ ਦਾ ਜਵਾਬ ਦੇ ਸਕਦਾ।
ਹਾਲਾਂਕਿ ਉਹਦੇ 'ਚ ਕੋਈ ਐਡੀ ਵੱਡੀ ਕੋਈ ਘਟਨਾ ਨਹੀਂ ਵਾਪਰੀ, ਆਮ ਜਿਹੀਆਂ ਸਧਾਰਨ ਜਿਹੀਆਂ ਘਟਨਾਵਾਂ ਨੇ। ਤੋਂ ਵੀਰੋ ਸਾਨੂੰ ਆਪਣੇ ਨੌਜਵਾਨਾਂ ਨੂੰ ਪੜ੍ਹਾਉਣ ਵਾਸਤੇ ਕੁਝ ਉਪਰਾਲੇ ਕਰੋ, ਉਹਨਾਂ ਨੂੰ ਵਧੀਆ ਪੋਸਟਾਂ 'ਤੇ ਲੈ ਕੇ ਆਵੋ, ਅਤੇ ਆਪੋਜੀਸ਼ਨ ਜਿਹੜੀ ਹਿੰਦੁਸਤਾਨ ਦੀ ਉਹਨਾਂ ਨਾਲ ਰਾਬਤਾ ਕਾਇਮ ਕਰੋ। 24 ਸਾਡੇ ਵਾਸਤੇ ਬਹੁਤ ਖਤਰਨਾਕ ਹੈ। ਅਸੀਂ 1 ਸਾਲ ਤੋਂ ਕਹਿਣਾ ਸ਼ੁਰੂ ਕਰਤਾ ਸੀ ਵੀ ਜਿਹੜਾ 24 ਆ ਰਿਹਾ ਹੈ, ਸਿੱਖਾਂ ਦੀ ਮੋਢਿਆਂ 'ਤੇ ਚੜ੍ਹ ਕੇ ਇਹਨਾਂ ਇਲੈਕਸ਼ਨ ਜਿੱਤਣੀ ਹੈ, ਉਹਦਾ ਨੁਕਸਾਨ ਸਾਡਾ ਹੋਣਾ। ਤਾਂ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹਦੇ ਬਾਰੇ ਸੋਚੋ। ਖਾਸ ਕਰਕੇ ਇਸ ਮੋਰਚੇ ਦੇ ਸੰਚਾਲਕ ਨੇ, ਮੈਨੂੰ ਪਤਾ ਬਹੁਤ ਪੜ੍ਹੇ ਲਿਖੇ ਨੇ, ਨਿੱਜੀ ਤੌਰ 'ਤੇ ਮੈਂ ਸਾਰਿਆਂ ਜਾਣਦਾ, ਪਰ ਫਿਰ ਵੀ ਬੇਨਤੀ ਕਰਾਂਗਾ ਇਹਦੀ ਲੰਬੀ ਨੀਤੀ ਬਣਾਓ। ਛੋਟੇ ਜਿਹੇ ਮਸਲਿਆਂ ਹੱਲ ਨਹੀਂ ਹੋਣਾ। ਪੰਜਾਬ ਦੀਆਂ ਸਮੱਸਿਆਵਾਂ ਬਹੁਤ ਨੇ, ਨੌਜਵਾਨੀ ਕਰਕ ਰਹੀ ਹੈ, ਪੰਜਾਬ ਬਰਬਾਦ ਹੋ ਰਿਹਾ, ਪਾਣੀ ਖਤਮ ਹੋ ਰਿਹਾ, ਸਭ ਕੁਝ ਤੁਸੀਂ ਜਾਣਦੇ ਹੋ, ਪਰ ਕੋਈ ਹੱਲ ਨਹੀਂ ਕਰ ਰਿਹਾ। ਤਾਂ ਮੇਰੀ ਆਪ ਜੀ ਅੱਗੇ ਬੇਨਤੀ ਹੈ, ਇਸ ਬਾਰੇ ਸੋਚਣਾ ਸ਼ੁਰੂ ਕਰੋ। ਮੋਰਚੇ ਨਾਲੋਂ ਨਾਲ ਚੱਲੀ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਅਮਰਤਪਾਲ ਸਿੰਘ ਲੁਧਿਆਣੇ ਤੋਂ, ਮੁੱਖ ਸੇਵਾਦਾਰ ਆਤਮ ਨਿਰਭਰ ਪੰਜਾਬ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਸਾਨੂੰ ਦੱਸਿਆ ਕਿ ਪੁਰਾਣੇ ਜਿੰਨੇ ਵੀ ਮੋਰਚੇ ਲੱਗੇ ਹੈ ਉਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ, ਅਤੇ ਕਿਵੇਂ ਮੋਰਚੇ ਉਹ ਜਿੱਤੇ ਹੈਗੇ, ਅਤੇ ਨਾਲ ਅੱਜ ਕੱਲ੍ਹ ਦੇ ਜੋ ਪੰਜਾਬ ਦੇ ਹਾਲਾਤ ਹੈਗੇ ਉਹਨਾਂ ਬਾਰੇ ਚਾਨਣਾ ਪਾਇਆ। ਸੋ ਇਹਨਾਂ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਬਹੁਤ ਸੂਝਵਾਨ ਦੇ ਨਾਲ ਸੰਗਤਾਂ ਨੂੰ ਇਸ ਹਾਲਾਤ ਬਾਰੇ ਜਾਣੂ ਕਰਾਇਆ ਹੈ। ਸੋ ਮੈਂ ਹੁਣ ਬੇਨਤੀ ਕਰਾਂ, ਸਾਡੇ ਵਿਚਕਾਰ ਢਾਡੀ ਜਥਾ ਬੀਬੀ ਰਾਜਵੰਤ ਕੌਰ ਖਾਲਸਾ, ਪ੍ਰਸਿੱਧ ਢਾਡੀ ਜਥਾ ਬੀਬੀਆਂ ਦਾ ਫਤਿਹਗੜ੍ਹ ਸਾਹਿਬ ਤੋਂ, ਉਹ ਕਾਫੀ ਸਮੇਂ ਤੋਂ ਬੈਠੇ ਹੈ। ਅਸੀਂ ਖਿਮਾ ਵੀ ਚਾਹਾਂਗੇ ਇਹਨਾਂ ਤੋਂ, ਕਿਉਂ ਕਾਫੀ ਇੰਤਜ਼ਾਰ ਇਹਨਾਂ ਨੂੰ ਕਰਨੀ ਪਈ ਹੈ। ਸੋ ਇਹ ਆਪ ਜੀ ਨੂੰ 4:30 ਵਜੇ ਤੱਕ ਢਾਡੀ ਵਾਰਾਂ ਦੁਆਰਾ ਨਿਹਾਲ ਕਰਨਗੇ। ਅਤੇ ਬਾਕੀ ਵੀਰਾਂ ਨੂੰ ਵੀ ਬੇਨਤੀ, ਜਿਹੜੇ ਇੱਧਰ ਉੱਧਰ ਘੁੰਮ ਰਹੇ ਹੈ, ਉਹ ਪੰਡਾਲ ਦੇ ਵਿੱਚ ਜਾ ਕੇ ਬੈਠਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਜਿਹੜੀਆਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਸਾਜਿਆ ਦੇਖ ਖਾਲਸੇ ਦੀ ਪਦਵੀ ਨਿਭਾਜਿਆ ਸਿੱਖ ਸੂਰਮਾ ਗੁਰਾਂ ਨੇ ਐਸਾ ਸਾਜਿਆ ਦੇਖ ਖਾਲਸੇ ਦੀ ਪਦਵੀ ਨਿਭਾਜਿਆ ਕੰਨ ਤਖਤਾਂ ਤੇ ਜਾ ਕੇ ਬਿਰਾਜਿਆ ਗੁਰੂ ਦੀ ਰਹਿਮਤਾਂ ਨੇ ਤੇਰੀਆਂ ਖਾਲਸਾ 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 ਤੇਰਾ ਖਾਲਸਾ ਖਾਲਸਾ ਤੇਰਾ ਖਾਲਸਾ
ਕੇ ਵੋਹੇ ਸਾਰਿਆਂ ਧਰਮਾਂ ਦੇ ਸਾਂਝੇ ਰਹਿਬਰ ਗੁਰੂਆਂ ਦੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਖਾਲਸਾ ਪੰਥ ਇਸ ਸਟੇਜ ਤੇ ਜੋ ਕਿ ਕੌਮੀ ਉਹਨਾਂ ਸ਼ਹੀਦਾਂ ਦੇ ਲਈ ਇੱਕ ਵੱਡਾ ਜਿਹੜਾ ਮੋਰਚਾ ਲਗਾਇਆ ਗਿਆ, ਉਸ ਦੇ ਵਿੱਚ ਹਾਜ਼ਰੀਆਂ ਭਰ ਰਹੇ ਦੂਰੋਂ ਤੇ ਨੇੜਿਓਂ ਚੱਲ ਕਰਕੇ ਆਏ ਗੁਰਸਿੱਖੋ, ਧੰਨਤਾ ਦੇ ਯੋਗ ਹੋ। ਨਮਸਕਾਰ ਹੈ ਉਹਨਾਂ ਵੀਰਾਂ ਨੂੰ, ਉਹਨਾਂ ਭੈਣਾਂ ਨੂੰ ਜਿਹੜੇ ਇਸ ਮੋਰਚੇ ਦੇ ਵਿੱਚ ਇਕਾਗਰ ਹੋਏ ਹਨ, ਜਿਹੜੇ ਇਸ ਮੋਰਚੇ ਦੇ ਵਿੱਚ ਚੱਲ ਕੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਕਈ ਦਿਨਾਂ ਤੋਂ। ਸਾਰੇ ਹੀ ਧੰਨਤਾ ਦੇ ਯੋਗ ਹੋ, ਵਡਿਆਈ ਦੇ ਪਾਤਰ ਹੋ। ਆਓ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਭ ਤੋਂ ਪਹਿਲਾਂ ਆਪਾਂ ਸਾਂਝੀ ਕਰੀਏ, ਫਤਿਹ ਦੀ ਸਾਂਝ ਪਾਈਏ, ਕਿਉਂਕਿ ਸਾਊਂਡ ਸਿਸਟਮ ਜਨਰੇਟਰ ਜਵਾਬ ਦੇ ਗਿਆ ਤੇ ਲਾਈਟ ਜਿਹੜੀ ਹੈ ਉਹ ਛੱਡੀ ਨਹੀਂ ਜਾ ਰਹੀ ਤੇ ਜਨਰੇਟਰ ਸੜ ਗਿਆ। ਸੋ ਗੁਰੂ ਪਿਆਰ ਵਾਲਿਓ, ਜਿਹੜੀ ਜਿੰਨੀ ਕੁ ਆਵਾਜ਼ ਉਸ ਅਕਾਲ ਪੁਰਖ ਨੇ ਬਖਸ਼ੀ ਹੈ ਨਾ, ਜਿੱਥੇ ਤੱਕ ਪਹੁੰਚੇਗੀ ਉਹ ਜ਼ਰੂਰ ਪਹੁੰਚਾਵਾਂਗੇ, ਕਿਉਂਕਿ ਜੋ ਕੁਦਰਤ ਨੇ ਦਿੱਤਾ ਹੈ ਉਹਨੂੰ ਕੋਈ ਖਤਮ ਨਹੀਂ ਕਰ ਸਕਦਾ, ਉਹ ਖਰਾਬ ਨਹੀਂ ਹੋ ਸਕਦਾ। ਇਸ ਲਈ ਜਿੱਥੇ ਤੱਕ ਵੀ ਆਵਾਜ਼ ਪੁੱਜਦੀ ਹੈ, ਇੱਕ ਵਾਰੀ ਫਤਿਹ ਦਾ ਨਾਰਾ ਬੁਲੰਦ ਕਰਿਓ। ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਫਤਿਹ ਕਿਉਂ ਦਿੱਤੀ ਹੈ ਸਾਨੂੰ? ਗੁਰੂ ਕਲਗੀਧਰ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਤਾਂ ਕਿ ਸਾਡਾ ਹਰ ਮੋਰਚਾ ਫਤਿਹ ਹੋ ਜਾਵੇ। ਅਸੀਂ ਜ਼ਿੰਦਗੀ ਦੇ ਅੰਦਰ ਜਿੰਨੀਆਂ ਵੀ ਚੁਣੌਤੀਆਂ ਹੁੰਦੀਆਂ ਹਨ ਉਹਨਾਂ ਦੇ ਨਾਲ ਲੜ ਸਕੀਏ, ਉਹਨਾਂ ਤੇ ਫਤਿਹ ਪਾ ਸਕੀਏ, ਇਸ ਲਈ ਸਾਨੂੰ ਫਤਿਹ ਬਖਸ਼ੀ ਹੈ। ਸੋ ਇੱਕ ਵਾਰ ਸਾਰੀ ਸੰਗਤ ਗੁਰੂ ਸਾਹਿਬਾਨਾਂ ਦੇ ਚਰਨਾਂ ਦਾ ਧਿਆਨ ਧਰਦੇ ਹੋਏ, ਸ਼ਹੀਦਾਂ ਸਿੰਘਾਂ ਦੇ ਚਰਨਾਂ ਦਾ ਧਿਆਨ ਧਰਦੇ ਹੋਏ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਬੜੀ ਕਮਾਲ ਦੀ ਗੱਲ ਹੈ, ਇੰਨੀ ਬਖਸ਼ਿਸ਼, ਇੰਨੀ ਕਿਰਪਾ ਇਸ ਕੌਮ ਦੇ ਉੱਤੇ ਕਿ ਇੱਕ ਵਾਰ ਤੇ ਇੱਥੇ ਆ ਕੇ ਨਾ ਮਨ ਭਰ ਆਉਂਦਾ ਹੈ। ਦਿੱਲੀ ਦੇ ਵਿੱਚ ਮੋਰਚਾ ਲੱਗਿਆ ਤੇ ਕਿਹੜੀ ਸ਼ੈ ਹੈ ਜਿਹੜੀ ਉੱਥੇ ਪ੍ਰੋਵਾਈਡ ਨਹੀਂ ਸੀ ਕਰਵਾਈ ਗਈ, ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ। ਪਰ ਇੱਥੇ ਆ ਕੇ ਜਦ ਤੱਕਿਆ ਨਾ ਤੇ ਨੀਲਿਆਂ ਬਾਣਿਆਂ ਵਾਲੇ, ਦਸਤਾਰਾਂ ਵਾਲੇ, ਦਮਾਲਿਆਂ ਵਾਲੇ ਮੇਰੇ ਵੀਰ, ਮੇਰੀਆਂ ਭੈਣਾਂ, ਜਿਨ੍ਹਾਂ ਦੇ ਅੰਦਰ ਖਿੱਚ ਪਈ ਹੈ ਨਗਰਾਂ ਦੇ ਵਿੱਚੋਂ ਚੱਲ ਕੇ, ਪਿੰਡਾਂ ਦੇ ਵਿੱਚੋਂ ਚੱਲ ਕੇ ਤੁਸੀਂ ਆ ਕੇ ਇੱਥੇ ਬੈਠ ਗਏ। ਕਿਸ ਦੇ ਵਾਸਤੇ? ਉਹ ਦਿੱਲੀ ਦੇ ਵਿੱਚ ਤੇ ਕਹਿੰਦੇ ਸੀ ਸਾਡੇ ਪੁੱਤਰਾਂ ਦੀਆਂ ਜ਼ਮੀਨਾਂ ਖੋਈਆਂ ਜਾਣੀਆਂ ਹਨ, ਆਪਣੇ ਢਿੱਡ ਦੇ ਲਈ ਬੈਠੇ ਹੋਏ ਸੀ। ਪਰ ਇੱਥੇ ਉਹਨਾਂ ਦੇ ਵਾਸਤੇ ਜਿਹੜੇ ਸਾਡੀ ਖਾਤਰ ਜੂਝਦੇ ਆਏ ਹੈ ਤੇ ਜਿਨ੍ਹਾਂ ਨੂੰ ਬੰਦੀ ਬਣਾ ਕੇ ਸਰਕਾਰਾਂ ਨੇ, ਕਿਸੇ ਨੂੰ 32 ਸਾਲ ਹੋ ਗਏ, ਕਿਸੇ ਨੂੰ 28 ਸਾਲ, ਕਿਸੇ ਨੂੰ 27, ਕਿਸੇ ਨੂੰ 25। ਗੁਰੂ ਪਿਆਰਿਓ, ਬੱਚਾ ਅੱਜ ਸਵਾਲ ਪੁੱਛਦਾ ਏ ਇਸ ਭਾਰਤ ਦੇ ਕਾਨੂੰਨ ਨੂੰ, ਇਸ ਸਰਕਾਰ ਨੂੰ, ਕਿ ਸਾਡੇ ਵਾਰੀ ਕਾਨੂੰਨ ਹੋਰ ਕਿਉਂ ਤੇ ਹਿੰਦੁਸਤਾਨ ਦੇ, ਭਾਰਤ ਦੇ ਕਾਨੂੰਨ ਦੂਜਿਆਂ ਦੇ ਲਈ ਕਿਉਂ ਵੱਖਰੇ? ਜਿਨ੍ਹਾਂ ਨੂੰ ਕਾਨੂੰਨ ਨੇ ਸਜ਼ਾਵਾਂ ਦਿੱਤੀਆਂ ਉਹ ਪੂਰੀਆਂ ਹੋ ਗਈਆਂ, ਉਹਨਾਂ ਨੂੰ ਫੇਰ ਵੀ ਛੱਡਿਆ ਨਹੀਂ ਜਾ ਰਿਹਾ। ਅੱਜ ਇੱਥੇ ਉਹਨਾਂ ਦੇ ਵਾਸਤੇ ਬੈਠੇ ਹੋ। ਉਹ ਜਿਹੜੀਆਂ ਮਾਵਾਂ ਦਹਲੀਜ਼ ਤੇ ਬੈਠ ਕੇ ਉਡੀਕ ਰਹੀਆਂ ਏ, ਕਈ ਵਿਚਾਰੀਆਂ ਰੋਂਦੀਆਂ ਕਰਲਾਉਂਦੀਆਂ ਚੜ੍ਹਾਈ ਕਰ ਗਈਆਂ ਨੇ, ਪੁੱਤਾਂ ਦੀ ਸ਼ਕਲ ਨਹੀਂ ਵੇਖ ਸਕੀਆਂ। ਉਹ ਮਾਪੇ ਰੋਂਦੇ ਰਹੇ ਪਰ ਉਹਨਾਂ ਦੇ ਪੁੱਤ ਸਰਕਾਰਾਂ ਦੇ ਵੱਲੋਂ ਛੱਡੇ ਨਹੀਂ ਗਏ। ਤੇ ਜਿਹੜੇ ਹਾਲੇ ਜਿਉਂਦੇ ਨੇ ਉਹਨਾਂ ਦੇ ਅੰਦਰ ਇੱਕ ਆਸ ਹੈ, ਇੱਕ ਉਡੀਕ ਹੈ, ਇੱਕ ਉਮੀਦ ਹੈ ਕਿ ਸਾਡੇ ਪੁੱਤ ਕਦੇ ਘਰਾਂ ਨੂੰ ਵਾਪਸ ਆਉਣਗੇ। ਪਰ ਜੇ ਸਰਕਾਰਾਂ ਵੱਲ ਵੇਖੀਏ, ਕਾਨੂੰਨ ਆਪਣੀਆਂ ਸਜ਼ਾਵਾਂ ਦੇ ਚੁੱਕਿਆ ਏ ਪਰ ਸਰਕਾਰਾਂ ਉਹਨਾਂ ਨੂੰ ਬਾਹਰ ਹੀ ਨਹੀਂ ਕੱਢ ਰਹੀਆਂ। ਤੇ ਇੱਥੇ ਆ ਕੇ ਜਦ ਤੱਕਿਆ, ਉਹ ਕਿਹੜੀ ਚੀਜ਼ ਹੈ ਜਿਹੜੀ ਹੁਣ ਇੱਥੇ ਤਿਆਰ ਨਹੀਂ ਕੀਤੀ ਗਈ? ਇੱਕ ਨਵਾਂ ਪਿੰਡ ਕਹਿ ਲੋ ਕਿ ਵਸਾਇਆ ਗਿਆ। ਮੈਂ ਗੱਲ ਕਰ ਰਹੀ ਸੀ ਕਿ ਕਈ ਐਸੇ ਲੋਕ ਨੇ ਕਿ ਸਾਰੀ ਉਮਰ ਇੱਕ ਘਰ ਨਹੀਂ ਉਹਨਾਂ ਦੇ ਕੋਲੋਂ ਬਣਦਾ,
ਤੇ ਐਡੀ ਕਿਰਪਾ ਇਸ ਕੌਮ ਦੇ ਉੱਤੇ ਕਿ ਜਿੱਥੇ ਜਾ ਕੇ ਬੈਠਦੇ ਨੇ ਉੱਥੇ ਕਿਸੇ ਚੀਜ਼ ਦੀ ਕੋਈ ਕਮੀ ਹੀ ਨਹੀਂ ਆਉਂਦੀ। ਹਰ ਸ਼ੈ ਇਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਇਹ ਸਾਡਾ ਆਪਣਾ ਘਰ ਹੋਵੇ, ਸਾਡਾ ਨਗਰ ਹੋਵੇ, ਅਸੀਂ ਰਹਿਣਾ ਇੱਥੇ ਪੱਕੇ ਮਨ ਬਣਾ ਕੇ ਆਏ ਹੋ। ਘਰਾਂ ਤੋਂ ਕੋਈ ਵੀ ਵਿਹਲਾ ਨਹੀਂ। ਆ ਕਈ ਜਿਹੜੇ ਸਿੱਖੀ ਦੇ ਦੋਖੀ ਹੈ ਨਾ, ਜਿਨ੍ਹਾਂ ਨੂੰ ਇਹ ਵੀ ਬੰਦੀ ਸਿੰਘ ਕਦੇ ਬਾਹਰ ਨਾ ਆਉਣ, ਉਹ ਸਰਕਾਰ ਦੇ ਛੱਡੇ ਹੋਏ ਲੋਕ, ਉਹ ਪਤਾ ਕੀ ਕਹਿੰਦੇ ਆ? ਕਹਿੰਦੇ ਵਿਹਲੇ ਲੋਕ ਹੈ, ਕਦੇ ਕਿਤੇ ਬਹਿ ਜਾਂਦੇ ਆ, ਕਦੇ ਕਿਤੇ ਬਹਿ ਜਾਂਦੇ ਆ। ਉਹ ਨਹੀਂ ਗੁਰੂ ਪਿਆਰ ਵਾਲਿਓ, ਹਿਰਦਾ ਵਲੂੰਦਰਿਆ ਜਾਂਦਾ ਉਸ ਵੇਲੇ ਜਦ ਕੋਈ ਇਹ ਸ਼ਬਦ ਕਹਿੰਦਾ ਕਿ ਵਿਹਲੇ ਲੋਕ ਨੇ, ਇਹਨਾਂ ਨੂੰ ਕੰਮ ਕੋਈ ਨਹੀਂ। ਘਰਾਂ ਦੇ ਕੰਮ ਪਿੱਛੇ ਛੱਡ ਕੇ, ਆਪਣੇ ਵਿਗਾੜ ਕੇ ਇੱਥੇ ਬੈਠੇ ਹੋਏ ਹੋ। ਸਲਾਮ ਹੈ ਉਹਨਾਂ ਮਾਵਾਂ ਨੂੰ, ਸਲਾਮ ਹੈ ਉਹਨਾਂ ਭਰਾਵਾਂ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਬੱਚਿਆਂ ਨੂੰ ਜਿਹੜੇ ਉਹ ਕੌਮੀ ਸਿੰਘਾਂ ਦੇ ਵਾਸਤੇ ਇਸ ਮੋਰਚੇ ਦੇ ਵਿੱਚ ਆ ਕੇ ਡਟੇ ਹੋਏ ਹੋ। ਤੇ ਉਧਰੋਂ ਕੋਈ ਰਿਸਪੌਂਸ ਨਹੀਂ ਕਿਸੇ ਤਰ੍ਹਾਂ ਦਾ ਵੀ ਛੱਡ ਦਿਆਂਗੇ ਜਾਂ ਕੋਈ ਗੱਲਬਾਤ ਵੀ ਨਹੀਂ ਗੁਰਮੁਖ ਪਿਆਰਿਓ ਜਿਹੜੇ ਕਰ ਰਹੇ ਹਾਲੇ ਤੱਕ ਇਸ ਮੁੱਦੇ ਦੇ ਉੱਤੇ। ਪਰ ਫਿਰ ਵੀ ਇੱਕ ਆਸ ਲੈ ਕੇ ਬੈਠੇ ਹੋ ਕਿ ਅਸੀਂ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਕਢਾ ਕੇ ਮੁੜਾਂਗੇ। ਅਸੀਂ ਇਦਾਂ ਨਹੀਂ ਇੱਥੋਂ ਉੱਠਣ ਵਾਲੇ। ਤੇ ਸਰਕਾਰਾਂ ਵੀ ਵੇਖ ਲੈਣ, ਉਹ ਇੱਥੇ ਫੁੱਲ ਤਿਆਰੀਆਂ ਹੋਈਆਂ ਨੇ, ਇਹ ਨਾ ਜਾਣਨ ਕਿ ਥੋੜਾ ਜਿਹਾ ਟਾਈਮ ਬਹਿ ਕੇ ਤੇ ਪਤਾ ਨਹੀਂ ਆਕੂ ਕੇ ਇੱਥੋਂ ਚਲੇ ਜਾਣਗੇ। ਇਦਾਂ ਦੀ ਕੋਈ ਗੱਲ ਇੱਥੇ ਨਜ਼ਰ ਨਹੀਂ ਆਉਂਦੀ। ਇੱਥੇ ਪੱਕਾ ਘਰ ਬਣਾ ਕੇ ਬਹਿ ਗਏ ਨੇ ਜਿਨ੍ਹਾਂ ਨੇ ਬੈਠਣਾ ਸੀ। ਦਿਰੜੀ ਸਿਰੜੀ ਉਹ ਸੂਰਮੇ ਜਿਹੜੇ ਅੱਜ ਇੱਥੇ ਬੈਠੇ ਹੋ ਨਾ, ਤੁਸੀਂ ਵੀ ਸੂਰਮੇ ਹੋ। ਇੱਥੇ ਵੀ ਹੌਸਲਾ ਕਰਕੇ ਆਇਆ ਜਾਂਦਾ ਹੈ। ਆਮ ਬੰਦਾ ਐਵੇਂ ਕੋਈ ਚੱਲ ਕੇ ਇੱਥੇ ਵੀ ਨਹੀਂ ਆ ਜਾਂਦਾ। ਵੀ ਕੋਈ ਮੋਰਚਾ ਜਿਹੜਾ ਉਹ ਜਿੱਤਿਆ ਨਹੀਂ ਜਾ ਸਕਦਾ। ਉਹ ਵੀ ਧਨ ਹੈ ਜਿਹੜੇ ਮਾਇਆ ਕਰਕੇ ਯੋਗਦਾਨ ਪਾ ਰਹੇ ਹੈ। ਕੋਈ ਤਨ ਕਰਕੇ, ਕੋਈ ਮਨ ਕਰਕੇ, ਕੋਈ ਧਨ ਕਰਕੇ ਇਹਦੇ ਵਿੱਚ ਯੋਗਦਾਨ ਪਾ ਰਿਹਾ ਹੈ। ਤੇ ਇਦਾਂ ਹੀ ਡਟੇ ਰਹਿਣਾ ਸਾਰੀ ਕੌਮ ਨੇ, ਕਿਉਂਕਿ ਪਹਿਲਾਂ ਵੀ ਬੜੇ ਵੱਡੇ ਝੁਕਾਏ ਆ ਤੇ ਹੁਣ ਵੀ ਝੁਕਾਉਣੇ ਆ। ਸਿੱਖ ਜਨਮੇ ਨਾ ਤਿੱਖੀ ਤਲਵਾਰ ਵਿੱਚੋਂ ਨਹੀਂ ਮਾਰਿਆ ਕਦੇ ਵੀ ਮੁੱਕ ਸਕਦੇ। ਚੜ੍ਹਦੀ ਕਲਾ ਦੇ ਛੱਡਦੇ ਜੈਕਾਰਿਓ ਨਹੀਂ ਉਹ ਕਾਫਲੇ ਸਿੰਘਾਂ ਦੇ ਰੁਕ ਸਕਦੇ, ਕਿਉਂਕਿ ਅਸੀਂ ਝੁਕਦੇ ਹਾਂ ਧੰਨ ਧੰਨ ਗੁਰੂ, ਅਸੀਂ ਝੁਕਦੇ ਹਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਅੱਗੇ ਤੇ ਕਿਸੇ ਹੋਰ ਦੇ ਅੱਗੇ ਨਹੀਂ ਝੁਕ ਸਕਦੇ। ਨਾ ਤੇ ਕਿਸੇ ਦੇ ਅੱਗੇ ਝੁਕੇ ਤੇ ਨਾ ਹੀ ਕਦੇ ਝੁਕਾਂਗੇ। ਪਰ ਸਾਨੂੰ ਜਦੋਂ ਵੀ ਮਾਰਿਆ ਨਾ ਆਪਣਿਆਂ ਨੇ ਮਾਰਿਆ, ਕਿਸੇ ਦੇ ਵਿੱਚ ਦਮ ਨਹੀਂ ਸੀ। ਸਿੱਖ ਕੌਮ ਨੂੰ ਕੋਈ ਹਰਾ ਜਾਂਦਾ, ਸਿੱਖ ਕੌਮ ਕਦੇ ਨਾ ਹਾਰੇ। ਜੇ ਸਿੱਖ ਨੂੰ ਨਾ ਮਾਰੇ, ਐਵੇਂ ਮੈਂ ਸਾਡੇ ਕਾਤਲਾਂ ਨੂੰ ਅਸੀਂ ਹੋਵਾਂਗੇ 2 ਜਾਂ 4 ਲੋਕੋ। ਇਹ ਮਾਰਿਆਂ ਤੋਂ ਕਦੇ ਮੁੱਕਣੀ ਨਹੀਂ, ਬੜੀ ਲੰਬੀ ਹੈ ਸਾਡੀ ਕਤਾਰ ਲੋਕੋ। ਆਓ ਇਸ ਸਮੇਂ ਦੀਆਂ ਸਰਕਾਰਾਂ ਨੂੰ, ਇਸ ਕਾਨੂੰਨ ਨੂੰ, ਇਹ ਪੰਜਾਬ ਦਾ ਬੱਚਾ ਅੱਜ ਇੱਕ ਸਵਾਲ ਪੁੱਛ ਰਿਹਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ। ਉਹਨਾਂ ਲਾਈਨਾਂ ਨੂੰ ਢਾਡੀ ਜਥਾ ਆਪਦੀ ਸੇਵਾ ਦੇ ਅੰਦਰ ਇਉਂ ਕਹਿ ਰਿਹਾ।
ਆਪਣਾ ਕਹਿਰ ਸਾਡੇ ਉੱਤੇ ਢਾਉਂਦੀ ਆਈ ਤੂੰ, ਆਪਣਾ ਕਹਿਰ ਸਾਡੇ ਉੱਤੇ ਢਾਉਂਦੀ ਆਈ ਤੂੰ। ਸੁਣ ਦਿੱਲੀਏ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ ਨੀ, ਸੁਣ ਦਿੱਲੀਏ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ ਨੀ, ਸੁਣ ਦਿੱਲੀਏ। ਦਿੱਲੀਏ ਸਿੰਘਾਂ ਨੂੰ ਰਿਹਾਈ ਦੱਸ ਕਦੋਂ ਕਰੇਂਗੀ ਨੀ, ਸੁਣ ਦਿੱਲੀਏ ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ ਨੀ, ਦਿੱਲੀਏ। ਜੋਧੇ ਸਿੰਘ ਸੂਰਮੇ ਤਾਂ ਜੇਲਾਂ ਕੱਟੀ ਜਾਵਦੇ, ਬਲਾਤਕਾਰੀ ਝੂਠੇ ਆਵਦੇ। ਜੋਧੇ ਸਿੰਘ ਸੂਰਮੇ ਤਾਂ ਜੇਲਾਂ ਕੱਟੀ ਜਾਵਦੇ, ਬਲਾਤਕਾਰੀ ਝੂਠੇ ਜਾਂ ਪਰੋਲਾ ਉੱਤੇ ਆਵਦੇ। ਸੁਣ ਦਿੱਲੀਏ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ ਨੀ, ਸੁਣ ਦਿੱਲੀਏ ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ ਨੀ, ਦਿੱਲੀਏ। ओमी बोलोगे सिंपल थोड़ा लेट हो रहे। बैठे ने ओ कट के सजावा सब पूरियां, पूछे गोर जंट हुण की ने मजबूरियां। बैठे ने ओ कट के सजावा सब पूरियां, पूछे गोर जंट हुण की ने मजबूरियां। सुन दिल्लीए ਸਿੰਘਾਂ ਨੂੰ ਰਿਹਾਈ ਦੱਸ ਕਦੋਂ ਕਰੇਂਗੀ ਨੀ, ਸੁਣ ਦਿੱਲੀਏ ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ ਨੀ, ਸੁਣ ਦਿੱਲੀਏ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ ਨੀ, ਸੁਣ ਦਿੱਲੀਏ।
ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਂਗੀ। ਸੁਣ ਦਿੱਲੀਏ, ਹਰ ਇੱਕ ਅੱਜ ਇਹ ਸਵਾਲ ਪੁੱਛ ਰਿਹਾ ਪਰ ਜਵਾਬ ਕੋਈ ਨਹੀਂ। ਕੁਝ ਕਹਾਵਤਾਂ ਬੜੀਆਂ ਹੁੰਦੀਆਂ ਨੇ ਪਰ ਉਹ ਕਿਤੇ ਨਾ ਕਿਤੇ ਸੱਚੀਆਂ ਵੀ ਹੁੰਦੀਆਂ ਨੇ। ਕਹਿੰਦੇ ਇੱਕ ਵਾਰੀ ਜਿਵੇਂ ਤਕੜਾ ਮਾੜੇ ਨੂੰ ਢਾ ਲੈਂਦਾ ਤੇ ਜੇ ਮਾੜਾ ਤਕੜੇ ਨੂੰ ਢਾ ਲਵੇ ਤੇ ਫਿਰ ਕਹਿੰਦੇ ਡਰਨ ਲੱਗ ਜਾਂਦਾ ਹੈ। ਇੱਕ ਵਾਰ ਕਹਿੰਦੇ ਜੱਟ ਤੇ ਬਾਣੀਆਂ ਲੜ ਪਏ। ਆਪ ਜੀ ਨੇ ਆਮ ਹੀ ਇਹ ਗੱਲ ਸੁਣੀ ਹੈ ਨਾ। ਤੇ ਕਹਿੰਦੇ ਹੁਣ ਬਾਣੀਆਂ ਉੱਤੇ ਬੈਠਾ ਰੋਂਦਾ ਏ ਤੇ ਕੋਲੋਂ ਲੰਘਦੇ ਪੁੱਛਦੇ ਨੇ, ਕਹਿੰਦੇ ਵੀ ਤੂੰ ਕਿਉਂ ਰੋ ਰਿਹਾ, ਤੂੰ ਤਾਂ ਢਾਇਆ ਹੋਇਆ ਇਹਨੂੰ। ਕਹਿੰਦਾ ਰੋ ਤਾਂ ਰਿਹਾ ਵਾਂ ਜਦੋਂ ਇਹਨੂੰ ਮੈਂ ਛੱਡ ਦਿੱਤਾ ਤੇ ਇਹਨੇ ਮੈਨੂੰ ਨਹੀਂ ਛੱਡਣਾ। ਆਖੋ ਸਤਨਾਮ। ਆਹ ਕੰਮ ਸਰਕਾਰਾਂ ਦਾ ਹੈ। ਇਹਨਾਂ ਨੂੰ ਹੁਣ ਇਹ ਡਰ ਲੱਗਦਾ ਵੀ ਤਸੀਹੇ ਤੇ ਇਹਨਾਂ ਸ਼ੇਰਾਂ ਨੂੰ ਅਸੀਂ ਦਿੱਤੇ ਆ ਬਹੁਤ, ਇਹਨਾਂ ਤੇ ਅਸੀਂ ਅਤਿਆਚਾਰ ਬਹੁਤ ਕਰ ਲਏ। ਅਣਮਨੁੱਖੀ ਅਤਿਆਚਾਰ ਕੀਤਾ ਗਿਆ, ਅਣਮਨੁੱਖੀ ਅਤਿਆਚਾਰ। ਤੇ ਹੁਣ ਜੋ ਹੋ ਰਿਹਾ ਹੈ ਉਹ ਕੀ ਹੈ? ਉਹ ਵੀ ਨਿਰਾ ਧੱਕਾ। ਤੇ ਗੁਰੂ ਪਿਆਰ ਵਾਲੇ ਇਹਨਾਂ ਨੂੰ ਲੱਗਦਾ ਇਹੋ ਹੀ ਹੈ ਵੀ ਜੇ ਬਾਹਰ ਆ ਗਏ ਤੇ ਸਾਨੂੰ ਕਿਸੇ ਨਹੀਂ ਪੁੱਛਣਾ, ਫਿਰ ਸਾਰਿਆਂ ਨੇ ਇਹਨਾਂ ਦੇ ਪਿੱਛੇ ਹੀ ਤੁਰਨਾ। ਆਖੋ ਸਤਨਾਮ। ਕਿਉਂਕਿ ਉਹ ਕੌਮ ਦੇ ਹੀਰੇ ਬਣ ਚੁੱਕੇ ਹਨ ਉਹ ਕੌਮ ਦੇ ਹੀਰੇ। ਕਿਉਂ ਉਹਨਾਂ ਨੇ ਕਦਮ ਚੁੱਕੇ? ਕਿਉਂਕਿ ਸਾਡੇ ਵੀਰ ਭਰਾ ਸੀ ਗੁਰੂ ਪਿਆਰ ਵਾਲਿਓ, ਜਿਨ੍ਹਾਂ ਨੂੰ ਖੇਤਾਂ 'ਚ ਗਿਆ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ। ਉਹ ਮਾਵਾਂ ਦੇ ਪੁੱਤ ਘਰਾਂ ਦੇ ਵਿੱਚੋਂ ਕੰਮ ਕਰਨ ਦੇ ਲਈ ਬਾਹਰ ਨਿਕਲਦੇ ਤੇ ਮੁਕਾਬਲਾ ਬਣਾ ਦਿੱਤਾ ਜਾਂਦਾ ਕਿ ਫਲਾਣਾ ਖਾੜਕੂ ਮਾਰਿਆ ਏ। ਤੇ ਜਦੋਂ ਇਹ ਕਤਲੇਆਮ ਪੰਜਾਬ ਦੇ ਵਿੱਚ ਹੋ ਰਿਹਾ ਸੀ, ਫਿਰ ਉਹਨਾਂ ਬੁੱਚੜਾਂ ਨੂੰ ਸੋਧੇ ਕਿਉਂ ਨਾ ਲਾਉਂਦੇ ਯੋਧੇ। ਇਹ ਤੇ ਗੁਰੂ ਕਲਗੀਧਰ ਮਹਾਰਾਜ ਜੀ ਨੇ ਵਰ ਚਮਕੌਰ ਦੀ ਗੜੀ ਦੇ ਅੰਦਰ ਦੇ ਦਿੱਤਾ ਹੈ। ਜਿਸ ਵੇਲੇ ਬਾਬਾ ਅਜੀਤ ਸਿੰਘ ਉੱਠ ਕੇ ਆਏ ਤੇ ਆ ਕੇ ਕਹਿੰਦੇ ਨੇ, ਪਿਤਾ ਜੀ ਮੈਂ ਕਦੋਂ ਦਾ ਵੇਖ ਰਿਹਾ ਸੀ, ਤੁਸੀਂ ਮੈਨੂੰ ਆਵਾਜ਼ ਕਿਉਂ ਨਹੀਂ ਮਾਰੀ? ਤੇ ਗੁਰੂ ਕਲਗੀਧਰ ਮਹਾਰਾਜ ਕਹਿੰਦੇ, ਅਜੀਤ ਸਿੰਘਾ ਓਏ ਤੇਰਾ ਨਾਂ ਹੋਵੇ ਅਜੀਤ ਸਿੰਘ ਤੇ ਤੈਨੂੰ ਆਵਾਜ਼ ਦੀ ਲੋੜ ਸੀ? ਪੁੱਤਰਾ ਮੈਂ ਵੀ ਤੈਨੂੰ ਹੀ ਵੇਖ ਰਿਹਾ ਸੀ, ਤੂੰ ਕਦ ਉੱਠ ਕੇ ਆਉਣਾ ਏ? ਤੇਰਾ ਖੂਨ ਕਦੋਂ ਵਾਲਾ ਮਾਰਦਾ ਏ? ਤੇ ਚੰਗਾ ਹੋਇਆ ਤੂੰ ਉੱਠ ਕੇ ਆਇਆ ਏ। ਤੇ ਅੱਜ ਸਾਰੀ ਕੌਮ ਨੂੰ ਇੱਥੇ ਮੈਂ ਵਰ ਦਿੰਦਾ ਹਾਂ, ਜਦੋਂ ਕਿਤੇ ਕੌਮ ਤੇ ਭੀੜਾਂ ਪੈਣਗੀਆਂ, ਜਦੋਂ ਕੋਈ ਸਾਡੇ ਨਾਲ ਧੱਕਾ ਕਰੇਗਾ, ਤੇਰੇ ਵਰਗੇ ਮੁੱਛ ਫੁੱਟ ਗੱਭਰੂ ਘਰਾਂ 'ਚੋਂ ਛਾਲਾਂ ਮਾਰ ਕੇ ਆ ਜਾਇਆ ਕਰਨਗੇ। ਉਹ ਕਿਸੇ ਨੂੰ ਆਵਾਜ਼ ਨਹੀਂ ਮਾਰਨੀ ਪਏਗੀ, ਕਿਸੇ ਨੂੰ ਕਹਿਣਾ ਪੈਂਦਾ ਬਈ ਆਹ ਕੰਮ ਹੋ ਗਿਆ ਤੇ ਤੂੰ ਸਾਕਾ ਪੂਰ ਦੇ। ਫਿਰ ਉਹ ਜਿਹੜੇ ਮੋਹ ਦੇ ਜੰਜਾਲ ਕੱਟ ਦਿੱਤੇ ਆ ਨਾ ਗੁਰੂ ਕਲਗੀਧਰ ਮਹਾਰਾਜ ਜੀ ਨੇ, ਮੋਹ ਕੰਮ ਕਰ ਦਿੱਤਾ ਸਾਡਾ ਆਨੰਦਪੁਰ ਸਾਹਿਬ ਦੀ ਧਰਤੀ ਤੇ। ਫਿਰ ਕੋਈ ਮੋਹ ਕੋਈ ਜੰਜਾਲ ਉਸ ਵੇਲੇ ਨਹੀਂ ਗਰਸਦਾ। ਕਿਸੇ ਨੂੰ ਪਰਿਵਾਰ ਨਹੀਂ ਯਾਦ ਆਉਂਦਾ, ਕਿਸੇ ਨੂੰ ਭੈਣਾਂ ਭਰਾ ਯਾਦ ਨਹੀਂ ਆਉਂਦੇ, ਮਾਤਾ ਪਿਤਾ ਯਾਦ ਨਹੀਂ ਰਹਿੰਦੇ, ਪਤਨੀ ਬੱਚੇ ਯਾਦ ਨਹੀਂ ਰਹਿੰਦੇ, ਕਾਰੋਬਾਰ ਯਾਦ ਨਹੀਂ ਰਹਿੰਦੇ। ਯਾਦ ਹੁੰਦਾ ਕੇਵਲ ਤੇ ਕੇਵਲ ਧਰਮ, ਯਾਦ ਹੁੰਦੀ ਹੈ ਕੇਵਲ ਤੇ ਕੇਵਲ ਆਪਣੀ ਕੌਮ, ਉਹਦੇ ਪ੍ਰਤੀ ਪੂਰੇ ਕਰਨੇ ਫਰਜ਼ ਕੇਵਲ ਇਹੋ ਯਾਦ ਹੁੰਦੇ ਆ। ਤੇ ਫਿਰ ਨੌਜਵਾਨ ਸਾਕੇ ਪੂਰਦੇ ਆਏ ਹੈ। ਫਿਰ ਇਹੋ ਜਿਹੇ ਬੁੱਚੜਾਂ ਨੂੰ, ਜ਼ਾਲਮਾਂ ਨੂੰ ਫਿਰ 21 ਦੇ 41 ਸਿੱਖ ਪਾਉਂਦੇ ਆਏ ਤੇ ਪਾਉਂਦੇ ਵੀ ਰਹਿਣਗੇ, ਕਿਉਂਕਿ ਪਹਿਲਾਂ ਕਿਸੇ ਤੇ ਵਾਰ ਨਹੀਂ ਕਰਦੇ। ਭੈ ਕਾਹੂ ਕੋ ਦੇਤ ਨੈ ਭੈ ਮਾਨਤ ਆਨ। ਜੇ ਅਸੀਂ ਪਹਿਲਾਂ ਕਿਸੇ ਨੂੰ ਭੈ ਦਿੰਦੇ ਨਹੀਂ ਤੇ ਫਿਰ ਕੋਈ ਅੱਖਾਂ ਵਿਖਾ ਕੇ ਵੀ ਕਿਸ ਤਰ੍ਹਾਂ ਕੋਲੋਂ ਲੰਘ ਸਕਦਾ। ਫਿਰ ਗੁਰੂ ਪਿਆਰ ਵਾਲਿਓ, ਇਸ ਕੌਮ ਨੂੰ ਇੰਨੇ ਵਰ ਹਨ, ਐਡੀ ਕਿਰਪਾ ਹੈ, ਫਿਰ ਕੰਡੇ ਕੱਢਦੇ ਆਏ ਆ ਤੇ ਕੱਢਦੇ ਰਵਾਂਗੇ। ਇਹ ਸਰਕਾਰਾਂ ਯਾਦ ਰੱਖਣ। ਪਰ ਹਾਲੇ ਸ਼ਾਂਤ ਹਾਂ, ਸ਼ਾਂਤਮਈ ਧਰਨੇ ਲਾ ਕੇ, ਮੋਰਚੇ ਲਾ ਕੇ ਬੈਠੇ ਹੋਏ ਆ ਕਿ ਉਹਨਾਂ ਨੂੰ ਬਾਹਰ ਕੱਢੋ ਜੇਲ੍ਹਾਂ ਚੋਂ, ਜਿਨ੍ਹਾਂ ਨੂੰ ਤੁਸੀਂ ਧੱਕੇ ਦੇ ਨਾਲ ਅੰਦਰ ਡੱਕਿਆ ਹੋਇਆ। ਪਰ ਲੱਗਦਾ ਨਹੀਂ ਕਿ ਗੁਰਮੁਖ ਪਿਆਰਿਓ ਹਾਲੇ ਤੱਕ ਕੋਈ ਸੁਣਵਾਈ ਹੋ ਰਹੀ ਹੈ। ਤੇ ਇਹਦੇ ਲਈ ਹੁਣ ਹੰਬਲਾ ਸਾਰਿਆਂ ਨੂੰ ਹੀ ਮਾਰਨਾ ਪੈਣਾ, ਸਮੁੱਚੀਆਂ ਜਥੇਬੰਦੀਆਂ। ਮੈਂ ਕਹਿੰਦੀ ਹਾਂ ਕਿ ਅੱਜ ਸਾਡੇ ਹਾਲਾਤ ਕਿਹੋ ਜਿਹੇ ਹੋਏ ਨੇ। ਇੱਕ ਅੱਗੇ ਆਉਂਦਾ ਤੇ 10 ਉਹਦੀਆਂ ਲੱਤਾਂ ਫੜ ਕੇ ਪਿੱਛੇ ਖਿੱਚਣ ਲੱਗ ਜਾਂਦੇ ਆ। ਸਾਡੇ ਆਪਣੇ ਹੀ ਮਾਰਨ ਲੱਗੇ ਹੋਏ ਐ। ਪੰਜਾਬ ਸਿੰਘਾਂ ਦਾ ਤੇ ਸਿੰਘ ਪੰਜਾਬ ਦੇ ਨੇ, ਕਰ ਦੋਹਾਂ ਨੂੰ ਕੋਈ ਨਹੀਂ ਵੱਖ ਸਕਦਾ। ਉਹ ਜੇਕਰ ਘਰ ਦੇ ਗਦਾਰ ਨਾ ਹੋਣ ਇਹਨੂੰ ਰੱਬ ਵੀ ਗੁਲਾਮ ਨਹੀਂ ਰੱਖ ਸਕਦਾ। ਕਿਹੜਾ ਜੰਮਿਆ ਸੀ ਕਿ ਸਾਨੂੰ ਗੁਲਾਮ ਰੱਖ ਲੈਂਦਾ, ਪਰ ਸਾਡੇ ਆਪਣੇ ਹੀ ਗਦਾਰੀਆਂ ਕਰਦੇ। ਸਾਡੀ ਕੌਮ ਦੇ ਵਿੱਚ ਹੀ ਇਹੋ ਜਿਹੇ ਲੋਕ ਹੈ ਜਿਨ੍ਹਾਂ ਨੂੰ ਆਪਣੀ ਚੜ੍ਹਦੀ ਕਲਾ ਹੀ ਚੰਗੀ ਨਹੀਂ ਲੱਗਦੀ।
पर अज लोड़ है, ये साझा मोर्चा है, ये कौमी मोर्चा है। सारियां संप्रदावां नूं इकट्ठे होण दी लोड़ है, सारियां सिख जथेबंदियां नूं अज इकट्ठे होण दी लोड़ है। एक झंडे दे हेठ एक स्टेज ते अज इकट्ठे होण दी लोड़ है। इसलिए गुरमुख प्यारिओ, आओ अगली कविता जिहड़ी है, एक होका एक वंगार अपने वीरां नूं अपने भैणां नूं देण लगे आ जिहड़े हाले घरां दे विच ने, जिहड़े सो सौण नहीं ਚੱਲਿਆ, पर कोई गल नहीं, जो भी हुंदा है ਉਹਦੇ हुक्म ਦੇ अंदर ही हुंदा है, ते जो भी वो करदा वो चंगे ਲਈ ही करदा है, माड़ा वो कदे किसे दा करदा नहीं, वो परमात्मा। सो बड़े चिर दे ਜਦੋਂ ਤੋਂ मोर्चा लग्या ना, उदों तो मन ਦੇ ਵਿੱਚ बड़ी चाहना सी, है भी नेड़े हाँ फतेहगढ़ साहब, कोई दूर भी नहीं, पर संबंध ही नहीं सी बन रहा। कई बार तैयारी की है कि असी मोर्चे दे विच जाके हाज़री भरनी है, पर फिर कोई ना कोई इदां अड़िक्का जिहड़ा अगे आ जांदा ते नहीं सी आया जांदा, ते अज असी आए ते चलो कोई गल नहीं, अज सौण दा थोड़ा जिहा काम जिहड़ा वो बिगड़ गया, पर जिहड़ी साडे अंदर वलवला सी, जिहड़ी साडी चाहना सी, वो जरूर पूरी हुई है कि असी मोर्चे दे विच जाके हाज़री भरनी है। उन्हां सिंघां दे लगे हुए मोर्चे दे विच असी कवितावां करके ही योगदान पा दईए। आओ एक सुनेहा ढाडी जथे दे वल्लों दिता जा रहा है कि आओ भाई सारे एक होवो, इकट्ठर होवो ते अपने वीरां नूं असी बाहर लैके आईए। आओ बड़े प्यार दे नाल कविता सरवण करिए।
ਸਿੱਖੀ ਦੇ ਜੋ ਬੈਰੀ ਭਾਲੇ ਨਾਥੇ ਆਉਣੇ ਆ ਕਰ ਲੋ ਤਿਆਰੀਆਂ ਬੰਦੀ ਸਿੰਘ ਖਾਲਸੇ ਛਡਾਉਣੇ ਕੈਦ ਚੋਂ ਕਰ ਲੋ ਤਿਆਰੀਆਂ ਬੰਦੀ ਸਿੰਘ ਖਾਲਸਾ ਛਡਾਉਣੇ ਕੈਦ ਚੋਂ ਕਰ ਲੋ ਤਿਆਰੀਆਂ ਬੰਦੀ ਸਿੰਘ ਖਾਲਸਾ ਛਡਾਉਣੇ ਕੈਦ ਚੋਂ ਕਰ ਲੋ ਤਿਆਰੀਆਂ ਪਤਾ ਨਹੀਂ ਕਿਉਂ ਇਹ ਕੌਮ ਰੜਕਦੀ ਆਈ ਹੈ ਸਰਕਾਰਾਂ ਦੀਆਂ ਹਕੂਮਤ ਦੀਆਂ ਨਜ਼ਰਾਂ ਦੇ ਵਿੱਚ ਸਮਾਂ ਕੋਈ ਵੀ ਹੋਵੇ ਹਕੂਮਤ ਕੋਈ ਵੀ ਹੋਵੇ ਤੇ ਸਾਡੇ ਨਾਲ ਧੱਕਾ ਕਰਦੀਆਂ ਆਈਆਂ ਨੇ ਪਰ ਇਤਿਹਾਸ ਫਰੋਲ ਕੇ ਵੇਖ ਲੈਣ ਜਿੰਨੇ ਜਿੰਨੇ ਧੱਕਾ ਕੀਤਾ ਫਿਰ ਉਹਦਾ ਹਸ਼ਰ ਕੀ ਹੋਇਆ ਉਹ ਜਿਹੜੇ ਚੜ ਕੇ ਆਏ ਅਕਾਲ ਤਖਤ ਨੂੰ ਢਾਉਣ ਦੇ ਲਈ 153ਵੇਂ ਦਿਨ ਧੁਰਦੀ ਟਿਕਟ ਕੱਟੀ ਗਈ ਆ ਉਹਨਾਂ ਦੀ ਵਾਰ-ਵਾਰ ਵਿਰੋਧੀਆਂ ਚਾਲ ਚੱਲੀ ਤੇ ਵਾਰ-ਵਾਰ ਸਿੱਖ ਕੌਮ ਤੇ ਵਾਰ ਹੋਇਆ ਕਦੇ ਸਾਡੀ ਕਿਰਪਾਨ ਤੇ ਰੋਕ ਲੱਗੀ ਤੇ ਕਦੇ ਸਾਡੀ ਦਸਤਾਰ ਤੇ ਵਾਰ ਹੋਇਆ ਕਦੇ ਸੁਖਮਣੀ ਸਾਹਿਬ ਤੇ ਵਾਰ ਹੋਇਆ ਤੇ ਕਦੇ ਆਸਾ ਦੀ ਵਾਰ ਤੇ ਵਾਰ ਹੋਇਆ ਜਿੱਥੋਂ ਲੈਂਦੀ ਆ ਰੋਸ਼ਨੀ ਕੁੱਲ ਦੁਨੀਆ ਸਰੋਸ਼ਨ ਮੁਨਾਰ ਤੇ ਵਾਰ ਹੋਇਆ ਪਰ ਅਸੀਂ ਭਾਜੀਆਂ ਮੋੜਨੀਆਂ ਜਾਣਦੇ ਹਾਂ ਅਸੀਂ ਭਾਜੀਆਂ ਮੋੜਨੀਆਂ ਜਾਣਦੇ ਹਾਂ ਸੱਚ ਕਹਿੰਦੇ ਹਾਂ ਧਰਮ ਈਮਾਨ ਦੇ ਨਾਲ ਜੇਕਰ ਜੀਵਾਂਗੇ ਅਣਖ ਦੇ ਨਾਲ ਜੇ ਮਰਨਾ ਪਿਆ ਤੇ ਮਰਾਂਗੇ ਸ਼ਾਨ ਦੇ ਇਹੋ ਸਿਖਾਇਆ ਹੈ ਸਾਡੀ ਮੌਤ ਵੀ ਸ਼ਾਨਾਮਤੀ ਹੁੰਦੀ ਹੈ ਇੱਥੇ ਪੂਰਾਂ ਦੇ ਪੂਰ ਆਉਂਦੇ ਆ ਪੂਰਾਂ ਦੇ ਪੂਰ ਜਾਂਦੇ ਆ ਕਿਸੇ ਨੂੰ ਕੋਈ ਯਾਦ ਨਹੀਂ ਕਰਦਾ ਪਰ ਜਿਹੜੇ ਧਰਮ ਲਈ ਕੌਮ ਲਈ ਜਿੰਦੜੀਆਂ ਵਾਰ ਜਾਂਦੇ ਆ ਨਾ ਉਹਨਾਂ ਦੇ ਨਾਮ ਫਿਰ ਪੀੜ੍ਹੀ ਦਰ ਪੀੜ੍ਹੀ ਹਿਰਦਿਆਂ ਤੇ ਉਕਰੇ ਜਾਂਦੇ ਆ ਉਹਨਾਂ ਨੂੰ ਫਿਰ ਕਦੇ ਭੁਲਾਇਆ ਨਹੀਂ ਜਾਂਦਾ ਉਹਨਾਂ ਦੀ ਕਰਨੀ ਦੇ ਕਿੱਸੇ ਫਿਰ ਉਹਨਾਂ ਜ਼ਾਲਮ ਲੋਕਾਂ ਦੇ ਕੰਨਾਂ ਦੇ ਵਿੱਚ ਵੀ ਪੈਂਦੇ ਆ ਜਿਨ੍ਹਾਂ ਦੇ ਪੁਰਖਿਆਂ ਨੇ ਧੱਕਾ ਕੀਤਾ ਹੁੰਦਾ ਪਰ ਫਿਰ ਵੀ ਪਤਾ ਨਹੀਂ ਉਹ ਲੋਕ ਕਿਸ ਤਰ੍ਹਾਂ ਜੀ ਲੈਂਦੇ ਆ ਸੋ ਗੁਰੂ ਪਿਆਰ ਵਾਲਿਓ ਇੱਥੇ ਜਿਹੜਾ ਧੱਕਾ ਕਰੇਗਾ ਝੁਕਣਾ ਉਸ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਪਏਗਾ ਖਾਲਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ ਸਾਰੇ ਨਿਤਨੇਮ ਦੀਆਂ ਅਰਦਾਸਾਂ ਕਰਦੇ ਹੋ ਨਾ ਤੇ ਵਿੱਚ ਅਰਦਾਸ ਬੰਦੀ ਸਿੰਘਾਂ ਦੀ ਵੀ ਕਰਦਿਆ ਕਰੋ ਇਸ ਮੋਰਚੇ ਦੀ ਫਤਿਹ ਦੀ ਵੀ ਕਰਦਿਆ ਕਰੋ ਤੇ ਸਿੱਖ ਕੌਮ ਦੀ ਇਕੱਤਰਤਾ ਦੀ ਅਰਦਾਸ ਵੀ ਸਾਰੇ ਕਰਿਆ ਕਰੋ ਅਸੀਂ ਇੱਕ ਹੋ ਜਾਈਏ ਅੱਜ ਸਾਡੇ ਆਪਣੇ ਹੀ ਨਾ ਜਿਹੜੇ ਲੱਤਾਂ ਖਿੱਚਣ ਲੱਗੇ ਹੋਏ ਨੇ ਸਾਡੇ ਦਮਾਲਿਆਂ ਵਾਲੇ ਪੁੱਤ ਸਾਡੇ ਦਸਤਾਰਾਂ ਵਾਲੇ ਪੁੱਤ ਇਹਨਾਂ ਦੇ ਕੋਲੋਂ ਜਰੇ ਨਹੀਂ ਜਾਂਦੇ ਪਰ ਫਿਰ ਵੀ ਸਾਡੇ ਅੰਦਰ ਜਜ਼ਬਾ ਜਨੂਨ ਐਸਾ ਹੈ ਡਰਨ ਵਾਲਿਆਂ ਦੇ ਵਿੱਚ ਤੇ ਅਸੀਂ ਆਉਂਦੇ ਹੀ ਨਹੀਂ ਕਿ ਕੋਈ ਸਾਨੂੰ ਜਿਨ੍ਹਾਂ ਨੂੰ ਮੌਤ ਦਾ ਡਰ ਨਹੀਂ ਨਾ ਉਹਨਾਂ ਨੂੰ ਹੋਰ ਕਿਹੜਾ ਡਰਾਵਾ ਖਾਵੇਗਾ ਸਭ ਤੋਂ ਵੱਡੀ ਗੱਲ ਮੌਤ ਦੀ ਹੈ ਕਿਉਂਕਿ ਮੌਤ ਤੋਂ ਅੱਗੇ ਕੁਝ ਰਹਿ ਨਹੀਂ ਜਾਂਦਾ ਪਰ ਸ਼ਾਇਰ ਕਹਿੰਦਾ ਭੈ ਜਰਾ ਨਹੀਂ ਗੁਰੂ ਦੇ ਖਾਲਸੇ ਨੂੰ ਸਦਾ ਲੰਘਦਾ ਮੌਤ ਨਾਲ ਖੈ ਖੈ ਕੇ ਜਦੋਂ ਜੀ ਚਾਹੇ ਆ ਜਾਈ ਦਰ ਸਾਡੇ ਉਹ ਲੰਘੇ ਖਾਲਸਾ ਮੌਤ ਨੂੰ ਕਹਿ ਕਹਿ ਕੇ ਜਦੋਂ ਮੌਤ ਦਾ ਡਰ ਹੀ ਲੈ ਗਿਆ ਕਦੇ ਉਹ ਹੁੰਦੇ ਸੀ ਆਨੰਦਪੁਰ ਸਾਹਿਬ ਦੇ ਅੰਦਰ ਜਿਹੜੇ ਇਕੱਠੇ ਹੋ ਕੇ ਕਹਿੰਦੇ ਸੀ ਪਾਤਸ਼ਾਹ ਕਾਮ ਹਮਾਰਾ ਤੋਲਣ ਤਕੜੀ ਨੰਗੀ ਕਰਦ ਕਦੇ ਨਹੀਂ ਪਕੜੀ चिड़ी उड्डे हम डर जाए दुश्मन से कैसे लड़ पाए ते उन्होंने फिर
क्या सी कहंदे गिद्दड़ों से मैं शेर बनाऊं, चिड़ियों से मैं बाज तड़ाऊं, 1.25 लाख से एक लड़ाऊं, तबे गोविंद सिंह नाम कहाऊं। डरते क्यों हो? कहंदे मैं नागा नू पावांगा तीरां दे अगे, मैं बिजली नचाऊं शमशीरां दे अगे, मैं टुੱਟੀ गरीबां दी किस्मत नू जोड़ा, मैं खंडे दी एक धार तो 22 धारां नू रोड़ा, मैं कब्रां चों मुर्दे जगावांगा सुत्ते, मैं किश्ती नचाऊं तूफानां दे उत्ते। ते फिर ओ तब्दीली खालसे दे अंदर लेके आंदी है। सो आओ गुरु प्यार वालिओ, बंदी ਸਿੰਘਾਂ ਦੀ रिहाई वाली कविता ਜਿਹੜੀ ਹੈ ਵੀਰਾਂ ਦੇ ਵੱਲੋਂ ਫਿਰ ਹੁਕਮ ਹੋਇਆ ਕਿ ਉਹ ਹੁਣ ਸੁਣਾ ਦਿਓ ਤੁਸੀਂ, ਕਿਉਂਕਿ ਸਾਊਂਡ ਚੱਲਿਆ। ਆਓ ਬੜੇ ਪਿਆਰ ਦੇ ਨਾਲ ਇਹ ਕਵਿਤਾ ਸਰਵਣ ਕਰੋ। ਸਾਨੂੰ ਛੱਡ ਹੋਰਾਂ ਨਾ ਭਗਾਉਣੀ ਏ ਤੂੰ ਯਾਰੀਆਂ, ਤੇਰੇ ਉੱਤੋਂ ਲੱਖਾਂ ਹੀ ਜਵਾਨੀਆਂ ਨੇ ਵਾਰੀਆਂ, ਸਾਨੂੰ ਛੱਡ ਹੋਰਾਂ ਨਾ ਭਗਾਉਣੀ ਏ ਤੂੰ ਯਾਰੀਆਂ। ਕਦੋਂ ਸਾਡੀ ਕੁਰਬਾਨੀ ਵਾਲੇ ਪੱਲੇ ਪੜੇਗੀ ਨੀ ਸੁਣ ਦਿੱਲੀਏ, ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਗੀ ਨੀ ਸੁਣ ਦਿੱਲੀਏ, ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਗੀ ਨੀ ਸੁਣ ਦਿੱਲੀਏ।
ਹੋਰ ਜੰਟ ਹੁਣ ਕਿਹਨੇ ਮਜਬੂਰੀਆਂ ਦੱਸ ਕਦੋਂ ਸੱਚ ਤੇ ਅਮਲ ਕਰੇਗੀ ਨੀ ਸੁਣ ਦਿੱਲੀਏ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਗੀ ਨੀ ਸੁਣ ਦਿੱਲੀਏ ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਗੀ ਨੀ ਸੁਣ ਦਿੱਲੀਏ ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਗੀ ਨੀ ਸੁਣ ਦਿੱਲੀਏ ਬੰਦੀ ਸਿੰਘਾਂ ਦੀ ਰਿਹਾਈ ਦੱਸ ਕਦੋਂ ਕਰੇਗੀ ਨੀ ਸੁਣ ਦਿੱਲੀਏ ਹੁਣ ਤੇ ਕੰਨ ਖੁੱਲ ਜਾਣੇ ਚਾਹੀਦੇ ਆ ਸਰਕਾਰਾਂ ਦੇ ਅਸੀਂ ਕੋਈ ਧੱਕੇ ਨਾਲ ਤੇ ਨਹੀਂ ਕੁਝ ਮੰਗ ਰਹੇ ਇਨਸਾਫ ਮੰਗ ਰਹੇ ਆ ਜਿਨ੍ਹਾਂ ਦੇ ਨਾਲ ਧੱਕਾ ਹੋਇਆ ਹੈ ਤੇ ਹੋ ਰਿਹਾ ਹੈ ਉਹਨਾਂ ਦੇ ਲਈ ਇਨਸਾਫ ਮੰਗ ਰਹੇ ਆ ਕੌਮੀ ਇਨਸਾਫ ਮੋਰਚਾ ਤਾਂ ਲਾ ਕੇ ਬੈਠੇ ਹੋਏ ਆ ਸੋ ਸਤਿਗੁਰੂ ਕਿਰਪਾ ਕਰਨ ਕਿਤੇ ਅੰਨੀਆਂ ਬੋਲੀਆਂ ਗੂੰਗੀਆਂ ਸਰਕਾਰਾਂ ਤੱਕ ਸਾਡੀ ਆਵਾਜ਼ ਪਹੁੰਚ ਜਾਵੇ ਸੱਚੇ ਪਾਤਸ਼ਾਹ ਕਿਰਪਾ ਕਰਨ ਛੇਤੀ ਤੋਂ ਛੇਤੀ ਸਾਡੇ ਵੀਰ ਸਾਡੇ ਭਰਾ ਜੇਲ੍ਹਾਂ ਤੋਂ ਬਾਹਰ ਆਉਣ ਜਿਨ੍ਹਾਂ ਦੀਆਂ ਜਵਾਨੀਆਂ ਜੇਲ੍ਹਾਂ ਦੇ ਵਿੱਚ ਰੁਲ ਗਈਆਂ ਉਹਨਾਂ ਨੇ ਕੋਈ ਆਪਣੇ ਵਾਸਤੇ ਕਦਮ ਨਹੀਂ ਸੀ ਚੁੱਕੇ ਪੰਜਾਬ ਦੇ ਵਾਸਤੇ ਪੰਜਾਬ ਦੀ ਨੌਜਵਾਨੀ ਦੇ ਵਾਸਤੇ ਉਹਨਾਂ ਨੇ ਏਡੇ ਕਦਮ ਚੁੱਕੇ ਸੀ ਤੇ ਗੁਰੂ ਪਿਆਰ ਵਾਲਿਓ ਸਜ਼ਾ ਵੀ ਉਹਨਾਂ ਨੂੰ ਦੇ ਦਿੱਤੀ ਕਾਨੂੰਨ ਨੇ ਹੱਸ ਕੇ ਉਹਨਾਂ ਨੇ ਉਹ ਪ੍ਰਵਾਨ ਕੀਤੀ ਹੈ ਜਿਨੇ ਜੋ ਜਿਸ ਨੂੰ ਮਾਰਿਆ ਉਹਨੇ ਇੱਕ ਥੱਪੜ ਕੇ ਕਿਹਾ ਹਾਂ ਮੈਨੂੰ ਮਾਰਿਆ ਲੁਕੇ ਨਹੀਂ ਛੁਪੇ ਨਹੀਂ ਤੇ ਸਜ਼ਾਵਾਂ ਪੂਰੀਆਂ ਕਰ ਲਈਆਂ ਫਿਰ ਹੁਣ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਰੱਖਿਆ ਹੋਇਆ ਸੋ ਇਹਦੇ ਲਈ ਇਸੇ ਸਵਾਲ ਦੇ ਲਈ ਸਾਰੇ ਇੱਥੇ ਬੈਠੇ ਹੋਏ ਹੋ ਤੇ ਹੁਣ ਇਹ ਧੱਕਾ ਜਿਹੜਾ ਹੈ ਸਰਕਾਰਾਂ ਦਾ ਨਹੀਂ ਚੱਲਣਾ ਜੇ ਸਾਰੇ ਅਸੀਂ ਇੱਕ ਹੋ ਜਾਈਏ ਜੇ ਸਾਰੀ ਕੌਮ ਇੱਕ ਹੋ ਜਾਵੇ ਇਹ ਮੋਰਚਾ ਜਿਹੜਾ ਹੈ ਜ਼ਰੂਰ ਫਤਿਹ ਹੋਵੇਗਾ ਗੁਰੂ ਪਿਆਰ ਵਾਲਿਓ ਤੇ ਇੱਥੋਂ ਜਿੱਤ ਕੇ ਹੀ ਜਾਣਾ ਹੈ ਜਿੱਤ ਦੇ ਝੰਡੇ ਗੱਡ ਕੇ ਜਾਣੇ ਹਨ ਉਹਨਾਂ ਵੀਰਾਂ ਨੂੰ ਬਾਹਰ ਲੈ ਕੇ ਆਉਣਾ ਹੈ ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ ਦਰਦ ਹੈ ਜਿਨ੍ਹਾਂ ਦੇ ਅੰਦਰ ਉਹ ਜਥੇ ਬਣ ਕੇ ਆ ਰਹੇ ਨੇ ਨੌਜਵਾਨ ਵੀਰ ਬਜ਼ੁਰਗ ਮਾਤਾਵਾਂ ਬੱਚੇ ਭੈਣਾਂ ਇੱਥੇ ਸੇਵਾ ਕਰ ਰਹੀਆਂ ਨੇ ਸਾਹਮਣੇ ਅਸੀਂ ਵੇਖਿਆ ਜੋੜੇ ਗੰਢ ਰਹੇ ਨੇ ਵੀਰ ਭਰਾ ਕੇ ਜੇ ਕਿਸੇ ਦਾ ਜੋੜਾ ਟੁੱਟ ਜਾਂਦਾ ਤੇ ਅਸੀਂ ਉਹ ਸੇਵਾ ਕਰਾਂਗੇ ਸੇਵਾ ਕਰਨੀ ਆ ਨਾ ਜਿਹੜੇ ਤਰੀਕੇ ਦੇ ਨਾਲ ਹੋ ਸਕੇ ਉਹਦੇ ਨਾਲ ਯੋਗਦਾਨ ਪਾ ਦਿਓ ਸਲਾਈ ਕੀਤੀ ਜਾ ਰਹੀ ਹੈ ਚੋਲਿਆਂ ਦੀ ਕਸ਼ਹਿਰਿਆਂ ਦੀ ਕਿਸੇ ਤਰ੍ਹਾਂ ਦੀ ਸਾਡੇ ਭਰਾਵਾਂ ਨੂੰ ਸਾਡੀਆਂ ਭੈਣਾਂ ਨੂੰ ਇੱਥੇ ਦਿੱਕਤ ਨਾ ਆਵੇ ਇਹ ਯੋਗਦਾਨ ਪਾਇਆ ਜਾ ਰਿਹਾ ਕੋਈ ਲੰਗਰ ਦੇ ਵਿੱਚ ਸੇਵਾ ਕਰਕੇ ਯੋਗਦਾਨ ਪਾ ਰਿਹਾ ਕੋਈ ਸਟੇਜ ਤੋਂ ਆਪਣਾ ਯੋਗਦਾਨ ਪਾ ਰਿਹਾ ਹੈ ਤੇ ਗੁਰੂ ਸਾਹਿਬ ਸਾਡੀ ਅਗਵਾਈ ਕਰ ਰਹੇ ਹਨ ਤੇ ਜਿਹੜੇ ਲੋਕਾਂ ਨੂੰ ਭੁਲੇਖਾ ਹੈ ਵੀ ਮੋਰਚੇ ਦੇ ਵਿੱਚ ਗੁਰੂ ਸਾਹਿਬ ਨਹੀਂ ਲਿਜਾਏ ਜਾ ਸਕਦੇ ਜਾਂ ਗੁਰੂ ਸਾਹਿਬ ਸਿੱਖਾਂ ਦੀ ਅਗਵਾਈ ਨਹੀਂ ਕਰ ਸਕਦੇ ਤੇ ਉਹ ਸਿੱਖ ਨਹੀਂ ਹੋ ਸਕਦੇ ਉਹ ਕੇਵਲ ਤੇ ਕੇਵਲ ਉੱਪਰੋਂ ਬਾਣਾ ਉਹਨਾਂ ਦਾ ਬਣਾਵਟ ਜਿਹੜੀ ਹੈ ਸਿੱਖਾਂ ਵਾਲੀ ਹੋਵੇਗੀ ਪਰ ਅੰਦਰੋਂ ਉਹ ਗੁਰੂ ਵਾਲੇ ਨਹੀਂ ਹੋ ਸਕਦੇ ਕਿਉਂਕਿ ਜਿਹੜਾ ਸਿੱਖ ਹੈ ਨਾ ਉਹ ਤੇ ਹਰ ਕਿਤੇ ਗੁਰੂ ਦੀ ਅਗਵਾਈ ਪਾਲਦਾ ਹੈ ਉਹ ਤੇ ਹਰ ਕਿਤੇ ਗੁਰੂ ਦੀ ਛਤਰ ਛਾਇਆ ਦੇ ਹੇਠ ਹੀ ਰਹਿਣਾ ਚਾਹੁੰਦਾ ਹੈ ਜਿੱਥੇ ਸਾਡਾ ਗੁਰੂ ਹੈ ਉੱਥੇ ਅਸੀਂ ਹਾਂ ਜੇ ਇੱਥੇ ਅੱਜ ਢਾਡੀ ਆ ਕੇ ਕਵੀਸ਼ਰ ਆ ਕੇ ਵਾਰਾਂ ਗਾ ਰਹੇ ਨੇ ਤੇ ਉਹ ਗੁਰੂ ਸਾਹਿਬ ਜੀ ਦਾ ਸਦਕਾ ਕਿਉਂਕਿ ਗੁਰੂ ਪਿਆਰ ਵਾਲਿਓ ਢਾਡੀਆਂ ਨੂੰ ਰਾਗੀਆਂ ਨੂੰ ਕਵੀਸ਼ਰਾਂ ਨੂੰ ਗੁਰੂ ਸਾਹਿਬ ਜੀ ਨੇ ਇਹ ਗੱਲ ਸਮਝਾਈ ਹੋਈ ਹੈ ਕਿ ਢਾਡੀ ਪਹਿਲਾਂ ਰਾਜੇ ਮਹਾਰਾਜਿਆਂ ਦੀ ਉਸਤਤ ਕਰਦੇ ਸੀ ਉਹਨਾਂ ਦੇ ਦਰਬਾਰ ਦੇ ਵਿੱਚ ਜਾ ਕੇ ਤੇ ਮੇਰੀ ਪੀਰੀ ਦੇ ਮੱਲ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਖਿਆ ਸੀ ਕਿ ਅੱਜ ਤੋਂ ਬਾਅਦ ਤੁਸੀਂ ਢਾਡੀ ਗੁਰੂ ਦੇ ਹੋ ਤੇ ਤੁਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਉਹਦਾ ਜਸ ਕਰਨਾ ਹੈ ਕਿਸੇ ਦੁਨੀਆ ਦੇ ਬਣਾਏ ਹੋਏ ਬੰਦੇ ਦਾ ਜਸ ਨਹੀਂ ਕਰਨਾ ਕਿਸੇ ਦੁਨੀਆ ਦੇ ਝੂਠੇ ਰਾਜੇ ਦਾ ਜਸ ਨਹੀਂ ਕਰਨਾ ਇਸ ਲਈ ਇੱਥੇ ਗੁਰੂ ਸਾਹਿਬ ਹਨ ਤਾਂ ਸਾਡੇ ਵਰਗੇ ਚੱਲ ਕੇ ਆਉਂਦੇ ਹਨ ਤੇ ਤੁਸੀਂ ਵੀ ਸਾਰੇ ਗੁਰੂ ਦੇ ਭਰੋਸੇ ਦੇ ਨਾਲ ਓਟ ਦੇ ਨਾਲ ਆਸਰੇ ਦੇ ਨਾਲ ਇੱਥੇ ਬੈਠੇ ਹੋਏ ਹੋ ਸੋ ਗੁਰੂ ਸਾਹਿਬ ਜੀ ਨੇ ਮੋਰਚੇ ਫਤਿਹ ਕਰਨੇ ਹਨ ਗੁਰੂ ਸਾਹਿਬ ਜੀ ਨੇ ਸਾਡੀਆਂ ਅਰਦਾਸਾਂ ਸੁਣਨੀਆਂ ਹਨ ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ ਫਿਰ ਸਮਾਂ ਬਣਿਆ ਤੇ ਗੁਰੂ ਪਿਆਰ ਵਾਲਿਓ ਦਿਲੀ ਅਰਦਾਸ ਤੇ ਇਹੋ ਹੀ ਹੈ ਕਿ ਛੇਤੀ ਤੋਂ ਛੇਤੀ ਇਹ ਮੋਰਚਾ ਫਤਿਹ ਹੋ ਜਾਵੇ ਤੇ ਜਿਸ ਦਿਨ ਇਹ ਮੋਰਚਾ ਫਤਿਹ ਹੋ ਜਾਵੇ ਉਸ ਦਿਨ ਹੀ ਆਈਏ ਅਸੀਂ ਤੇ ਗੁਰੂ ਪਿਆਰ ਵਾਲਿਓ ਇੱਥੇ ਹਾਜ਼ਰੀਆਂ ਭਰੀਏ
ਗੁਰੂ ਸਾਹਿਬ ਕਿਰਪਾ ਕਰਨਗੇ, ਅਰਦਾਸਾਂ ਸਾਡੀਆਂ ਬੇਨਤੀਆਂ ਜ਼ਰੂਰ ਸੁਣਨਗੇ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਧੰਨਵਾਦ ਕਰਦੇ ਹਾਂ ਵੀਰ ਜੀ ਹੁਣਾਂ ਦਾ, ਜਿਹੜੇ ਸਾਰੇ ਜਥਿਆਂ ਨੂੰ ਸਮਾਂ ਦੇ ਕੇ ਨਿਵਾਜ ਰਹੇ ਨੇ। ਬਹੁਤ ਨਿਮਰਤਾ ਦੇ ਨਾਲ, ਪ੍ਰੇਮ ਦੇ ਨਾਲ ਸਟੇਜ ਦਾ ਸੰਚਾਲਨ ਕਰ ਰਹੇ ਹੈ। ਸੋ ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ। ਸਾਰੇ ਵੀਰ ਜਿੰਨੇ ਵੀ ਯੋਗਦਾਨ ਪਾ ਰਹੇ ਨੇ, ਜਿਹੜੇ ਅੱਗੇ ਲੱਗੇ ਇਸ ਮੋਰਚੇ ਦੇ ਵਿੱਚ, ਪਾਤਸ਼ਾਹ ਲੰਮੀਆਂ ਉਮਰਾਂ, ਚੜ੍ਹਦੀਆਂ ਕਲਾ ਆਪਣੇ ਪੁੱਤਰਾਂ ਨੂੰ ਬਖਸ਼। ਤੱਤੀ ਵਾਹ ਨਾ ਲੱਗੇ ਤੇਰੇ ਖਾਲਸੇ ਨੂੰ, ਤੱਤੀ ਵਾਹ ਨਾ ਲੱਗੇ ਤੇਰੀ ਕੌਮ ਨੂੰ। ਸਾਰੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਲਾ ਕੇ ਇੱਥੋਂ ਜਾਣ। ਆਪਣੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸੋ ਢਾਡੀ ਜਥੇ ਦੀ ਹਾਜ਼ਰੀ ਪ੍ਰਵਾਨ ਕਰਦੇ ਹੋਏ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਬੀਬੀ ਰਾਜਵੰਤ ਕੌਰ ਖਾਲਸਾ ਫਤਿਹਗੜ੍ਹ ਸਾਹਿਬ ਤੋਂ ਬੀਬੀਆਂ ਦਾ ਜਥਾ ਆਪ ਜੀ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਰਹੇ ਸੀ, ਅਤੇ ਬਹੁਤ ਇਹਨੇ ਦਿਲੋਂ ਜਿਹੜੀਆਂ ਸਾਰੀਆਂ ਗੱਲਾਂ ਕਹੀਆਂ ਆਪਾਂ ਉਹਨਾਂ 'ਤੇ ਅਮਲ ਕਰੀਏ, ਅਤੇ ਗੁਰੂ ਸਾਹਿਬ ਕਿਰਪਾ ਕਰਨ ਕਿ ਸਾਡੇ ਬੰਦੀ ਸਿੰਘ ਜਲਦੀ ਤੋਂ ਜਲਦੀ ਰਿਹਾ ਹੋਣ, ਅਤੇ ਜੋ ਸਾਡੇ 4 ਮੁੱਦੇ ਹੈਗੇ ਇਹਨਾਂ ਵਾਸਤੇ ਸਾਨੂੰ ਜਿਹੜੀ ਸਫਲਤਾ ਮਿਲੇ, ਕਿਉਂਕਿ ਜੋ ਇਹ 4 ਸਾਡੇ ਸੰਵਿਧਾਨਕ ਹੱਕ ਹਨ ਜਿਨ੍ਹਾਂ ਵਾਸਤੇ ਇਹ ਕੌਮੀ ਮੋਰਚਾ ਲੱਗਿਆ ਹੈ, ਇਹ ਆਪਾਂ ਸਫਲ ਕਰਕੇ ਜਾਈਏ। ਅਤੇ ਮੈਂ ਮਾਫੀ ਚਾਹਾਂਗਾ ਭੈਣ ਜੀ ਤੋਂ, ਕਿਉਂਕਿ ਲੋਡ ਪੈਣ ਕਾਰਨ ਪਹਿਲਾਂ ਬਿਜਲੀ ਖਤਮ ਹੋ ਗਈ, ਅਤੇ ਉਸ ਤੋਂ ਬਾਅਦ ਜਨਰੇਟਰ ਲਗਾਇਆ, ਜਨਰੇਟਰ 'ਤੇ ਵੀ ਪ੍ਰੋਬਲਮ ਆ ਗਈ, ਅਤੇ ਹੁਣ ਦੂਜੇ ਜਨਰੇਟਰ ਤੋਂ ਤਾਰ ਪਾਈ ਹੈਗੀ, ਅਤੇ ਇਸ ਕਰਕੇ ਆਪਾਂ ਬਾਕੀ ਬੁਲਾਰਿਆਂ ਤੋਂ ਵੀ ਖਿਮਾ ਚਾਹਾਂਗੇ। ਉਹ ਕਹਿੰਦੇ ਉਹ 'ਤੇ ਵੀ ਲੋਡ ਪੈ ਰਿਹਾ ਹੈਗਾ। ਸੋ 6 ਵਜੇ ਫੇਰ ਰਹਿਣਾ ਸਭ ਹੋਣੀ ਹੈ। ਫਿਰ ਸਟੇਜ ਦੇ ਵਿੱਚ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ 6 ਵਜੇ ਫਿਰ ਦੁਬਾਰੇ ਪੰਡਾਲ ਦੇ ਵਿੱਚ ਹਾਜ਼ਰੀਆਂ ਭਰਨੀਆਂ। ਮੈਂ ਸਾਡੇ ਵਿੱਚ ਜਿਹੜੇ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੀ ਲੰਬੜਦਾਰ ਪਿੰਡ ਅਰਜਨ ਮੰਗਾ ਅੰਮ੍ਰਿਤਸਰ ਤੋਂ ਪਹੁੰਚੇ ਹੈ, ਉਹਨਾਂ ਤੋਂ ਖਿਮਾ ਚਾਹਾਂਗਾ। ਭਾਈ ਬੱਲਮ ਸਿੰਘ ਜੀ ਖਾਲਸਾ ਜ਼ਿਲ੍ਹਾ ਛਾਂਜਲੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਹ ਵੀ ਪਹੁੰਚੇ ਹੈ। ਸੋ ਭਾਈ ਬਾਕੀ ਬੁਲਾਰਿਆਂ ਤੋਂ ਅਸੀਂ ਖਿਮਾ ਚਾਹਾਂਗੇ, ਕਿਉਂਕਿ ਜਨਰੇਟਰ 'ਤੇ ਲੋਡ ਪੈ ਰਿਹਾ ਹੈ, ਅਤੇ ਸਾਡੀ ਸਟੇਜ ਦਾ ਸਮਾਂ 4 ਵਜੇ ਤੱਕ ਹੁੰਦਾ ਹੈ, ਪਰ ਅਸੀਂ ਸੰਗਤਾਂ ਦੇ ਪਿਆਰ ਨੂੰ ਦੇਖ ਕੇ ਦੂਰੋਂ ਦੂਰੋਂ ਬੁਲਾਰੇ ਆਉਂਦੇ ਹੈ, ਇਸ ਕਰਕੇ ਸਮਾਂ ਜਿਹੜਾ ਸਾਰਿਆਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹੈ। ਸੋ ਸਾਰਿਆਂ ਤੋਂ ਕਿਉਂਕਿ ਬੋਲਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਸਭ ਤੋਂ ਖਿਮਾ ਚਾਹਾਂਗੇ। ਅਤੇ ਮੈਂ TV ਵਾਲੇ ਵੀਰਾਂ ਦਾ, ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸੰਗਤਾਂ ਨੂੰ ਲਾਈਵ ਦਿਖਾ ਰਹੇ ਹਨ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠਿਆਂ ਨੂੰ ਸਾਡੇ ਕੋਲ ਚੈਨਲ TF ਨਿਊਜ਼, ਵਾਰਸ TV, ਭੁੱਲਰ TV, ਅਕਾਲ ਸਿੱਖ ਸੰਗਤ TV, ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਪਹਿਲੇ ਦਿਨ 'ਤੇ ਇੱਥੇ ਡਟੇ ਹੋਏ ਹੈਗੇ ਇਹ ਯੋਧੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਾਰੀਆਂ ਸੰਗਤਾਂ ਜਿੱਥੇ ਜਿੱਥੇ ਵੀ ਸੇਵਾ ਨਿਭਾਉਂਦੀਆਂ, ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਗੁਰਸਿੱਖੀ ਜੀਵਨ ਬਾਣੀ ਨਾਲ ਜੋੜਨ, ਆਪਣੇ ਚਰਨ ਨਾਲ ਜੋੜਨ, ਅੰਮ੍ਰਿਤ ਦੀਆਂ ਦਾਤਾਂ ਬਖਸ਼ਣ। ਅਤੇ ਸੰਗਤਾਂ ਨੂੰ ਬੇਨਤੀ, ਜਿਹੜੀਆਂ ਸੰਗਤਾਂ ਇੱਥੇ ਮੋਰਚੇ ਦੇ ਵਿੱਚ ਸ਼ਾਮਲ ਹੁੰਦੀਆਂ, ਆਪਣੇ ਬਾਹਰ ਸਾਈਨ ਜ਼ਰੂਰ ਕਰਕੇ ਆਉਣ, ਆਪਣੀ ਹਾਜ਼ਰੀ ਬਾਹਰ ਰਜਿਸਟਰ 'ਤੇ ਲਗਾਉਣ, ਅਤੇ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲੈਣੀ ਹੈ ਉਹ ਵੀ ਆਪਣੇ ਇੱਥੇ ਨਾਂ ਲਿਖਾਉਣ ਦੀ ਕਿਰਪਾਲਤਾ ਕਰਨ, ਕਿਉਂਕਿ ਮੋਰਚੇ ਤੋਂ ਹਰ ਐਤਵਾਰ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ। ਅਤੇ ਜਿਨ੍ਹਾਂ ਨੇ ਗੁਰੂ ਵਾਲੇ ਬਣਨਾ ਹੈ, ਖਾਲਸਾ ਫੌਜ ਸ਼ਾਮਲ ਹੋਣਾ ਹੈ, ਉਹ ਆਪਣੇ ਨਾਂ ਜ਼ਰੂਰ ਲਿਖਾਉਣ, ਤਾਂ ਕਿ ਆਪਾਂ ਗੁਰੂ ਵਾਲੇ ਬਣ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣਾ ਜੀ। ਗੱਜ ਵੱਜ ਕੇ ਬੋਲੋ ਆਪ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।